तरसेम सिंह का सरदार तरसेम सिंह जी जाप साहब उन्होंने परिवार के वालों 5100 रुपया इस माखड़ कबड्डी की झोली के पाया जाता। तैयार होके खेड मैदान दे विच पहुंच जा पहला मैच आमी रविंदर भाई रविंदर कितने रविंदर जलाल साडा खेड बुलावा चलो खेड मैदान दे विच चल भी रविंदर कबड्डियां पैंदियां फड़ माइक यूएसए कबड्डी क्लब वर्ष रेड़वा बाबा भाई तारा जी कबड्डी क्लब रेड़वा रॉयल कबड्डी क्लब यूएसए
ਇਹ ਦੋਨੋਂ ਟੀਮਾਂ ਕਿਰਪਾ ਕਰਕੇ ਜਲਦੀ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਣ। ਤਕੜੇ ਮੁਕਾਬਲੇ ਜਿਹੜੇ ਆ ਅੱਜ ਇਸ ਮਾਣਮਤੀ ਮਿੱਟੀ ਦੇ ਉੱਤੇ ਖੇਡੇ ਜਾ ਰਹੇ ਆ। ਇੱਕ ਮੈਂ ਬੇਨਤੀ ਕਰਦਿਆਂ ਪਲੀਜ਼ ਇੱਕ ਮੈਂ ਬੇਨਤੀ ਕਰਦਿਆਂ ਸਾਹਿਬ ਸਾਹਮਣੇ ਸਾਡੇ ਵੀਰ ਖਲੋਤੇ ਆ ਬਈ ਕਿਰਪਾ ਕਰਕੇ ਫਿਰ ਤੁਰ ਕੇ ਬਈ ਪਲੀਜ਼ ਫਿਰ ਤੁਰ ਕੇ ਬਈ। ਪਹਿਲਾ ਮੈਚ ਬਾਬਾ ਭਾਈ ਤਾਰਾ ਜੀ ਕਬੱਡੀ ਕਲੱਬ ਜੋੜਵਾਲ ਤੇ ਰਾਇਲ ਕਿੰਗ ਕਬੱਡੀ ਕਲੱਬ ਯੂਐਸਏ ਪਹਿਲੇ ਮੈਚ ਜੋ ਦੋਨੋਂ ਟੀਮਾਂ ਪਹੁੰਚ ਜਾਣ ਤੇ ਦੂਸਰਾ ਮੈਚ ਦੁਆਬਾ ਵਾਰੀਅਰ ਕਬੱਡੀ ਕਲੱਬ ਸੁਰਖਪੁਰ ਤੇ ਮਾਝਾ ਅਕੈਡਮੀ ਘਰਿਆਲਾ ਕਲਸੀ ਦੇ ਦਰਮਿਆਨ ਖੇਡਿਆ ਜਾਵੇਗਾ। ਇਸ ਦਰਮਿਆਨ ਖੇਡਿਆ ਜਾਵੇਗਾ ਦੋਨੋਂ ਟੀਮਾਂ ਹਾਂਜੀ। ਲਓ ਜੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਆਓ ਆਪਾਂ ਚੱਲੀਏ ਬਈ। ਰੁਪਿੰਦਰ ਕਿੱਥੇ ਆ? ਰੁਪਿੰਦਰ ਜਲਾਲ ਵੀ ਪਲੀਜ਼ ਪਹੁੰਚੋ, ਤੁਸੀਂ ਫੜੋ ਮਾਈਕ, ਥੋੜ੍ਹੀ ਬਹੁਤੀ ਰੌਣਕ ਲੱਗੇ ਕਿਉਂਕਿ ਮੇਰੀ ਡਿਊਟੀ ਜਿਹੜੀ ਆ ਬੁਕਸ ਦੇ ਉੱਤੇ ਆ ਅਤੇ ਤੁਸੀਂ ਚਲੋ ਖੇਡ ਮੈਦਾਨ ਦੇ ਵਿੱਚ ਵਾਰੀ ਵਾਰੀ ਆਪਣਾ ਸ਼ਡਿਊਲ ਬਣਾ ਲਓ। ਹਾਂ ਵੀ ਪਲੀਜ਼ ਆ ਟਰਾਲੀ ਖਾਲੀ ਕਰ ਦਿਓ ਬਈ ਵੀਰਿਓ, ਇਹ ਬੀਬੀਆਂ ਵਾਸਤੇ ਟਰਾਲੀ ਰਾਖਵੀਂ ਆ। ਪਹਿਲਾਂ ਵੀ ਬੇਨਤੀ ਕੀਤੀ ਸੀ ਅਤੇ ਹੁਣ ਦੁਬਾਰਾ ਫੇਰ ਦੋ ਹੱਥ ਜੋੜ ਕੇ ਬੇਨਤੀ ਆ ਵੀ ਟਰਾਲੀ ਪਲੀਜ਼ ਖਾਲੀ ਕਰ ਦਿਓ, ਖਾਲੀ ਕਰ ਦਿਓ ਜੀ। ਬਹੁਤ ਸਿਆਣੇ ਸਾਡੇ ਪਿਆਰੇ ਵੀਰ ਸਰ ਗਿਆਨ ਸਿੰਘ ਜੀ, ਸਾਬਕਾ ਸਰਪੰਚ ਮਾਲੇਵਾਲ, ਇਹਨਾਂ ਵੱਲੋਂ 500 ਰੁਪਈਆ, ਸਰਦਾਰ ਭਗਤ ਸਿੰਘ ਜੀ ਚੰਨਮੰਡੀ ਵਾਲੇ 1000 ਰੁਪਈਆ, ਰਘਵੀਰ ਸਿੰਘ ਜੀ ਜਾਲਫ ਇਹਨਾਂ ਵੱਲੋਂ 11000 ਰੁਪਈਆ, ਰੇਸ਼ਮ ਸਿੰਘ ਜੀ ਜਾਲਫ ਇਹਨਾਂ ਵੱਲੋਂ 5100 ਰੁਪਈਆ, ਸੁਖਦੇਵ ਸਿੰਘ ਜੀ ਚੰਨਮੰਡੀ 500 ਰੁਪਈਆ। ਸੋ ਇਹ ਮਾਣ ਤੇ ਸਤਿਕਾਰ ਹੈ ਜਿਹੜਾ ਇਸ ਬਾਗ ਖੇਡ ਕਬੱਡੀ ਦੀ ਝੋਲੀ ਦੇ ਵਿੱਚ ਸਾਡੇ ਪਿਆਰੇ ਵੀਰ ਪਾ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਲਓ ਜੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਜਿਹੜਾ ਪਹਿਲਾ ਮੈਚ ਹੈ ਮੇਜ਼ਬਾਨ ਪਿੰਡ ਰੇੜਵਾ ਤੇ ਦੂਸਰੇ ਪਾਸੇ ਨਵਾਂ ਪਿੰਡ ਖਾਲੇਵਾਲ। ਲੈ ਵੀ ਰੇੜਵਾ ਵਾਲਿਓ ਹੱਥ ਖੜਾ ਕਰਿਓ, ਨਵਾਂ ਪਿੰਡ ਖਾਲੇਵਾਲ ਹੱਥ ਖੜਾ ਕਰਿਓ ਵੀ ਕਿੱਧਰ ਖੇਡ ਹੈ ਨਵਾਂ ਪਿੰਡ ਖਾਲੇਵਾਲ। ਤਾਂ ਮੇਰੇ ਸਾਹਮਣੇ ਚੀਨ ਦੀ ਕੰਧ ਬੜੀ, ਮੈਂ ਬੋਲਾਂਗੀ ਵੀ ਪਲੀਜ਼ ਥੋੜ੍ਹਾ ਫਿਰ ਤੁਰ ਕੇ ਜੀ। ਸਾਰੇ ਹੀ ਸਾਡੇ ਪਿਆਰੇ ਵੀਰ ਜਿਹੜੇ ਆ
बेनती करिए भी जिहड़ा स्टेज दा सामने वाला पासा इहनू खाली कर दिओ, क्योंकि सानू कुछ दिसूगा असीं तां ही बोलणा। हाँ जी बई, मैनू क्लब वालों बार बार हुक्म हो रहा है भी ये ट्राली जड़ी खाली कर दियो, बीबिया ने बैठना। बई नवा पिंड खालेवाल वाले हाथ खड़ा करो, पुत्रो किधरले पासे खेड रहे हैं? वाह शाबाश बई रुपिंदर। मेजर होना वालों बेनती है भी जल्दी आ जाओ, मेरे ख्याल आवाज तो सुनती होनी है, आवाज सुनती होनी है, आवाज बड़ी साफ है। तो आओ सामने कबड्डी इस समय तारेवाल की टीम के वलों अज का क्लबों का पहला मैच यूएसए ते रेड़वा, यह दोनों टीम जड़ियां जल्दी मैदान के पहुंच जान। यूएसए ते रेड़वा अज का पहला मैच, एक बेनती कर दी है सारे साढ़े प्यारे वीरां नूं, बई खेड मैदान के उन्हां वीरां ने जाना जिन्हां दी इत्थे लोड़ आ, जिन्हां दियां कोई ड्यूटियां लगियां, जिहड़े जां कैमरामैन आ जां रैफरी आ जां जिन्हां ने अनुशासन बना के रखना, वाधू कोई भी वीर ना जायो, ये साडी बेनती आ। क्योंकि लाइव टैलीकास्ट जिहड़ा दुनिया के बाहरले मुल्कां दे विच हो रहा है, पहली बार माण मिलिया इस तारेवाल दे विसाखी मेले दे विच। लाइव कबड्डी .com इहदे उत्ते आपां दुनिया दे नाल जुड़े हुए हाँ, यह स्नेहा दुनिया के आना के दारेवाल दे विसाखी मेला हो रहा है, और उस विसाखी मेले के बहुत सोहना अनुशासन है, अच्छी टीम ने, अच्छा प्रबंध है, खेड मैदान बहुत वधिया है। हाँ जी अद्धे समय के दारेवाल 16 पॉइंट ते नवा पिंड खालेवाल 21 पॉइंट लै गया बई। तो मैच बहुत वधिया, बच्चों का बहुत उत्साह, तो वड्डी गिणती दर्शक वीरां दी है जिहड़े कि अज हुम हुमा के इस दारेवाल की विसाखी देखने वास्ते पहुंचे हुए है, कबड्डी देखने वास्ते पहुंचे हुए है। आ भी साडा खेड बुलावा जिहड़ा ना, प्लीज़ जाओ आप अपनी ड्यूटी सांभो उहनां विच। हाँ रुपिंदर जी जा, तुसीं जा अपना दूजा साथी भेजो, मैं कुदरों उधर दूसरा मैक ला लो, आ इतने सानू चाहिए उधरों लो मैक, ये भी चाहिए, हाँ पढ़ लो तो पढ़ लो, पढ़ के पर दे दियो जिवें मर्जी कर लो। लाइव टेलीकास्ट लाइव कबड्डी .com संसार जुड़िया हुआ, अज दुनिया बहुत छोटी हो गई है, दारेवाल दे विच जे कबड्डियां पै रही हैं तो संसार के बाहरले मुल्कां दे विच आपां स्क्रीन दे उत्ते इस चीज़ नूं तक सकते हैं। सो भाई मोहकम सिंह स्पोर्ट्स क्लब अते ग्राम पंचायत जूसपुर दारेवाल बधाई दी पात्र है। हैलो सरदार, एक मिनट जी, सरदार करम सिंह जी तंजू सरपंच साहब, परमजीत सिंह जी मैंबर पंचायत, जरनैल सिंह जी तंजू मैंबर पंचायत, हरविंदर सिंह जी मैंबर पंचायत, जसवीर सिंह जी मुत्ती मैंबर पंचायत, मलकीत सिंह जी मैंबर पंचायत, राजा मैंबर पंचायत, हरमेल सिंह जी तंजू प्रधान साहब, बलजिंदर सिंह जी महरोक मीत प्रधान, हरविंदर सिंह जी जज खजानची, सरबजीत सिंह जी महरोक, गुरदीप सिंह जी सैकटरी साहब, संदीप सिंह जज, मेजर सिंह महरोक, लखविंदर सिंह थिंद, बलबीर सिंह जी बाबा अरूड़ सिंह जी महरोग सरप्रस्त ने, और ये बहुत माण सारे साढ़े प्यारे वीर जिहड़े आ। अज वक्खरियां गल्लां होणियां ने, वक्खरा रंग होवेगा खेड कबड्डी का, क्योंकि मटीरियल बहुत बोलण वाला, आपां उधर लाइव कमेंटरी नाल भी जुड़ना है ते इधर भी जिवें जिवें समां मिलिया तुहाडे नाल सांझ पावांगे। अगली गल खेड मैदान दे विचों रुपिंदर होणी करनगे। हाथ जोड़ के सच्ची अरदास करके ते सच्चे पातशाह तो मंगते हैं खैर सब दी।
ਤੱਤੀ ਵਾਹ ਨਾ ਲੱਗੇ ਇਹਨਾਂ ਖਿਡਾਰੀਆਂ ਨੂੰ, ਰਹੇ ਮੈਦਾਨਾਂ ਅੰਦਰ ਸਭਾ ਸਦਾ ਮੇਹਰ ਰੱਬ ਦੀ, ਪੰਜਾਬ ਤੇ ਪੰਜਾਬੀਅਤ ਦੀ ਹੋਵੇ ਉਮਰ ਲੰਬੀ। ਤੇ ਖੈਰ ਮੰਗਦੇ ਹਾਂ ਵਾਰ ਵਾਰ ਸਾਰੇ ਜੱਗ ਦੀ, ਜੁਗ ਜੁਗ ਵਸਦੇ ਰਹਿਣ ਇਹ ਦਰਸ਼ਕ ਵੀਰ ਮੇਰੇ। ਇਹਨਾਂ ਦੀ ਹੱਲਾ ਸ਼ੇਰੀ ਨਾਲ ਹੈ ਸਾਡੀ ਰੂਹ ਰੱਜਦੀ, ਰਾਜੇ ਖੇਲੇ ਦੀਆਂ ਲਿਖੀਆਂ ਇਹਨਾਂ ਸਤਰਾਂ ਦੇ ਨਾਲ। ਰੁਪਿੰਦਰ ਜਲਾਲ ਹੈ ਕਰਦਾ ਸ਼ੁਰੂਆਤ ਅੱਜ ਦੀ, ਰੁਪਿੰਦਰ ਜਲਾਲ ਹੈ ਕਰਦਾ ਸ਼ੁਰੂਆਤ ਅੱਜ ਦੀ। ਦਾਰੇਵਾਲ ਨਗਰ ਕਿਸੇ ਜਾਣ ਪਹਿਚਾਣ ਦਾ ਮੁਤਾਜ ਨਹੀਂ। ਜਿਸ ਨਗਰ ਦੇ ਵਿੱਚ ਹਰ ਸਾਲ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੇ ਮੁਕਾਬਲੇ ਜਿਹੜੇ ਕਰਵਾਏ ਜਾਂਦੇ ਆ, ਜਦੋਂ ਮੈਂ ਇਸ ਟੂਰਨਾਮੈਂਟ ਦੇ ਵਿੱਚ 3 ਕੁ ਸਾਲ ਪਹਿਲਾਂ ਆਇਆ ਸੀ, ਇਸ ਸਾਲ 4th ਸਾਲ ਦੇ ਵਿੱਚ ਆਇਆ, ਤੇ ਉਦੋਂ ਬਹੁਤ ਛੋਟੇ ਲੈਵਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਵੀਰਾਂ ਨੇ, ਇੱਕ ਕੋਸ਼ਿਸ਼ ਕੀਤੀ, ਇੱਕ ਰਾਹ ਬਣਾਇਆ, ਔਰ ਅੱਜ ਆ ਕੇ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਪ੍ਰਬੰਧ ਵੀ ਬਹੁਤ ਸੋਹਣੇ ਕੀਤੇ ਹੋਏ ਹੈ, ਔਰ ਮਾਣ ਸਨਮਾਨ ਵੀ ਅੱਜ ਵੱਡੇ ਕੀਤੇ ਜਾਣਗੇ, ਔਰ ਪੂਰੀ ਦੁਨੀਆਂ ਦੇ ਵਿੱਚੋਂ ਜਿਹੜੇ ਸਾਡੇ NRI ਨੇ ਇਸ ਨਗਰ ਦੇ ਹੈ, ਚਾਹੇ ਉਹ ਇਸ ਇਲਾਕੇ ਦੇ ਆ, ਸਾਰੇ ਵੀਰਾਂ ਨੇ ਸਤਪਾਲ ਜੀ ਬਹੁਤ ਵੱਡਾ ਯੋਗਦਾਨ ਪਾਇਆ। ਬਹੁਤ ਵਧੀਆ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਸੋ ਕਬੱਡੀ ਆਲ ਓਪਨ ਦੀਆਂ ਟੀਮਾਂ ਦੀਆਂ ਟਾਈਆਂ ਜਿਹੜੀਆਂ ਸਾਡੇ ਕੋਲ ਜ਼ਰੂਰ ਪੁੱਜਦੀਆਂ ਕਰ ਦਿਓ ਜੀ, ਬੜੀ ਮਿਹਰਬਾਨੀ ਹੋਵੇਗੀ। ਕਬੱਡੀ ਆਲ ਓਪਨ ਦੀਆਂ ਟਾਈਆਂ ਜਿਹੜੀਆਂ, ਮਾਸਟਰ ਜੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਜ਼ਰੂਰ ਜਿਹੜੀਆਂ ਪੁੱਜਦੀਆਂ ਕਰ ਦੇਣ। ਹਾਂਜੀ, ਨੋਟ ਕਰ ਲਓ ਵੈਸੇ ਤੁਸੀਂ ਵੀ, USA ਦਾ ਮੈਚ ਰੇੜਵਾ ਦੇ ਨਾਲ ਤੇ ਸੁਰਖਪੁਰ ਦਾ ਮੈਚ ਕਰਿਆਲੀ ਦੇ ਨਾਲ ਹੋਣਾ। 4 ਟੀਮਾਂ ਤੇ 3 ਮੈਚ ਖੇਡੇ ਜਾਣਗੇ। ਪਹਿਲਾ ਮੈਚ ਰੋਇਲ ਕਿੰਗ USA ਤੇ ਰੇੜਵਾ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਰੇੜਵਾ ਵਰਸਜ ਰੋਇਲ ਕਿੰਗ USA ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆ ਜਾਣ। ਗਰਾਊਂਡ ਦੇ ਵਿੱਚ ਰਸ਼ ਜ਼ਿਆਦਾ ਹੈ, ਮੈਨੂੰ ਲੱਗਦਾ ਖੇਡਣ ਵਾਲਿਆਂ ਨਾਲੋਂ ਜ਼ਿਆਦਾ ਵੇਖਣ ਵਾਲੇ ਨੇ। ਜਿਹੜੇ ਪਿੱਛੇ ਆ ਉਹਨਾਂ ਨੂੰ ਨਹੀਂ ਦੇਦਾ, ਜਦੋਂ ਤੁਸੀਂ ਕੰਧ ਕੱਢ ਕੇ ਖੜ ਜਾਂਦੇ ਹੋ, ਜਿਹੜੇ ਖੇਡ ਰਹੇ ਆ ਉਹੀ ਖੜਨਗੇ, ਬਾਕੀ ਸਾਰੇ ਬੈਠ ਜਾਣ ਮੇਰੇ ਵੀਰ, ਬਾਕੀ ਮੇਰੇ ਵੀਰ ਬੈਠ ਜਾਣ। ਰਸ਼ ਨਹੀਂ ਪਾਉਣਾ ਆਪਾਂ, ਕਿਉਂਕਿ ਸਾਲ ਬਾਅਦ ਜਿਹੜਾ ਮੇਲਾ ਹੁੰਦਾ ਸਾਰਿਆਂ ਨੂੰ ਚਾਹ ਹੁੰਦਾ, ਔਰ ਆਪਾਂ ਸਾਰਿਆਂ ਨੂੰ ਕਲੀਨ ਕਬੱਡੀ ਵਿਖਾਈਏ। ਹੱਥ ਬੰਨ ਕੇ ਬੇਨਤੀ ਹੈ ਸਾਰੇ ਖਿਡਾਰੀ ਵੀਰ ਸਤਿਕਾਰ ਦੇ ਯੋਗ ਹੋ, ਆ ਬੜੇ ਸੋਹਣੇ ਲੱਗਦੇ ਹੁਣ ਪਿੱਛੇ ਵੀ ਸਾਰਿਆਂ ਨੂੰ ਦੇਦਾ। ਹੈਲੋ ਰੁਪਿੰਦਰ ਜੀ, ਜੀ ਇਸ ਤੋਂ ਬਾਅਦ ਇੱਕ ਬੱਚਿਆਂ ਦਾ ਸਪੈਸ਼ਲ ਕਬੱਡੀ ਦਾ ਸ਼ੋਅ ਮੈਚ ਹੋਣਾ ਰਾਏਪੁਰ ਚੰਡਿਆਲਾ ਤੇ GP ਕਬੱਡੀ ਕਲੱਬ ਸੁਰਖਪੁਰ। ਇਹ ਜਿਹੜੇ ਬੱਚੇ ਆ ਫੌਰਨ ਤਿਆਰ ਹੋ ਜਾਓ, ਇਸ ਤੋਂ ਬਾਅਦ ਫੌਰਨ ਤਿਆਰ ਹੋ ਜਾਣ। ਛੋਟੇ ਬੱਚਿਆਂ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆਉਣਗੀਆਂ, ਉਹਨਾਂ ਦਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ। ਛੋਟੇ ਬੱਚਿਆਂ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਬੜੀ ਮਿਹਰਬਾਨੀ ਹੋਵੇਗੀ। ਉਸ ਤੋਂ ਬਾਅਦ ਕਬੱਡੀ ਆਲ ਓਪਨ ਦਾ ਪਹਿਲਾ ਮੈਚ ਸੁਰਖਪੁਰ ਸੋਰੀ ਪੂਨੀਆ ਰੇੜਵਾ ਵਰਸਿਜ ਰੋਇਲ ਕਿੰਗ USA, ਔਰ ਘਰਿਆਲਾ ਵਰਸਿਜ ਸੁਰਖਪੁਰ ਦਾ ਦੂਜਾ ਮੈਚ, ਤੇ ਫਿਰ ਨਾਲ ਦੀ ਨਾਲ ਹੀ ਜਿਹੜਾ ਫਾਈਨਲ ਮੈਚ ਆਪਾਂ ਥੋੜੇ ਸਮੇਂ ਦੇ ਵਿੱਚ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਹ ਸਾਲ ਵੀ ਜਿਹੜੀਆਂ ਵੱਡੀਆਂ ਰੌਣਕਾਂ ਹੈ, ਔਰ 6:30 ਵਜੇ ਤੱਕ ਪਿਛਲੇ ਸਾਲਾਂ ਦੌਰਾਨ ਜਿਹੜੇ ਇਹਨਾਂ ਮੈਚਾਂ ਦਾ ਫਾਈਨਲ ਹੁੰਦਾ ਰਿਹਾ। ਸੋ ਇਸ ਸਾਲ ਵੀ ਆਪਾਂ ਕੋਸ਼ਿਸ਼ ਕਰਨੀ ਆ, ਖਿਡਾਰੀਆਂ ਨੂੰ ਸਾਡੀ ਬੇਨਤੀ ਹੈ ਸਾਡਾ ਸਾਥ ਦੇਣ, ਤਾਂ ਕਿ ਜਿਹੜਾ ਆਪਾਂ ਟੂਰਨਾਮੈਂਟ ਹੈ ਉਹ ਜਿੱਦਾਂ ਟਾਈਮ ਨਾਲ ਸ਼ੁਰੂ ਹੋਇਆ ਤੇ ਟਾਈਮ ਨਾਲ ਹੀ ਸਮਾਪਤ ਕਰ ਸਕੀਏ। ਬੜਾ ਵਧੀਆ ਮੈਚ, ਇਹ ਆਉਣ ਵਾਲੇ ਸਮੇਂ ਦਾ ਭਵਿੱਖ ਹੈ ਸਾਡੀ ਖੇਡ ਕਬੱਡੀ ਦਾ, ਆਉਣ ਵਾਲੇ ਸਮੇਂ ਦਾ ਭਵਿੱਖ। ਸਤਪਾਲ ਖੰਡਿਆਲ ਜੀ ਬਹੁਤ ਸਤਿਕਾਰਤ ਨੇ, ਸਾਡੇ ਸੀਨੀਅਰ ਨੇ, ਬੜਾ ਕੁਝ ਸਿੱਖਿਆ ਇਹਨਾਂ ਤੋਂ, ਔਰ ਕੈਨੇਡਾ ਮਲੇਸ਼ੀਆ ਦੇ ਖੇਡ ਮੈਦਾਨਾਂ ਦੇ ਵਿੱਚ ਜਿਨ੍ਹਾਂ ਨੇ ਖੇਡ ਕਬੱਡੀ ਦੀ ਗੱਲ ਕੀਤੀ ਹੈ, ਔਰ ਹਮੇਸ਼ਾ ਵੱਖੋ ਵੱਖਰੀਆਂ ਅਖਬਾਰਾਂ ਦੇ ਵਿੱਚ, ਦੁਨੀਆਂ ਦੇ ਵੱਖੋ ਵੱਖਰੇ ਅਖਬਾਰਾਂ ਦੇ ਵਿੱਚ ਆਪਣੀ ਕਲਮ ਦੇ ਜ਼ਰੀਏ ਗੱਲ ਕਰਦੇ ਆ। ਖੰਡਿਆਲ ਪਿੰਡ ਹੈ, ਸੰਗਰੂਰ ਦੇ ਲਾਗਿਓ, ਦਿੜਵੇ ਦੇ ਲਾਗਿਓ ਆਏ ਆ ਸਾਡੇ ਦਰਮਿਆਨ, ਸਤਪਾਲ ਖੰਡਿਆਲ ਜੀ ਗੱਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦ ਭਾਰਤ ਦੀ ਆਬਰੂ ਮੁੱਢ ਤੋਂ ਹੀ ਮਰ ਚੁੱਕੀ ਸੀ, ਸਦੀ ਕੁ ਪਹਿਲਾਂ 6ਵੇਂ ਗੁਰ ਵੀ ਝੰਡੀ ਚੁੱਕੀ ਸੀ, ਬਾਜਾਂ ਵਾਲਾ ਆ ਗਿਆ ਰੂਪ ਪਟਾ ਕੇ 13 ਮੇਰਾਂ ਦਾ, ਕਲੰਗੀਧਰ ਨੇ ਪੰਥ ਖਾਲਸਾ ਸਾਜਿਆ ਸ਼ੇਰਾਂ ਦਾ, ਕਲੰਗੀਧਰ ਨੇ ਪੰਥ ਖਾਲਸਾ ਸਾਜਿਆ ਸ਼ੇਰਾਂ ਦਾ। ਅੱਜ ਵਿਸਾਖੀ ਦਾ ਸੁਭ ਦਿਹਾੜਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕੌਮ ਸਾਜੀ ਹੈ, ਸਿੱਖ ਕੌਮ ਸਾਜੀ ਹੈ, ਤੇ ਇੱਕ ਵਾਰ ਫਤਿਹ ਦੀ ਸਾਂਝ ਸਾਰੀ ਸੰਗਤ ਨਾਲ ਪਾਵਾਂਗੇ, ਸਾਰਿਆਂ ਨੇ ਜਵਾਬ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਮੋਹਕਮ ਸਿੰਘ ਸਪੋਰਟਸ ਕਲੱਬ ਯੂਸ਼ਫਰ ਦਾਰੇਵਾਲ, ਜ਼ਿਲ੍ਹਾ ਜਲੰਧਰ ਦੀ ਧਰਤੀ, ਸਰਪੰਚ ਸਰਦਾਰ ਕਰਮ ਸਿੰਘ ਜੀ ਧੰਜੂ, ਬਲਾਕ ਸੰਮਤੀ ਮੈਂਬਰ ਪ੍ਰਧਾਨ ਹਰਮੇਲ ਸਿੰਘ ਜੀ ਧੰਜੂ,
सरप्रस्त रूढ़ सिंह जी महरोक, खजानची हरविंदर सिंह जी, सीनियर मीत प्रधान बलजिंदर सिंह जी मरोक, सैकटरी गुरदीप सिंह जी चंदी, कमेटी मैंबर बलवीर सिंह जी बाबा, लखविंदर सिंह जी थिंद, सरबजीत सिंह जी साबी दारेवाल, गुरप्रीत सिंह जी गोपी तंजू, संदीप सिंह जी बाऊ तंजू जी, काका तंजू जी, सरनप्रीत तंजू जी, जगरूप सिंह मनीला, मनिंदर सिंह, सारे भरावां दा उचेचे तौर पर धन्यवाद है जिन्होंने ये बड़ा मेला लाया है। तो दुनिया के मेले लगते रहने चाहिए है। विसाखी का दिहाड़ है, अज संग्राम का भी शुभ अवसर है। तो भारतीय संविधान के निर्माता बाबा साहब डॉक्टर अंबेदकर साहब का भी अज जन्मदिन है। रुपिंदर, साड़ी कौम के दो पुरश होए ने जिन्होंने पछड़िया वर्गों नूं उच्चा चुकिया, एक श्री गुरु गोबिंद सिंह जी महाराज, तो दूजे 20वीं सदी के महान पुरश डॉक्टर अंबेदकर बी आर अंबेदकर साहब, अज उन्हां दा भी जन्मदिन है। दोए दिन दोनों शख्सियतों के दिन जिहड़े अज नाल मेल खांदे है, बहुत वड्डा इतिहासक दिन, इतिहासक धरती जिला जलंधर दी, जिस एरिए ने कबड्डी के बहुत वड्डे वड्डे फनकार पैदा किए ने। लो मैदान के नौजवान कबड्डी पाने के लिए जा रहे हैं, जिवें रुपिंदर जलाल ने दस्सिया है भी ये साडी खेड कबड्डी का भविख है कि बचपन के जवानी के खेडी भुले ना, किहड़ा दिल पंजाबी जो इहदे ते डुले ना, मार के थापी टेक मत्था जद गेड़ा कढ़ी दा, रोम रोम नशियाउंदा सुन के नाम कबड्डी दा, रोम रोम नशियाउंदा सुन के नाम कबड्डी दा। पंजाबियों दी मां खेड कबड्डी है। लाइव कबड्डी .com दे जरिए पूरी दुनिया विच देखा जा रहा है अज यूसुफर दारेपुर दा कबड्डी कप, और सामने पट्टी हुई खुच ते ताड़ियां जोरदार मार दो जी, अज आपी दे लई ऐन कमाल कर दिती है। मैं पहला भी बेनती की है खिडारियों भी, पिछे तुहाडे वेखण वाले बैठे हैं जो कंध कढ लैंदे हो तो उन्होंने कुछ नहीं देता। वीर जी हाथ बन के बेनती है, बैठ जाओ मेरा वीर, कोई गुस्सा ना करे क्योंकि हुण ग्राउंड का डिसिपलन, जे आप पहला डिसिपलन सीखांगे फिर ही एक वधिया प्लेयर तो एक चंगे इंसान बन सकांगे कोई भी फील्ड है। और साडी हाथ बन के बेनती है, डिसिपलन बहुत जरूरी है। सो सारे वीर तुसी सियाणे हो, सूझवान हो, इलाका बड़ा पढ़िया लिखिया इलाका है, लोइयां दा इलाका, और जिस इलाके ने दुनिया के महान कबड्डी खिडारी, चाहे वह पाले जलालपुर की गल है, चाहे गल निपे नल माणका की है, चाहे नानक मुंडी शहरियां की गल है, तो चाहे नवे पिंडिए कमल की गल हो गई है, इस इलाके ने बहुत बड़े खिडारी, इधर जोगेवाल पिंड आ जाता है गगन उन्हों का, उस इस इलाके के खिडारी है। सो बहुत बड़ा माण है। सो साडी हाथ बन के बेनती है जी, जिहड़े खिडारी खड़े हो बैठ जाए, पानी ग्राउंड दे विच जरूर पुजता कर दो जी, जिन्हां दी ड्यूटी है पानी जरूर। जिहड़े मेरे वीर है तो ट्राली ते बैठे आ चलदे फिरदे स्टेडियम ते, उन्हां नूं बेनती करदे आ भी आपां थल्ले आ जाइए, ये जिहड़ियां बीबियां माइयां दे लई ट्रालियां लाइयां गईयां प्लीज आ जाओ, कल्ला हुण एक दूजे नूं झाकी जांदे वी पहल किहड़ा करू, थल्ले किहड़ा उतरू, वधिया सीट मिली है, पहल करनी औखी है, बिल्कुल आ जाओ जी आ जाओ। ये प्रबंधकां ने बेनती करवाई है भी प्लीज आ जाओ हुण, नाले मेरे नहीं झाकी जांदे है, नाले एक दूजे नहीं झाकी जाते हैं भी हूँ। बाबा जी साइड दे दो थोड़ा जी पॉइंट जिहड़ा रीडर दा प्रबंध। हैलो जी, हैलो भी, वैसे वार वार कोई गल करी जानी चंगा नहीं लगता, सियाने हैं साढ़े प्यारे वीर, मैनू बार बार हुक्म कर रहे प्रबंधकों के वलों भी आ ट्राली खाली कर दिओ, प्लीज खाली कर दिओ, क्योंकि बीबियां आउंदियां वेख के मुड़ जांदियां भी बहना कित्थे आ। सो प्लीज बहुत मेहरबानी जी, धन्यवाद, क्योंकि थोड़ी फर्न तकलीफ तो होगी, सो इस वास्ते धन्यवादी हाँ। लो जी ये मैच समाप्त, हाँ हाँ जी, अगला ये जो बच्चों का मैच है, बच्चों दी टीमां ग्राउंड दे विच आ जाण, बच्चों दी ग्राउंड दे विच पहुंच जाण, इस मैच दे विच जेतू रही है, हाँ नवा पिंड 38-65 के दूसरे पासे 24। सो हुण मैं बेनती करांगा साढ़े बाबा जी पास, अगलिया टीम ग्राउंड दे विच पुज जाण जी, जिन्हां दे बच्चों के मैच ने वो टीम ग्राउंड आ जाण जी। हुण असीं बेनती करन जा रहे हैं साढ़े सत्कारयोग सरदार बचित्र सिंह जी कुहाड़, वो बाइक दे उत्ते आप सब नूं स्पोर्ट्स क्लब नूं इस विसाखी मेले दीआं वधाइयां देणगे। सो नाल आए सरदार सुरजीत सिंह जी चेयरमैन साहब, सरदार जसविंदर सिंह जी यूथ आगू, तो सरदार कमलजीत सिंह जी सोनी, सारे साढ़े प्यारे वीर आए हैं स्पोर्ट्स क्लब के वलों जी आयां नूं। हुण बेनती करांगे सरदार बचित्र सिंह जी कुहाड़ साहब नूं कि वह संगतां दे रूबरू होण।
गुरमेल सिंह जी जालफ 500 रुपया जिहड़ा क्लब दे लई पुज्जदा करदे आ, बहुत बहुत धन्यवाद है। पिंड दारेवाल की मुबारक धरती ते भाई मोकम सिंह स्पोर्ट्स क्लब वालों कराया जा रहा ये टूरनामेंट, जिहदे विच विराजमान सरदार नरैल सिंह जी मुत्ती साहब, सरदार अजीत सिंह जी एक्स सरपंच, सरदार निर्मल सिंह जी, सरदार मलकीत सिंह जी, सरदार केवल सिंह जी, सरदार परमजीत सिंह जी, हरमेल सिंह जी मरोक साहब। मैं बहुतिया नावों च ना जावा, जिन्हें भी मेरे बजुर्ग स्टेज पर बैठे ने, मेरे भरा, मेरिया भैन मावं, जिन्हें भी तुसी इत्थे दर्शक बन के आए हो, खिडारी बन के आए हो, मेरे कैमरे मैन जिहड़े मेरे वीर ने, सब तो पहले तो मैं दोवें हाथ जोड़ के सारियां नूं फतेह अर्ज करदा, वाहिगुरू जी का खालसा वाहिगुरू जी की फतेह। अज पहली वेर इत्थे आके मैनूं तुहाडे दर्शन करन दा मौका मिलिया, इत्थे बोलन दा मौका मिलिया, बड़ा मन खुश होया। आ स्पोर्ट्स क्लब भाई मोकम सिंह जिहड़ा उपराला कर रहे ने, बहुत वधिया उपराला। मैं देख रहा मेरे वीर जिहड़े अजे छोटे छोटे इन्हां दीआं उमरां ने कबड्डियां खेल रहे ने, इन्हां च उत्साह बड़ा है। मैं पिछे स्टेज पर बैठा देख रहा सी, साडे बजुर्ग बैठे ने, जदों एक दूजे नूं फड़ लैंदे ने तां इन्हां दा वी पप जिहड़ा उठदा वी इत्थे गलती कर गया वी इन्हें हेठदी होके लंघ जाणा सी। इह बहुत वधिया उपराला पिंड वल्लों कीता जा रहा, जिहदे विच नौजवानां नूं उत्साह मिलदा है, ते जिहड़ा शरीर भी तंदरुस्त रहिंदा ते दिमाग भी इहदे नाल तंदरुस्त रहिंदा। मैनूं याद है अज तो पहला जदों भी ये टूरनामेंट तुसी सारे जाने रल मिल के कराया करते, जथेदार सरदार अजीत सिंह जी कुहाट साहब हरेक वार तुहाडे सद्दे ते तुहाडे दर्शन करने इत्थे आउंदे सी, पर परमात्मा नूं कुछ होर मंजूर सी। अज तुहाडे छोटे जे सद्दे ते इत्थे आ के तुहाडे सारिआं दे दर्शन करन दा मौका मिलिआ, बड़ा मन खुश होया, तो बड़ा मेरे नौजवान वीर जिहड़े ने इन्हां नूं देख के बहुत मन खुश होया भी जिवें छोटे छोटे उमरां च जिवें कबड्डी खेडदे ने, बहुत लाजवाब ते वड्डे होके ये कबड्डी दे स्टार बनणगे। मैं एक चीज़ दस के तुहाडे को सारे को खिमा लै लैणी है, एक चीज़ का मैनूं बड़ा फखर है, बड़ा माण है, जिन्हें भी कबड्डी के प्लेयर होए ने सारिआं नूं ज़्यादा बड़े माण वाली गल है अपने शाहकोट हल्के दे होए ने। इस करके तुहानूं सारिआं नूं बहुत बहुत मुबारकबाद है, बहुत बहुत वधाई है, ते अपने वल्लों मैं परमात्मा की अरदास बेनती करदा कि परमात्मा पिंड दारेवाल विच जिहड़ा अज कबड्डी टूरनामेंट हो रहा है ये रहिंदी दुनिया तक हुंदा रहे, ते जिन्ने इत्थे मेरे खिडारी वीर खेडण आए ने, जिन्हें मेरे दर्शक वीर इतने बैठे ने, तो जिन्हें भी मेरे होर वीर मेरिया मावं भैन इतने बैठिया, ये सारिआं नूं परमात्मा लंबी उम्र बख्शे, तो यह जे कबड्डी कप हमेशा सारे जने सहयोग न कराते रहन, तो इतने हर साल इदा ही मेले लगते रहन। इन्ना कहिंदा होया खास धन्यवाद करदा मेरा छोटा वीर साबी, इहदा भी जिन्हें जिहदे सदके इत्थे आए हैं इन्हें सद्या, थोड़े सारिआं दा बहुत बहुत धन्यवाद, एक बार फिर सारिआं नूं बहुत बहुत वधाई, ते तुहाडे राही एक सरकार नूं जरूर मैसेज देना चाहुंदे आ, जिवें पहलां कबड्डी दे वर्ल्ड कप कराए जांदे सी, तुसीं सारे जणे भी सहयोग दिओ, सरकार दे कन्नां तक आवाज़ पहुँचाइए, जिहड़े कबड्डी कप हुण बंद होए ने दुबारा चालू कीते जाण, जिहड़ी साडी कबड्डी मां खेड है जिहड़ी विसरदी जांदी सी, पहला
ਪਿਛਲੀ ਸਰਕਾਰ ਵੇਲੇ ਕਬੱਡੀ ਕੱਪ ਕਰਾਉਣੇ ਸ਼ੁਰੂ ਕੀਤੇ ਸੀ ਵਰਲਡ ਕਬੱਡੀ ਕੱਪ, ਹੁਣ ਬੰਦ ਹੋ ਗਏ। ਹੁਣ ਵੀ ਸਰਕਾਰ ਨੂੰ ਅਪੀਲ ਕਰਦੇ ਤੁਹਾਡੇ ਜ਼ਰੀਏ ਵੀ ਕਬੱਡੀ ਕੱਪ ਇਹ ਕਰਾਏ ਜਾਣ, ਤਾਂ ਜੋ ਜਿਹੜੇ ਮੇਰੇ ਵੀਰ ਨੇ ਇਹਨਾਂ ਵਿੱਚ ਹੋਰ ਉਤਸ਼ਾਹ ਹੋਵੇ। ਇੰਨੀਆਂ ਗੱਲਾਂ ਕਹਿੰਦਾ ਕਿ ਮਹਾਰਾਜ ਆ ਚੁੱਕਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਬਚਿੱਤਰ ਸਿੰਘ ਜੀ ਕੁਹਾੜ ਸਾਹਿਬ, ਜਿਨ੍ਹਾਂ ਨੇ ਇਸ ਵਿਸਾਖੀ ਮੇਲੇ ਦੀ ਮੁਬਾਰਕਬਾਦ ਦਿੱਤੀ ਹੈ ਸਪੋਰਟਸ ਕਲੱਬ ਵੱਲੋਂ ਜੀਆ ਨੂੰ। ਸੋ ਬਹੁਤ ਵਧੀਆ ਮੈਚ ਜਿਹੜਾ ਇਸ ਸਮੇਂ ਤੁਹਾਡੇ ਸਾਹਮਣੇ ਚੱਲਦਾ ਹੋਇਆ, ਇਹ ਸ਼ੋਅ ਮੈਚ ਹੈ ਬੱਚਿਆਂ ਦਾ, ਔਰ ਬਹੁਤ ਵਧੀਆ ਇਹ ਕਬੱਡੀਆਂ ਜਿਹੜੀਆਂ ਇਸ ਸਮੇਂ ਸਾਹਮਣੇ ਤੁਹਾਡੇ ਪੈਂਦੀਆਂ ਹੋਈਆਂ। ਬਈ USA ਵਰਸਸ ਰੇੜਵਾ, ਇਹ ਅਗਲੇ ਮੈਚ ਦੀਆਂ ਦੋਨੋਂ ਕਲੱਬਾਂ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਪਹੁੰਚਣ। USA ਵਰਸਸ ਰੇੜਵਾ, ਸੁਰਖਪੁਰ ਵਰਸਸ ਕਰਿਆਲਾ, ਹਾਂਜੀ ਰਾਏਪੁਰ ਚੰਡਿਆਲਾ ਕਬੱਡੀ ਕਲੱਬ ਤੇ GP ਕਬੱਡੀ ਕਲੱਬ ਕੈਨੇਡਾ ਸੁਰਖਪੁਰ ਦੀਆਂ ਟੀਮਾਂ ਦੇ ਦਰਮਿਆਨ ਇਹ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇਹਨਾਂ ਬੱਚਿਆਂ ਦੀ ਖੇਡ ਨੂੰ ਇਸੇ ਸੀਜ਼ਨ ਦੇ ਵਿੱਚ ਦੁਨੀਆ ਭਰ ਦੇ ਖੇਡ ਪ੍ਰੇਮੀਆਂ ਨੇ ਬਹੁਤ ਪਸੰਦ ਕੀਤਾ ਹੈ। ਲਓ ਸਾਹਮਣੇ ਰਾਏਪੁਰ ਚੰਡਿਆਲਾ ਕਬੱਡੀ ਕਲੱਬ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ, ਕਿ ਮਰਦੇ ਦੇਸ਼ ਧਰਮ ਲਈ ਟਾਵੇਂ ਸੂਲੀ ਚੜ੍ਹਨਾ ਪੈ ਜੇ ਭਾਵੇਂ, ਲੋਕੀ ਪਹਿਣ ਜਿਨ੍ਹਾਂ ਦੀ ਛਾਵੇ ਉਹ ਠੰਡੇ ਬਹੁੜ ਦੁਨੀਆਂ ਦੇ, ਮਾਤਾ ਸਣੇ ਬਣਾ ਲਏ ਬੰਦੀ ਉਹ ਬੰਦੀ ਛੋੜ ਥੇ ਦੁਨੀਆਂ ਦੇ, ਮਾਤਾ ਸਣੇ ਬਣਾ ਲਏ ਬੰਦੀ ਉਹ ਬੰਦੀ ਛੋੜ ਥੇ ਦੁਨੀਆਂ ਦੇ। ਵਾਹ, ਤਾੜੀ ਮਾਰ ਦੋ ਇੱਕ ਵਾਰੀ ਜ਼ੋਰਦਾਰ। ਨੰਬਰ ਜਿਹੜਾ ਰੇਡਰ ਦੇ ਹਿੱਸੇ ਜੁੜ ਗਿਆ ਹੈ, ਕੀਪਾ ਸੁਰਖਪੁਰੀਆ ਲੱਕੀ ਕੁਰਾਲੀ, ਦੀਪਾ ਕੁਰਾਲੀ, ਯਾਦਵਿੰਦਰ ਚੰਡਿਆਲਾ, ਸ਼ੀਰਾ ਮੱਲਾ, ਬਲਕਾਰ USA, ਲਾਡੀ ਸਪੇਨ ਹੋਰਾਂ ਨੇ ਇਹ ਬੱਚਿਆਂ ਦੀਆਂ ਟੀਮਾਂ ਜਿਹੜੀਆਂ ਖੇਡ ਗਰਾਊਂਡ ਦੇ ਵਿੱਚ ਉਤਾਰੇ ਨੇ। ਫਿੱਟੂ ਵਾਹ, ਕਿ ਤੋਖੀ ਬਿੱਲੂ ਰੱਜੇ ਆਣੀਆਂ, ਦੇਵੀ ਦਿਆਲ ਵਰਗੇ, ਹਰਜੀਤ ਪ੍ਰੀਤਾ ਰਾਣਾ ਬੰਜਵੀ ਨਾਂ ਰੋਸ਼ਨ ਕਰਕੇ, ਵਾਂਗ ਫਿੱਡੂ ਦੇ ਨਾਂ ਦਾ ਝੰਡਾ ਉੱਚਾ ਗੱਡੀ ਦਾ, ਰੋਮ ਰੋਮ ਨਸ਼ਿਆਉਂਦਾ ਸੁਣ ਕੇ ਨਾਮ ਕਬੱਡੀ ਦਾ, ਰੋਮ ਰੋਮ ਨਸ਼ਿਆਉਂਦਾ ਸੁਣ ਕੇ ਨਾਮ ਕਬੱਡੀ ਦਾ। ਹੈਲੋ, ਆ ਮੁੰਡਿਆਂ ਦੀ ਕਹਿੰਦੇ ਬੜੀ ਚੜ੍ਹਤ ਹੈ, ਯੂਟਿਊਬ ਖੋਲਦੇ ਆ ਤੇ ਛੋਟੇ ਬੱਚਿਆਂ ਦਾ ਮੈਚ ਆਉਂਦਾ ਹੈ ਤੇ ਦਰਸ਼ਕ ਖੁਸ਼ ਹੁੰਦੇ ਆ, ਜੋ ਤਾੜੀਆਂ ਵੱਜਦੀਆਂ, ਪਰ ਤਾੜੀ ਹੁਣ ਵੀ ਵੱਜਣੀ ਹੈ, ਐਨ ਪਤਾ ਲੱਗ ਜਾਣਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਨਰਿੰਦਰ ਸਿੰਘ ਜੀ ਜੱਜ, ਗਗਨਦੀਪ ਸਿੰਘ ਜੱਜ, ਗਗਨ ਜੱਜ ਕੈਨੇਡਾ ਵਾਲੇ, ਉਹਨਾਂ ਵੱਲੋਂ ਇਹਨਾਂ ਦੋਵਾਂ ਟੀਮਾਂ ਵਾਸਤੇ 100-100 ਰੁਪਏ ਦਾ ਵਿਸ਼ੇਸ਼ ਮਾਣ ਭੇਜਿਆ ਗਿਆ ਇਸ ਕਬੱਡੀ ਤੋਂ ਖੁਸ਼ ਹੋ ਕੇ। ਸੋ ਬਹੁਤ ਧੰਨਵਾਦ ਗਗਨਦੀਪ ਸਿੰਘ ਜੱਜ। ਕਿਆ ਬਾਤ ਹੈ, ਇਹ ਮੁੰਡੇ ਕਹਿੰਦੇ ਪਹਿਲੇ ਸਾਲ ਖੇਡਣ ਦੇ ਲਈ। ਸਤਪਾਲ ਜੀ, ਆ ਕਬੱਡੀ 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 ਖਿੱਚ ਲਾ ਜ਼ੋਰ, ਲਾ ਜ਼ੋਰ ਤੇ ਹੁਣ ਥਾਪੀ, ਆ ਲੋ ਮਲੇਸ਼ੀਆ ਖੇਡਣ ਜਾ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਹੈ, ਔਰ ਕਿਸੇ ਸਿੰਘ ਤੇਰੇ ਨਹੀਂ ਰਿਸਾਂ। ਹੈਲੋ, ਡਾਕਟਰ ਸਾਧੂ ਸਿੰਘ ਜੀ UK, ਤਰਲੋਕ ਸਿੰਘ ਜੀ UK, ਦੋਨੋਂ ਭਾਈ ਅਰਸ਼ਦੀਪ ਸਿੰਘ ਕੈਨੇਡਾ, ਇਹ ਵੀ ਦੋਵਾਂ ਟੀਮਾਂ ਵਾਸਤੇ 100-100 ਰੁਪਇਆ ਵਿਸ਼ੇਸ਼ ਪ੍ਰਾਈਜ਼ ਭੇਜਦੇ ਆ। ਬਹੁਤ ਬਹੁਤ ਧੰਨਵਾਦ ਜੀ। ਅਜੇ ਡਿਡਵਿੰਡੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੋ ਸਾਹਿਬ ਸੁਰਖਪੁਰੀਆ, ਆ ਤਾਂ ਯਾਰ ਜਲੀਲ ਕਰਨ ਵਾਲੀ ਗੱਲ ਹੀ ਹੋ ਗਈ। ਵਾਹ, ਨਾਲੇ ਨੰਬਰ ਲੈ ਗਿਆ ਤੇ ਨਾਲੇ ਜਲੀਲ ਕਰ ਗਿਆ, ਲੋਗੜ ਦੀ ਰੇਡ ਪਾਈ ਸੀ। ਕੀਪਾ ਸੁਰਖਪੁਰੀਆ, ਲੱਕੀ ਕੁਰਾਲੀ, ਦੀਪਾ ਕੁਰਾਲੀ, ਯਾਦਵਿੰਦਰ ਚੰਡਿਆਲਾ ਤੇ ਮੱਲੇ ਵਾਲਾ ਸ਼ੀਰਾ, ਸਾਡਾ ਵੀਰ ਅਰਮਾਨ ਇੰਸੂਲੇਸ਼ਨ ਦਾ ਮਾਲਕ ਹੈ, ਬਲਕਾਰ ਸਿੰਘ ਜੀ USA, ਗੁਰਪ੍ਰੀਤ ਭਿੰਡਰ ਆਸਟ੍ਰੇਲੀਆ, ਪਿੰਦੂ ਸੁਰਖਪ੍ਰੀਆ ਸਪੇਨ, ਲੱਲੀਆਂ ਵਾਲਾ ਸੰਦੀਪ ਕੈਨੇਡਾ ਤੋਂ ਤੇ ਲਾਡੀ ਡਿਡਵਿੰਡੀ ਉਹਨਾਂ ਦਾ ਸਪੇਨ ਤੋਂ, ਬਹੁਤ ਵੱਡਾ ਯੋਗਦਾਨ ਹੈ ਇਹਨਾਂ ਟੀਮਾਂ ਦੇ ਲਈ, ਬਹੁਤ ਬਹੁਤ ਧੰਨਵਾਦ। ਆ ਜਾਫੀ ਦਾ ਨਾਂ ਦੱਸਿਓ, ਕੋ ਸਾਹਿਬ ਕੀ ਹੈ ਇਹ? ਕ੍ਰਿਸ਼ ਹੈ, ਇਹ ਗੱਲਾਂ ਵੱਡੀਆਂ ਕਰ ਦਿੰਦਾ। ਹੁਣ ਆ ਲਓ ਜੀ, ਲੈ ਉੱਤੇ ਮੂਹਰੇ ਹੋ ਕੇ ਖੜ ਗਿਆ, ਹੁਣ ਰੇਡਰ ਲੰਘੂ ਕਿਹੜੇ ਪਾਸੇ ਦੀ, ਇਹ ਤਾਂ ਬਬਲਾ ਬਣ ਗਿਆ। ਇੰਟਰਟੇਨਮੈਂਟ ਜ਼ਰੂਰੀ ਹੈ ਖੇਡ ਕਬੱਡੀ ਦੇ ਵਿੱਚ, ਐਕਸ਼ਨ ਬੜਾ ਜ਼ਰੂਰੀ ਹੈ। ਫਿੱਟੂ ਐਕਸ਼ਨ, ਸਤਪਾਲ ਓਹ ਬੱਲੇ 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 ਬ
खेड मेले दे विच दारेवाल दी धरती है कि दारेवाल दे मुंडे वेख लो मुंडे शौक पगाउंदे ने दसा नहां दी किरत कमाई खेडां उत्ते लाउंदे ने खरे खोटे दी परखे इन्हां नूं करदे गल टणका के वी राजे खेले सच्चे सजण मिलदे जफियां पा के ਵੀ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਮਿਲਦੇ ਜੱਫੀਆਂ ਪਾ ਕੇ ਬੈਠ ਜਾਓ ਜੀ ਬੈਠ ਜਾਓ ਪਲੀਜ਼ ਜਿਹੜੇ ਨਹੀਂ ਖੇਡਦੇ ਕੋਚ ਸਾਹਿਬ ਇਹਨਾਂ ਨੂੰ ਬੇਨਤੀ ਕਰ ਦਿਓ ਵੀ ਇਧਰਲੇ ਪਾਸੇ ਆਪਾਂ ਬਿਠਾ ਲਈਏ ਬੜੀ ਮਿਹਰਬਾਨੀ ਹੋਵੇਗੀ ਇੱਕ ਸਾਈਡ ਤੇ ਹੋ ਜਾਓ ਵਾਧੂ ਖਿਡਾਰੀ ਬੈਠ ਜਾਣ ਬਹੁਤ ਹੀ ਸਾਡੀਆਂ ਮਾਤਾਵਾਂ ਭੈਣਾਂ ਵੀਰ ਬਜ਼ੁਰਗ ਪੁੱਜੇ ਨੇ ਕਬੱਡੀ ਦੇਖਣ ਦੇ ਵਾਸਤੇ ਉਹ ਕਹਿੰਦੇ ਜਿਹੜਾ ਐਕਸ਼ਨ ਵਾਲਾ ਸਟ੍ਰੋਕ ਆ ਉਹ ਸਾਰਾ ਇਧਰਲੇ ਪਾਸੇ ਲਾਇਆ ਹੋਇਆ ਇਹਨਾਂ ਨੇ ਕੀ ਬਾਤ ਹੈ ਕੀ ਬਾਤ ਉਹ ਕਈ ਵਾਰ ਕੀਮਤੀ ਚੀਜ਼ਾਂ ਇੱਕ ਪਾਸੇ ਰੱਖਣੀਆਂ ਪੈਂਦੀਆਂ ਨੇ ਇਹ ਤਾਂ ਮੈਨੂੰ ਯੈਰੋ ਲੱਗਦਾ ਹੈਲੋ ਕਮਲ ਜਾਨਪ ਸਾਡਾ ਪਿਆਰਾ ਵੀਰ ਬਈ ਕਬੱਡੀ ਖਿਡਾਰੀ ਫਿੱਡੂ ਹੱਥ ਖੜਾ ਕਰੇ ਫਿੱਡੂ ਹਾਂ ਬਈ ਤੇਰੇ ਵਾਸਤੇ 100 ਰੁਪਇਆ ਭੇਜਿਆ ਬਹੁਤ ਧੰਨਵਾਦ ਕਮਲ ਜਾਨਪ ਜੀ ਮਨੀਲਾ ਵਾਲੇ ਚਪੈਂਜੀ ਇਹਨੂੰ ਚਪੈਂਜੀ ਕਿਉਂ ਕਹਿੰਦੇ ਹੈ ਅੱਛਾ ਘਰ ਦਾ ਨਾਂ ਹੀ ਚਪੈਂਜੀ ਹੈ ਚਪੈਂਜੀ ਕੀ ਬਾਤ ਹੈ ਚਪੈਂਜੀ ਇਹ ਤਾਂ ਬਾਹਰਲਾ ਨਾਂ ਲੈ ਕੇ ਰੱਖਿਆ ਰਪਿੰਦਰ ਹਾਂਜੀ ਬਿਲਕੁਲ ਨਾਂ ਵੀ ਵਿਸ਼ੇਸ਼ ਤੌਰ ਤੇ ਬਾਹਰੋਂ ਮੰਗਾਇਆ ਸਰਦਾਰ ਹਰਮੇਲ ਸਿੰਘ ਜੀ ਧੰਜੂ ਸਾਹਿਬ ਪ੍ਰਧਾਨ ਬਲਵਿੰਦਰ ਸਿੰਘ ਜੀ ਮਰੋਕ ਮੀਤ ਪ੍ਰਧਾਨ ਸਾਹਿਬ ਸਰਦਾਰ ਰੂੜ ਸਿੰਘ ਜੀ ਮਰੋਕ ਸਾਹਿਬ ਦਾ ਹਰਵਿੰਦਰ ਸਿੰਘ ਜੀ ਜੱਜ ਸਾਡਾ ਵੀਰ ਖਜ਼ਾਨਚੀ ਦੀ ਵੱਡੀ ਜ਼ਿੰਮੇਵਾਰੀ ਅੱਜ ਜੱਜ ਨੂੰ ਕਹਿੰਦੇ ਖਜ਼ਾਨਚੀ ਦੀ ਜ਼ਿੰਮੇਵਾਰੀ ਮਿਲ ਗਈ ਔਰ ਸਾਬੀ ਮਰੋਕ ਜੀ ਉਹਨਾਂ ਦਾ ਰਾਜਾ ਯੂਕੇ ਵੱਲੋਂ 100 ਰੁਪਇਆ ਜਿਹੜਾ ਮੁੰਡਾ ਹੁਣੇ ਪੁਆਇੰਟ ਲੈ ਕੇ ਗਿਆ ਉਹਨਾਂ ਦੇ ਲਈ ਹੈ ਗੁਰਦੀਪ ਸਿੰਘ ਜੀ ਚੰਦੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੰਦੀਪ ਜੱਜ ਜੀ ਉਹਨਾਂ ਦਾ ਸਰਦਾਰ ਮੇਜਰ ਸਿੰਘ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਲਖਵਿੰਦਰ ਸਿੰਘ ਜੀ ਥਿੰਦ ਸਰਦਾਰ ਬਲਵੀਰ ਸਿੰਘ ਜੀ ਬਾਬਾ ਇਹ ਸਾਰੇ ਪ੍ਰਬੰਧਕ ਨੇ ਜਿਨ੍ਹਾਂ ਨੇ ਸਾਰੇ NRI ਵੀਰਾਂ ਦੇ ਨਾਲ ਰਲ ਕੇ ਅੱਜ ਦਾ ਇਹ ਉਪਰਾਲਾ ਕੀਤਾ ਹੈ ਸੋ ਮੈਂ ਇਸ ਗੱਲ ਦੀ ਵਧਾਈ ਦਿੰਦਾ ਦਾਰੇਵਾਲ ਦੇ ਸਾਰੇ ਨਿਵਾਸੀਆਂ ਨੂੰ NRI ਭਰਾਵਾਂ ਨੂੰ ਜਿਨ੍ਹਾਂ ਨੇ ਬਹੁਤ ਵੱਡੀ ਸਪੋਰਟ ਕੀਤੀ ਗ੍ਰਾਮ ਪੰਚਾਇਤ ਦੀ ਔਰ ਭਾਈ ਮੋਹਕਮ ਸਿੰਘ ਸਪੋਰਟਸ ਕਲੱਬ ਦੀ ਇਹ ਟੂਰਨਾਮੈਂਟ ਜਿਹੜਾ ਦਿਨ ਵਦਿਨ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ ਬਚਪਨ ਨੂੰ ਤੇ ਮਾਫ਼ ਗਲਤੀਆਂ ਲੱਖਾਂ ਹੁੰਦੀਆਂ ਨੇ ਜੋਵਨ ਰੁੱਤੇ ਹੱਸਣ ਤੇ ਵੀ ਸੱਕਾ ਹੁੰਦੀਆਂ ਨੇ ਨਾਲ ਜਵਾਨੀ ਦਿਨ ਸੀ ਨਹੀਂ ਬਟਾਣੇ ਬਚਪਨ ਦੇ ਉਹ ਮੁੜ ਮੁੜ ਚੇਤੇ ਆਉਂਦੇ ਦਿਨ ਮਰ ਜਾਣੇ ਬਚਪਨ ਦੇ ਦਿਨ ਮਰ ਜਾਣੇ ਬਚਪਨ ਦੇ ਜਿਹਨੂੰ ਜਿਹਨੂੰ ਆਪਦੇ ਆਪਦੇ ਦਿਨ ਬਚਪਨ ਦੇ ਯਾਦ ਆਉਂਦੇ ਆ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਹਰ ਇੱਕ ਬੰਦਾ ਸੋਚਦਾ ਯਾਰ ਜੇ ਕਿਤੇ ਉਹ ਦਿਨ ਆ ਜਾਣ ਤੇ ਗੱਲ ਵੱਖਰੀ ਹੋ ਜੇ ਕਿਉਂਕਿ ਸਕੂਲ ਦੇ ਵਿੱਚ ਬੇਸ਼ੱਕ ਕੁੱਟੀ ਪੈਂਦੀ ਸੀ ਪਰ ਅੱਜ ਕੱਲ ਮਾਈ ਜੀ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਪਰ ਦਿਨ ਜਿਹੜੇ ਸਕੂਲ ਵਾਲੇ ਉਹ ਵਾਪਸ ਨਹੀਂ ਆਉਂਦੇ ਦੁਨੀਆ ਵੀ ਘੁੰਮ ਆਉਂਦੇ ਆ ਜਾ ਆਉਂਦੇ ਆ ਪਰ ਉੱਥੇ ਜਿਹੜੇ ਜਦੋਂ ਕੋਈ ਪੁਰਾਣਾ ਸਾਥੀ ਸਟੂਡੈਂਟ ਮਿਲ ਜਾਂਦਾ ਹੈ ਤੇ ਉਹਦੇ ਨਾਲ ਦਿਲ ਦੀਆਂ ਗੱਲਾਂ ਕਰਕੇ ਬੜਾ ਮਨ ਨੂੰ ਸਕੂਨ ਮਿਲਦਾ ਹੈ ਗੰਡਾਸੇ ਨੇ ਜੱਫਾ ਲਾਇਆ ਰਪਿੰਦਰ ਉਧਰਲੇ ਪਾਸੇ ਗੰਡਾਸਾ ਕਿ ਮੇਰੇ ਯਾਰ ਗੰਡਾਸਿਆਂ ਵਰਗੇ ਨੇ ਕੀ ਬਾਤ ਹੈ ਗੰਡਾਸਾ ਤੇ ਕਾਫੀ ਤਿੱਖਾ ਹੈ ਤੇ ਗੱਗੂ ਗਿੱਲ ਹੋਰੀ ਯਾਦ ਆ ਗਏ ਯੋਗਰਾਜ ਹੋਰੀ ਉਹ ਆਪਣੀਆਂ ਫਿਲਮਾਂ ਦੇ ਵਿੱਚ ਗੰਡਾਸੇ ਰੱਖਦੇ ਸੀ ਜੱਟ ਦੀ ਜ਼ਮੀਨ ਯਾਰੀ ਜੱਟ ਦੀ ਵਰਗੀਆਂ ਫਿਲਮਾਂ ਦੇ ਵਿੱਚ ਗੰਡਾਸੇ ਅੱਜ ਕੱਲ ਸਮਾਂ ਬਦਲ ਗਿਆ ਅੱਜ ਕੱਲ ਮਸ਼ੀਨ ਗੰਨਾਂ ਰੱਖਦੇ ਆ ਬਿਲਕੁਲ ਅੱਜ ਕੱਲ ਤੇ ਗਾਣਿਆਂ ਦੇ ਵਿੱਚ ਹੀ ਮਾਹੌਲ ਜਿਹੜਾ ਬੰਬਾਂ ਵਾਲਾ ਹੋ ਜਾਂਦਾ ਹੈ ਫਿਲਮਾਂ ਦੇ ਵਿੱਚ ਤੇ ਗੱਲ ਹੀ ਵੱਖਰੀ ਹੋਈ ਪਈ ਹੈ ਸੋ ਉਹ ਸਮਾਂ ਜਿਹੜਾ ਹੈ ਉਹ ਚਮਕ ਚੰਗਾ ਸੀ ਅੱਜ ਦੇ ਟੂਰਨਾਮੈਂਟ ਤੇ ਜੋਤੇ ਮਹਿਮਦ ਵਾਲੀਏ ਨੂੰ 1,25,000 ਦੀ ਕੀਮਤ ਵਾਲਾ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਹੈ ਇਹ ਮੋਟਰਸਾਈਕਲ ਸਾਬੀ ਦਾਰੇਵਾਲ ਐਕਸਪਾ ਲੋਹੀਆਂ ਤੇ ਨਾਲ ਸਾਡਾ ਵੀਰ ਮੋਨੂ ਕੁਤਵੀਵਾਲ ਬਚਿੱਤਰ ਸਿੰਘ ਦਾਰੇਵਾਲ ਤੇ ਗੋਪੀ ਪੈਂਚ ਤੇ ਗੁਰਪ੍ਰੀਤ ਗੁਰਜੀਤ ਭੰਗੂ ਹੋਣਾ ਵੱਲੋਂ ਮੇਰੇ ਵੀਰੋ ਇਹ ਮਾਨ ਸਨਮਾਨ ਅੱਜ ਜਿਹੜਾ ਦਿੱਤਾ ਜਾ ਰਿਹਾ ਹੈ ਮਹਿਮਦ ਵਾਲੀਆ ਜੋਤਾ ਸਾਡੀ ਖੇਡ ਕਬੱਡੀ ਦਾ ਵੱਡਾ ਸਟਾਰ ਹੈ ਉਹਦੇ ਲਈ ਮਾਨ ਸਨਮਾਨ ਹੋਣਗੇ ਲਓ ਸਾਹਮਣੇ ਕਬੱਡੀ ਬੁਗਲੇ ਦਾ ਜੱਫਾ ਉਧਰਲੇ ਪਾਸੇ ਲੋਗੜ ਦੀ ਪਈ ਹੋਈ ਰੇਡ ਤੇ ਬੁਗਲਾ ਭੰਗੜੇ ਪਾ ਰਿਹਾ ਕਿ ਗੱਲ ਗੱਲ ਵਿੱਚ ਨਖਰਾ ਯਾਰੋ ਡਿਫਰੈਂਟ ਜਾ ਮੁੰਡਾ ਏ ਡਿਫਰੈਂਟ ਜਾ ਮੁੰਡਾ ਏ ਇਹ ਆ ਬੁਗਲਾ ਅਗਲੇ ਮੈਚ ਦੀਆਂ ਟੀਮਾਂ ਰਾਇਲ ਕਿੰਗ USA ਵਰਸਸ ਰੇਡਮਾ ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਠੀਕ 4 ਵਜੇ ਪਹਿਲਾ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਣਾ ਹੈ ਪੂਨੇ ਰੇਡਮਾ ਵਰਸਸ ਰਾਇਲ ਕਿੰਗ USA ਦਾ ਕਿਉਂਕਿ ਆਪਾਂ 6 ਵਜੇ ਨੂੰ ਸਮਾਪਤੀ ਕਰ ਦੇਣੀ ਆ 6:30 ਵਜੇ ਨੂੰ ਤੇ ਫਿਰ ਜਿਹੜਾ ਦਿਨ ਦਾ ਛਪਾ ਹੋ ਜਾਣਾ ਜਿੰਨਾ ਟਾਈਮ ਸੂਰਜ ਆ ਆਪਾਂ ਉਹਨਾਂ ਟਾਈਮ ਮਾਈ ਜੀ ਵੱਡੀ ਇਹ ਖਾਸੀਅਤ ਇਸ ਟੂਰਨਾਮੈਂਟ ਦੀ ਇਸ ਗੱਲ ਦੀ ਹੈ ਬੇਸ਼ੱਕ 3 ਮੈਚ ਹੀ ਕਰਾਉਣੇ ਨਹੀਂ ਆਪਾਂ ਸੋਚਦੇ ਹਾਂ ਕਮੇਟੀਆਂ ਵੀ ਯਾਰ ਆਪਾਂ ਲਾਈਟਾਂ ਲਾ ਲਾਂਗੇ ਜਾਂ ਇਦਾਂ ਕਰ ਲਾਂਗੇ ਪਰ ਲਾਈਟਾਂ ਨਹੀਂ ਲਾਈਆਂ ਇਹਨਾਂ ਵੀਰਾਂ ਨੇ ਹਮੇਸ਼ਾ ਜਿਹੜੀ ਸੂਰਜ ਰੋਸ਼ਨੀ ਦੇ ਸਾਹਮਣੇ ਫਿੱਟੂ ਫੜਾ ਗਿਆ ਸਾਹਮਣੇ ਆਪਾਂ ਵੇਖਦਾ ਫਿੱਟੂ ਢਾ ਲਿਆ ਹੁਣ ਫਿੱਟੂ ਨੂੰ ਕਰਦੇ ਜਲੀਲ ਕੰਨਾ ਕੀ ਬਾਤ ਹੈ ਕੰਨੇ ਨੇ ਜੱਫਾ ਲਾ ਦਿੱਤਾ
ਫਿੱਡੂ ਦੀ ਪਈ ਰੇੜ ਦੇ ਉੱਤੇ ਹੁਣ ਫਿੱਡੂ ਰਾਹ ਭਾਲਦਾ ਵੀ ਲੰਘਣਾ ਕਿਹੜੇ ਪਾਸੇ ਦੀ ਆ ਅੱਡੇ ਉੱਤੇ ਸੱਜਣ ਖੜੇ ਉਧਰ ਪਿੰਦਰ ਰੇੜਵਾਂ ਵਾਲਾ ਕਬੱਡੀ ਖਿਡਾਰੀ ਆ ਸਾਡਾ ਵੀਰ ਜਿਹਦਾ ਸਪਲੈਂਡਰ ਮੋਟਰਸਾਈਕਲ ਦੇ ਨਾਲ ਤੇ 11,000 ਰੁਪਈਏ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਗੁਰਪ੍ਰੀਤ ਸਿੰਘ ਗੋਪੀ ਧੰਜੂ ਸੋਹਣ ਸਿੰਘ ਦੇ ਪੋਤਰੇ ਵੱਲੋਂ ਤੇ ਗੋਰਾ ਧੰਜੂ ਵੱਲੋਂ ਪਿੰਦਰ ਰੇੜਵਾਂ ਵਾਲੇ ਦਾ ਸਪਲੈਂਡਰ ਮੋਟਰਸਾਈਕਲ ਤੇ 11,000 ਦੇ ਨਾਲ ਤੇ ਸਾਡੇ ਵੀਰ ਉਧਰ ਪਰਮਜੀਤ ਸਿੰਘ ਜੀ ਟਿੱਕਾ ਯੂਕੇ ਵੱਲੋਂ ਤੇ ਅੰਮ੍ਰਿਤਪਾਲ ਸਿੰਘ ਮਹਿਰੋਕ ਜਿਹੜੇ ਕਿ ਬਲਦੇਵ ਸਿੰਘ ਪਟਵਾਰੀ ਦੇ ਪੁੱਤਰ ਨੇ ਉਹਨਾਂ ਵੱਲੋਂ ਵੀ ਗੋਰੇ ਧੰਜੂ ਦਾ ਕਹਿੰਦੇ 31,000 ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ 11,000 ਰੁਪਏ ਦੇ ਨਾਲ ਗੇਲਾ ਜਾਨੀਆ ਸਰਪੰਚ ਦਾ ਮਾਨ ਸਨਮਾਨ ਅਮਨ ਮਹਿਰੋਕ ਪੁਲਸੀਆ ਤੇ ਗੁਰਪ੍ਰੀਤ ਧੰਜੂ ਸੋਹਣ ਸਿੰਘ ਦੇ ਪੋਤਰੇ ਵੱਲੋਂ ਕੀਤਾ ਜਾਣਾ ਬਹੁਤ ਬਹੁਤ ਲੈ ਵੀ ਛੋਟੇ ਵੀਰ ਆਹ ਜਿਹੜਾ ਸਟਾਈਲ ਆ ਤੂੰ ਦੱਸ ਕਿਹਨੂੰ ਕਿਹਨੂੰ ਵੇਖ ਕੇ ਬਣਾਏ ਆ ਵਾਲ ਇਦਾਂ ਦੇ ਕਹਿੰਦਾ ਵੀ ਮੈਂ ਬੰਟੀ ਵਾਂਗੂ ਜਿਹੜੇ ਟਿੱਬੇ ਵਾਲੇ ਬੰਟੀ ਵਾਂਗੂ ਆਪਣੇ ਵਾਲ ਜਿਹੜੇ ਰੱਖੇ ਕੋਈ ਸਮਾਂ ਸੀ ਲੱਕੀ ਕੁਰਾਲੀ ਵੀ ਇੱਦਾਂ ਵਾਲ ਰੱਖਦਾ ਸੀਗਾ ਸੰਦੀਪ ਲੱਲੀਆਂ ਨੇ ਵੀ ਲੱਖੇ ਗਾਜੀਪੁਰ ਨੇ ਵੀ ਲੱਖੇ ਗਾਜੀਪੁਰ ਨੇ ਸਭ ਤੋਂ ਪਹਿਲਾਂ ਗਾਜੀਪੁਰੀ ਲੱਖੇ ਨੇ ਉਸ ਤੋਂ ਬਾਅਦ 98 ਦੇ ਵਿੱਚ ਲੱਕੀ ਕੁਰਾਲੀ ਹੋਣਾ ਨੇ ਗੱਲ ਕੀਤੀ ਤੇ ਫਿਰ ਸੰਦੀਪ ਲੱਲੀਆਂ ਹੋਣਾ ਨੇ ਬਿਲਕੁਲ ਇਸ ਤਰ੍ਹਾਂ ਜਿਹੜੇ ਮੇਰੇ ਵੀਰੋ ਸਮੇਂ ਪਿੱਛੇ ਗੁੱਤ ਕਰਕੇ ਬਾਹਰ ਰੱਖਣੇ ਇਹ ਵਧੀਆ ਸਟਾਈਲ ਹੈ 98 ਦੇ ਵਿੱਚ ਲੱਖਾ ਗਾਜੀਪੁਰੀਆ ਨਾਭੇ ਖੇਡਣ ਆਇਆ ਸੀ ਸੁੱਖੀ ਮੈਮੋਰੀਅਲ ਕਬੱਡੀ ਕੱਪ ਤੇ ਇਸੇ ਤਰ੍ਹਾਂ ਗੁੱਤ ਰੱਖੀ ਹੋਈ ਸੀ ਫ੍ਰੈਂਚ ਕੱਟ ਪਾਇਆ ਹੋਇਆ ਸੀ ਪਰ ਟਾਕਰਾ ਕਹਿੰਦੇ ਗੁਰਡ ਦੇ ਫੌਜੀ ਨਾਲ ਹੋਇਆ ਸੀ ਦੁਨੀਆ ਉਸ ਖੇਡ ਨੂੰ ਯਾਦ ਕਰਦੀ ਹੈ ਮਾਮਾ ਨੇ ਪੁੱਤ ਨਹੀਂ ਪਛਾਣੇ ਸੀ ਲਓ ਇਹ ਕਦੇ ਕਦੇ ਹੁੰਦਾ ਹੈ ਉਧਰ ਬੁਗਲੇ ਦਾ ਜੱਫਾ ਲਾ ਗਿਆ ਸਾਹਮਣੇ ਪਈ ਲੋਗੜ ਦੀ ਰੇੜ ਦੇ ਉੱਤੇ ਬੁਗਲਾ ਜੱਫਾ ਲਾਉਂਦਾ ਹੋਇਆ ਬਹੁਤ ਵਧੀਆ ਖੇਡ ਚੱਲਦੀ ਹੋਈ ਕਿ ਲੁਕਣ ਮੀਟੀਆਂ ਖੇਡਣਾ ਤੇ ਘਰ ਆਉਣਾ ਰਾਤ ਪਈ ਨਿੱਤ ਕਿਸੇ ਨਾਲ ਲੜਨਾ ਲਾਂਭਾ ਲਿਆਉਣਾ ਰਾਤ ਗਈ ਨਾਲ ਜਵਾਨੀ ਦਿਨ ਸੀ ਨਹੀਂ ਬਟਾਣੇ ਬਚਪਨ ਦੇ ਉਹ ਮੁੜ ਮੁੜ ਚੇਤੇ ਆਉਂਦੇ ਦਿਨ ਮਰ ਜਾਣੇ ਬਚਪਨ ਦੇ ਉਮਰਾਂ ਤੱਕ ਨਹੀਂ ਭੁੱਲਦੇ ਯਾਰ ਪੁਰਾਣੇ ਬਚਪਨ ਦੇ ਇਹਨਾਂ ਤੋਂ ਹੀ ਕਿਸੇ ਨੇ ਫਿੱਡੂ ਵਾਂਡਾ ਕਿਸੇ ਨੇ ਬੱਗੇ ਪਿੰਡ ਦਾ ਦੁੱਲਾ ਵਾਂਡਾ ਕਿਸੇ ਨੇ ਬਲਵੀਰ ਵਾਂਡਾ ਪਾਲਾ ਜਲਾਲਪੁਰੀਆ ਕਿਸੇ ਨੇ ਕਵਲ ਨਵੇਂ ਪਿੰਡੀਆ ਕਿਸੇ ਨੇ ਨਿੱਪਾ ਨਲ ਮਾਨਕੀ ਵਾਲਾ ਵਾਂਡਾ ਜਿਹਦੇ ਮਾਣ ਸਨਮਾਨ ਵੀ ਹੋਣਗੇ ਇਸ ਇਲਾਕੇ ਦਾ ਖਿਡਾਰੀ ਹੈ ਇੰਗਲੈਂਡ ਦੀ ਟੈਲਫੋਰਡ ਕਬੱਡੀ ਕਲੱਬ ਲਈ ਖੇਡਦਾ ਰਿਹਾ ਫਿਰ ਕੈਨੇਡਾ ਖੇਡਿਆ ਔਰ ਬੜੇ ਮਾਣ ਵਾਲੀ ਗੱਲ ਹੈ ਜਿਵੇਂ ਰੁਪਿੰਦਰ ਨੇ ਦੱਸਿਆ ਵੀ ਇਸ ਇਲਾਕੇ ਨੇ ਬਹੁਤ ਵੱਡੇ ਵੱਡੇ ਕਬੱਡੀ ਦੇ ਜਿਹੜੇ ਫਨਕਾਰ ਪੈਦਾ ਕੀਤੇ ਹੈ ਲਓ ਸਾਹਮਣੇ ਪਈ ਰੇਡ ਨੌਜਵਾਨ ਦੀ 10 ਨੰਬਰ ਦੀ ਨਿੱਕਰ ਦੇ ਵਿੱਚ ਦੁਨੀਆ ਦਾ ਮਹਾਨ ਖਿਡਾਰੀ ਡੇਵਿਡ ਬੈਕਮ 10 ਨੰਬਰ ਦੀ ਜਰਸੀ ਪਾ ਕੇ ਫੁੱਟਬਾਲ ਖੇਡਿਆ ਮੇਸੀ ਖੇਡਦਾ ਅਰਜਨਟੀਨਾ ਦਾ ਔਰ ਭਾਰਤ ਦਾ ਸਚਿਨ ਤੇਂਦੁਲਕਰ ਖੇਡਿਆ ਲਓ ਅਜੇ ਜੀ ਇਸ ਸਮੇਂ ਕਬੱਡੀ ਫਿੱਡੂ ਪਾ ਰਿਹਾ ਨੌਜਵਾਨ ਫਿੱਡੂ ਬਾਹ ਫਿੱਡੂ ਸੀ ਬਲਵਿੰਦਰ ਫਿੱਡੂ ਘੋੜਾ ਲੰਬੀ ਪਾਰੀ ਦਾ ਨਾਲ ਟਰਮੇ ਖੇਡੇ ਕਾਕਾ ਕਾਰੀ ਸਾਰੀ ਦਾ ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜੀਪੁਰ ਦਾ ਜੀ ਇਹ ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾ ਦੇ ਖੇਡਣ ਯੋਰਾ ਨਾਲ ਕਬੱਡੀ ਪੁੱਤ ਸਰਦਾਰਾਂ ਦੇ ਰਾਇਲ ਕਿੰਗ USA ਤੇ ਰੇੜਵਾਂ ਜਲਦੀ ਦੇ ਨਾਲ ਹੀ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਰਾਇਲ ਕਿੰਗ USA ਤੇ ਰੇੜਵਾਂ ਦਾ ਪਹਿਲਾ ਮੈਚ ਜਿਹੜਾ ਹੈ ਅੱਜ ਦੇ ਦਿਨ ਦਾ ਖੇਡਿਆ ਜਾਣਾ ਹੈ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ ਔਰ ਸਾਹਮਣੇ ਲੱਗਦਾ ਹੋਇਆ ਜੱਫਾ ਫੜਿਆ ਗਿਆ ਲੱਕ ਕਬੱਡੀ ਦੇ ਵਿੱਚ ਜਦੋਂ ਕਹਿੰਦੇ ਲੱਕ ਫੜਿਆ ਜਾਵੇ ਤੇ ਉਦੋਂ ਇਹ ਆ ਲਓ ਜੀ ਹੈਲੋ ਜਮਾ ਇਹਨੇ ਸਾਹਮਣੇ ਜਾ ਕੇ ਖੜਨਾ ਹੈ ਵੀ ਉਹ ਗਾਲ ਨਾਲ ਲੰਘ ਵੀ ਨਾ ਸਕੇ ਬਈ ਜਿਹੜੇ ਰਵਾਇਤੀ ਖੇਡਾਂ ਵਾਲੇ ਸਾਡੇ ਪਿਆਰੇ ਵੀਰ ਆ ਉਹਨਾਂ ਨੂੰ ਬੇਨਤੀ ਆ ਵੀ ਇਸ਼ਤਿਹਾਰ ਦੇ ਉੱਤੇ ਬੜਾ ਸਾਫ ਸਾਫ ਲਿਖਿਆ ਹੋਇਆ ਕੋਈ ਵੀ ਰਵਾਇਤੀ ਖੇਡ ਨਹੀਂ ਕਰਵਾਈ ਜਾਣੀ ਇਸ ਵਾਸਤੇ ਮਾਈਕ ਦੇ ਉੱਤੇ ਆ ਕੇ ਪਰੇਸ਼ਾਨ ਨਾ ਕਰਿਆ ਕਰੋ ਕਿਉਂਕਿ ਆਪਾਂ ਕਬੱਡੀ ਦੇ ਮੈਚ ਕਰਵਾਉਣੇ ਆ ਕੋਈ ਵੀ ਰਵਾਇਤੀ ਖੇਡ ਨਹੀਂ ਕਰਵਾਈ ਜਾਵੇਗੀ ਹਾਂ ਵੀ ਜਿਹੜੇ ਖਿਡਾਰੀ ਆ ਮੇਜਰ ਸਿੰਘ ਜੀ ਕੀ ਕਹਿੰਦੀ ਹੈ ਕਾਪੀ ਇਹ ਦੋਨੋਂ ਟੀਮਾਂ ਦੇ ਖਿਡਾਰੀ ਆਪਣੇ ਪੈਸੇ ਲੈ ਜਾਓ ਆਣ ਕੇ ਵੀ ਆਪਣਾ ਮਾਣ ਸਨਮਾਨ ਜਿਹੜਾ ਸਾਡੇ ਕੋਲ ਆ ਕੇ ਲੈ ਜਾਓ ਬਹੁਤ ਮਿਹਰਬਾਨੀ ਹਾਂਜੀ ਰੁਪਿੰਦਰ ਜਲਾਲ ਜੀ JP ਦੀ ਟੀਮ ਦੇ ਨੰਬਰ ਨੇ 19 ਤੇ 15 ਨੰਬਰ ਨੇ ਜੀ ਇਸ ਮੈਚ ਦੇ ਵਿੱਚੋਂ ਦੂਸਰੀ ਟੀਮ ਦੇ ਇਸ ਮੈਚ ਦੇ ਵਿੱਚੋਂ JP ਦੀ ਟੀਮ ਜਿਹੜੀ ਜੇਤੂ ਰਹੀ ਹੈ JP ਦੀ ਟੀਮ ਇਸ ਮੈਚ ਦੀ ਪਰਲੀ ਸਾਈਡ ਜਿਹੜੀ ਟੀਮ ਖੇਲਦੀ ਚੰਡਿਆਲਾ ਜੇਤੂ ਰਹੀ ਚੰਡਿਆਲਾ ਜੀ ਚੰਡਿਆਲਾ ਯਾਦਵਿੰਦਰ ਸਿੰਘ ਚੰਡਿਆਲੇ ਹੋਰਾਂ ਦੀ ਟੀਮ ਚੰਡਿਆਲੇ ਹੋਰਾਂ ਦੀ ਟੀਮ ਹੈ ਸੋ ਮਾਹੀ ਜੀ ਬਾਰ ਬਾਰ ਬੇਨਤੀ ਕਰਦੇ ਹਾਂ ਵੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਪਹਿਲੇ ਮੈਚ ਦੇ ਲਈ ਰਾਇਲ ਕਿੰਗ USA ਤੇ ਰੇੜਵਾਂ ਰਾਇਲ ਕਿੰਗ ਕਬੱਡੀ ਕਲੱਬ USA ਤੇ ਬਾਬਾ ਭਾਈ ਤਾਰਾ ਜੀ ਕਬੱਡੀ ਕਲੱਬ ਰੇੜਵਾਂ ਅੱਜ ਕਾਕੇ ਹੋਰਾਂ ਦੇ ਸਾਰੇ ਮਿੱਤਰਾਂ ਨੂੰ ਮੁਬਾਰਕਬਾਦ ਹੈ ਹੈਲੋ ਜੀ ਇੱਕ ਮਿੰਟ ਇਹਨਾਂ ਦੋਹਾਂ ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਣ ਇਹ ਜਿਹੜੇ ਮੈਚ ਹੋ ਚੁੱਕੇ ਆ ਇਹਨਾਂ ਦੇ ਖਿਡਾਰੀ ਜਿਹੜਾ ਆਪਣਾ ਪ੍ਰਾਈਜ਼ ਜਿਹੜਾ ਆਣ ਕੇ ਪ੍ਰਾਪਤ ਕਰ ਲੈਣ ਸੋ ਆਏ ਹੋਏ ਦਰਸ਼ਕ ਵੀਰ ਆਏ ਹੋਏ ਕਬੱਡੀ ਪ੍ਰੇਮੀ ਆਪ ਸਭ ਨੂੰ ਢੇਰ ਸਾਰੀਆਂ ਮੁਬਾਰਕਾਂ ਨੇ ਇਸ ਵਿਸਾਖੀ ਦੇ ਇਸ ਪੁਰਬ ਦੀਆਂ ਖਾਲਸੇ ਦਾ ਜਨਮ ਦਿਹਾੜਾ
और ये इलाके का प्रसिद्ध पिंड है जिहड़ा कि दरिया सतलुज ते दरिया ब्यास के बिल्कुल कंढे दे उत्ते विचकार वसिया होया जिहनूं दुआबे का परनाला कहिंदे आ। और इत्थे ये महान कुंभ हर साल ही लगता है और इस साल एक वखरा दृश्य तुहानूं देखण नूं मिलेगा जदों कबड्डी दे हीरियां दा सन्मान उहनां दी खेड दा सन्मान जिहड़ा मोटरसाइकलां दे नाल कीता जाएगा। रुपिंदर जलाल जी होनी सतपाल जी होनी खलोते आ और इन्हों के कोल मेरा साथी खलोता जिहदी आवाज़ बड़ी मिठी आवाज़ आ। मैनूं याद आ पिछले साल भी इन्होंने सुरताल दे विच गल कीती सी की ना जी हाँ गोरी गोरी ऐतकी भी गीत सुना कोई बिल्कुल जी भाई मेरे कोल आया होया गोरी गोरी दे हवाले इधर बजुर्ग आए हैं इन्होंने ग्राउंड का चक्कर लाने गेड़े लाने है दस लाने तो उम्र कितनी है जी 65 साल की उम्र है कहने भी दस गेड़े ला के दिखाने आ भी गुरी और साडा वीर इस नगर का जंपल है गुरी हो वग जो भेडां दा पिछे मुड़दे हुणे होरियो हुणे सरदार नहीं ओ जेड़े कम नू हाथ पाइए सिरे लाइए ओ मननी सिखी सजना कदे हार नहीं हो लाइए अखियां ता फिर कदे मोड़िए ना रब दिलां च साडे गदार नहीं ओ गूंजे तक लाहौर दे हेक साडियो बुल हलाउण वाले कलाकार नहीं। सत श्री अकाल जी मैं गुरी ते एक दो गीत तुहाडे सामने पेश आ जी उम्मीद आ तुहानूं पसंद आउणगे। हो दिल खुश हुंदा देख के किवें ग्राउंड सजाई आ दूरों दूरों देखण मेला दुनिया आई आ हाँ दूरों दूरों देखण मेला दुनिया आई आ ओ परे च बारे कोठियां देख लो लोकां नाल ही आ हाँ लोकां नाल ही आ ओ पैंदियां दूर दूर तक तुम्मां ने पिंड दारे वालदियां हुंदियां लोकां दे विच गल्लां कबड्डी कप विशाल दियां ओ पैंदियां दूर दूर तक तुम्मां ने पिंड दारे वालदियां हो आइया टॉप टॉप दिया टीमा पेचे फसमे पेंदे ओ छीने रेडरा नाल तां जाफी आलम खेंदे ओ सा रोक के देख तू रेडा पैण कमाल दिया ओ पेंदिया दूर दूर तक तुम्मां ने पिंड दारे वाल दिया हां हुंदिया लोकां दे विच गल्लां कबड्डी कप विशाल दिया ओ अज कल दी नी गल मेला बड़ा पुराना है ए तां देखी चल तू मित्रा चलदा जाना है हाँ ए तां देखी चल तू मित्रा चलदा जाना है कौन रौनका पुल जू वसाखी वाले साल दिया वसाखी वाले साल दिया ओ पैंदियां दूर दूर तक तुम्मां ने पिंड दारे वाल दिया हां हुंदियां लोकां दे विच गल्लां कबड्डी कप विशाल दिया हेलो कुछ बार कुछ संजोग बारले सजना दा ता मेले लगदे आ एका पूरे पिंड दा ता ही कारज सजदे आ हां एका पूरे पिंड दा ता ही कारज सजदे आ ता ही गीतां दे विच लिखदा गल्लां गुरी कमाल दियां हां गुरी कमाल दियां ओ पैंदियां दूर दूर तक तुम्मां ने पिंड दारे वाल दियां हुंदियां लोकां दे विच गल्लां
कबड्डी कप विछाल दिया भी गुरी तेरी कलम नू सल्यूट आ भी हाँ जी और तेरी आवाज नू सल्यूट आ सारे साडे प्यारे वीर बहुत बड़ा मान जिहड़ा एक मिनट मैं टीम ही अनाउंस करनी है बस उस तो बाद तुसीं अगला गीत बाबा भाई तारा जी कबड्डी क्लब रेड़वा ते रॉयल किंग कबड्डी क्लब यूएसए जल्दी पहुंच जाण सरदार अजीत सिंह जी सरपंच साहब इस नौजवान के वास्ते 100 रुपये का माण ट्रक यूनियन लोहिया उन्होंने वालों 1100 रुपया स्पोर्ट्स क्लब वास्ते भेजा जाता सो ये आवाज बुलंद रहे ते चढ़ती कला विच रहे अगला गीत शुरू कर दिओ हो मुंडा कहिंदा अपने बापू नू ना डर मनी बेरोजगारी दा केरा वाजा महीनू लै लैण दे आ कम किते नहीं गया कलाकारी दा नाले गीत सुनी नाले नोट गिणी नाले गीत सुनी नाले नोट गिणी किला ता पढ़ने पा बापू सा किसे किसे तो लगदा है हुण ज्यादा लगदे दा बापू सा किसे किसे तो लगदा है हुण ज्यादा लगदे दा बापू ओ सांभी सरदूल सिकंदर बैठा है सप वर्गिया गाणिया नू अकंठ वाला भी मान कहे कर लैण दे चौड़ न्याणिया नू हुंदा चमकीला जौंदा जे हुंदा चमकीला जौंदा जे सारे दिन दा करे बठा बापू सा किसे किसे तो लगदा है हुण ज्यादा लगदे दा बापू आ पैसे दे जोर ते बहुता चिर पैसे दे जोर ते बहुता चिर हाँ दिल ना कोई मलदा है हाँ दिल ना कोई मलदा है इंजन खाली डिस्पोजल दा ना लौंग टाइम बड़ा चलदा है ना लौंग टाइम बड़ा चलदा है ओ ना ही चंगा ना ही माड़ा ना ही चंगा ना ही माड़ा ओ गुरी भी लैंदा गा बापू सा किसे किसे तो लगदा है सा किसे किसे तो लगदा है हुण ज्यादा लगदे दा बापू वाह हीरिया बहुत बड़ा माण हां जी हां जी हो वड्डे वड्डे लीडर हानू देने आ सहारे कई बारी लैके गया मोदी भी उदारे हो पता नहीं ओ मर जानिए असी सुखबीर नू भी आज दे के सोने उंज पावे मित्रा नू सैकल जुड़े ना पर फीलिंग च पतलो जहाज लैके सोने उंज पावे सुर कदे भी गाटे डलाई दा पर सुपने च नित्या पकौर भी ना गाई दा ओ गीतकारा औखियां ने कलाकारियां नित सुबह शाम दारे आज लेके सोने उंज पावे मित्रा नू सैकल जुड़े ना पर फीलिंग च पतलो जहाज लेके सोने सत श्री अकाल जी बहुत बहुत धन्यवाद जी एक बारी जोरदार ताड़ी मार दो गुरी दे नां ते बहुत वधिया जिन्हां ने अपने गीतां दे नाल तुहाडा मंदरां दे अंगे की सोचिया होया ਪੰਜਾਬੀ ਮਾਂ ਬੋਲੀ ਪੰਜਾਬੀ ਬਸ ਜੀ ਅੱਧਾ ਸੈਕਿੰਡ ਲੈਣਾ ਤੁਹਾਡਾ ਅੱਗੇ ਸਿੰਗਿੰਗ ਦਾ ਹੀ ਸੋਚਿਆ ਨਾ ਬਹੁਤ ਵਧੀਆ ਲਾਈਨ ਹੈ ਜਿਹੜੀ ਤੂੰ ਗੱਲ ਕਹੀ ਹੈ ਨਾ ਵੀ ਜਿੰਨੇ ਗਾਉਂਦੇ ਅੱਜ ਕੱਲ੍ਹ ਜਿੰਨੇ ਹਿੱਟ ਆ ਅੱਧਿਆਂ ਤੋਂ ਵੱਧ ਚੰਗਾ ਤੂੰ ਅੱਧਿਆਂ ਤੋਂ ਵੱਧ ਚੰਗਾ ਬਈ ਜੇ ਦਾਰੇਵਾਲ ਨਿਵਾਸੀਆਂ ਨੂੰ ਇਸ ਮੁੰਡੇ ਤੋਂ ਉਮੀਦਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਧੀਆ ਗਾ ਸਕਦਾ ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਜ਼ੋਰਦਾਰ ਮੁੰਡੇ ਨੂੰ ਹੌਸਲਾ ਦੇ ਦਿਓ ਲੈ ਵੀ ਆਪਾਂ ਅਗਲੀ ਵਿਸਾਖੀ ਵੇਲੇ ਆਪਾਂ ਫਿਰ ਖਾੜਾ ਲਾਈਏ ਇੱਥੇ ਕਿ ਨਹੀਂ ਗੁਰੀ ਹਾਂਜੀ ਮਾਸਟਰ ਜੀ ਹੁਣ ਮਾਈਕ ਤੁਹਾਡੇ ਵੱਲ ਆ ਵੀ ਜਲਾਲ ਠੀਕ ਆ ਵੀ ਅਖਾੜਾ ਲੱਗਣਾ ਚਾਹੀਦਾ ਸੋ ਬਹੁਤ ਅੱਛੇ ਸਾਡੇ ਖੇਡ ਬੁਲਾਰੇ ਖੜਿਆਲ ਜੀ ਹੁਣੀ ਰੁਪਿੰਦਰ ਜਲਾਲ ਜੀ ਸੋ ਸਰਦਾਰ ਸੁੱਚਾ ਸਿੰਘ ਜੀ ਜੌਨ ਸਾਹਿਬ ਲੋਹੀਆਂ ਤੋਂ ਚੈਂਚਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਸੁਚੇਤਗੜ੍ਹ ਸਰਦਾਰ ਭਜਨ ਸਿੰਘ ਜੀ ਸੈਕਟਰੀ ਸਾਹਿਬ ਗਿੱਦੜਪਿੰਡੀ ਸਰ ਭਗਤ ਸਿੰਘ ਜੀ ਚੰਨਮੰਡੀ ਅਤੇ ਹੋਰ ਵੀ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਇਸ ਵੇਲੇ ਮੰਚ ਦੇ ਉੱਤੇ ਸ਼ੋਭਤ ਹੈ ਮੇਰੀ ਨਿਗਾਹ ਜਦੋਂ ਪਿਛਲੇ ਪਾਸੇ ਜਾਂਦੀ ਹੈ ਮੈਂ ਦੇਖਦਾ ਵੀ ਇਲਾਕੇ ਦੀਆਂ ਮਹਾਨ ਉਹ ਸਾਡੇ ਪਿਆਰੇ ਵੀਰ ਅੱਜ ਦਾਰੇਵਾਲ ਦੀ ਵਿਸਾਖੀ ਵੇਖਣ ਵਾਸਤੇ ਪਹੁੰਚੇ ਹੋਏ ਹੈ ਜਿਨ੍ਹਾਂ ਦੇ ਬਹੁਤ ਵੱਡੇ ਨਾਮ ਜਿਨ੍ਹਾਂ ਨੂੰ ਦੁਨੀਆ ਦੂਰ ਦੂਰ ਤੱਕ ਜਾਣਦੀ ਹੈ ਹਰ ਖੇਤਰ ਦੇ ਵਿੱਚ ਉਹਨਾਂ ਦਾ ਨਾਂ ਚੱਲਦਾ ਸੋ ਉਹ ਸ਼ਖਸੀਅਤਾਂ ਅੱਜ ਵਿਸ਼ੇਸ਼ ਸੱਦੇ ਦੇ ਉੱਤੇ ਪਹੁੰਚੀਆਂ ਹੋਈਆਂ ਨੇ
ਸੋ ਬਹੁਤ ਮਾਣ ਬਹੁਤ ਇੱਕ ਟੀਮ ਜਿਹੜੀ ਰਾਇਲ ਕਿੰਗ ਯੂਐਸਏ ਦੀ ਖੇਡ ਮੈਦਾਨ ਦੇ ਵਿੱਚ ਆ ਰਹੀ ਹੈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ ਮੇਰੇ ਵੀਰੋ ਇਸ ਵੇਲੇ ਰਾਇਲ ਕਿੰਗ ਯੂਐਸਏ ਦੀ ਟੀਮ ਉਹ ਖੇਡ ਮੈਦਾਨ ਬਾਬਾ ਜੀ ਲਾਗੇ ਦੱਸ ਕਿਆ ਬਾਤ ਹੈ ਜਿਉਂਦੇ ਰਹੋ ਹਾਂਜੀ ਬਾਬਾ ਚੀਮਾ ਜੀ ਹੁਣ ਜਿਹੜਾ ਲਾਉਣਗੇ ਇਹਨਾਂ ਦਾ ਮਾਣ ਜ਼ਰੂਰ ਕਰਨਾ ਜੀ ਨਿਹੰਗ ਸਿੰਘ ਬਾਬਾ ਚੀਮਾ ਜੀ ਬਹੁਤ ਧੰਨਵਾਦ ਜੀ ਤੁਹਾਡਾ ਵੀ ਕਬੱਡੀ ਦਾ ਬੜਾ ਸ਼ੌਕ ਆ ਤੁਹਾਨੂੰ ਲਓ ਜੀ ਰਾਇਲ ਕਿੰਗ ਯੂਐਸਏ ਪਹੁੰਚ ਚੁੱਕੀ ਹੈ ਜਿੱਦਾਂ ਰੁਪਿੰਦਰ ਜੀ ਹੁਣਾਂ ਦੱਸਿਆ ਆ ਰੇੜਮਾ ਦੀ ਆ ਗਈ ਜੀ ਸੌਰੀ ਅੱਛਾ ਰੇੜਮਾ ਮਾਫੀ ਚਾਹੁੰਦੇ ਆ ਕਿਉਂਕਿ ਉਹ ਮੁੰਡੇ ਦੇ ਟੀ ਸ਼ਰਟ ਹੀ ਰਾਇਲ ਕਿੰਗ ਦੀ ਇਦਾਂ ਦੀ ਟੀ ਸ਼ਰਟ ਆ ਉਹ ਮੈਂ ਕਿਤੇ ਰਾਇਲ ਕਿੰਗ ਆ ਗਈ ਰੇੜਮਾ ਦੀ ਟੀਮ ਆ ਗਈ ਆ ਆ ਗੋਰਾ ਵੀ ਆ ਗਿਆ ਲੱਗਦਾ ਤੁਹਾਡੇ ਕੋਲ ਆ ਗਿਆ ਜੀ ਆ ਗਿਆ ਗੋਰਾ ਵੀ ਆ ਗਿਆ ਅੱਜ 31,000 ਤੇ ਨਾਲ ਹਾਂ ਗੋਰੇ ਦਾ ਸਨਮਾਨ 31,000 ਦੇ ਨਾਲ ਕਬੱਡੀ ਦਾ ਸਨਮਾਨ ਸੋ ਬਹੁਤ ਮਾਣ ਅੱਜ ਮੋਟਰਸਾਈਕਲ ਔਰ ਅਸੀਂ ਡਿਟੇਲ ਦੇ ਨਾਲ ਗੱਲ ਕਰਾਂਗੇ ਉਹਨਾਂ ਖਿਡਾਰੀਆਂ ਦੀ ਜਿਨ੍ਹਾਂ ਦੀ ਖੇਡ ਦਾ ਮਾਣ ਹੋਣਾ ਅੱਜ ਜਿਨ੍ਹਾਂ ਦੀ ਖੇਡ ਦੀ ਰਿਸਪੈਕਟ ਹੋਣੀ ਹੈ ਜਿਨ੍ਹਾਂ ਦੀ ਖੇਡ ਨੂੰ ਅੱਜ ਭਾਗ ਲੱਗਣੇ ਇਸ ਖੇਡ ਮੈਦਾਨ ਦੇ ਵਿੱਚ ਦਾਰੇਵਾਲ ਦੀ ਧਰਤੀ ਦੇ ਉੱਤੇ ਸੋ ਉਹ ਮੋਟਰਸਾਈਕਲ ਜਿਹੜੇ ਆ ਖਲੋਤੇ ਆ ਸੋ ਬਹੁਤ ਸਪੋਰਟਸ ਕਲੱਬ ਦਾ ਵੱਡਾ ਉਦਮ ਲੈ ਵੀ ਸੋਢੀ ਆ ਗਿਆ ਗਿੱਦਰਪਿੰਡੀ ਵਾਲਾ ਬੱਲੇ ਸੋਢੀ ਸੋਢੀ ਇੱਦਾਂ ਲੱਗਦਾ ਮੁੰਡਾ ਜਿੱਦਾਂ ਹਾਕੀ ਖੇਡਦਾ ਹੋਵੇ ਵੀ ਹਾਕੀ ਦਾ ਖਿਡਾਰੀ ਹੋਵੇ ਸੋ ਮਾਣ ਇਹ ਹੋਣਹਾਰ ਹੀਰਿਆਂ ਦੇ ਉੱਤੇ ਬਾਵਾਂ ਦੇ ਨਾਲ ਬਲੀ ਪੁੱਤਾਂ ਦੇ ਉੱਤੇ ਹਾਂਜੀ ਹਾਂਜੀ ਰੇੜਵਾਂ ਦੀ ਟੀਮ ਜਿਹੜੀ ਹੈ ਪਹੁੰਚ ਚੁੱਕੀ ਹੈ ਔਰ ਰਾਇਲ ਕਿੰਗ ਕਬੱਡੀ ਕਲੱਬ ਯੂਐਸਏ ਵਾਲਿਓ ਬਈ ਇੱਕ ਮਿੰਟ ਦਾ ਸਮਾਂ ਤੁਹਾਡੇ ਵਾਸਤੇ ਦੁਨੀਆਂ ਦੇ ਠਾਣੇਦਾਰ ਮੁਲਕ ਦੇ ਨਾਂ ਦੇ ਉੱਤੇ ਰੱਖੀ ਹੋਈ ਟੀਮ ਦਾ ਨਾਮ ਰਾਇਲ ਕਿੰਗ ਕਬੱਡੀ ਕਲੱਬ ਯੂਐਸਏ ਪਲੀਜ਼ ਜਲਦੀ ਪਹੁੰਚ ਜਾਣ ਇਹਨਾਂ ਦੇ ਜਿਹੜੇ ਕੋਚ ਆ ਜਿੱਥੇ ਕਿਤੇ ਮੇਰੀ ਆਵਾਜ਼ ਨੂੰ ਸੁਣਦੇ ਆ ਜਿੱਥੇ ਕਿਤੇ ਮੇਰੀ ਆਵਾਜ਼ ਨੂੰ ਸੁਣਦੇ ਆ ਕਿਰਪਾ ਕਰਕੇ ਆਪਣੀ ਟੀਮ ਲੈ ਕੇ ਜਲਦੀ ਗਰਾਊਂਡ ਦੇ ਵਿੱਚ ਪਹੁੰਚਣ ਰਾਇਲ ਕਿੰਗ ਯੂਐਸਏ ਦੀ ਟੀਮ ਨੂੰ ਮੇਰੀ ਬੇਨਤੀ ਆ ਵੀ ਉਹ ਗਰਾਊਂਡ ਦੇ ਵਿੱਚ ਆ ਜਾਏ ਰਾਇਲ ਕਿੰਗ ਯੂਐਸਏ ਜਲਦੀ ਦੇ ਨਾਲ ਹੀ ਲਾਲੀ ਸੁਰਖਪ੍ਰੀਆ ਨੂੰ ਬੇਨਤੀ ਹੈ ਆਪਣੀ ਟੀਮ ਨੂੰ ਲੈ ਕੇ ਗਰਾਊਂਡ ਦੇ ਵਿੱਚ ਆਵੇਗਾ ਲਾਲੀ ਸੁਰਖਪ੍ਰੀਆ ਆਪਣੀ ਟੀਮ ਨੂੰ ਲੈ ਕੇ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਏ ਕਿਉਂਕਿ ਪੂਨੀਆ ਦੀ ਰੇੜਮਾ ਦੀ ਟੀਮ ਸੌਰੀ ਗਰਾਊਂਡ ਦੇ ਵਿੱਚ ਆ ਚੁੱਕੀ ਹੈ ਰੇੜਮਾ ਦੀ ਔਰ ਰਾਇਲ ਕਿੰਗ ਯੂਐਸਏ ਦੇ ਨਾਲ ਇਹਨਾਂ ਦਾ ਪਹਿਲਾ ਮੈਚ ਖੇਡਿਆ ਜਾਣਾ ਹੈ ਟੀਮ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਏ ਬੜੀ ਮਿਹਰਬਾਨੀ ਹੋਵੇਗੀ ਲੈ ਵੀ ਰੁਪਿੰਦਰ ਇਸ ਮੈਚ ਦੇ ਵੀ ਚਾਰ ਖਿਡਾਰੀਆਂ ਦਾ ਜਿਹੜਾ ਮਾਨ ਸਨਮਾਨ ਸਾਡੇ ਵੀਰ ਗੁਰਪ੍ਰੀਤ ਗੋਪੀ ਹੋਰੀ ਕਰਨਗੇ ਗੋਰੇ ਹੋਰਾਂ ਵੱਲੋਂ ਪਿੰਦਰ ਕਿੱਥੇ ਹੈ ਪਿੰਦਰ ਹੱਥ ਖੜਾ ਕਰਦੇ ਪਿੰਦਰ ਦਾ ਅੱਜ ਮੋਟਰਸਾਈਕਲ ਦਾ ਸਨਮਾਨ ਹੋਣਾ ਤਾੜੀ ਮਾਰ ਦਿਓ ਇਹ ਹੈ ਪਿੰਦਰ ਰੇੜਵਾਂ ਵਾਲਾ ਜਿਹਦਾ ਸਪਲੈਂਡਰ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਰਾਇਲ ਕਿੰਗ ਯੂਐਸਏ ਦੀ ਟੀਮ ਨੂੰ ਪ੍ਰਧਾਨ ਜੀ ਕਹਿੰਦੇ ਇੱਕ ਮਿੰਟ ਦਾ ਸਮਾਂ ਇੱਕ ਮਿੰਟ ਦੇ ਵਿੱਚ ਵਿੱਚ ਟੀਮ ਖੇਡ ਗਰਾਊਂਡ ਦੇ ਵਿੱਚ ਪੁੱਜੇ ਲੈ ਵੀ ਗੇਲਿਆ ਹੱਥ ਖੜਾ ਕਰਦੇ ਨੌਜਵਾਨਾਂ ਗੇਲੇ ਦਾ ਵੀ ਅੱਜ ਗੇਲੇ ਸਰਪੰਚ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ ਨਾਲ ਕਹਿੰਦੇ ਗੋਰੇ ਦਾ ਲੈ ਵੀ ਗੋਰਿਆ ਹੱਥ ਖੜਾ ਕਰਦੇ ਸਾਰੀ ਸੰਗਤ ਨੂੰ ਫਤਿਹ ਬੁਲਾ ਦੇ ਗੋਰੇ ਦਾ ਵੀ ਅੱਜ ਮਾਨ ਸਨਮਾਨ ਕੀਤਾ ਜਾਣਾ ਸਾਡੇ ਵੀਰ ਮਾਨ ਸਨਮਾਨ ਦੇ ਰਹੇ ਨੇ ਪਿੰਦਰ ਰੇੜਵਾਂ ਵਾਲੇ ਨੂੰ ਸਪਲੈਂਡਰ ਮੋਟਰਸਾਈਕਲ ਦੇ ਨਾਲ ਗੁਰਪ੍ਰੀਤ ਗੋਪੀ ਧੰਜੂ ਗੋਰਾ ਧੰਜੂ ਜੋ ਕਿ ਬਹੁਤ ਹੀ ਵੱਡੇ ਖੇਡ ਪ੍ਰੇਮੀ ਨੇ ਤੋਤਾ ਰਾਣੀ ਵਲਾਹ ਵਾਲੇ ਦਾ ਵੀ ਕੱਪ ਦੇ ਨਾਲ ਸਨਮਾਨ ਕੀਤਾ ਜਾਣਾ ਲੈ ਵੀ ਤੋਤੇ ਹੱਥ ਖੜਾ ਕਰਦੇ ਨੌਜਵਾਨਾਂ ਤੋਤੇ ਦਾ ਵੀ ਸਨਮਾਨ ਹੋਣਾ ਇਸ ਟੀਮ ਦੇ ਬਹੁਤ ਸਾਰੇ ਖਿਡਾਰੀਆਂ ਨੂੰ ਨਾਲ ਹੀ ਨਿੱਪਾ ਰੇੜਵਾ ਨਿੱਪਾ ਰੇੜਵਾ ਮੇਜਰ ਸੋਨਾ ਵੱਲੋਂ ਸਨਮਾਨ ਕੀਤਾ ਜਾਣਾ ਨਿੱਪਾ ਨਲ ਮਾਨਕਾ ਵਾਲੇ ਨੂੰ ਅੱਜ ਨਲ ਮਾਨਕਾ ਵਾਲੇ ਮੇਜਰ ਸਿੰਘ ਜੀ ਉਹਨਾਂ ਵੱਲੋਂ ਮਾਨ ਸਨਮਾਨ ਜਿਹੜਾ ਵਿਸ਼ੇਸ਼ ਤੌਰ ਤੇ ਕੱਪ ਦੇ ਨਾਲ ਕੀਤਾ ਜਾਵੇਗਾ ਬੇਸ਼ੱਕ ਨਿੱਪਾ ਨਹੀਂ ਪੁੱਛ ਸਕੇਗਾ ਕਿਉਂਕਿ ਉਹ ਕੈਨੇਡਾ ਦੇ ਵਿੱਚ ਗਿਆ ਹੋਇਆ ਹੈ ਔਰ ਉਹਦਾ ਮਾਨ ਸਨਮਾਨ ਉਹਦਾ ਬ੍ਰਦਰ ਗੁਰਪ੍ਰੀਤ ਸਾਡਾ ਵੀਰ ਲੈਣ ਆਵੇਗਾ ਨਲ ਮਾਨਕਾ ਵਾਲਾ ਨਿੱਪਾ ਇਸ ਇਲਾਕੇ ਦਾ ਵੱਡਾ ਜਾਫੀ ਹੈ ਔਰ ਜਲਾਲਪੁਰੀਆ ਪਾਲਾ ਇਸ ਇਲਾਕੇ ਦਾ ਵੱਡਾ ਜਾਫੀ ਹੈ ਨਵੇਂ ਪਿੰਡੀਆ ਕਮਲ ਇਸ ਇਲਾਕੇ ਦਾ ਵੱਡਾ ਰੇਡਰ ਹੈ ਔਰ ਨਾਨਕ ਮੁੰਡੀ ਸ਼ਹਿਰੀਆਂ ਵਾਲਾ ਵੱਡਾ ਖਿਡਾਰੀ ਇਸ ਇਲਾਕੇ ਦਾ ਉਧਰ ਜਿਹੜੇ ਰਹਿੰਦੇ ਪਲੇਅਰ ਹੈ ਉਹ ਵੀ ਖੇਡ ਮੈਦਾਨ ਦੇ ਵਿੱਚ ਆ ਰਿਹਾ ਬਾਜੂ ਵੀ ਆ ਰਿਹਾ ਔਰ ਭੀਰੇ ਵਰਗੇ ਖਿਡਾਰੀ ਜਿਹੜੇ ਖੇਡ ਮੈਦਾਨ ਦੇ ਵਿੱਚ ਅਗਲੇ ਮੈਚ ਦੇ ਲਈ ਦੁੱਲੇ ਵਰਗੇ ਨੌਜਵਾਨ ਪੁੱਜ ਰਹੇ ਹੈ ਸੋ ਮੇਰੀ ਬੇਨਤੀ ਹੈ ਰਾਇਲ ਕਿੰਗ ਯੂਐਸਏ ਦੀ ਟੀਮ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਏ ਰਾਇਲ ਕਿੰਗ ਯੂਐਸਏ ਸੋਢੀ ਦਾ ਵੀ 11,000 ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਸਾਡਾ ਵੀਰ ਸੋਢੀ ਉਹਦਾ ਵੀ 11,000 ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਸਾਡੇ ਵੀਰ ਗੁਰਪ੍ਰੀਤ ਗੋਪੀ ਹੋਰਾਂ ਵੱਲ ਗੁਰਪ੍ਰੀਤ ਗੋਪੀ ਧੰਜੂ ਹੋਰਾਂ ਵੱਲੋਂ ਗੋਰੇ ਹੋਰਾਂ ਵੱਲੋਂ
जो कि पूनिया रेड़वा की टीम के खिलाड़ी ने दुनिया के महान कबड्डी खिलाड़ी हैप्पी भी पुजा है, चोले वाला बाजू पलवान भी पुज गया है, कबड्डी के मन्ने पर मन्ने खिलाड़ी पहले मैच के देखोगे। अज यूसुफर दारेवाल का कबड्डी कप है, विसाखी का पवित्र दिहाड़ा है जिथे बड़े मैच खेडे जा रहे हैं खेड कबड्डी के, और टीम ग्राउंड पुज रही ने। रॉयल किंग यूएसए की टीम है जी, उस टीम के खिलाड़ियों को बेनती है भी जल्दी खेड ग्राउंड पहुंचन। रॉयल किंग यूएसए वर्सज पूनिया रेड़वा का पहला मैच खेडा जाना है, पूनिया रेड़वा की सारी टीम ग्राउंड पुज गई है। रॉयल किंग यूएसए की टीम है जी, लाली सुरखपुरिया इस टीम का कोच है, टीम जल्दी खेड ग्राउंड पहुंच। आप 4 बजे का टाइम दिता सी पहला मैच आप 4 बजे शुरू कर देवे, पर 4:11 हो चुके हैं, सुई 12 पहुंचने वाली हुई पई है। हाथ बन के बेनती है भी लाइटा का कोई प्रबंध नहीं, प्रबंधकों का यह फैसला भी आप दिन खड़े ही मैच करवा देने हैं फाइनल भी, सो प्लीज सहयोग दो। प्लेयर रॉयल किंग यूएसए, रॉयल किंग यूएसए की टीम जिथे भी आवाज सुनती है खेड ग्राउंड के जुड़ जाए। रॉयल किंग यूएसए इस टीम के खिलाड़ियों को बेनती है भी ग्राउंड के पुज जा। पिंदर रेड़वा वाले का स्पलेंडर मोटरसाइकिल के नाल मान सम्मान, सोढ़ी का 11,000 रुपए के नाल मान सम्मान, गेले जानिया का सरपंच का भी विशेष तौर पर 11,000 के नाल मान सम्मान, और गोरे धंजू का भी कहिंदे 31,000 रुपए के नाल मान सम्मान किया जाना है। अज उत्थे जोते महमदवाल का भी बुलेट मोटरसाइकिल के नाल मान सम्मान किया जाना है। अज के इस कबड्डी कप के उत्ते दुनिया के महान कबड्डी खिलाड़ियों के मान सम्मान होणगे, बड़े माण वाली गल है, सारे खिलाड़ियों के वास्ते गुड विशेज है। सो मैं बेनती करता रॉयल किंग यूएसए की टीम वो जल्दी खेड ग्राउंड के पुजे। रॉयल किंग यूएसए निप्पा नल माणकी वाला उहदा भी मान सम्मान किया जाना है, पर वह कनेडा दे विच है, उन्होंने परिवार के जिहड़े मैंबर ने मान सम्मान लैणगे। दुनिया का महान जाफी जिहड़ा इंग्लैंड दे विच रुपिंदर लगातार हरभजन सिंह भज्जी खीरा वाली दी टीम लई खेडदा रहा है, फिर कनेडा दे विच एबसफोर्ड दी खेड क्लब लई खेडिया है, ते फिर अमरीका दे विच भी खेडिया है। इस इलाके का मन्निया पर मन्निया खिडारी है भाई। हैलो रॉयल किंग कबड्डी क्लब यूएसए, प्लीज भी उन्होंने कोच आप लेट ना हो गए, हूँ पहले आप काफ़ी लेट चलते हैं, और एक मैच होर होना उस तो बाद फाइनल का मैच जो खेडे जाना है। सो प्लीज़ मेरी बेनती है कि रॉयल किंग कबड्डी क्लब यूएसए इन्हों के खिडारी जोड़े है वो जल्दी तो जल्दी खेड मैदान के पहुँचने की कृपालता कर। इन्हों के खिडारी जोड़े है वो रॉयल किंग कबड्डी क्लब यूएसए प्लीज़ जल्दी बई सामने सवनसे पासे हो जाओ बई। रवायती खेडा मैं साबी आ रवायती खेडा यार इन्हें ये एक बन्ने कराओ रवायती खेडा वाले बई प्लीज़ रवायती खेड बंद है, साढ़े प्रबंधक ही अमल करना ये उत्ते काका जी पासे पासे सानू दिसू कुछ ता ही असं बोलेंगे। सो विशेष तौर के उत्ते धन्यवाद है साड़िया सत्कारयोग भैं, हर साल ही बहुत वड्डी गिणती दे विच विसाखी दिहाड़े दे उत्ते ये जड़ा शानदार कबड्डी कप करवाया जाता है, कबड्डी कप करवाया जाता है उहदे विच ही पहुँचदियां ने, बहुत धन्यवाद। और करमजीत सिंह जैनपुर बहुत बाण सानू सा जगीर सिंह जैनपुर जी एन नाल ही उन्होंने साथी भी प्लीज अगली टीम। रॉयल किंग यूएसए लाली ते आ रहा है रुपिंदर, लाली आ गया ते सारा कुछ ही आ गया। हाँ मैं साफ साफ के रख दी तेरे परने नू अड़िया, परने दी गल हुंदी है सुरखपुरिया लाली रॉयल किंग यूएसए कबड्डी क्लब यूएसए। बछिंदर कौर थियाड़ा, हरमन थियाड़ा, जूनियर थियाड़ा, सब्बा थियाड़ा, छब्बे थियाड़े दे कहिंदे 10,000 एकड़ दे बदामा दे बाग ने यूएसए दी धरती ते जिहदी इह टीम खेड रही है, और खेड कबड्डी दे विच बहुत बड़ा नाम है और आशिक है खेड कबड्डी का। 10,000 एकड़ की गल सतपाल जी मूँह भारे आंदा वी बदामा की गल होवे, और एडे बड़े बिजनेस ने यूएसए की धरती से उहदी टीम जिहड़ी रॉयल किंग यूएसए की जिहदी जिम्मेवारी सुरखपुरिया लाली नूं 2-4 ट्रक मंगा लिया बदामा दे, हुण गर्मी आ गई घोट 2018 दे पंजाब दे खेड सीजन की बेस्ट टीम रही है। हैलो जी सरदार करमजीत सिंह जैनपुर, और इस तरह जगीर सिंह जैनपुर जो कि विशेष तौर के उत्ते पहुंचे है इस खेड मेले को तकड़ वास्ते,
ਵੱਡਾ ਮਾਣ ਤੇ ਸਤਿਕਾਰ ਪੰਜਾਬੀ ਬੋਲਾਂ ਦਾ ਮੇਰੀ ਝੋਲੀ ਦੇ ਵਿੱਚ ਪਾ ਕੇ ਗਏ ਆ ਸੋ ਬਹੁਤ ਧੰਨਵਾਦ ਕਰਮਜੀਤ ਸਿੰਘ ਜੈਨਪੁਰ ਬਚਿੱਤਰ ਸਿੰਘ ਮਹਿਰੋਕ ਮਨੀਲਾ ਗੁਰਪ੍ਰੀਤ ਸਿੰਘ ਮਹਿਰੋਕ ਸਰਬਜੀਤ ਸਿੰਘ ਸਾਬੀ ਮਹਿਰੋਕ ਜਿਹਨਾਂ ਵੱਲੋਂ ਅੱਜ 81,000 ਰੁਪਈਏ ਦਾ ਪਹਿਲਾ ਪ੍ਰਾਈਜ਼ ਮਾਂ ਖੇਡ ਕਬੱਡੀ ਦੀ ਝੋਲੀ ਦੇ ਵਿੱਚ ਤਾਰੇਵਾਲ ਦੇ ਇਸ ਵਿਸਾਖੀ ਦਿਹਾੜੇ ਦੇ ਉੱਤੇ ਪਾਇਆ ਜਾਣਾ ਸੋ ਮੁਬਾਰਕਬਾਦ ਇਹਨਾਂ ਦਾਨੀ ਸੱਜਣਾਂ ਦੇ ਵਾਸਤੇ ਅੱਜ ਦੇ ਕਬੱਡੀ ਕੱਪ ਦੇ ਦੁਨੀਆ ਦਾ ਮਹਾਨ ਰੇਡਰ ਮੱਖਣ ਮੱਖੀ ਵੀ ਆ ਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੱਖੀ ਹੱਥ ਖੜਾ ਕਰਦੀ ਨੌਜਵਾਨ ਮੱਖਣ ਮੱਖੀ ਦੁਨੀਆ ਦਾ ਮਹਾਨ ਹੈ ਉਹ ਵੀ ਸਾਡੇ ਦਰਮਿਆਨ ਅੱਜ ਦੇ ਕਬੱਡੀ ਕੱਪ ਦੇ ਵਿੱਚ ਪੁੱਜਿਆ ਜੀਆਂ ਨੂੰ ਆਖਦੇ ਆ ਜੀ ਕਮਲ ਟਿੱਬੇ ਵਾਲਾ ਵਾਹ ਟਿੱਬੇ ਵਾਲਿਆ ਨਹੀਂ ਅਰੀਸਾ ਨੌਜਵਾਨਾਂ ਤੇਰੀਆਂ ਸਰਦਾਰ ਊਧਮ ਸਿੰਘ ਦੇ ਦੋ ਪੁੱਤ ਇੱਕ ਅਮਨ ਇੱਕ ਕਹਿੰਦੇ ਕਮਲ ਅੱਜ ਕਮਲ ਟਿੱਬੇ ਵਾਲਾ ਟੋਰਾਂਟੋ ਦੇ ਵਿਸ਼ਵ ਕੱਪ ਦਾ ਵੀ ਜਿਹੜਾ ਬੈਸਟ ਰਿਹਾ ਉਹ ਵੀ ਇਸ ਕਬੱਡੀ ਕੱਪ ਨੂੰ ਖੇਡਣ ਦੇ ਲਈ ਪੁੱਜਿਆ ਹੋਇਆ ਜੀਆਂ ਨੂੰ ਆਖਦੇ ਆ ਛੋਟੀ ਉਮਰ ਦੇ ਵਿੱਚ ਵੱਡੀਆਂ ਗੱਲਾਂ ਹੋਈਆਂ ਕਮਲ ਜੀ ਹੈਲੋ ਰੁਪਿੰਦਰ ਜੀ ਇੱਕ ਮਿੰਟ ਮੈਂ 2 ਮਿੰਟ ਤੁਹਾਡੇ ਲਵਾਂਗਾ ਪ੍ਰਬੰਧਕਾਂ ਦਾ ਹੁਕਮ ਹੈ ਕਿ ਕੁਝ ਜ਼ਰੂਰੀ ਅਨਾਊਂਸਮੈਂਟਸ ਜਿਹੜੀਆਂ ਹੈਗੀਆਂ ਦਾਨੀ ਸੱਜਣਾਂ ਦੇ ਨਾਲ ਥੋੜ੍ਹੇ ਜਿਹੇ ਹੈਗੇ ਆ ਉਹ ਮੈਂ ਬੋਲ ਕੇ ਮਾਈਕ ਤੁਹਾਡੇ ਹਵਾਲੇ ਕਰਾਂਗਾ ਸਰਦਾਰ ਕਰਮਜੀਤ ਸਿੰਘ ਜੀ ਧੰਜੂ ਸਰਪੰਚ ਸਾਹਿਬ ਅਤੇ ਬਲਾਕ ਸੰਮਤੀ ਮੈਂਬਰ 25,000 ਰੁਪਇਆ ਭੇਜਦੇ ਆ ਰਾਣਾ ਸਿੰਘ ਜੀ ਥਾਂਦੀ 21,000 ਰੁਪਇਆ ਅਰੂੜ ਸਿੰਘ ਜੀ ਮੁੱਤੀ ਸਰਪ੍ਰਸ ਪੰਜਾਬ ਸਟੇਟ ਪਾਵਰ ਕਾਮ ਕਾਰਪੋਰੇਸ਼ਨ ਅੱਛਾ ਦੂਜੇ 21,000 ਰੁਪਇਆ ਸਨਰਾਈਜ਼ ਬ੍ਰਦਰ ਲੋਹੀਆਂ ਖਾਸ 21,000 ਰੁਪਇਆ ਅਜੀਤ ਸਿੰਘ ਜੀ ਮਹਿਰੋਕ 15,000 ਰੁਪਇਆ ਅਰੂੜ ਸਿੰਘ ਮੁੱਤੀ 21,000 ਰੁਪਇਆ ਨਰਵੈਰ ਸਿੰਘ ਜੀ ਮੁੱਤੀ 15,000 ਰੁਪਇਆ ਲਾਲ ਸਿੰਘ ਜੀ ਧੰਜੂ 15,000 ਰੁਪਇਆ ਮੁਖਤਿਆਰ ਸਿੰਘ ਜੀ ਜੱਜ 11,000 ਰੁਪਇਆ ਕੇਵਲ ਸਿੰਘ ਜੀ ਜੱਜ 11,000 ਰੁਪਇਆ ਅਵਤਾਰ ਸਿੰਘ ਜੀ ਧੰਜੂ 11,000 ਰੁਪਇਆ ਸੁਖਵਿੰਦਰ ਸਿੰਘ ਜੀ ਜਾਲਫ 11,000 ਰੁਪਇਆ ਉਜਾਗਰ ਸਿੰਘ ਜੀ ਬਹਿਰੋਕ 11,000 ਰੁਪਇਆ ਗੁਰਚਰਨ ਸਿੰਘ ਜੀ ਬਹਿਰੋਕ 11,000 ਰੁਪਇਆ ਅਰੂੜ ਸਿੰਘ ਜੀ ਬਹਿਰੋਕ ਜੋ ਕਿ ਸਰਪ੍ਰਸਤ ਨੇ ਕਲੱਬ ਦੇ ਮੇਰੇ ਕੋਲ ਹੀ ਬੈਠੇ ਆ ਪੰਜਾਬ ਸਟੇਟ ਪਾਵਰ ਕਾਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਆ 11,000 ਰੁਪਇਆ ਸੁਖਦੇਵ ਸਿੰਘ ਜੀ ਸੰਧਾ 10,000 ਰੁਪਇਆ ਜਸਵੰਤ ਸਿੰਘ ਜੀ ਜੱਸਾ USA ਇਹਨਾਂ ਵੱਲੋਂ 13,000 ਰੁਪਈਏ ਦਾ ਮਾਣ ਭੇਜਿਆ ਜਾਂਦਾ ਜਸਵੀਰ ਸਿੰਘ ਬੁੱਤੀ 7,000 ਰੁਪਇਆ ਜਗਿੰਦਰ ਸਿੰਘ ਜੀ ਥਿੰਦ 7100 ਰੁਪਇਆ ਇੰਦਰ ਸਿੰਘ ਮਹਿਰੋਕ 6100 ਰੁਪਇਆ ਕੇਵਲ ਸਿੰਘ ਜੀ ਟਿੱਬੇ ਵਾਲੇ 6100 ਰੁਪਇਆ ਅਮਰੀਕ ਸਿੰਘ ਜੀ ਚੰਦੀ 5100 ਰੁਪਇਆ ਬਖਸ਼ੀਸ਼ ਸਿੰਘ ਜੀ ਜੱਜ 5100 ਰੁਪਇਆ ਲਖਵੀਰ ਸਿੰਘ ਜੀ ਥਾਂਦੀ ਇਹਨਾਂ ਵੱਲੋਂ ਵੀ 5100 ਰੁਪਇਆ ਭੇਜਿਆ ਜਾਂਦਾ ਧੰਨਵਾਦ ਦਵਿੰਦਰ ਸਿੰਘ ਜੀ USA ਜਾਣੀਆਂ 5100 ਰੁਪਇਆ ਭਜਨ ਸਿੰਘ ਜੀ ਨੰਬਰਦਾਰ ਸਾਹਿਬ 5,000 ਰੁਪਇਆ ਪਰਮਜੀਤ ਸਿੰਘ ਜੀ ਜੱਜ 5,100 ਰੁਪਇਆ ਲਛਮਣ ਸਿੰਘ ਜੀ ਮਹਿਰੋਕ 5,100 ਰੁਪਇਆ ਲਖਵਿੰਦਰ ਸਿੰਘ ਜੀ ਜੱਜ 5,100 ਰੁਪਇਆ ਸੂਬਾ ਸਿੰਘ ਜੀ ਧੰਜੂ 5,100 ਰੁਪਇਆ ਅਤੇ ਕਰਨੈਲ ਸਿੰਘ ਜੀ ਸੰਧਾ 5,100 ਰੁਪਇਆ ਬਾਕੀ ਲਿਸਟ ਜਿਹੜੀ ਆਪਾਂ ਬਾਅਦ ਦੇ ਵਿੱਚ ਅਨਾਊਂਸ ਕਰਾਂਗੇ ਵਾਰੀ ਵਾਰੀ ਸੋ ਸ਼ਾਮ ਨੂੰ 5 ਵਜੇ ਸਰਦਾਰ ਹਰਦੇਵ ਸਿੰਘ ਜੀ ਲਾਡੀ ਛੇਰੋਂ ਵਾਲੀਆ MLA ਸਾਹਿਬ ਉਹਨਾਂ ਨੇ ਵੀ ਇਸ ਕਬੱਡੀ ਕੱਪ ਦੇ ਵਿੱਚ ਪਹੁੰਚਣਾ ਉਡੀਕ ਹੈ ਸਾਨੂੰ ਉਹਨਾਂ ਦੀ ਔਰ ਸਰਦਾਰ ਬਚਿੱਤਰ ਸਿੰਘ ਜੀ ਕੁਹਾੜ ਸਾਹਿਬ ਹਾਜ਼ਰੀਆਂ ਲਗਵਾ ਕੇ ਚਲੇ ਗਏ ਨੇ ਜਹਿਦਰ ਸ਼ਿੰਗਾਰਾ ਸਿੰਘ ਜੀ ਹਾਜ਼ਰੀਆਂ ਲਗਵਾ ਕੇ ਚਲੇ ਗਏ ਆ ਸੋ ਬਹੁਤ ਮਾਣ ਔਰ ਇਹ ਵੱਡਾ ਇੱਕ ਦੇਖਣ ਯੋਗ ਮਾਂ ਖੇਡ ਕਬੱਡੀ ਦਾ ਕੁੰਭ ਜਿਹਦਾ ਲਾਈਵ ਟੈਲੀਕਾਸਟ ਦੁਨੀਆ ਦੇ ਬਾਹਰਲੇ ਮੁਲਕਾਂ ਦੇ ਵਿੱਚ ਹੀ ਔਰ ਉੱਥੋਂ ਮੋਬਾਈਲ ਫੋਨਾਂ ਦੀਆਂ ਘੰਟੀਆਂ ਖੜਕੜੀਆਂ ਨੇ ਪੁੱਛ ਰਿਹਾ ਸਾਡੇ ਪਿਆਰੇ ਵੀਰ ਇਸ ਖੇਡ ਮੇਲੇ ਦਾ ਹਾਲ ਚਾਲ ਨਾਲੋਂ ਨਾਲ ਸਕਰੀਨ 'ਤੇ ਦੇਖਦੇ ਆ ਅਤੇ ਨਾਲੋਂ ਨਾਲ ਪੁੱਛ ਰਿਹਾ ਸੋ ਵੱਡਾ ਇਕੱਠ ਬਈ ਮੈਚ ਸ਼ੁਰੂ ਕਰਾਓ ਜੀ ਪਲੀਜ਼ ਅਫੀਸ਼ੀਅਲ ਜਿਹੜੇ ਆ ਉੱਧਰ ਕਬੱਡੀ ਦੇ ਵੱਡੇ ਮੱਲ ਕਬੱਡੀ ਦੇ ਵਿੱਚ ਕਹਿੰਦੇ 3 ਟਰੈਕਟਰਾਂ ਦਾ ਜੇਤੂ ਖੀਰਾ ਵਾਲੀਆ ਗੱਗੀ ਆ ਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੇ ਫਰਿਆਦ ਅਲੀ ਵੀ ਆ ਗਿਆ ਕੈਨੇਡਾ ਕੱਪ ਦਾ ਬੈਸਟ ਸਟਾਪਰ ਰਹਿਣ ਦਾ ਜਿਹਨੂੰ ਪਿਛਲੇ ਸਾਲ ਦਾ ਕਹਿੰਦੇ ਪੂਰੇ ਸੀਜ਼ਨ ਦਾ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਸੀਜ਼ਨ ਦਾ ਬੈਸਟ ਜਾਫੀ ਤੇ ਕਬੱਡੀ ਦੇ ਵਿੱਚ ਜਿਸਮਾਨੀ ਚਿੰਬਕ ਦੇ ਤੌਰ ਤੇ ਜਾਣਿਆ ਜਾਂਦਾ ਫਰਿਆਦ ਅਲੀ ਫਕੀਰ ਹੁਸੈਨ ਨੰਬਰਦਾਰ ਦਾ ਪੁੱਤਰ ਫਰਿਆਦ ਜੀ ਵਾ ਅਸਲਾਮ ਵਾਲੇਕਮ ਕਿਆ ਬਾਤ ਹੈ ਮੁੰਡੇ ਕਹਿੰਦੇ ਗੁਜਰਾਂ ਦੇ ਕਮਾਲ ਕਰਦੇ ਆ ਕਦੇ ਸੋਚਿਆ ਨਹੀਂ ਸੀ ਸਤਪਾਲ ਜੀ ਉਹੀ ਗੱਲ ਫੇਰ ਆ ਗਈ ਜਿਹੜੀ ਆਪਾਂ ਬਾਹਰ ਕਰ ਰਹੇ ਸੀ ਵੀ ਗਰੀਬੀ ਦੇ ਵਿੱਚ ਪੈਦਾ ਤਾਂ ਹੋਏ ਪਰ ਮਿਹਨਤ ਇੰਨੀ ਕੀਤੀ ਤੇ ਅੱਜ ਦੁਨੀਆ ਦੇ ਵਿੱਚ ਨਾਮ ਹੈ ਗੁੱਜਰ ਬਰਾਦਰੀ ਦੇ ਜਿੰਨੇ ਵੀ ਪਲੇਅਰ ਹੋਏ ਆ ਮੈਂ ਇਕੱਲੇ ਫਰਿਆਦ ਦੀ ਨਹੀਂ ਗੱਲ ਕਰਾਂਗਾ ਸਾਰੇ ਪਲੇਅਰਾਂ ਦੀ ਗੱਲ ਕਰਾਂਗਾ ਕਿਉਂਕਿ ਜਦੋਂ ਜੰਮੂ ਤੋਂ ਚੱਲ ਕੇ ਆਏ ਸੀ ਸਿਰ 'ਤੇ ਛੱਤ ਵੀ ਨਹੀਂ ਸੀਗੀ ਸਿਰਫ ਦੁੱਧ ਦਾ ਕਾਰੋਬਾਰ ਜਿੱਦਾਂ ਵੀ ਸ਼ਹਿਰ ਦੇ ਵਿੱਚ ਦੁੱਧ ਪਾਉਣਾ ਚੋਣਾ ਵੇਚਣਾ
ਸੋ ਉਸ ਤੋਂ ਬਾਅਦ ਖੇਡ ਕਬੱਡੀ ਦੇ ਵਿੱਚ ਵੱਡਾ ਨਾਂ ਕਮਾਉਣਾ ਇਹ ਵੱਡੀ ਗੱਲ ਹੁੰਦੀ ਹੈ। ਜੋ ਅੰਪਾਇਰ ਦਾ ਫੈਸਲਾ ਹੋਵੇਗਾ ਉਹੀ ਮੰਨਿਆ ਜਾਣਾ ਹੈ। ਸਾਰੇ ਖਿਡਾਰੀ ਵੀਰ ਧਿਆਨ ਦੇਣ ਇਸ ਗੱਲ ਦੇ ਵੱਲ, ਕੋਈ ਵੀ ਮੇਰਾ ਵੀਰ ਕਿੰਤੂ ਪਰੰਤੂ ਨਹੀਂ ਕਰੇਗਾ। ਜੋ ਅੰਪਾਇਰ ਦਾ ਫੈਸਲਾ ਹੋਣਾ ਉਹ ਅੰਤਮ ਹੋਵੇਗਾ। ਬਾਬਾ ਹੈਲੋ ਜੀ, ਬਾਕਸ ਸਟੇਜ ਜਿਹੜੀ ਆ ਇਹਦਾ ਸੱਜਾ ਪਾਸਾ ਤੇ ਖੱਬਾ ਪਾਸਾ ਜਿਹੜੇ ਸਾਡੇ ਪਿਆਰੇ ਵੀਰ ਖਲੋਤੇ ਆ ਪਲੀਜ਼ ਬੈਠ ਜਾਓ, ਕਿਉਂਕਿ ਪਿਛਲੇ ਪਾਸੇ ਵੀ ਦਰਸ਼ਕ ਜਿਹੜੇ ਆ ਉਹਨਾਂ ਨੇ ਮੈਚ ਨੂੰ ਦੇਖਣਾ। ਇਸ ਵਾਸਤੇ ਆਪਾਂ ਸਭ ਤੋਂ ਪਹਿਲਾਂ ਅਨੁਸ਼ਾਸਨ ਤੇ ਉਸ ਤੋਂ ਬਾਅਦ ਜਿਹੜੀ ਆ ਅਗਲੀ ਗੱਲ। ਥਾਂਦੀ ਸਾਹਿਬ ਜਰਾ ਕੁ ਸਰਗਰਮ ਹੋ ਜਾਓ, ਥਾਂਦੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜਰਾ ਸਰਗਰਮ ਹੋ ਜਾਓ ਜਿੱਥੇ ਜਿੱਥੇ ਸਾਡੇ ਵੀਰ ਖਲੋਤੇ ਆ। ਕੋਚ ਸਾਹਿਬ ਆਪਾਂ ਜਲਦੀ ਮੈਚ ਸ਼ੁਰੂ ਕਰੀਏ, ਕਿਉਂਕਿ ਸਮਾਂ ਜਿਹੜਾ ਹੈ ਆਪਣੀ ਚਾਲ ਚੱਲਦੀ ਜਾ ਰਿਹਾ। ਪਲੀਜ਼ ਟੌਸ ਕਰ ਲਿਓ ਜੀ, ਮੱਖਣ ਜੀ ਇੱਕ ਪਲੇਅਰ ਨੂੰ ਭੇਜ ਕੇ ਟੌਸ ਕਰ ਲਿਓ। ਲਾਲੀ ਟੌਸ ਜ਼ਰੂਰ ਕਰ ਲਿਓ। ਮੱਖਣ ਮੱਖੀ ਦਾ ਵੀ ਕੱਪ ਦੇ ਨਾਲ ਸਨਮਾਨ ਕੀਤਾ ਜਾਣਾ ਅੱਜ ਕਬੱਡੀ ਕੱਪ ਤੇ। ਗੋਰਾ ਕਹਿੰਦਾ ਵੀ ਮੱਖਣ ਦਾ ਵੀ ਸਨਮਾਨ ਕੀਤਾ ਜਾਣਾ ਹੈ। ਦੁਨੀਆ ਦਾ ਮਹਾਨ ਕਬੱਡੀ ਖਿਡਾਰੀ 2018 ਦਾ ਨੈਸ਼ਨਲ ਕਬੱਡੀ ਐਸੋਸੀਏਸ਼ਨ ਦਾ ਇਹ ਬੀਸੀ ਕੈਨੇਡਾ ਦਾ ਬੈਸਟ ਰੇਡ ਰਿਹਾ ਨੌਜਵਾਨ ਯੰਗ ਕਬੱਡੀ ਕਲੱਬ ਲਈ ਖੇਡਦਿਆਂ। ਮੱਖਣ ਮੱਖੀ ਦੁਨੀਆ ਦਾ ਮਹਾਨ ਖਿਡਾਰੀ ਹੈ। ਇਸ ਸਾਲ ਇਸ ਮੁੰਡੇ ਨੇ ਸਾਹਨੇਆਲ ਦੇ ਵਿੱਚੋਂ 4 ਟਰੈਕਟਰ ਜਿੱਤਿਆ ਹੈ। ਬੇਸ਼ੱਕ ਸਤਪਾਲ ਜੀ, ਬਹੁਤ ਟੂਰਨਾਮੈਂਟ ਅੱਜ ਚੱਲ ਰਿਹਾ, ਵਿਸਾਖੀ ਦਾ ਸ਼ੁਭ ਦਿਹਾੜਾ ਹੈ, ਖਾਲਸੇ ਦੀ ਸਾਜਨਾ ਹੋਈ ਇਸ ਦਿਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 80,000 ਸਿੰਘਾਂ ਦੇ ਵਿੱਚੋਂ ਆਵਾਜ਼ ਦਿੱਤੀ ਤੇ ਪੰਜ ਨਿੱਤਰੇ, ਪੰਜ ਪਿਆਰੇ ਨਿੱਤਰੇ, ਔਰ ਬਹੁਤ ਸਾਰੇ ਟੂਰਨਾਮੈਂਟ ਜਿਹੜੇ ਹੋ ਰਹੇ ਆ ਅੱਜ ਦੇ ਦਿਨ ਦੇ ਵਿੱਚ। ਬਈ ਤਾਰੇਵਾਲ ਨਗਰ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ, ਇਹ ਗੱਲ ਦਾਅਵੇ ਨਾਲ ਕਹਿ ਰਿਹਾ ਵੀ ਜਿੰਨੇ ਅੱਜ ਤਾਰੇਵਾਲ ਦੇ ਵਿੱਚ ਇੰਟਰਨੈਸ਼ਨਲ ਪੱਧਰ ਸਟਾਰ ਆਏ ਹੈ, ਮੈਨੂੰ ਲੱਗਦਾ ਨਹੀਂ ਵੀ ਕਿਸੇ ਹੋਰ ਟੂਰਨਾਮੈਂਟ ਤੇ ਗਏ ਹੋਣਗੇ। ਜੇ ਤੁਹਾਨੂੰ ਇਸ ਗੱਲ ਦੀ ਖੁਸ਼ੀ ਹੈ ਤਾਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਅੱਜ ਤਾਰੇਵਾਲ ਦੇ ਕਬੱਡੀ ਟੂਰਨਾਮੈਂਟ ਦਾ ਜਿਹੜਾ ਨਾਮ ਹੈ ਉਹ ਇੰਟਰਨੈਸ਼ਨਲ ਪੱਧਰ ਤੇ ਹੈ, ਪੂਰੀ ਦੁਨੀਆ ਦੇ ਵਿੱਚ ਗੱਲ ਚੱਲਦੀ ਹੈ ਵੀ ਤਾਰੇਵਾਲ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਹੈ। ਸਾਰੇ ਜਿਹੜੇ ਵੱਡੇ ਸਟਾਰ ਨੇ, ਆਉਣ ਵਾਲੇ ਸਮੇਂ ਦੇ ਸਟਾਰ ਨੇ, ਉਹ ਇਸ ਖੇਡ ਮੈਦਾਨ ਦੇ ਵਿੱਚ ਖੇਡ ਰਹੇ ਹੈ, ਇਹ ਬਹੁਤ ਵੱਡਾ ਮਾਣ ਆ। ਹਾਂ ਰੁਪਿੰਦਰ, ਬਿਲਕੁਲ ਸੱਚਾਈ ਆ, ਵੀ ਬਿਲਕੁਲ ਸੱਚਾਈ ਹੈ। ਸਾਰੇ ਸਟਾਰ ਖਿਡਾਰੀ ਜਿਹਨਾਂ ਦਾ ਵੱਡਾ ਨਾਮ, ਜਿਹਨਾਂ ਦੇ ਨਾਂ ਦੇ ਨਾਲ ਅੰਤਰਰਾਸ਼ਟਰੀ ਸਫ਼ਰ ਜਿਹੜਾ ਜੁੜ ਚੁੱਕਾ ਔਰ ਵਿਸ਼ੇਸ਼ਣ ਲੱਗ ਚੁੱਕਾ, ਜਿਹਨਾਂ ਦਾ ਕਬੱਡੀ ਦੇ ਇਤਿਹਾਸ ਦੇ ਵਿੱਚ ਨਾਂ ਹੈ, ਆਉਣ ਵਾਲੇ ਸਮੇਂ ਦੇ ਸਟਾਰ, ਅੱਜ ਗੱਲਾਂ ਹੋਣਗੀਆਂ, ਅੱਜ ਵੀ ਹੋਣਗੀਆਂ ਘਰ ਦੇ ਵਿੱਚ ਜਾ ਕੇ, ਔਰ ਕੱਲ੍ਹ ਨੂੰ ਵੀ ਗੱਲਾਂ ਹੋਣਗੀਆਂ ਵਿਸਾਖੀ ਦੇ ਇਸ ਦਿਹਾੜੇ ਦੇ ਉੱਤੇ। ਇਹ ਜਿਹੜਾ ਕਬੱਡੀ ਕੱਪ ਤਾਰੇਵਾਲ ਦੀ ਧਰਤੀ ਦੇ ਉੱਤੇ ਕਰਵਾਇਆ ਜਾ ਰਿਹਾ, ਕੱਲ੍ਹ ਸੱਥਾਂ ਜੋੜਨੀਆਂ ਨੇ, ਸੱਥਾਂ ਦੇ ਵਿੱਚ ਬੈਠ ਕੇ ਗੱਲਾਂ ਹੋਣਗੀਆਂ, ਔਰ ਕੱਲ੍ਹ ਮੀਡੀਆ ਅਖਬਾਰਾਂ ਦੇ ਵਿੱਚ ਸਾਡੇ ਪ੍ਰੈਸ ਵਾਲੇ ਸਾਡੇ ਪਿਆਰੇ ਵੀਰ ਪਹੁੰਚ ਰਹੇ ਆ, ਕੱਲ੍ਹ ਉਹਨਾਂ ਪੰਨਿਆਂ ਦੇ ਉੱਤੇ ਵੀ ਇਹ ਗੱਲਾਂ ਜਿਹੜੀਆਂ ਹੋਣਗੀਆਂ। ਸੋ ਅਗਲੀ ਗੱਲ ਖੇਡ ਮੈਦਾਨ ਦੇ ਵਿੱਚੋਂ ਸਤਪਾਲ ਜੀ। ਪ੍ਰਧਾਨ ਜੀ ਕੀ ਹਰਮੇਲ ਸਿੰਘ ਜੀ ਤੰਜੂ ਕਹਿੰਦੇ ਵੀ ਰੈਫਰੀ ਦਾ ਫੈਸਲਾ ਜਿਹੜਾ ਅੰਤਮ ਫੈਸਲਾ ਹੋਵੇਗਾ, ਸਾਰੇ ਖਿਡਾਰੀ ਉਸਨੂੰ ਮੰਨਣਗੇ। ਮੇਜਰ ਸਿੰਘ ਜੀ ਉਬਾਈ ਹੋਰਾਂ ਦਾ ਧੰਨਵਾਦ ਹੈ। ਭਾਈ ਮੋਹਕਮ ਸਿੰਘ ਸਪੋਰਟਸ ਕਲੱਬ ਯੂਸ਼ਫਰ ਦਾਰੇਵਾਲ, ਸਰਪੰਚ ਕਰਮ ਸਿੰਘ ਜੀ ਤੰਜੂ, ਮੈਂਬਰ ਬਲਾਕ ਸਮਿਤੀ, ਪ੍ਰਧਾਨ ਹਰਮੇਲ ਸਿੰਘ ਜੀ ਤੰਜੂ, ਸਰਪ੍ਰਸਤ ਰੂੜ ਸਿੰਘ ਜੀ ਮਰੋਕ, ਖਜ਼ਾਨਚੀ ਹਰਵਿੰਦਰ ਸਿੰਘ ਜੀ ਜੱਜ, ਸੀਨੀਅਰ ਮੀਤ ਪ੍ਰਧਾਨ ਬਲਜਿੰਦਰ ਸਿੰਘ ਜੀ ਮਹਿਰੋਕ ਸੈਕਟਰੀ, ਗੁਰਦੀਪ ਸਿੰਘ ਜੀ ਚੰਦੀ, ਬਲਵੀਰ ਸਿੰਘ ਜੀ ਬਾਬਾ, ਲਖਵਿੰਦਰ ਸਿੰਘ ਜੀ ਥਿੰਦ, ਸਰਬਜੀਤ ਸਿੰਘ ਜੀ ਸਾਬੀ ਦਾਰੇਵਾਲ, ਗੁਰਪ੍ਰੀਤ ਗੋਪੀ ਤੰਜੂ, ਸੰਦੀਪ ਸਿੰਘ ਜੀ, ਮੇਜਰ ਸਿੰਘ ਜੀ ਬਾਊ ਤੰਜੂ, ਸਾਡਾ ਛੋਟਾ ਵੀਰ ਗੁਰਵਿੰਦਰ ਕਾਕਾ ਤੰਜੂ, ਸਰਨਪ੍ਰੀਤ ਤੰਜੂ, ਜਗਰੂਪ ਮਨੀਲਾ, ਮਨਿੰਦਰ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਦਾ ਕਬੱਡੀ ਕੱਪ ਹੈ ਜਿਵੇਂ ਰੁਪਿੰਦਰ ਨੇ ਦੱਸਿਆ। ਜੀ ਮੈਂ 2 ਮਿੰਟ ਲਵਾਂਗਾ, ਕੁਛ ਨਾਂ ਰਹਿੰਦੇ ਆ ਜ਼ਰੂਰੀ ਹੈ। ਕਰਨੈਲ ਸਿੰਘ ਜੀ ਤੰਜੂ ਸਾਹਿਬ 4,400 ਰੁਪਈਆ, ਸੁਰਿੰਦਰ ਸਿੰਘ ਜੀ ਜੱਜ 4,400 ਰੁਪਈਆ, ਬਲਵਿੰਦਰ ਸਿੰਘ ਜੀ ਜੱਜ 3,100 ਰੁਪਈਆ, ਭਜਨ ਸਿੰਘ ਜੀ ਜੱਜ 3,200 ਰੁਪਈਆ, ਜਸਪਾਲ ਸਿੰਘ ਜੀ ਤੰਜੂ 3,100 ਰੁਪਈਆ, ਕਰਨੈਲ ਸਿੰਘ ਜੀ ਮਹਿਰੋਕ 3,100 ਰੁਪਈਆ, ਅਜੀਤ ਸਿੰਘ ਜੀ ਤੰਜੂ 3,100 ਰੁਪਈਆ, ਬਲਕਾਰ ਸਿੰਘ ਜੀ ਤੰਜੂ ਇਹਨਾਂ ਵੱਲੋਂ ਵੀ 3,100 ਰੁਪਈਆ, ਪੂਰਨ ਸਿੰਘ ਤੰਜੂ 2,500 ਰੁਪਈਆ, ਬਲਦੇਵ ਸਿੰਘ ਤੰਜੂ 2,500 ਰੁਪਈਆ, ਜਗੀਰ ਸਿੰਘ ਜੀ ਕਲਿਆਣ 2,100 ਰੁਪਈਆ, ਯਾਦਵਿੰਦਰ ਸਿੰਘ ਟੋਰਨਾ 2,100 ਰੁਪਈਆ, ਸੁਖਵਿੰਦਰ ਸਿੰਘ ਟੋਰਨਾ, ਮਲਕੀਤ ਸਿੰਘ ਨੰਬਰਦਾਰ, ਪਰਮਿੰਦਰ ਸਿੰਘ ਜੀ ਤੰਜੂ, ਮਹਿੰਦਰ ਸਿੰਘ ਮਹਿਰੋਕ, ਫੁੰਮਣ ਸਿੰਘ ਜੀ ਢੋਟ, ਕੁਲਵਿੰਦਰ ਸਿੰਘ ਜੱਜ, ਕਰਮ ਸਿੰਘ ਜੀ ਜੱਜ, ਬਲਦੇਵ ਸਿੰਘ ਜੀ ਮਹਿਰੋਕ ਪਟਵਾਰੀ ਸਾਹਿਬ, ਚੈਂਸਲ ਸਿੰਘ ਜੀ ਸੰਧਾ, ਇਹ ਸਾਰਿਆਂ ਦੇ ਵੱਲੋਂ 2,100 ਰੁਪਈਆ, ਕੁਲਵੰਤ ਸਿੰਘ ਜੀ ਮੁੱਤੀ, ਗੁਰਮੇਲ ਸਿੰਘ ਜੀ ਮੁੱਤੀ ਇਹਨਾਂ ਵੱਲੋਂ 2,000 ਰੁਪਈਆ, ਬਲਵੀਰ ਸਿੰਘ ਜੀ ਥਿੰਦ ਤਕੀਏ ਵਾਲੇ ਅਤੇ ਮੁਖਤਿਆਰ ਸਿੰਘ ਜੀ ਥਿੰਦ ਰੀਡਰ ਐਸ ਡੀ ਐਮ ਸਾਹਿਬ ਇਹਨਾਂ ਵੱਲੋਂ 2,100 ਰੁਪਈਆ,
हरबंस सिंह जी जालत मनीले वाले 500 रुपया ते ट्रक यूनियन लोहिया खास जिहड़ी कि हर साल घट्टो घट 10 करोड़ का कारोबार करती है उन्होंने वालों 1100 रुपये का विशेष माण जिहड़ा इस कबड्डी कप वास्ते भेजा। बहुत धन्यवाद, बहुत बहुत धन्यवाद जी मास्टर जी। पिंदर रेड़वा वाले का अज स्पलेंडर मोटरसाइकिल के नाल मान सम्मान होना जी ने पहले मैच के खेडना है। साढ़े वीर गुरप्रीत गोपी तंजू गोरे तंजू और वालों जो गुरप्रीत तंजू जी जो दादा सोहण सिंह के पोतरे ने उत्थे ज्योते महमदवाल का बुल बुलट मोटरसाइकिल के नाल मान सम्मान तो गोरा तंजू का 31,000 रुपए के नाल मान सम्मान परमजीत सिंह जी टिक्का यूके हैलो जी मलकीत सिंह जी यूके वालों अमनदीप सिंह बहरोक इन्हां वालों 2100 रुपया इस बाखेड कबड्डी की झोली दे विच ही पाया गया। सो धन्नवाद आ भी तुसी दसवंध कढ़दे हो और ये दसवंध जिहड़ा ये खिडारियों की इस कबड्डी नूं नखारन दे वास्ते इस कबड्डी नूं हाईलाइट करन दे वास्ते जिहड़ा ये दित्ता जाणा है। अज 81,000 का वड्डा प्राइस जिहड़ी टीम पहले नंबर दे उत्ते रहेगी ते दूजा प्राइज जिहड़ा 61,000 का होवेगा सैकंड प्राइज ये टीमों की झोली दे विच और पहला मैच जिहड़ा शुरू होण लगा ते माइक मैं रुपिंदर जलाल जी सतपाल कड़ियाल जी उन्होंने हवाले करांगा जिते असी वारी वारी मुख स्टेज मेरे को होगी गेले सरपंच जानिया का भी अज 11,000 के नाल मान सम्मान है ते सोढ़ी का भी 11,000 रुपए के नाल मान सम्मान है। मक्खन मक्खी का कप के नाल मान सम्मान है। विशेष तौर पर धन्यवाद है एक्सपाल ग्रुप लोहिया खास प्रधान एस ओ आई मोनू पटवारी जी उन्हों का गुरजीत भंगू का डिंपा सलिंचा सनी नवा पिंड शेरे पंजाब फैडरेशन गुरजंट तरन तारण जास भुलर प्रधान एस ओ आई भुलथ साबी दारेवाल गोपी पैंच बचित्र दारेवाल निका जै जैनपुर ते राणा तरन तारण सारे वीरां दा दर्शक वीर नोट करनगे पानी की टैंकी वाली साइड जाने के टावर वाली साइड जो टीम है रॉयल किंग यूएसए की और मेरे तो सज्जे हाथ जो टीम है मेन सड़क वाली साइड मेन गेट वाली साइड ये टीम है मेरे पंजाबी वीरो रेड़मां दी ते पहली रेड़ तुहाडियां जोरदार ताड़ियां दे विच कहिंदे इस वेले खेड मैदान विच कौन के सानू दसना नहीं पैंदा असी कौन होने आ सानू दसना नहीं पैंदा असी कौन होने आ। ये मक्खण मक्खी है ये नैशनल फैडरेशन दे सीजन दा ब्रिटिश कोलंबिया दे सीजन दा बेस्ट रहा और दूजे पासे वजदे धक्के पहली रेड़ लगू जफा गल समय दी रॉयल किंग यूएसए दी टीम दा पर मक्खण मक्खी अपनी टीम दे लई पॉइंट दा वाधा कर गया पहला 1.5 कहिंदे इस वेले मेरे वीरो रेड़मा की टीम के हिस्से जुड़ता हुआ है पॉइंट इस वे स्टॉप रेडर के हिस्से जुड़ता हुआ है। गिंदर अगली रेड़ पाउण दे वास्ते गग्गू बलेर खानपुरिया इस समय अगे वाल वधदा होया कि हिम्मतपुरे का गग्गू जो हथ ला के कहते भजदा है उच्चा लम्मा सोहना मुंडा बड़ा ही कहते फवदा है। यह गिंदर गिंदर ने समय पुट्ठी पा ली है रब किसी की पुट्ठी ना पावे एक बार जोरदार ताड़िया मार दो टूरनामेंट का पहला जफा जिहड़ा लगन जा रहा है गिंदर थांदे समय पहला जफा लाने की कोशिश करता है दुनिया का मन्या पर मन्या जाफी ते मन्या पर मन्या ताबी ते पहला पॉइंट पूनिया रेड़वा की टीम रेडा भावे लख पैंदी आ पर गल जफिया ते मुकनी है पहला जफा कहिंदे गिंदर थांदे वाले ने ला के अपनी टीम के लिए पॉइंट का वाधा कर दिता है। अगली रेड मेरे वीरो एक पासे सोनी भंडाल है नाल कहिंदे सुनियारा तैयार है नाल फरियाद अली दूजी कनी दे तैयार वर तैयार लाओ भंडाल दोने बाद सोनी दूजा जफा लाओ ते एक बारी ताड़िया जोरदार वजनिया चाहिए है रॉयल किंग यूएसए की टीम के लिए कहिंदे दारेवाल वे कबड्डी कप की धुम पै गई है कि भज्जिया नूं इक्को जिक्के बाण मित्रो टक्करे ने हाणिया नूं हाण मित्रो राजा खेला लिखे गल लख लख दी अमरीका ते कनेडा दे खेड ग्राउंडां दे विच खेडदा धालीवाल बेड़ पिंड है भंडाल बेड़ दे लागे लाओ धरती मां नूं टेक मत्था अगे वल वधदा होया सतपाल जी गिंदर भूरे पिंड वाला सॉरी माफी जना तुहाडी गल विच कट दित्ती है हुण करियो गल दूजे पासे गिंदर भूरे चुल्ला गलालीपुरी है चोला साहब की धरती सुखमन दीआं गल्लां हुंदीआं श्री गुरु अर्जन देव जी महाराज की धरती है चोले वाले हैप्पी ने कहिंदे निप्पे दे नाल कबड्डी खेडी है दोनों खिडारी इकट्ठे खेडदे रहे हैं बिजली नंगल की टीम के लिए कुलवीर सिंह भीरे की टीम के लिए और अगली रेड फिर मैदान दे विच पैंदी हुई दुल्ला ए दुल्ला
सामने कबड्डी पा रहा है सुनियारा खड़ा उधरले पासे फरियाद अली के अल्लाहू दा आवाज आवे कुली नी फकीर दी विचों अल्लाहू दा आवाज आवे फरियाद। कनेडा दे वर्ल्ड कप दा भी बेस्ट स्टॉपर रहा है भारत दे विच खेडे गए मैचां दा भी बेस्ट रहा है मलूक भी पुजा होया दोनों भरावां ने कबड्डी की दुनिया दे विच शकरपुर दा नां जिहड़ा है मशहूर कर दिता है। उधर साडा वीर जगरूप मनीले तो पुजा होया फिलपिन तो मनीले दे विच जाण दा मौका मिलिया और बड़े मान दे सामने पई रेड़ ते इस समय गिलालीपुरी अब्दुल्ला कहिंदे मीके रेड़मा वाले नूं जफा ला पाऊ के नहीं गल समय दी मुकाबला सख्त गिलालीपुरी और वाह वी वाह भाई जिन्ना स्वाद अज दारेवाल दे दर्शक जां प्रबंधक लैणगे ना मैनूं लगदा भी किसे ने होर नहीं लैणा क्योंकि पहला मैच है ते पहले मैच दे विच ही गल वक्खरी होई पई है। मुहावा पिंड है सतपाल जी आ खड्यारी दा यह है मुहावे वाला ताबा ताबा एक सुर सिंह की धरती का बरियाम संधु की धरती का एक ताबा मुहावे वाला कबड्डी पा रहे हैं उधरले पासे मुकाबला फिर फरियाद अली दे नाल फरियाद अली ते आ कौन है रविंदर एक कबड्डी का हमर है इन्हें कहते तीन ट्रैक्टर जिते है जट नूं एक ट्रैक्टर लेना औखा हो जाता है ते कहते तीन ट्रैक्टर कबड्डी दे विचों जिते है जोरदार ताड़ियां मार दो खीरां वाली गग्गी कबड्डी का हमर इस वेले खेड मैदान रेड़ पा रहा है। फतेह सिंह पट्टे का पुत्र है एक बार मखण अली जी ने गल सुनाई क्योंकि गग्गी का थोड़ा शरीर जिहड़ा भरम है तो कहते मखण अली जी कहते मैं ग्राउंड कोल दी लंघ रहा सी ते कहते भी ये फादर साहब ने आख्या भी साडे वाला तो एवें ही है पर मैं क्या जी एवें नहीं हुंदा कुछ भी ये मुंडे ने इन्नी कु मेहनत की ते दुनिया नूं दस दिता भी एवें एवें नहीं हुंदा मेहनत करनी पैंदी है। एक बारी खीरा वाली गग्गी दे नाते ताड़ियां जोरदार मार दिओ कबड्डी दा वड्डा माल है गगन असी प्यार नाल मोटा भी कह दिंदे आ गुस्सा नहीं करदा और मक्खण मक्खी इस वेले दूजे पासे आओ कहिंदे सुनियारा तलवंडी चौधरियां वाला मक्खण मक्खी है जोर लग्गिया पिया ते पॉइंट मक्खण मक्खी ने अपनी टीम दे लई जोड़ दिता है। अगली रेड मलेर खान वाला पॉइंट लेके वापस आंदा गगू बलेर खानपुर वाला कबड्डी पा रहे है एक हिम्मतपुरे वाला मशहूर होया है ते आ खिडारी कहिंदे बलेर खानपुर दा है चढ़दी वरेस दे विच गल्लां हुंदियां है पंजाब दी खेड कबड्डी दे विच दूजे पासे गिंदर भूरिया वाला जिन्हें पहला भी तगड़ा जफा लाया है और इस समय कोशिश करता है कि खेड नहीं कमजोरां दी ते खेड है हिक दे जोरां दी ये खेड है हिक दे जोरां दी हिक दे जोर दे नाल पॉइंट पिंदर रेड़वा वाला कबड्डी पा रहा है जिस खिडारी दा अज स्पलेंडर मोटरसाइकिल दे नाल मान सम्मान होना है पिंदर रेड़वा वाले दी पहिर रेड़ ते सामने लगदा होया तकड़ा जफा जीता तलवंडी चौधरियां पिंड वाला इस वेले ला पाऊ जफा के नहीं गल समय दी है जीते ने भी तलवंडी चौधरियां पिंड है आओ कपूरथलिया है पर दूजे बल्ले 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 गिट्टा गिट्टा फड़िया गया बाहो जीता जीता तलवंडी वाला भाई तारे वाली जफे का न्यारा आया तो एक बार फिर ताड़िया बारे की ख्याल है ताड़ियां बज गई संगत खुश है और पहला मैच ही कहने बड़ा फासमा खेडा जा रहा है अजे ते शुरुआत मित्र रब दे बख्शे काज दिया बड़िया लंबिया रावां ने सतेंद्र तो सरताज दिया सदा सफर में चलते रहना यो किस्मत राही दी दुश्मन भी होवे भावे दस्तार नहीं सिर दस्तार कदे नहीं लाही दी दस्तार कदे नहीं आओ बीरा सरहाली वाला बीरा है ला तकड़ा जफा अपनी टीम के लिए पाउण दा वादा कर गया है भीरे तो भी आने वाले समय के माझे के दर्शकों बड़ी आसा ने और सामने कबड्डी खेड मैदान कौन इस वे नौजवान दुल्ला मेरे कबड्डी पा रहे के दुल्ले पट्टी नू गाम दा जग सारा जैमल फतेह दियां बारां सारिया जी सा महमदा मोए ने वीर हो गए जाना कीतिया नहीं प्यारियां जी उधर फरियाद अली है ते नंबर जिहड़ा दुल्ले ने जोड़ शहीद पिंड है दुल्ले का इस वे अपनी टीम के लिए पाउण दा वादा करता होया शहीदां वाला दुल्ला अपनी टीम दे लई पाउण दा वादा करदा होया मीका आ गया पुनिया रेड़वां वाला कबड्डी पाउण दे वास्ते पासले दा मीका बड़ा महान कबड्डी खिडारी होया जिला जलंधर दा आ नौजवान भी मीका है और सामने गिंदर भूरे दे नाल फिर मुकाबला होया वड्डा तजर्बा एक पासे तजर्बेकार ते दूसरे पासे चढ़दी वरेस दा धावी नंबर जिहड़ा मीके ने गुरमेल सिंह मेलो दा पुत्तर महान कबड्डी खिडारी दा ते महान कबड्डी कोच दा ये मीका नौजवान पुनिया रेड़वा पिंड वाला अंग्रेज उहनां दा पिंड है जलालपुरी पाले का लागला पिंड है मुहावे वाला ताबा आ गया मुहावे वाला ताबे की कबड्डी है मेरे वीरियो चार ने तैयार वर तैयार ने
ਹੁਣ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ ਲਾਈਵ ਕਬੱਡੀ ਡੋਟ ਕੌਮ ਵਾਲੇ ਵੀ ਦਿਖਾ ਰਹੇ ਪੂਰੀ ਦੁਨੀਆ ਨੂੰ ਵੀ ਅੱਜ ਤਾਰੇਵਾਲ ਦੇ ਵਿੱਚ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ ਮੁਹਾਵੇ ਵਾਲਾ ਤਾਬਾ ਇਸ ਵੇਲੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ ਮੈਂ ਪ੍ਰਬੰਧਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਜਿਨ੍ਹਾਂ ਨੇ ਗਰਾਊਂਡ ਵੀ ਥੋੜ੍ਹਾ ਖੁੱਲ੍ਹਾ ਕਰਤਾ ਬੜੀ ਮਿਹਨਤ ਕੀਤੀ ਇੱਕ ਮਹੀਨੇ ਤੋਂ ਲੱਗੀ ਹੋਈ ਹੈ ਸਾਰੀ ਕਮੇਟੀ ਇਸ ਟੂਰਨਾਮੈਂਟ ਨੂੰ ਕਾਮਯਾਬ ਕਰਨ ਦੇ ਲਈ ਪਰ ਖੀਰਾਂ ਵਾਲੀ ਆ ਗੱਗੀ ਖੀਰਾਂ ਵਾਲੀ ਹਮਾਰਾ ਹੈ ਕਬੱਡੀ ਦਾ ਵੱਡਾ ਖਿਡਾਰੀ 2010 ਦੇ ਵਿੱਚ ਪਹਿਲੀ ਵਾਰ ਕੈਨੇਡਾ ਖੇਡਿਆ ਤੇ 2011 ਦੇ ਸੀਜ਼ਨ ਦਾ ਬੈਸਟ ਬਣਿਆ ਕੈਨੇਡਾ ਕੱਪ ਦਾ ਬੈਸਟ ਬਣਿਆ ਭਾਰਤ ਵਿੱਚ ਖੇਡੇ ਗਏ 2011-12 ਦੇ ਵਰਲਡ ਕੱਪਾਂ ਦਾ ਬੈਸਟ ਰੇਡਰ ਬਣਿਆ ਟਰੈਕਟਰਾਂ ਦਾ ਜੇਤੂ ਪਰ ਮੱਖਣ ਮੱਖੀ ਕਿ ਉਹ ਮੱਖਣ ਮੱਖੀ ਦਾ ਜਦੋਂ ਪੱਟ ਤੇ ਮਾਰਦਾ ਥਾਪੀ ਗੱਭਰੂ ਦਾ ਜੋਸ਼ ਵੇਖ ਕੇ ਰਾਜ ਛੱਡਦੇ ਖਰੇ ਖਰੇ ਜਾਫੀ ਕਰਿਆਲਾ ਵਰਸਜ ਸੁਰਖਪੁਰ ਅਗਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ ਕਰਿਆਲਾ ਵਰਸਜ ਸੁਰਖਪੁਰ ਦਾ ਜਿਹੜਾ ਇਸ ਤੋਂ ਬਾਅਦ ਇਸ ਖੇਡ ਮੈਦਾਨ ਦੇ ਵਿੱਚ ਮੈਚ ਖੇਡਿਆ ਜਾਣਾ ਹੈ ਟੀਮਾਂ ਜਲਦੀ ਦੇ ਨਾਲ ਆ ਜਾਣ ਗੁੱਗੂ ਦਾ ਬਲੇਰ ਖਾਨਪੁਰ ਪਿੰਡ ਹੈ ਔਰ ਦੂਜੇ ਪਾਸੇ ਗਿੰਦਰ ਗਿੰਦਰ ਕਹਿੰਦੇ ਮਾਝੇ ਦਾ ਮਜਹਿਲ ਲਾ ਪਾਊ ਜੱਫਾ ਕੇ ਨਹੀਂ ਵੱਜਦੇ ਧੱਕੇ ਧਰਿਆ ਹੋਇਆ ਧੌਣ ਤੇ ਹੱਥ ਉੜਦੀ ਹੋਈ ਧੂੜ ਮੁਕਾਬਲਾ ਸਖਤ ਹੰਦੇ ਨੇੜੇ ਤੇ ਨੰਬਰ ਰੇਡਰ ਦਾ ਨੰਬਰ ਰੇਡਰ ਦਾ ਜ਼ੋਰ ਦੇ ਨਾਲ ਨੰਬਰ ਗੁੱਗੂ ਪ੍ਰਾਪਤ ਕਰਦਾ ਹੋਇਆ ਆਪਣੀ ਟੀਮ ਦੇ ਸੁਰਖਪੁਰ ਦੇ ਕਰਿਆਲੇ ਦੀਆਂ ਟੀਮਾਂ ਨੂੰ ਵਾਰ ਵਾਰ ਬੇਨਤੀ ਕੀਤੀ ਜਾਂਦੀ ਹੈ ਵੀ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ ਜਸਵਿੰਦਰ ਕਲਸੀ ਉਹਨਾਂ ਨੂੰ ਤੇ ਦੂਜੇ ਪਾਸੇ ਸੁਰਖਪੁਰੀ ਯਾਦੇ ਉਹਨਾਂ ਨੂੰ ਬੇਨਤੀ ਹੈ ਆਪਣੀਆਂ ਟੀਮਾਂ ਨੂੰ ਲੈ ਕੇ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ ਬੜੀ ਮਿਹਰਬਾਨੀ ਹੋਵੇਗੀ ਲਵੰਡੀ ਚੌਧਰੀਆਂ ਵਾਲਾ ਬਿੱਕਾ ਕਹਿੰਦੇ ਇੰਗਲੈਂਡ ਦੇ ਖੇਡ ਸੀਜ਼ਨ ਦਾ ਕਦੇ ਬੈਸਟ ਰਿਹਾ ਗੱਲਾਂ ਨਾਣੇ ਦੀਆਂ ਹੋਈਆਂ ਤਲਵੰਡੀ ਚੌਧਰੀਆਂ ਕਹਿੰਦੇ ਜ਼ਿਲ੍ਹਾ ਕਪੂਰਥਲੇ ਦਾ ਸੁਲਤਾਨਪੁਰ ਲੋਧੀ ਦੇ ਇਲਾਕੇ ਦਾ ਪਿੰਡ ਆਹ ਖਿਡਾਰੀ ਵੀ ਕੈਨੇਡਾ ਦੇ ਵਿੱਚ ਬਹੁਤ ਤਕੜਾ ਖੇਡਿਆ 2018 ਦੇ ਰਪਿੰਦਰ ਜਿਹੜੇ ਨਵੇਂ ਖਿਡਾਰੀ ਕੈਨੇਡਾ ਦੇ ਵਿੱਚ ਖੇਡੇ ਆਦਮਵਾਲ ਦੇ ਸਨੀ ਵਰਗੇ ਜੀਤੇ ਵਰਗਿਆਂ ਦੀਆਂ ਗੱਲਾਂ ਹੋਈਆਂ ਗੁਰਦੀਪ ਮਾਧੋਪੁਰ ਦੀਆਂ ਗੱਲਾਂ ਹੋਈਆਂ ਔਰ ਇਹ ਵੀ ਨੌਜਵਾਨ ਉਹਨਾਂ ਦੇ ਵਿੱਚ ਸਮਾਰ ਕਰਦਾ ਹੈਲੋ ਜੀ ਹੈਲੋ ਪੁਰਾਣੇ ਖਿਡਾਰੀਆਂ ਦੇ ਵਿੱਚ ਸਰਦਾਰ ਮੁਖਤਿਆਰ ਸਿੰਘ ਜੀ ਠੇਕੇਦਾਰ ਸਾਹਿਬ ਜਿਹਨਾਂ ਦਾ ਲੋਹੀਆਂ ਦੇ ਵਿੱਚ ਬਹੁਤ ਵੱਡਾ ਕਾਰੋਬਾਰ ਹੈ ਤੇ ਸਰਦਾਰ ਮਲਕੀਤ ਸਿੰਘ ਜੀ ਨੰਬਰਦਾਰ ਸਾਹਿਬ ਵੱਡਾ ਸਤਿਕਾਰ ਜਿਹੜਾ ਸਪੋਰਟਸ ਕਲੱਬ ਦੇ ਵਾਸਤੇ ਦੇ ਕੇ ਗਏ ਆ ਖੇਡ ਬੋਲਾਂ ਵਾਸਤੇ ਦੇ ਕੇ ਗਏ ਆ ਜਿਹਨਾਂ ਦੇ ਵਿੱਚ ਸਾਡੇ ਮੈਂਬਰ ਪੰਚਾਇਤ ਸਰਦਾਰ ਤਰਸੇਮ ਸਿੰਘ ਜੀ ਧੰਜੂ ਸਾਹਿਬ ਅਤੇ ਸਰ ਰਤਨ ਸਿੰਘ ਜੀ ਕਰਿਆ ਤੋਂ ਉਹਨਾਂ ਵੱਲੋਂ 500 ਰੁਪਇਆ ਸਪੋਰਟਸ ਕਲੱਬ ਵਾਸਤੇ ਭੇਜਿਆ ਜਾਂਦਾ ਬਹੁਤ ਧੰਨਵਾਦ ਆਓ ਚਲੀਏ ਖੇਡ ਮੈਦਾਨ 'ਚ ਸ਼ਹੀਦ ਪਿੰਡ ਵਾਲਾ ਦੁੱਲਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਸ਼ਹੀਦਾਂ ਵਾਲਾ ਦੁੱਲਾ ਮਾ ਦੁੱਲਾ ਦੁੱਲਾ ਇੱਕ ਬੱਗੇ ਪਿੰਡ ਦਾ ਇੱਕ ਸੁਰਖਪੁਰ ਦਾ ਇੱਕ ਫਿਰੋਜ਼ਪੁਰੀਆ ਅਮਰੀਕਾ ਵਾਲਾ ਇੱਕ ਸੰਗਤਪੁਰ ਟੈਪੀ ਦਾ ਇੱਕ ਦੁੱਲਾ ਗਲਾਲੀਪੁਰ ਦਾ ਤੇ ਇੱਕ ਦੁੱਲਾ ਸ਼ਹੀਦਾਂ ਵਾਲਾ ਫਰਿਆਦ ਅਲੀ ਦੇ ਨਾਲ ਆਹ ਮੈਚ ਦੇ ਵਿੱਚ ਦੋ ਦੁੱਲੇ ਖੇਡ ਰਹੇ ਇੱਕ ਬਤੌਰ ਜਾਫੀ ਤੇ ਇੱਕ ਬਤੌਰ ਰੇਡਰ ਰੇਡਰ ਨੌਜਵਾਨ ਪੁਆਇੰਟ ਲੈ ਕੇ ਵਾਪਸ ਗਿਆ ਜਾਫੀ ਤਿਆਰ ਹੈ ਜਾਫੀ ਨੇ ਕਹਿੰਦੇ ਕੰਨੀ ਤੇ ਲੱਗ ਕੇ ਥਾਪੀ ਮਾਰ ਦਿੱਤੀ ਹੈ ਦੁੱਲੇ ਗਲਾਲੀਪੁਰੀਏ ਨੇ ਹੈਪੀ ਚੋਲਾ ਸਾਹਿਬ ਨੇ ਤੋਤੇ ਰਾਣੀ ਬਲਾ ਨੇ ਆਹ ਖਿਡਾਰੀ ਦਾ ਸਰਹਾਲੀ ਪਿੰਡ ਹੈ ਭੀਰਾ ਨਾਮ ਹੈ ਔਰ ਦੂਜੇ ਪਾਸੇ ਰੇੜਮਾ ਵਾਲਾ ਮੀਕਾ ਕਹਿੰਦੇ ਭੱਜ ਕੇ ਜਾਊ ਗੱਲ ਸਮੇਂ ਦੀ ਰਹੂ ਗੱਲ ਸਮੇਂ ਦੀ ਮੁਕਾਬਲਾ ਸਖਤ ਲੱਗਿਆ ਜ਼ੋਰ ਜ਼ੋਰ ਜਵਾਨੀ ਦਾ ਜ਼ੋਰ ਜਵਾਨੀ ਦਾ ਜ਼ੋਰ ਜਵਾਨੀ ਦਾ ਮੂਹਰੇ ਹਾਰੀ ਪੁੱਤਰਿਆਂ ਸਾਹਿਬ ਸਿੰਘਾਂ ਤੋਂ ਫੜ ਕੇ ਠਿੱਪੀ ਲਾ ਕੇ ਹੁੰਦਾ ਇਹ ਵੱਲ ਕਿਸੇ ਕਿਸੇ ਨੂੰ ਡੇਗਣ ਦਾ ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ ਕੌਡੀ ਖੇਡਣ ਦਾ ਇਹ ਹੈ ਨੌਜਵਾਨ ਭੀਰਾ ਰੁਪਿੰਦਰ 2001 ਦੇ ਵਿੱਚ ਖੇਡੇ ਗਏ ਵਰਲਡ ਕੱਪ ਦਾ ਭੀਰਾ ਸੱਤਵਾਂ ਵਾਲਾ ਬੈਸਟ ਜਾਫੀ ਸੀ ਉਹ ਖਿਡਾਰੀ ਵੀ ਕਹਿੰਦੇ ਇੱਕ ਜ਼ੋਰ ਦੇ ਨਾਲ ਇਸ ਖਿਡਾਰੀ ਵਾਂਗੂ ਜੱਫੇ ਲਾਉਂਦਾ ਸੀ ਉਧਰ ਅੱਜ ਪਿੰਦਰ ਰੇੜਵਾਂ ਵਾਲੇ ਦਾ ਮੋਟਰਸਾਈਕਲ ਦੇ ਨਾਲ ਗੁਰਪ੍ਰੀਤ ਗੋਪੀ ਧੰਜੂ ਹੋਰਾਂ ਵੱਲੋਂ ਗੋਰੇ ਧੰਜੂ ਹੋਰਾਂ ਵੱਲੋਂ ਮਾਣ ਸਨਮਾਨ ਕੀਤਾ ਜਾਣਾ ਹੈ ਲਓ ਸਾਹਮਣੇ ਜੀਤਾ ਤਲਵੰਡੀ ਚੌਧਰੀਆਂ ਵਾਲਾ ਕਿ ਜੀਤੇ ਸੁਨਿਆਰੇ ਨੇ ਮੇਰੀ ਬੀੜੀ ਨੂੰ ਹੱਥ ਪਾਇਆ ਕਿਉਂ ਜੀਤੇ ਸੁਨਿਆਰੇ ਨੇ ਇਹ ਹੈ ਜੀਤਾ ਤਲਵੰਡੀ ਵਾਲਾ ਉਧਰ ਅੱਜ ਮਾਣ ਸਨਮਾਨ ਜੋਤੇ ਮਹਿਮਦਵਾਲ ਦਾ ਵੀ ਹੋਣਾ ਹੈ ਮਾਣ ਸਨਮਾਨ ਸੋਢੀ ਦਾ 11,000 ਦੇ ਨਾਲ ਗੋਰੇ ਧੰਜੂ ਦਾ 31,000 ਦੇ ਨਾਲ ਗੇਲੇ ਜਾਨੀਆ ਸਰਪੰਚ ਦਾ 11,000 ਦੇ ਨਾਲ ਅਮਨ ਮਹਾਰੋਕ ਪੁਲਸੀਆ ਦੇ ਗੁਰਪ੍ਰੀਤ ਧੰਜੂ ਵੱਲੋਂ ਸੋਹਣ ਸਿੰਘ ਦੇ ਪੋਤਰੇ ਵੱਲੋਂ ਹੈਲੋ ਫੁੱਕੀ ਵਾਲੀਆ ਵੀ ਪੁੱਜਾ ਹੋਇਆ ਹੈਲੋ ਸਰਦਾਰ ਜਸਵਿੰਦਰ ਸਿੰਘ ਜੀ ਚੰਨਮੰਡੀ ਤੋਂ 1,000 ਰੁਪਇਆ ਸਪੋਰਟਸ ਕਲੱਬ ਦੇ ਵਾਸਤੇ ਭੇਜਦੇ ਆ ਬਹੁਤ ਧੰਨਵਾਦ ਸਰਦਾਰ ਕਰਮ ਸਿੰਘ ਜੀ ਧੰਜੂ ਸਰਪੰਚ ਸਾਹਿਬ ਤੁਹਾਡੇ ਕਲਾਸ ਫੈਲੋ ਵੀ ਆਪਾਂ ਸਾਰੇ ਇਕੱਠੇ ਪੜ੍ਹਦੇ ਨੇ ਕੋਲ ਪਾਓ ਆਪਣੇ ਕਲਾਸ ਫੈਲੋ ਨੂੰ ਗੱਗੀ ਬਹੁਤ ਮਾਣ ਜੀ ਹੈ ਵਾਹ ਗੱਗੀ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਫਤਿਹ ਸਿੰਘ ਪੱਡੇ ਦਾ ਪੁੱਤਰ ਗੋਰੇ ਵਰਗੇ ਚੰਨੇ ਵਰਗੇ ਖਿਡਾਰੀ ਜਿਸ ਧਰਤੀ ਨੇ ਪੈਦਾ ਕੀਤੇ ਉਸ ਧਰਤੀ ਦਾ ਇਹ ਨੌਜਵਾਨ ਹਰਭਜਨ ਸਿੰਘ ਭਾਜੀ ਇੰਗਲੈਂਡ ਦੀ ਟੈਲਫਾਰਡ ਕਬੱਡੀ ਕਲੱਬ ਨੂੰ ਰਨ ਕਰਦੇ ਨੇੜੇ ਕਾ ਸਿੰਘ ਦੇ ਤੌਰ ਤੇ ਜਾਣੇ ਗਏ ਨੇ
जिला कपूरथले के प्रसिद्ध पिंडा के खिडारी अगली रेड मैदान के पैंती हुई उधर अज साढ़े बाऊ तंजू जी काका तंजू सरनप्रीत तंजू जगरूप मनीला मनिंदर होर अमृत सुर सिंह की धरती का अमृत ते दूजे पासे जीता जीता पॉइंट अमृत एक अमृत की बूंद ही काफी अग बुझा बन ली अज ते दिने गल हुई सी इको सिर ही काफी हुंदा है कौम जगावन नू पंज सिरां दे बदले एक दस्तार पंजाबी है यार पंजाबी है मेरा प्यार पंजाबी है जुल्म नू कटन वाली एक तलवार पंजाबी एक तलवार पंजाबी और सामने दुल्ला गलाली प्रिय है दुल्ला एक कहंदे मक्खन मक्खी दे मामे दा पोता है तां ही आना मक्खी क्या बात है मामे दा पोता है कहंदे महान कबड्डी खिडारी दे गलाली प्रिय दुल्ले दियां भी आने वाले समय दे विच गल्लां होणगियां ला तकड़ा जफा अपनी टीम दे लई पाउण दा वादा करदा होया गलालीपुर दा दुल्ला अगले मैच दियां टीमां सुरखपुर वर्सेज दूजे पासे करियाला करियाला सुरखपुर ते करियाले दा अगला मैच है मक्खन मक्खी जगमोहन सिंह बापिया ने नां रख्या पर कबड्डी दी दुनिया दे विच मक्खन मक्खी दे नां दे नाल प्रसिद्धि मिल गई है प्रसिद्धि मिली है मक्खन मक्खी नूं ते बेशक चमकया कित्थों जदों पहली 2014 दी लीग होई सोनी सिक्स ते पीटीसी दे नाल ਇਹ ਕਹਿੰਦੇ ਕੈਲੀਫੋਰਨੀਆ ਈਗਲ ਦਾ ਬਾਜ ਬਣ ਕੇ ਉੱਡਿਆ ਖੇਡ ਗਰਾਊਂਡਾਂ ਦੇ ਵਿੱਚ ਫਿਰ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਗਿਆ ਮੱਖਣ ਮੱਖੀ ਵਾਲਾ ਲਓ ਅਗਲੀ ਰੇਡ ਗੁਰਿੰਦਰ ਧਾਲੀਵਾਲ ਬੇਟ ਵਾਲਾ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ 60ਵੇਂ ਸਰੀਰ ਦਾ ਮਾਲਕ ਇਸ ਨੌਜਵਾਨ ਦੇ ਵਿੱਚ ਚਰਚੇ ਹੈ ਖੇਡ ਕਬੱਡੀ ਦੇ ਲਈ ਮੀਰੀ ਪੀਰ ਦੀ ਖੇਡ ਕਲੱਬ ਲਈ ਤਕੜਾ ਖੇਡਿਆ ਵੱਧ ਕੇ ਲਾਉਂਦਾ ਹੋਇਆ ਹੱਥ ਬੜੇ ਆਤਮ ਵਿਸ਼ਵਾਸ ਦੇ ਨਾਲ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਇਹ ਹੈ ਗੁਰਿੰਦਰ ਧਾਲੀਵਾਲ ਦਾ ਰੁਪਿੰਦਰ ਮੈਚ ਐਨ ਪੂਰਾ ਫਸ ਗਿਆ ਦੋਨੋਂ ਟੀਮਾਂ ਦੇ ਵਿੱਚ बड़ा चोटी का मैच खेडा जा रहा है जित हार ते पता लगना भी कौन जितया जी सिरे का मैच इसलिए खेड मैदान कबड्डी शहीद पिंड वाले दुल्ले दी ते मुकाबला फरियाद अली दे नाल शकरपुरी फरियाद है शकर और जो भी रेफरी का फैसला होगा वो अटल होगा हैलो गगनजीत जज कनेडा जो कि लखविंदर सिंह जज का भतीजा ਉਹਨਾਂ ਵੱਲੋਂ 100 ਰੁਪਇਆ ਮੱਖਣ ਮੱਖੀ ਦੀ ਖੇਡ ਤੋਂ ਖੁਸ਼ ਹੋ ਕੇ ਭੇਜਿਆ ਜਾਂਦਾ ਵਾਹ ਜੀ ਬਹੁਤ ਧੰਨਵਾਦ ਔਰ ਇਸੇ ਤਰ੍ਹਾਂ ਹੀ ਰਾਜਵਿੰਦਰ ਸਿੰਘ ਜੀ ਪੰਡੋਰੀ ਉਹ ਵੀ ਇਸ ਖੇਡ ਕਬੱਡੀ ਦੀ ਝੋਲੀ ਦੇ ਵਿੱਚ ਵੱਡਾ ਮਾਣ ਪਾਉਂਦੇ ਆ ਬਹੁਤ ਧੰਨਵਾਦ ਖੀਰਾ ਵਾਲੀ ਆ ਗੱਗੀ ਆਪਣੀ ਟੀਮ ਦੇ ਲਈ ਨੰਬਰ ਲੈ ਗਿਆ ਔਰ ਅਗਲੀ ਰੇਡ ਮੁਹਾਵੇ ਵਾਲਾ ਤਾਬਾ ਮੇਰੇ ਵੀਰੋ ਪਾਉਣ ਦੇ ਲਈ ਵਾਧਾ ਹੋਇਆ ਮੁਹਾਵੇ ਵਾਲਾ ਤਾਬਾ ਸਾਬੀ ਰੋਕ ਉਹਨਾਂ ਦਾ ਬਲਵਿੰਦਰ ਜੀ ਉਹਨਾਂ ਦਾ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ लो इधरले पासे फिर मुकाबला कहंदे हो चुका है ताबे दी पई हुई रेड सुनियारा तूका दा सुनियारा ते चित्तर सिंह जी दारेवाल साबी दारेवाल ते निक्के जैनपुरीए वल्लों खीरां वाली गग्गी दे लई 500 रुपए दे सन्मान जिहड़े पुज्जे आ विशेष तौर ते धन्नवाद करदे आ बचित्तर दारेवाल साबी जी उहनां दा और सारे वीरां दा जोते नूं अज बुलट मोटरसाइकिल भी देना है मेजर कहंदा इहनां भरावां वल्लों बुलट मोटरसाइकिल भी दिते जाणगे साबी होरां वल्लों बचित्तर होरां वल्लों इन्हां दी सारे दोस्तां वल्लों बहुत बहुत धन्नवाद लओ सामने गुरिंदर धालीवाल दा फिर कबड्डी पा रहा नौजवान दुनिया दे मन्ने परमन्ने खिडारी यूसुफपुर दारेवाल दी धरती ते पुज्जे ने एक पासे गिंदर भूरिया वाला ते उधरले पासे टब्बर टच कल्ले नूं कल्ले दी खेड कबड्डी हाफ टाइम एकर सिंह जी भज के आयो भी किन्ने किन्ने स्कोर ने इधरले पासे आके दस्सियो ਆਪਾਂ ਸਾਰੀ ਸੰਗਤ ਨੂੰ ਦੱਸਣਾ ਮੇਜਰ ਸਿੰਘ ਮਰੋਕ ਸਾਡੇ ਵੀਰ ਨੇ ਬੜੇ ਸਤਿਕਾਰਯੋਗ ਨੇ ਵੱਡੀਆਂ ਜ਼ਿੰਮੇਵਾਰੀਆਂ ਅੱਜ ਨਿੱਪੇ ਨਲ ਮਾਨਕਾ ਵਾਲੇ ਦੇ ਲਈ ਵੱਡੇ ਮਾਨ ਸਨਮਾਨ ਹੋਣਗੇ ਲਓ ਵੀ ਦਰਸ਼ਕ ਵੀਰੋ ਰਾਇਲ ਕਿੰਗ USA ਦੇ ਨੰਬਰ ਨੇ 16 ਔਰ ਰੇਡਮਾ ਦੇ ਨੰਬਰ ਵੀ 16 ਨੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਪਰ ਕਬੱਡੀ ਦੇ ਵਿੱਚ ਕਹਿੰਦੇ ਪਹਿਲਾ ਪੁਆਇੰਟ ਡੇਢ ਵਾਲਾ ਹੁੰਦਾ ਹੈ ਇਸ ਕਰਕੇ ਅੱਧਾ ਨੰਬਰ ਜਿਹੜਾ ਹੈ ਉਹ ਰੇੜਮਾ ਦੀ ਟੀਮ ਦਾ ਵੱਧ ਹੈ 16 ਤੇ 16.5 ਨੰਬਰ ਦਾ ਜਿਹੜਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਹੈਲੋ ਬੈਸਟ ਰੇਡਰ ਤੇ ਬੈਸਟ ਜਾਫੀ ਕੱਢੇ ਜਾਣਗੇ ਅੱਜ ਇਸ ਕਬੱਡੀ ਕੱਪ ਦੇ ਵਿੱਚ ਬੈਸਟ ਰੇਡਰ 21,000 ਰੁਪਇਆ ਝੋਲੀ ਪਾਇਆ ਜਾਵੇਗਾ ਗੁਰਸ਼ਿੰਦਰ ਸਿੰਘ ਜੀ ਗਿੱਲ USA ਔਰ ਇਸੇ ਤਰ੍ਹਾਂ ਹੀ ਬੈਸਟ ਜਾਫੀ 21,000 ਰੁਪਇਆ ਜੋ ਕਿ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਤਕੀਆ ਉਹਨਾਂ ਦਾ ਪੋਤਰਾ ਨਵਜੀਤ ਸਿੰਘ ਕਮਲਜੀਤ ਸਿੰਘ USA ਜੋ ਕਿ ਸਨਰਾਈਜ਼ ਕਲੈਕਸ਼ਨ ਲੋਹੀਆਂ ਬਹੁਤ ਮਸ਼ਹੂਰ ਅੱਛਾ ਕਾਰੋਬਾਰ ਹੈ ਸੋ ਉਹਨਾਂ ਦੇ ਵੱਲੋਂ ਇਹ ਬੈਸਟ ਰੇਡਰ ਅਗਲੇ ਸਾਲ ਝੋਲੀ ਦੇ ਵਿੱਚ ਸਾਬੀ ਮਰੋਕ ਦਾਰੇਵਾਲ ਤੇ ਨਾਲ ਮੇਜਰ ਸਿੰਘ ਜੀ ਮਰੋਕ ਦਾਰੇਵਾਲ
मास्टर गुरपाल सिंह जी तुहाडे लई मुबारकबाद। अगले साल तुहानूं इसे ही विसाखी दे टूरनामेंट दे स्पलेंडर प्लस मोटरसाइकिल नाल सम्मानित किया जाऊगा। इन्हां वीरां वल्लों ताड़ियां जोरदार मार मेजर सिंह जी मरोग साहब दा ते साबी मरोग दारेवाल इन्हां वीरां वल्लों मेरे वीरो मोटरसाइकिल जिहड़ा है ओह स्पलेंडर दित्ता जाणा है। विशेष तौर ते धन्नवाद करदे हां पंजाब पुलिस दे वड्डे ऑफिसर साहिबान वह भी साढ़े दरम्यान पुजन जा रहे हैं। उन्हों का भी असं धन्यवाद करा जानकारी मास्टर गुरपाल सिंह जी उन्हें देखिए कि शख्सियत अज साढ़े कबड्डी कप के आई है। बहुत बहुत धन्यवाद। खीरा वाली गगी अगली कबड्डी पाने के लिए वाधा होया है। साइडा चेंज हो चुकी ने खीरा वाल का गगी दुला दलालीपुरी आओ। हाँ जी रुपिंदर जी हाथ कित्थे पाउणा है थाना लोहिया तो एस एच ओ साहब आई शाहकोट तो डी एस पी साहब और उन्होंने नाल एस एच ओ साहब थाना लोहिया तो उन्होंने कर्मचारी साहबान अज इस विसाखी पुरब के उत्ते पहुंचे है। सो उसका करम सिंह जी तंजू समुची ग्राम पंचायत समुची स्पोर्ट्स क्लब उन्होंने विशेष तौर के उत्ते जिया आखती है आओ चलीए खेड मैदान के वल लो सामने सोनी पंडाल दोनों वाला सुखे पंडाल दियां गल्लां होईयां राजे दियां राणे दियां जसे दियां यह पंडाल दोना देबे पंडाल का पेंडू इस समय ला तकड़ा जफा पॉइंट का वादा करता होया हाफ समय तो बाद तकड़ी शुरुआत हुई है। गुरिंदर धालीवाल का अगली कबड्डी पाउण दे लई फिर नौजवान तैयार वरत्यार सुरखपुर वर्सज करियाला जल्दी दे नाल ही ग्राउंड उधर जावड़ो जी उस सामने वीर तुहानूं वेट कर रहे हैं साबी जी मित्र तुहाडे उड़ीक कर रहे हैं। सुरखपुर के करियाले दीआं टीमां नूं साडी वार वार बेनती है भी ग्राउंड दे विच जल्दी दे नाल ही आ जाण। सुरखपुर ते करियाले दा मैच खेडिया जाणा है। लाओ सामने गुरिंदर धालीवाल वेट दा बाना धालीवाल दा और उसे पिंड दा कहिंदे मानक उसे पिंड दा देबा मशहूर होया है उसे पिंड दा मक्खण धालीवाल जिहड़ा कपूरथले दे विच इस साल कबड्डी कप होया है। मेरे वीरो अमरजीत बाहू फिरक दी याद दे विच उहदे लई भी अगले साल दे सद्दे होणगे मक्खण धालीवाल उहनां वल्लों पर सामने मक्खण कबड्डी मारे कमल टिप्पा मक्खण मक्खी कमल टिब्बा कमल टिब्बे पॉइंट का वादा करता हुआ दुनिया का मनिया परमनिया धावी जौने बलीने होर की टीम वालों खेड है। कमलजीत नीटू की यंग कबड्डी क्लब लिए नौजवान और अगली रेड पाने के वास्ते फिर रॉयल किंग यूएसए इस समय अगे वाल बढ़िया हुआ पिछले साल की पंजाब की विनर टीम है नॉर्थ इंडिया की जरा चेहरा घुमायो है मेरे सज्जे हाथ बैठा कबीर वह आपके हिसाब न बॉडी लैंग्वेज के हिसाब न पता की कह रहा भाई है ना। सरदार लखवीर सिंह जी डिप्टी सुबनडा पंजाब पुलिस शाहकोट तो सरदार दलबीर सिंह जी एस एच ओ साहब शाहकोट जो कि ये दोनों शख्सियत पहला बोलिया गया भी जो रैफरी का फैसला होगा वो टल होगा प्लीज। सो पतवंत सज्जना के वलों बहुत बहुत जी आया विशेष तौर के उत्ते धन्यवाद है। तो आओ आप खेड मैदान के वल चलीए जिथे रुपिंदर जी होनी जिथे सुखपाल जी होनी साढ़े बहुत ही पंजाबी मां बोली की सेवा कर रहे हैं। साढ़े हरमेल सिंह जी चंजू प्रधान साहब कहते भी रैफरी का फैसला जरा वो अंतम फैसला होगा सारे खिडारियों का सम्मान करेंगे। लो खीरा वाली गग्गी कबड्डी पा रहे छोटे बड़े दुले देने चर्चे जहान में खीरा वाले गग्गी पहाड़ लोग आखते ठल जही पा दिता शूक दे दरियावा ताई मूठिया च बंद कित कर लेना गोपी सानू भै जहा आता कहते बह दिया हवावान ताई राजले हेड़ी पुत जिन्होंने दलेर जमे शीश चुका मैं रब जी मावा ताई खीरा वाली आ गगी गगी तेरी उम्र किन्नी आप सारी संगत नूं दसना है 29 साल की उम्र है खीरा वाली गगी दी 29 साल की उम्र है ते 20 साल की उम्र दे विच पहली बार कनेडा खेडिया 2010 दे विच ए नौजवान खीरा वाली आ गगी छोटी उम्र का वड्डा खिडारी है। अज फतेह सिंह नूं पुछो भी थोड़े वाला किवें एवें ही है वह कहूगा नहीं मेरे पुत ने मेरा माण जिहड़ा पूरी दुनिया दे विच कर दिता है। फतेह सिंह पड्डा नूं माण है अपने पुत दी खेड ते गुरिंदर धालीवाल दा अगली कबड्डी पाउण दे लई खेड मैदान दे विच नौजवान वाधा होया है। जे छाती विच जोर होवे दुनिया तां सलामा करदी है गुंदवा जिहा बदन होवे जिहनूं वेख के लोर जी चढ़दी है हरजीत बराड़ दे वांग रेड होवे तां दुनिया रेड ते मरदी है। फतोवाल सोनू चढ़ाई होवे विच मैदानां दे ता दुनिया पानी भरती है दुनिया पानी भरती आओ सामने देखना भी गुरिंदर दी रेड ते गिंदर भूरिया वाला मुकाबला करता हुआ ते नंबर रेडर दे इक शौक कबड्डी दा दूजा भंगड़े नाल यराना गल छिड़े महफलां दी ता दिल हो जांदा मस्ताना सदा चेते रखिए जी सजणों चंगा माड़ा वेला पक्की यारी यारां दी
रुपिंदर जलाल ते राजा खेला पक्की यारी यारां दी रुपिंदर जलाल ते राजा खेला आओ सामने हेलो कपट्टी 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 मक्खन मक्खी मक्खन मक्खी दे लई ताड़ी मार दो कवारी जोरदार दर्शक वीर ओ भाई साडी क्लब दे जिम्मेवार सज्जन प्लीज हेलो कैशियर हो पासे भाई हो जो हुण कानून सारिआं वास्ते इक्को जिहा ही आ आपां ते हुण शासन बणा के रखणा शौक बड़ा सी रुपिंदर खेडण दा खीरां वाली गग्गी नूं शौक बड़ा सी कहिंदे खेडण दा हैप्पी चोले वर्गे खिडारियां नूं लैके गग्गी कहिंदे पिंडां दी कबड्डी खेडण चला जांदा सी मीरी पीरी कबड्डी क्लब की टीम दे विचों उधर साढ़े सरपंच करम सिंह जी धंजू मैंबर ब्लाक समिति प्रधान हरमेल सिंह जी धंजू सरप्रस्त रूड़ सिंह जी महरोक मरोक खजानची हरविंदर सिंह जी जज सीनियर मीत प्रधान बलजिंदर सिंह जी मरोक सैकटरी गुरदीप सिंह जी चंदी बलवीर सिंह जी बाबा लखविंदर सिंह जी थिंद सरबजीत साहब जी दारेवाल गुरप्रीत गोपी धंजू संदीप सिंह मेजर सिंह बाऊ तंजू काला तंजू शरणप्रीत तंजू जगरूप मनीला ते मनिंदर होरां दा धन्नवाद है जिन्हां ने बड़े उदम कीते ने पिंदर रेड़वां वाले दा स्पलेंडर मोटरसाइकिल दे नाल गुरप्रीत तंजू गोरे तंजू वालों सन्मान होना है दादा सोहण सिंह दे पोतरे वालों जोटा महमद वाल दा बुलेट मोटरसाइकिल दे नाल और गोरे तंजू दा 31,000 दे नाल परमजीत सिंह टिक्का यूके मलकीत सिंह दे पोतरा अमृतपाल सिंह मैरोक बलदेव सिंह पटवारी दे पुत्र यूके वालों वालों होना है अमन मरोक पुलसिया गुरप्रीत तंजू वालों गेला जानिया सरपंच का भी विशेष तौर पर मान सम्मान ते सोटी मेरी बेनती है अगले मैच के लिए सुरखपुर वर्स करियाला करियाला कलसी जी उन्होंने बेनती है जद सुरखपुरी अपनी टीम लैके ग्राउंड आवे अगले मैच के लिए जल्दी के नाल ही टीम ग्राउंड आ जा सुरखपुर ते करियाला बड़ा बड़ा मैच खेडा जाना वह भी ये मैच बड़ा खेडा जा रहा है वड्डे खिडारी खेड रहे हैं दुनिया के वख-वख मुल्कां दे विच जाके अपनी खेड का लोहा मनवाण वाले खिडारी शहीद भगत सिंह की फोटो अपने डौले ते खणवाई है दुनिया के महान कबड्डी खिडारी ने यह माझे की धरती का कहते जगमोहन सिंह संधु मखण मक्खी की पही रेड़ ते दूसरे पासे आपां वेखदे वी जीता तलवंडी चौधरियां वाला मन्या पर मन्या जाफी समय लाजफा अपनी टीम के लिए पॉइंट का वाधा करता होया खीरां वाली गग्गी आ गया रेड़ पाउण दे वास्ते 2011 दे विच दूजा वर्ल्ड कप खेडिया 12 दे विच कहिंदे तीजा वर्ल्ड कप खेडिया दो वर्ल्ड कपां दे विच लगातार प्रीत ट्रैक्टर जिते एक ट्रैक्टर पिंड पद्धर की कबड्डी दे और सामने दुल्ला गलाली प्रिया खीरां वाली आ गग्गी आ गया कबड्डी दा हमर जदों इह दुबई दे विच खेडिया ते उत्थे इहनूं नां दित्ता गया भी इह हमर है इह 4x4 है इह रुकदा नहीं इह कहिंदे गारे दे विचों भी निकल जांदा क्यों नहीं वीर जी सही गल है सही ना दिता ना यह खीरां वाली आ हमर है साड़ी खेड कबड्डी दा और यह हमर 3 है एक 1 होंदा है एक 2 होंदा है यह हमर 3 है मेरे वीरो आओ सामने जोते ने मथा टेक दिता है योधे ने मथा टेक दिता है बिट्टू पुर हीरा ने मथा टेक दिता है बिल्ले ने मथा टेक दिता राणे ने मथा टेक दिता है और दुनिया के महान कबड्डी खिडारियों ने कहिंदे अगली गल इस मैच दे विच करनी है दताल वाले घोड़े ने कहने मथा टेक के धरती मां नूं नमस्कार की है लै भी जोत्या इत्थे ही खड़ा हथ खड़ा कर दे नौजवान फतेह सांझी कर दे आ खिडारी नूं बुलेट दिता जाना एक बार ताड़ियां जोरदार मार दे मेहमान वाली आ जोता ते नंबर रेडर के हिस्से जा जुड़िया नंबर इस वेले धावी ने अपनी टीम के लिए जोड़िया है मेरी बेनती जसविंदर कलसी जी उन्होंने अगले मैच दीआं टीमां नूं जल्दी दे नाल ग्राउंड दे विच ले आउण जसविंदर कलसी जी अपनी टीम नूं लैके ग्राउंड दे विच आ जाण दुआबा वारीअर सुरखपुर दी टीम ग्राउंड दे विच पहुंच चुकी है ताबा अगली रेड़ पाउण दे वास्ते फिर अगे वल वधदा होया कि उच्चे लम्मे सोहणे मुंडे रंगले पंजाब दे गलां विच कैंठे फुल लगदे गुलाब दे उच्चे लम्मे सोहणे गभरू देश पंजाब दे पुज्जे होए ने कल रुपिंदर जिलियां वाले बाग दा 100 साला मनाया गया ते मैं उस धरती तो आया जिहदा बदला कहिंदे ओ सूरमे ने लिया शहीद ऊधम सिंह सुनामी दी धरती कि ऊधम सिंह कसमां खावे बैरी नूं मारूंगा गोरियां दे दल्ले चुक चुक लंडन विच वाड़ूंगा इक्कियां दे कत्ती पा के भाजी उतारूंगा साडे नाल मत्था लाया महंगे मुल पैणा है बदला मैं अमृतसर दा लंडन तो लैणा है लंडन तो लैणा है शहीद ऊधम सिंह ने कहिंदे बदला लिया जिलियां वाले बाग दा और सामने
फिर आ गया कबड्डी का हमर, कबड्डी का हमर वन ऑफ द बेस्ट। कीरा मारिया गग्गी यह छेती नहीं रुकता, और दूजे पासे कहते गिंदर पर आओ जाता खीरा मारिया। फतेह सिंह सरपंच का मुंडा अपनी टीम के लिए तारियां वजियां है, भी मुंडे ने रूह खुश कर दी है, धन धन करवा दी है कि करता कहर चोपरा ने जो फौज किले ढाउंदी, गल राजे खेले दी सिद्धी धू कालजे पाउंदी, गल राजे खेले दी सिद्धी धू कालजे पाउंदी। साबी जम्मू गिदड़पिंडी तो सेवक सिंह नंबरदार जी बुरजां तो, बिल्ला जोशन आड़तिया जलंधर तो, ते हीरो जम्मू गिदड़पिंडी तो सारे साडे प्यारे वीर विशेष मान ते सरकार जिहड़ा ए स्पोर्ट्स क्लब नूं भेजदे आ। शाम 84 वाला फौजी भी आ गया, अवतार बजवा भी आ गया, यादा सुरखपुरिया भी आ गया, अगले मैच के लिए गल्लां होणगीआं। इधर जोबन आउणा दीआं पर भीरा गुरिंदर धालीवाल वेट पेंड है, इस नौजवान का अपनी टीम के लिए पाण का वादा करता हो गुरिंदर धालीवाल का, सलीम कौकियां का, जग्गा कोटे का, सारे स्टार ने साडी खेड कबड्डी दे। कोई सुपर स्टार है, कोई सुपर डुपर स्टार है मेरे वीरो, वखो वखरे रुतबे ने इन्हां खिडारियों के। सतपाल खंडियाल जी हमेशा गल करते अपने मैगजीन के जरिए, सॉरी वखो वखरिया अखबारों के जरिए, वखो वखरिया कंट्रीज के विच हुंदी गल इन्हां खिडारियों की, इन्हां प्लेयरां की। पर अज जोते महमदवाल नूं कहिंदे बुलेट मोटरसाइकिल दिता जा रहा है, और कबड्डी खेड मैदान के नौजवान रॉयल किंग यूएसए की टीम वालों पै चुकी है चार। आओ फिर तोता तोता वाह तोता तोता उधरले पासे जफा ला गया, कहते साने वाली ये तोते ने बलविंदर फेटे नूं जफे लाए है। कई यारी जदों छोटे होंदे ते उदों एवें ही कही जाणा मिठू तोते चूरी खानी है ना, उहने खानी ना करनी, ए ओ तोता नहीं, ए कबड्डी वाला तोता, ए कबड्डी दा तोता। लो अगली रेड फिर मैदान दे विच तुल्ला पा रहे है, उधरले पासे फरियाद है, कमल है जीता है, मुकाबला सुनियारे दे नाल होया है, रुपिंदर इक जानी सुनियारा है, मुहम्मद रमजान पाकिस्तान की धरती का बड़ा बड़ा जाफी है इस खेड कबड्डी का। जो 2014 के वर्ल्ड कबड्डी लीग के लाहौर लायन की टीम खेडी तो उस खिडारी के लाए जफ्फियां की गल हुई, यादें सुरखपुर के जफ्फियां की गल हुई, और मखण मखी दियां पाईआं रेडां की गल हुई। यह खिडारी उस समय दुनिया के सुपर डुपर बने। लो गुगू दी पही रेड मैदान बलेर खानपुर वाला है, एक पासे आपां वेखदे वी लगे हुए तकड़ा जफ है, जाफी कोशिश करता होया बन्निआ होया इस समय गुगू दी पही रेड बलेर खानपुरिए दी के फस गई जान शिकंजे अंदर ज्यों बेलन विच गन्ना। पर दूजे पासे गलालीपुरिए दुल्ले दा जफा जिहनूं वधिया लगे एक वारी ताड़ियां जोरदार मार दिओ, ऐन संगत खुश है। ओ चवारे वालिओ तुहानूं वधिया लगे तां तुसीं वी ताड़ियां जोरदार मार के दस्सो, कहिंदे वी तुहानूं वधिया लगे ताड़ी मार दो जिहड़े मेरे भरा। बलविंदर सिंह जी साबी जी एक बेनती, अगले साल तो आपां इह गल नोट करनी है वी आपां इक पाणी वाली टंकी ग्राउंड दे लागे जरूर खड़ाया करनी है, पहला छिड़का होया करूगा, दो मैचों तो बाद फिर छिड़का होया करूगा ताकि जी धूड़ उड़ती है संगत से पैंती है, सो ये ना प्रॉब्लम आवे अपन अगे तो। सो बड़ी मेहरबानी होगी सारे कमेटी का, असं विशेष तौर पर धन्यवाद करते हैं क्योंकि साडा फर्ज है, असं इस नगर के नाल जुड़े हुए हैं। सो हैलो ओ बई लाइव लाइव टैलीकास्ट वाले हो ਬਈ ਕੈਮਰਾ ਸਾਹਮਣੇ ਕੋਠੀਆਂ ਵੱਲ ਨੂੰ ਇੱਕ ਮਾਜਰਾ ਦੇ ਲਾ, ਟੈਂਕੀ ਤੇ ਵੀ ਕੈਮਰਾ ਮਾਰ ਦਿਓ ਜੀ ਮਾਸਟਰ ਜੀ, ਟੈਂਕੀ ਤੇ ਵੀ ਬਈ ਦਰਸ਼ਕ ਵੀਰੋ ਵੱਲ ਨੂੰ ਵੀ ਘੁਮਾ ਦੇ, ਟੈਂਕੀ ਦਰਸ਼ਕ ਵੀਰੋ ਤੁਹਾਡੇ ਲਈ ਇੱਕ ਖੁਸ਼ੀ ਵਾਲੀ ਗੱਲ ਆ ਵੀ ਅਗਲੇ ਸਾਲ ਜਦੋਂ ਵੀ ਤਾਰੇਵਾਲ ਟੂਰਨਾਮੈਂਟ ਅਗਲੇ ਸਾਲ ਦਾ ਹੋਵੇਗਾ ਉਹ ਪੱਕੇ ਸਟੇਡੀਅਮ ਦੇ ਵਿੱਚ ਹੋਵੇਗਾ, ਅਗਲੇ ਸਾਲ ਨੂੰ ਸਟੇਡੀਅਮ ਵੀ ਬਣ ਜਾਵੇਗਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਕੀ ਬਾਤ ਹੈ मैनूं चौथा साल है इस पिंड दे विच आउंदे नूं, और वाहिगुरु इसे तरह कृपा रखे इस नगर ते भी पिंड दे विच एका बहुत आ। पहला गुरी ने भी वीर ने अपने गीत दे विच गल कीती कि एका इसे तरह सच्चे पातशाह मेहर रखे भी बरकरार रहे, आने वाले जिहड़े साडे वीर ने उहनां दे विच वी एका रहे, यंग जनरेशन दे विच वी एका रहे। सो यह बड़े वड्डी गल हुंदी आ पिंडां दे विच एका है। सो अज दे नगर दे विच जिहड़ा वड्डा एका है खीरा वालिया गग्गी डीएसपी साहब, तीन ट्रैक्टरां दा जेतू है मुंडा, दो नवे नकोर जितया वर्ल्ड कप दे विचों प्रीत, ते एक मॉडिफाई फोर्ड ट्रैक्टर दा जेतू रहा,
ਇਹ ਖੀਰਾਂ ਵਾਲੀਆਂ ਗੱਗੀ ਹੈ, ਇਹ ਕਬੱਡੀ ਦਾ ਵੱਡਾ ਮੱਲ ਹੈ, ਇਹਨੂੰ ਹਮਰ ਵੀ ਕਹਿੰਦੇ ਹੈ, ਇਹਦੇ ਵਿੱਚ ਜਾਨ ਬੜੀ ਹੈ, ਇਹ 4x4 ਹੈ। ਔਰ ਸਾਹਮਣੇ ਵੇਖਦਾ ਵੀ ਕਬੱਡੀ ਨੌਜਵਾਨ ਦੁੱਲਾ ਸ਼ਹੀਦਾਂ ਵਾਲਾ, ਦੁੱਲਾ ਸ਼ਹੀਦਾਂ ਵਾਲਾ ਦੇ ਨਾਲ ਹੀ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਾ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸੋ। ਬੀਤੀ ਥੋੜਾ ਤੁਸੀਂ ਇੱਥੋਂ ਸਾਈਡ ਦੇ ਦਿਓ, ਪਿੱਛੇ ਕੈਮਰਾ ਲੱਗਿਆ ਹੋਇਆ ਲਾਈਵ ਕਬੱਡੀ ਦਾ ਵੱਡਾ ਮੈਚ ਖੇਡਿਆ ਗਿਆ। ਸੋ ਪਲੀਜ਼ ਜਿਹੜੀ ਸੰਗਤ ਲਾਈਵ ਕਬੱਡੀ ਦੇ ਜ਼ਰੀਏ ਵੇਖਦੀ ਹੈ ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਸੋ ਬੇਨਤੀ ਹੈ ਜੀ, ਮੇਜਰ ਸਿੰਘ ਜੁਣੀ ਕਾਪੀ ਲੈ ਕੇ ਆ ਗਿਆ, ਕਹਿੰਦੇ ਨੰਬਰ ਰੇੜਮਾਂ ਦੇ 29 33 33 ਨੰਬਰ ਹੈ ਜੀ, ਰਾਇਲ ਕਿੰਗ USA ਦੇ। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਹੈਲੋ ਰਵਿੰਦਰ ਜੀ ਜੀ, 5 ਮਿੰਟ ਵਾਸਤੇ ਮਾਈਕ ਇਧਰ, ਕਿਉਂਕਿ ਜਿਹੜੇ ਸਾਡੇ ਵੀਰ NRE ਵਿਦੇਸ਼ਾਂ ਵਿੱਚ ਬੈਠੇ ਆ, ਦੱਸ ਲਓ ਜੀ, ਉਹ ਲਾਈਵ ਟੈਲੀਕਾਸਟ ਦੇ ਜ਼ਰੀਏ ਤੱਕ ਰਿਹਾ ਇਸ ਵਿਸਾਖੀ ਮੇਲੇ ਨੂੰ, ਔਰ ਉਹਨਾਂ ਦਾ ਵੱਡਾ ਸਹਿਯੋਗ ਆ, ਔਰ ਉਹਨਾਂ ਦਾ ਨਾਮ ਅਨਾਊਂਸ ਕਰਨਾ ਵੀ ਆਪਣੀ ਮੁੱਢਲਾ ਫਰਜ਼ ਬਣਦਾ। ਸੁਰਿੰਦਰ ਸਿੰਘ ਜੀ UK, ਪਵਨਦੀਪ ਸਿੰਘ ਕੈਨੇਡਾ, ਗੁਰਜਿੰਦਰ ਸਿੰਘ USA, ਰਾਜਾ UK, ਸੰਦੀਪ ਸਿੰਘ UK, ਕੇਵਲ ਸਿੰਘ ਜਰਮਨ, ਰਘਬੀਰ ਸਿੰਘ ਮਨੀਲਾ ਅਤੇ ਬਬਲਦੀਪ ਸਿੰਘ USA, ਚੰਨੀ UK, ਨਵਜੋਤ ਸਿੰਘ ਜੀ ਮਹਿਰੋਗ UK, ਅਮਨਦੀਪ ਸਿੰਘ ਮਹਿਰੋਗ, ਜੋਬਨਜੀਤ ਸਿੰਘ ਕੈਨੇਡਾ, ਅਮਰੀਕ ਸਿੰਘ UK, ਮਲਕੀਤ ਸਿੰਘ ਮਹਿਰੋਗ UK, ਗਗਨਦੀਪ ਸਿੰਘ ਆਸਟ੍ਰੇਲੀਆ, ਬਲਵਿੰਦਰ ਸਿੰਘ UK, ਗਗਨਦੀਪ ਸਿੰਘ ਜੱਜ ਕੈਨੇਡਾ, ਅਮਰਪਾਲ USA, ਕਮਲ ਜਾਲਪ ਮਨੀਲਾ, ਮਨਜੀਤ ਸਿੰਘ ਜਰਮਨ, ਲਵਪ੍ਰੀਤ ਸਿੰਘ ਮਹਿਰੋਗ UK, ਅਮਿਤਪਾਲ ਸਿੰਘ ਜਰਮਨੀ, ਸਤਿੰਦਰਪਾਲ ਸਿੰਘ USA, ਤਰਲੋਕ ਸਿੰਘ ਜੀ ਮਹਿਰੋਗ UK, ਡਾਕਟਰ ਸਾਧੂ ਸਿੰਘ ਜੀ UK, ਹਰਵਿੰਦਰ ਸਿੰਘ UK, ਪਰਮਜੀਤ ਸਿੰਘ UK, ਸੁਖਵਿੰਦਰ ਸਿੰਘ ਮਨੀਲਾ, ਜਗਰੂਪ ਸਿੰਘ ਮਰਾਜਵਾਲਾ ਮਨੀਲਾ, ਜਸਪਾਲ ਸਿੰਘ ਜੀ ਮਹਿਰੋਗ UAE, ਪਵਨਦੀਪ ਸਿੰਘ USA, ਰਣਜੋਤ ਸਿੰਘ ਮਹਿਰੋਗ UK, ਬਲਵਿੰਦਰ ਸਿੰਘ UK, ਕੁਲਵੰਤ ਸਿੰਘ ਇਟਲੀ। ਲਾਈਨ ਅਪ ਹੋ ਜਾਣ ਜੀ ਦੋਨੋਂ ਟੀਮਾਂ, ਬੇਨਤੀ ਹੈ DSP ਸਾਹਿਬ ਨਾਲ ਉਹਨਾਂ ਦੇ SHO ਸਾਹਿਬ ਅਤੇ ਨਾਲ ਸਾਡੇ ਨਗਰ ਦੀਆਂ ਸਾਰੀਆਂ ਸ਼ਖਸੀਅਤਾਂ ਆ ਕੇ ਇਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦੇਣਗੇ। ਸੋ ਦੋਨੋਂ ਟੀਮਾਂ ਪਲੀਜ਼ ਲਾਈਨ ਅਪ ਹੋ ਜਾਣ ਜੀ, ਲਾਈਨ ਅਪ ਘਰਿਆਲਾ ਅਤੇ ਦੁਆਬਾ ਵਾਰੀਅਰ ਸੁਰਖਪੁਰ, ਦੋਨੋਂ ਟੀਮਾਂ ਲਾਈਨ ਅਪ ਹੋ ਜਾਣ। ਪ੍ਰਧਾਨ ਹਰਮੇਲ ਸਿੰਘ ਜੀ ਧੰਜੂ, ਸਰਪੰਚ ਕਰਮ ਸਿੰਘ ਜੀ ਧੰਜੂ ਅਤੇ ਸਰਪ੍ਰਸਤ ਰੂੜ ਸਿੰਘ ਜੀ ਮਹਿਰੋ, ਖਜ਼ਾਨ ਜੀ ਹਰਵਿੰਦਰ ਸਿੰਘ ਜੀ ਜੱਜ, ਮੀਤ ਪ੍ਰਧਾਨ, ਬਲਜਿੰਦਰ ਸਿੰਘ ਜੀ ਮਰੋਕ, ਸੈਕਟਰੀ ਗੁਰਦੀਪ ਸਿੰਘ ਚੰਦੀ ਜੀ, ਬਲਵੀਰ ਸਿੰਘ ਜੀ ਬਾਬਾ, ਲਖਵਿੰਦਰ ਸਿੰਧ ਜੀ, ਸਰਬਜੀਤ ਸਾਹਿਬੀ ਦਾਰੇਵਾਲ ਜੀ, ਗੁਰਪ੍ਰੀਤ ਧੰਜੂ ਜੀ, ਸੰਦੀਪ ਜੀ, ਮੇਜਰ ਜੀ, ਬਾਊ ਧੰਜੂ, ਕਾਕਾ ਧੰਜੂ, ਸਰਨਪ੍ਰੀਤ ਧੰਜੂ, ਜਗਰੂਪ ਮਨੀਲਾ, ਮਨਿੰਦਰ ਸਿੰਘ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਮਾਨਯੋਗ DSP ਸਾਹਿਬ ਨੂੰ ਅਤੇ ਆਈਆਂ ਹੋਈਆਂ ਮਾਨਯੋਗ ਸ਼ਖਸੀਅਤਾਂ ਨੂੰ ਲੈ ਕੇ ਖੇਡ ਗਰਾਊਂਡ ਦੇ ਵਿੱਚ ਆਉਣਗੇ। ਦੋਨੋਂ ਟੀਮਾਂ ਨੂੰ ਕੋਈ ਸਭ ਲਾਈਨਅਪ ਕਰ ਲਓ ਜੀ। ਦੁਆਬਾ ਵਾਰੀਅਰ ਸੁਰਖਪੁਰ ਅਤੇ ਘਰਿਆਲਾ ਦੇ ਦਰਮਿਆਨ ਇਹ ਜਿਹੜਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਅਤੇ ਮਾਨਯੋਗ DSP ਸਾਹਿਬ SHO ਸਾਹਿਬ ਸਾਡੇ ਦਰਮਿਆਨ ਨੇ, ਤੋ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਆਉਣਗੇ ਸਰਦਾਰ ਲਖਵੀਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ DSP ਸਾਹਿਬ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਪੰਜਾਬ ਪੁਲਿਸ ਦਾ ਸੀ ਉਚੇਚੇ ਤੌਰ 'ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦਾ ਬਹੁਤ ਹੀ ਵਧੀਆ ਮਾਹੌਲ ਬਣਾਇਆ ਹੋਇਆ, ਅਮਨ ਸ਼ਾਂਤੀ ਹੈ, ਖੇਡਾਂ ਹੋ ਰਹੀਆਂ ਨੇ, ਮੇਲੇ ਲੱਗਦੇ ਰਹਿਣਗੇ ਅਤੇ ਮੇਲੇ ਲੱਗ ਰਹੇ ਨੇ। ਅਤੇ ਮੈਂ ਪ੍ਰਧਾਨ ਜੀ ਸਰਦਾਰ ਹਰਮੇਲ ਸਿੰਘ ਜੀ ਧੰਜੂ, ਸਰਪੰਚ ਕਰਮ ਸਿੰਘ ਜੀ ਧੰਜੂ, ਸਰਪ੍ਰਸਤ ਰੂੜ ਸਿੰਘ ਜੀ ਮਾਰੋ, ਖਜ਼ਾਨ ਜੀ ਹਰਵਿੰਦਰ ਸਿੰਘ ਜੀ ਜੱਜ, ਬਲਜਿੰਦਰ ਸਿੰਘ ਜੀ ਮਾਰੋ, ਮੀਤ ਪ੍ਰਧਾਨ ਨੇ, ਸੈਕਟਰੀ ਗੁਰਪ੍ਰੀਤ ਗੁਰਦੀਪ ਸਿੰਘ ਜੀ ਚੰਦੀ ਨੇ, ਬਲਵੀਰ ਸਿੰਘ ਜੀ ਬਾਬਾ, ਲਖਵੀਰ ਸਿੰਘ ਜੀ ਥਿੰਧ, ਸਰਬਜੀਤ ਸਿੰਘ ਸਾਹਬੀ ਦਾਰੇਵਾਲ, ਗੁਰਪ੍ਰੀਤ ਸਿੰਘ ਗੋਪੀ ਧੰਜੂ, ਸੰਦੀਪ ਸਿੰਘ, ਮੇਜਰ ਸਿੰਘ, ਬਾਊ ਧੰਜੂ, ਕਾਕਾ ਧੰਜੂ, ਸਰਨਪ੍ਰੀਤ ਧੰਜੂ, ਜਗਰੂਪ ਮਨੀਲਾ, ਮਨਿੰਦਰ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਾਨਯੋਗ DSP ਸਾਹਿਬ ਦੁਆਬਾ ਵਾਰੀਅਰ ਸੁਰਖਪੁਰ ਦੀ ਟੀਮ ਦੇ ਖਿਡਾਰੀਆਂ ਦੇ ਨਾਲ ਰੂਬਰੂ ਹੁੰਦੇ ਹੋਏ ਉਹਨਾਂ ਦੇ ਨਾਲ ਸਾਡੇ SHO ਸਾਹਿਬ, ਸਾਡੇ ਪਿੰਡ ਦੀਆਂ ਦਾਰੇਵਾਲ, ਜੂਸਫਪੁਰ ਦੀਆਂ ਸਾਰੀਆਂ ਮਾਨ ਤੇ ਇਲਾਕੇ ਭਰ ਦੀਆਂ ਮਾਨ ਤੇ ਸਤਿਕਾਰਯੋਗ ਸਰਦਾਰ ਕਰਮ ਸਿੰਘ ਜੀ ਧੰਜੂ, ਸਰਪੰਚ ਸਾਹਿਬ ਅਤੇ ਮੈਂਬਰ ਬਲਾਕ ਸੰਮਤੀ, ਔਰ ਸਾਡੇ ਸਤਿਕਾਰਯੋਗ ਇਸ ਸਪੋਰਟਸ ਕਲੱਬ ਦੇ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ, ਮਾਣ ਮਤੇ ਸਾਡੇ ਪਿਆਰੇ ਵੀਰ, ਔਰ ਇਸ ਤਹਿਸੀਲ ਦੇ ਅੱਪਲ ਦਰਜੇ ਦੇ ਅਫਸਰ ਸਾਹਿਬਾਨ, ਜਿਨ੍ਹਾਂ ਦੇ ਵਿੱਚ ਸਰਦਾਰ ਲਖਵੀਰ ਸਿੰਘ ਜੀ, ਡੈਪਟੀ ਸੁਬਨਡਾ ਪੰਜਾਬ ਪੁਲੀਸ਼ਾ ਕੋਟ, ਅਤੇ ਸਰਦਾਰ ਦਲਬੀਰ ਸਿੰਘ ਜੀ SHO ਸਾਹਿਬ, ਪੰਜਾਬ ਦੀ ਜਵਾਨੀ ਦੇ ਸਿਰ ਦੇ ਉੱਤੇ ਪਿਆਰ ਭਰਿਆ ਹੱਥ ਰੱਖ ਰਿਹਾ, ਇਹਨਾਂ ਨੌਜਵਾਨਾਂ ਨੂੰ ਇੱਕ ਸੁਨੇਹਾ ਦੇ ਰਿਹਾ, ਇੱਕ ਮੈਸੇਜ ਦੇ ਰਿਹਾ ਵੀ ਹੁਣ ਹਰ ਹੀਰਿਓ ਮਾਂ ਖੇਡ ਕਬੱਡੀ
जिहड़ी कदे सोची पक्की दे रूप दे विच खेडी जांदी सी अज बड़ी तरक्की कर चुकी है। कोई समा सी इहदे नाल वाण शब्द सिर्फ लगा सी, अज इहदे नाल पासपोर्ट शब्द, एयरपोर्ट शब्द, टिकट, स्पोंसरशिप, वक्रे वक्रे देश, वक्रिया वक्रिया फ्लाइटा, सो ये गल्लां जिहड़ियां जुड़ चुकियां ने। सो मेरे वीरो, इस वास्ते इस कबड्डी नूं उच्चा चुकण वास्ते सो साढ़े गुरपाल जी और साढ़े सत्कारयोग हर्ष विशाल हर्ष जी जगबाणी तो जिन्हां ने जिन्हां की कलम जिन्हां की दवात चलेगी अज इस कबड्डी कप के वास्ते जल्दी फोटो खिंच लो जी। कल अखबार के लाउणी आपां पन्ना नंबर दो दे उते विशाल हर्ष जी, पन्ना नंबर तीन दे उते खेड संसार दे विच लाउणगे। मास्टर जी कीड़ी बाणी दे विच गल होगी जलंधर दे नाल केड़ा सांझे तौर ते तुहाडे इलाके दे विच चलदा है, भी जरूर दस दिओ भी दो नंबर पेज ते किहड़े ते गल होनी है। कमल दे पिता जी सरदार बलकार सिंह जी उगा कबड्डी दा खिडारी कमल, उन्होंने वालों 200 रुपये का वड्डा मान ते सत्कार। डीएसपी दे नाल, डीएसपी साहब दे नाल जान पहचान तो बाद एक ग्रुप फोटो। ये जिहड़ी ग्रुप फोटो आ जिस तरह जलाल जी तुसीं कहिंदे हुंदे भी घरां दे विच सोहणे अपने ड्रैंग रूम बने हुए आ, करोड़ करोड़ रुपया कोठियां दे उत्ते लाया होया, उन्हां ड्रैंग रूमां दे विच सजणियां इह फोटो शाम नूं आपां देखिया करना इन्हां तस्वीरां नूं और याद आया करनी आपां नूं कदे विसाखी दारेवाल दी, कदी खेड मेला किसे पिंड दा, कदी खेड मेला किसे शहर दा। सो ये हिस्ट्री लिखी जा रही है, ये कैच की जा रही है, कैमरा कैच कर रहा है इस हिस्ट्री नूं। सो माणवतियां शख्सियतां नूं बेनती करांगे इस तरह ही मंच दे उत्ते शोभित होवो। तंजू साहब डीएसपी साहब नूं पूरा मान सम्मान दे के स्टेज दे उत्ते लै के आओ और आपां इस खेड कबड्डी दे नाल जुड़ जाणा है। अज दा दूजा मैच, उस तों बाद फाइनल मैच होवेगा। ददार सिंह जी महरोक, हरभजन सिंह जी महरोक, हरमेल सिंह जी महरोक, गुरदीप सिंह जी, निर्मल सिंह जी, अरूढ़ सिंह जी, बलजिंदर सिंह जी, लक्ष्मण सिंह, मेजर सिंह, चरण सिंह ते अजीत सिंह जी साबका सरपंच साहब, ये पूरा महरोक परिवार है जिन्हां दे वल्लों वड्डा माण ते सत्कार इस खेड कबड्डी दे वास्ते इस माह खेड कबड्डी की झोली दे विच पाया गया। सो इस परिवार नूं बहुत बहुत बधाई इस विसाखी वेले की। निका जैनपुर तो उन्होंने वालों भी बहुत बड़ा माण। सो मेरे क्लास पहलो साढ़े सत्कार जो बाबा जी होनी बड़ा बड़ा सत्कार है इन्होंने वास्ते और विशेष तौर माण विशेष तौर जी एन ओ जरूर पुजदी कर दिओ जी मूव स्प्रे। मैं मतवालीए जोते नूं अज हैलो जी एक मिनट मेजर जी हुणी दस गए आ कि इस मैच तो बाद निप्पा नल की कबड्डी का सन्मान होगा इस मैच तो बाद। रुपिंदर जी नोट रखियो। सो साढ़े विशाल हर्ष जी हुणी सो बड़ा प्यार कलम भी लैके आए जी, दवात भी लैके आए हुणे, डायरी भी लैके हुणे, कलम चलनी अच गर्मी खालवे कलम सोहनी लिखनी है साढ़े दोनों वीरां दी, दोनों वीरां दी बहुत सोहनी लिखनी है और बहुत अच्छा खबरां जिहड़ियां इलाके दियां लाउंदे आ हाईलाइट करदे आ, पढ़न दा मौका मिलदा। सो बहुत धन्नवाद विशेष तौर दे उत्ते, रिस्पैक्ट विशेष तौर दे उत्ते जी एन ओ स्पोर्ट्स क्लब दे वल्लों अज तारेवाल दी इस माणवती धरती दे उत्ते इस माणवती मिट्टी दे उत्ते। सो बहुत माण, दोनों टीमां तैयार, मैच का खड़का दड़का लगा शुरू होण। पंजाबी वीरो 81,000 का वड्डा प्राइस, बचित्र सिंह महरोक, करमजीत सिंह जैनपुर, गुरप्रीत सिंह महरोक ते सरबजीत साबी महरोक, इन्हां दे वल्लों जिहड़ा 81,000 का वड्डा प्राइस अज जेतू टीम की झोली दे विच ते 61,000 का सैकंड प्राइज। मूव स्प्रे बैस्ट रेडर 21,000 रुपया गुरछिंदर सिंह गिल यूएसए ते गिल परिवार वालों होगा। बैस्ट जाफी 21,000 रुपये का प्राइस, कमलजीत सिंह यूएसए, नवजीत सिंह यूएसए, सनराइज परिवार तकिया के बैनर हेठ कारोबार करते हैं लोहिया के स्वर्गवासी सरदार प्रकाश सिंह जी उन्होंने परिवार है और उन्होंने घाट जी महसूस हो रही है। सो बहुत तकड़ा माण तो सन्मान अज इन्ह खिडारियों की झोली के मोटरसाइकिल वक्रे है जिहड़ा विशेष सन्मान होगा। आओ चलिए खेड मैदान के वल जिथे इस वे पहली कबड्डी के वास्ते खिडारी। अगली गल रुपिंदर, हाँ जी एक मिनट जी दर्शक हाँ साबी साबी जम्मू गिदड़पिंडी तो जिहड़े साढ़े प्यारे वीर हुणे होला महला के उत्ते बहुत तकड़े मैच कराए साबी उन्होंने।
ਸੇਵਕ ਇੱਕ ਪਾਸੇ ਕਹਿੰਦੇ ਯੋਧਾ ਸੁਰਖਪੁਰੀਆ ਤੇ ਦੂਜੇ ਪਾਸੇ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਸਾਰਿਆਂ ਵੱਲੋਂ 4500 ਰੁਪਏ ਦਾ ਵਿਸ਼ੇਸ਼ ਸਨਮਾਨ ਸਾਬੀ ਜੰਮੂ ਜੀ ਜੀਆਂ ਨੂੰ ਬਹੁਤ ਧੰਨਵਾਦ ਤੁਹਾਡਾ ਤੁਸੀਂ ਪਹੁੰਚੇ ਹੋ ਵਿਸ਼ੇਸ਼ ਤੌਰ ਦੇ ਉੱਤੇ ਬਾਣ ਕਾਹਦਾ ਰੌਲਾ ਪੈ ਗਿਆ ਪੰਛੀ ਸਾਹਿਬ ਬਸ ਐਵੇਂ ਰੌਲਾ ਪੈ ਗਿਆ ਸੁਰਖਪੁਰ ਦੀ ਟੀਮ ਹੈ ਜਿਹੜੀ ਟੈਂਕੀ ਵਾਲੇ ਪਾਸੇ ਆ ਵਾਟਰ ਵਰਕਸ ਵਾਲੇ ਪਾਸੇ ਤੇ ਗੇਟ ਵਾਲੇ ਪਾਸੇ ਟੀਮ ਹੈ ਜਿਹੜੀ ਇਹ ਘਰਿਆਲਾ ਦੀ ਆ ਬੜਾ ਤਕੜਾ ਮੁਕਾਬਲਾ ਜਿਹੜਾ ਸ਼ੁਰੂ ਹੋ ਚੁੱਕਾ ਦੋਨੋਂ ਟੀਮਾਂ ਦੇ ਦਰਮਿਆਨ ਇੱਕ ਪਾਸੇ ਬਾਬਾ ਅਵਤਾਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਹੈ ਜੋ ਪਹੁੰਚ ਚੁੱਕੀ ਹੈ ਮੇਨ ਗੇਟ ਵਾਲੀ ਸਾਈਡ ਔਰ ਟਾਵਰ ਵਾਲੀ ਸਾਈਡ ਜੋ ਟੀਮ ਹੈ ਦੁਆਬਾ ਵਾਰੀਅਰ ਸੁਰਖਪੁਰ ਬਿਗਲ ਵੱਜਿਆ ਕੂਚ ਦਾ ਹੁਕਮ ਹੋਇਆ ਚੜੇ ਸੂਰਮੈ ਸਿੰਘ ਦਲੇਰ ਮੀਆਂ ਚੜੇ ਪੁੱਤ ਸਰਦਾਰਾਂ ਦੇ ਸ਼ੈਲ ਬਾਕੇ ਜਿਵੇਂ ਬੇਲਿਓ ਨਿਕਲਦੇ ਸ਼ੇਰ ਮੀਆਂ ਚੜੇ ਸਭੇ ਮਜਾਇਲ ਮਲਵਈ ਦੁਆਬੀਏ ਜੀ ਜਿਹਨਾਂ ਕਿਲੇ ਨਵਾਏ ਢੇਰ ਮੀਆਂ ਸਾਹ ਮੁਹੰਮਦ ਆ ਚੜੇ ਜਮੂਰ ਖਾਨੇ ਹੋਇਆ ਹੁਕਮ ਨਾ ਲਾਵਦੇ ਦੇਰ ਮੀਆਂ ਲੈਬ ਕਬੱਡੀ ਵਾਲੇ ਵੀਰ ਦੁਨੀਆ ਭਰ ਦੇ ਵਿੱਚ ਕਬੱਡੀ ਦਿਖਾ ਰਹੇ ਹੈ ਮਾਝਾ ਮਾਲਵਾ ਦੁਆਬਾ ਦੇ ਖਿਡਾਰੀ ਇਸ ਮੈਚ ਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਪੁੱਜੇ ਹੋਏ ਨੇ ਅਵਤਾਰ ਬਾਜਵਾ ਬਿਲਕੁਲ ਤਿਆਰ ਹੈ ਦੁਨੀਆ ਦਾ ਮੰਨਿਆ ਪਰ ਮੰਨਿਆ ਧਾਵੀ ਰੇਡ ਪਾਉਣ ਦੇ ਵਾਸਤੇ ਉਧਰਲੇ ਪਾਸੇ ਸਾਡੇ ਵੀਰ ਲੱਖਾ ਜੀ ਫੁੱਕੀ ਵਾਲੀਆ ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਸਨਮਾਨ ਪੰਜਾਬੀ ਮਾਂ ਬੋਲੀ ਤੋਂ ਆਇਆ ਹੈ ਲੱਖੇ ਵੀਰ ਦਾ ਫੁੱਕੀ ਵਾਲੀਏ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਆਇਆਂ ਆਖਦੇ ਹਾਂ ਲੱਖਾ ਫੁੱਕੀ ਵਾਲੀਆ ਹੈਲੋ ਸਰਦਾਰ ਅਰੂੜ ਸਿੰਘ ਜੀ ਮੁੱਤੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਬਹੁਤ ਵੱਡਾ ਸਹਿਯੋਗ ਹੈ ਇਸ ਵਿਸਾਖੀ ਮੇਲੇ ਵਾਸਤੇ ਪਾਣੀ ਪਹੁੰਚਾ ਦੇ ਜੀ ਰੁਪਿੰਦਰ ਜੀ ਜਿੰਨੀ ਦੇਰ ਤੱਕ ਮੈਚ ਰੁਕਿਆ ਨਾ ਐਨਆਰਈ ਵੀਰ ਨਾਲ ਬੋਲਣਾ ਸੌਰੀ ਇੱਕ ਮਿੰਟ ਲੈਣਾ ਤੁਹਾਡਾ ਇੱਕ ਸੈਕਿੰਡ ਕਿਸੇ ਵੀ ਸੇਵਾਦਾਰ ਦੀ ਡਿਊਟੀ ਲਾ ਕੇ ਗਰਾਊਂਡ ਦੇ ਵਿੱਚ ਪੰਜ ਚਾਰ ਪੇਟੀਆਂ ਪਾਣੀ ਦੀਆਂ ਪਹੁੰਚਦੀਆਂ ਕਰੋ ਬਹੁਤ ਜੀ ਹਾਂ ਜੀ ਗਰਮੀ ਹੈ ਜੀ ਪਲੇਅਰਾਂ ਨੂੰ ਔਖਾ ਹੋ ਜਾਂਦਾ ਬਈ ਪਾਣੀ ਪਜਾਓ ਵੀ ਪਾਣੀ ਪਜਾਓ ਹਰਵਿੰਦਰ ਸਿੰਘ ਯੂਕੇ ਪਰਮਜੀਤ ਸਿੰਘ ਯੂਕੇ ਸੁਖਵਿੰਦਰ ਸਿੰਘ ਮਨੀਲਾ ਜਗਰੂਪ ਸਿੰਘ ਮਹਾਰਾਜਵਾਲਾ ਯੋਧਾ ਯੂਕੇ ਬਿੱਟਾ ਕਨੇਡਾ ਜਸ਼ਨ ਮਰੋਗ ਕਨੇਡਾ ਅਰਸ਼ ਮਰੋਗ ਯੂਐਸਏ ਜੱਸਾ ਮੀਰਪੁਰ ਯੂਐਸਏ ਸਰਬਜੀਤ ਸਿੰਘ ਜਰਮਨੀ ਅਮਰਤਪਾਲ ਸਿੰਘ ਯੂਕੇ ਸੁਖਦੇਵ ਸਿੰਘ ਕਨੇਡਾ ਮਨਿੰਦਰ ਸਿੰਘ ਫਰਾਂਸ ਕਮਲਜੀਤ ਸਿੰਘ ਆਸਟ੍ਰੇਲੀਆ ਪੰਮਾ ਯੂਐਸਏ ਗੁਰਪਾਲ ਸਿੰਘ ਯੂਏਈ ਇੰਦਰਪਾਲ ਸਿੰਘ ਕਨੇਡਾ ਗਗਨਦੀਪ ਸਿੰਘ ਯੂਕੇ ਰਾਜਨਦੀਪ ਸਿੰਘ ਫਰਾਂਸ ਕੁਲਵਿੰਦਰ ਸਿੰਘ ਜਰਮਨੀ ਅਮਰੀਕ ਸਿੰਘ ਸਾਬੀ ਕਨੇਡਾ ਰਣਜੀਤ ਸਿੰਘ ਯੂਐਸਏ ਹਰਵਿੰਦਰ ਸਿੰਘ ਕਨੇਡਾ ਤੇ ਗੁਰਪ੍ਰੀਤ ਸਿੰਘ ਫਰਾਂਸ ਇਹਨਾਂ ਵੱਲੋਂ ਵੱਡਾ ਸਨਮਾਨ ਬਈ ਸਪੋਰਟਸ ਕਲੱਬ ਦਾ ਫੈਸਲਾ ਇਹ ਜਿਹੜਾ ਪੁਆਇੰਟ ਹੈ ਸਾਬੀ ਰੇਡਰ ਦੀ ਝੋਲੀ ਚ ਆ ਇਹ ਰੇਡਰ ਦੀ ਝੋਲੀ ਦੇ ਵਿੱਚ ਪਵੇਗਾ ਇਹ ਸਪੋਰਟਸ ਕਲੱਬ ਦਾ ਜਿਹੜਾ ਫੈਸਲਾ ਬਈ ਮੈਚ ਜਲਦੀ ਚਾਲੂ ਕਰੋ ਵੀ ਆਪਾਂ ਦਿਨੇ ਦਿਨੇ ਕੰਮ ਨਿਬੇੜੀਏ ਵਿਸਾਖੀ ਆ ਮੁੜ ਕੇ ਦੇਖੋ ਨਾ ਮਹਿਮਾਨ ਨਵਾਜੀ ਵੀ ਸਾਡੇ ਜਿਹੜੇ ਪੰਜਾਬੀ ਆ ਨਾ ਮਹਿਮਾਨ ਨਵਾਜੀ ਅੱਬਲ ਦਰਜੇ ਦੀ ਮੰਨੀ ਪਰਮਿਕ ਉਹਨਾਂ ਦੀ ਇੱਦਾਂ ਹੀ ਆ ਹਾਂ ਅੱਬਲ ਦਰਜੇ ਦੀ ਮਹਿਮਾਨ ਨਵਾਜੀ ਆ ਉਸ ਤੋਂ ਆਪਾਂ ਜਿਹਨੂੰ ਕਹਿੰਦੇ ਨਾ ਵੀ ਰੁਪਿੰਦਰ ਜੀ ਜਿਹਨੂੰ ਕਹਿੰਦੇ ਹੁੰਦੇ ਨਾ ਵੀ ਆਪਾਂ ਵੀ ਝੱਟ ਬਹਿਣਾ ਖੜਾਉਣਾ ਵੀ ਆ ਵਿਸਾਖੀ ਆ ਨਾ ਬਿਲਕੁਲ ਬਾਬਾ ਜੀ ਦੋ ਤਿੰਨ ਪੇਟੀਆਂ ਲਿਆਓ ਪਾਣੀ ਦੀ ਲਾਗਤ ਬਹੁਤ ਆ ਉਹ ਬੰਦਾ ਕਰੀ ਜਾਂਦਾ ਹਾਏ ਪਾਣੀ ਹੁਣ ਤੇ ਝੋਨਾ ਲੱਗ ਜਾਣਾ ਗਾਂ ਆ ਗਈ ਉਹ ਬਈ ਪਾਣੀ ਪਜਾਓ ਵੀ ਗਰਾਊਂਡ ਦੇ ਵਿੱਚ ਵੀਰੋ ਪਾਣੀ ਬਿਨਾ ਕੁਛ ਨਹੀਂ ਬਣਦਾ ਪਾਣੀ ਬਿਨਾ ਕੁਛ ਨਹੀਂ ਬਣਦਾ ਪਾਣੀ ਬਿਨਾ ਨਹੀਂ ਬਚਦੇ ਅੰਮ੍ਰਿਤ ਵਰਗਾ ਪਾਣੀ ਏ ਰਾਵੀ ਚਨਾਬ ਜਹਾ ਦੇਸ਼ਾਂ ਵਿੱਚੋਂ ਦੇਸ਼ ਨਹੀਂ ਰੁਪਿੰਦਰ ਸੋਹਣੇ ਪੰਜਾਬ ਜਹਾ ਸੋਹਣੇ ਪੰਜਾਬ ਵਰਗਾ ਗੱਲ ਦਵਿੰਦਰ ਕਹਿੰਦਾ ਅੱਖੀ ਡਿੱਠੀ ਵਤਨਾਂ ਦੀ ਮੈਂ ਚੁੰਮ ਚੁੰਮ ਮੱਥੇ ਲਾਵਾਂ ਮਿੱਟੀ ਵਤਨਾਂ ਦੀ ਮੁਲਾਕਾਤ ਤੋਂ ਵੱਧ ਕੇ ਹੁੰਦੀ ਚਿੱਠੀ ਵਤਨਾਂ ਦੀ ਮੈਂ ਚੁੰਮ ਚੁੰਮ ਮੱਥੇ ਲਾਵਾਂ ਵਾਹ ਵੀ ਸਤਪਾਲ ਸਿਆਮ ਬਹੁਤ ਅੱਛੀ ਮੇਰੇ ਵੀਰਿਆ ਬਹੁਤ ਅੱਛਾ ਸ਼ਬਦਾਂ ਦਾ ਭੰਡਾਰ ਆ ਬਾਬਾ ਢੋਲ ਵਾਲਾ ਕਿੱਥੇ ਖੜਾ ਬਾਬਾ ਜੀ ਫਿਰ ਲਾ ਦੋ ਡਗਾ ਇੱਕ ਤਾਂ ਅੱਜ ਵਿਸਾਖੀ ਆ ਮੇਲਾ ਹੈ ਤੇ ਅਕਮਰ ਰਾਹੀ ਸਾਹਿਬ ਕਹਿ ਰਹੇ ਸੀ ਪਿਛਲੇ ਦਿਨ ਕਿ ਮੇਲੇ ਲੱਗਦੇ ਰਹਿਣਗੇ ਇੱਕ ਜੋ ਵੀ ਰੈਫਰੀ ਦਾ ਫੈਸਲਾ ਹੁਣ ਆ ਗਏ ਬਾਬਾ ਜੀ ਕਹਿੰਦਾ ਜਿੱਥੇ ਜਾਂਦੇ ਜੰਗਲਾਂ ਦੇ ਵਿੱਚ ਮੰਗਲ ਲਾ ਦਿੰਦੇ ਜੱਗੇ ਜੱਟ ਦੇ ਵਾਂਗੂ ਧਰਤੀ ਕੰਬਣ ਲਾ ਦਿੰਦੇ ਢੋਲੇ ਮਾਹੀਏ ਗਾਉਂਦੇ ਕਿਤੇ ਭੰਗੜੇ ਪੈਂਦੇ ਨੇ ਵੱਜਦਾ ਜਿੱਥੇ ਢੋਲ ਪੰਜਾਬੀ ਨੱਚ ਹੀ ਪੈਂਦੇ ਨੇ ਵੱਜਦਾ ਜਿੱਥੇ ਢੋਲ ਪੰਜਾਬੀ ਨੱਚ ਹੀ ਪੈਂਦੇ ਨੇ ਵਿਸਾਖੀ ਆ ਗਈ ਸੋ ਵਾਹਿਗੁਰੂ ਮਿਹਰ ਕਰੇ ਸਾਰਿਆਂ ਦੀ ਫਸਲ ਵਾੜੀ ਤੇ ਸੁੱਖ ਸ਼ਾਂਤੀ ਦੇ ਨਾਲ ਕਟਾਈ ਹੋ ਜੇ ਸੰਭਾਈ ਹੋ ਜੇ ਬਿਲਕੁਲ ਸੋ ਇਹੀ ਦਿਲੋਂ ਸਾਡੀ ਸਾਡੇ ਜਗਤਾਰ ਸਿੰਘ ਜੀ ਧਾਲੀਵਾਲ ਸਾਹਿਬ ਮੈਂਬਰ ਪੰਚਾਇਤ ਸੁਚੇਤਗੜ੍ਹ
ਤੇ ਸਰਦਾਰ ਤਰਸ਼ਨ ਸਿੰਘ ਜੀ USA ਪਟਾ ਸਾਹਿਬ ਉਹ ਵੀ ਪਹੁੰਚੇ ਆ ਬਹੁਤ ਬਹੁਤ ਜੀ ਆਇਆਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਵਾਹ ਜੀ ਵਾਹ ਬਹੁਤ ਬਹੁਤ ਧੰਨਵਾਦ ਮਾਸਟਰ ਜੀ ਵਿਸਾਖੀ ਆ ਗਈ ਹੈ ਸ਼ਿਵ ਕੁਮਾਰ ਬਟਾਲਵੀ ਨੇ ਕਦੇ ਲਿਖਿਆ ਸੀ ਉਸ ਜ਼ਮਾਨੇ ਦੇ ਵਿੱਚ 60ਵੇਂ ਦੇ ਦਹਾਕੇ ਦੇ ਵਿੱਚ ਰੁਪਿੰਦਰ ਕਿ ਕਾਲੀ ਦਾਤਰੀ ਚੰਨਣ ਦਾ ਦਸਤਾ ਲੱਛੀ ਘੋੜੀ ਬਾਢੀਆਂ ਕਰੇ ਉਹਦੇ ਨੈਣਾਂ ਵਿੱਚ ਲੱਪ ਲੱਪ ਕਜਲਾ ਕੰਨਾਂ ਦੇ ਵਿੱਚ ਕੋ ਕਰੇ ਹਰੇ ਉਹ ਉਸ ਸਮੇਂ ਦੀ ਗੱਲ ਸੀ ਅੱਜ ਮਸ਼ੀਨਰੀ ਦਾ ਯੁੱਗ ਹੈ ਵਾਢੀ ਮਸ਼ੀਨਰੀ ਨਾਲ ਹੋ ਰਹੀ ਹੈ ਅੱਜ ਕੱਲ੍ਹ ਵਾਢੀ ਮਸ਼ੀਨਰੀ ਨਾਲ ਹੋ ਰਹੀ ਹੈ ਅਤੇ ਅੱਜ ਕੱਲ੍ਹ ਮੈਨੂੰ ਲੱਗਦਾ ਵੀ ਮਾਈਆਂ ਬੀਬੀਆਂ ਨੂੰ ਘਰੇ ਆ ਕੇ ਰੋਟੀ ਪਕਾਉਣੀ ਪੈਂਦੀ ਹੈ ਬਿਲਕੁਲ ਉਹ ਵੀ ਔਖੀ ਹੋ ਜਾਂਦੀ ਹੈ ਥੋੜ੍ਹੀ ਜਿਹੀ ਅੱਗੇ ਬੀਬੀਆਂ ਵੱਢਦੀਆਂ ਹੈਪੀ ਆ ਗਿਆ ਨੌਜਵਾਨ ਰੇਡ ਪਾਉਣ ਦੇ ਵਾਸਤੇ ਸੁਰਖਪੁਰ ਦੀ ਟੀਮ ਦਾ ਖਿਡਾਰੀ ਬਲੇਰ ਖਾਨਪੁਰ ਪਿੰਡ ਹੈ ਆਹ ਜਿੱਥੋਂ ਬੋਲਾ ਤਕੜਾ ਖੇਡਿਆ ਜਿੱਥੋਂ ਦਾ ਹੈ ਭੇਂਟਾਂ ਦੇ ਲਾਗੇ ਕਾਲੇ ਸਿੰਘਾਂ ਦੇ ਲਾਗੇ ਲਓ ਨਿੰਦੀ ਇੱਕ ਪਾਸੇ ਹਮੀਦੀ ਵਾਲਾ ਤੇ ਦੂਜੇ ਪਾਸੇ ਕਹਿੰਦੇ ਨੌਜਵਾਨ ਹੈਪੀ ਬਲੇਰ ਖਾਨਪੁਰ ਦਾ ਉੱਚਾ ਲੰਮਾ ਕੱਦ ਲੱਗਿਆ ਜ਼ੋਰ ਮੁਕਾਬਲਾ ਸਖਤ ਵੱਜਦੇ ਧੱਕੇ ਐਂਡ ਤਾਰੇ ਵਾਲ ਧਰਤੀ ਤੇ ਪੁਆਇੰਟ ਦੁਆਬਾ ਵਾਰੀਅਰ ਸੁਰਖਪੁਰ ਦੀ ਟੀਮ ਦਾ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਪੀਤਾ ਆ ਗਿਆ ਕਬੱਡੀ ਪਿਆਉਣ ਵਾਲਾ ਪੀਤਾ ਆ ਗਿਆ ਪਿਆਉਣ ਵਾਲੇ ਅਲਵੇਲੇ ਵਰਗੇ ਰਹਿੰਦੇ ਤੈਨੂੰ ਚੇਤੇ ਕਰਦੇ ਅਲਵੇਲ ਬਰਾੜ ਦਾ ਪਿੰਡੂ ਹਰਪਿੰਦਰ ਕਿ ਪਿਆਉਣ ਵਾਲਾ ਅਲਵੇਲਾ ਮੇਰਾ ਵੀਰ ਹੈ ਨੀ ਕੁੜੀਓ ਜਿਹਦੇ ਨਾਲ ਹੀ ਜੱਗ ਉੱਤੇ ਸੀ ਰਹਿਣੀ ਕੁੜੀਓ ਜਿਹਦੇ ਨਾਲ ਹੀ ਜੱਗ ਉੱਤੇ ਸੀ ਰਹਿਣੀ ਕੁੜੀਓ ਪੰਜਾਬ ਦੇ ਪੱਲੇ ਲਖਾਰੀ ਨੇ ਮਾਲਵੇ ਇੱਕ ਪਾਸੇ ਆ ਦਤਾਲ ਵਾਲਾ ਜਤਿੰਦਰ ਸਿੰਘ ਘੋੜਾ ਯੂਰਪ ਦੇ ਵਿੱਚ ਖੇਡ ਆਇਆ ਹੈ ਨੌਜਵਾਨ ਇਹਦਾ ਵੀਰ ਰੁਪਿੰਦਰ ਸਿੰਘ ਪਿੰਦੂ ਵੀ ਤਕੜਾ ਖਿਡਾਰੀ ਹੈ ਪਰ ਅਗਲੀ ਰੇਡ ਕਹਿੰਦੇ ਅਵਤਾਰ ਬਾਜਵਾ ਪਾ ਰਿਹਾ ਨੌਜਵਾਨ ਨਿਊਜ਼ੀਲੈਂਡ ਖੇਡਦਾ ਹੈ ਤੇ ਤਕੜਾ ਖੇਡਦਾ ਹੈ ਸ਼ਿੰਦਰ ਸਮਰੇ ਉਹਨਾਂ ਦੇ ਮਨਜਿੰਦਰ ਸੂਤ ਜਿਹੜਾ ਬਾਹਰਲਾ ਤੇਰਾ ਨਾ ਵਾਗੇ ਵਾਲਾ ਬਾਰਡਰ ਹੈ ਕਬੱਡੀ ਦਾ ਸਾਰੇ ਵੀਰ ਦੋ ਦੋ ਫੁੱਟ ਪਿੱਛੇ ਅੜ ਜਾਓ ਕਾਕਾ ਸੇਖ ਦਲਤ ਵਾਲਾ ਪੋਜਾ ਜਿਹੜਾ ਗਰੀਬ ਖਿਡਾਰੀਆਂ ਨੂੰ ਫ੍ਰੀ ਟ੍ਰੇਨਿੰਗ ਦਿੰਦਾ ਹੈ ਲੋਪੋ ਦੇ ਵਿੱਚ ਕੈਪ ਲਾਇਆ ਹੋਇਆ ਹੈ ਕਾਕਾ ਮਹਾਨ ਕਬੱਡੀ ਖਿਡਾਰੀ ਚੰਗੀ ਸੋਚ ਦੀਆਂ ਨਿਸ਼ਾਨੀਆਂ ਆਉਂਦੀਆਂ ਜੀ ਚੰਗੀ ਸੋਚ ਦੀਆਂ ਅਗਲੀ ਰੇਡ ਪਾਉਣ ਦੇ ਵਾਸਤੇ ਦੇਸੂ ਜੋਧੇ ਵਾਲਾ ਗੇਜਾ ਅੱਗੇ ਵੱਲ ਵੱਧਦਾ ਹੋਇਆ ਜੋਧਾ ਸੁਰਖਪੁਰੀਆ ਬਿੱਟੂ ਪਰਹੀਰਾਂ ਵਾਲਾ ਪ੍ਰਿੰਸੀਪਲ ਗੰਡਾ ਸਿੰਘ ਦੀ ਧਰਤੀ ਹੈ ਮਾਸਟਰ ਜੀ ਪੰਜਾਬੀ ਦੇ ਸਭ ਤੋਂ ਵੱਡੇ ਵਿਦਵਾਨ ਹੋਏ ਨੇ ਨਿੱਕਾ ਜੈਨਪੁਰ ਸਾਬੀ ਮਰੋਕ ਦਾਰੇਵਾਲ ਤੇ ਪਚੱਤਰ ਦਾਰੇਵਾਲ ਵੱਲੋਂ ਸੁਰਖਪੁਰੀਏ ਯੋਧੇ ਦੇ ਲਈ 500 ਰੁਪਏ ਦਾ ਜਿਹੜਾ ਸਨਮਾਨ ਹੈ ਇਹ ਪੁੱਜਿਆ ਲੈ ਵੀ ਬੱਲਿਆ ਮਾਇਆ ਦੇ ਗੱਫੇ ਸਾਂਭੀ ਜਿਹੜਾ ਨੌਜਵਾਨ 500 ਰੁਪਏ ਜਿਹੜਾ ਜਤਿੰਦਰ ਸਿੰਘ ਘੋੜਾ ਯੋਧੇ ਦੇ ਲਈ ਆਓ ਦੀ ਧਰਤੀ ਦਗਾਲ ਦਾ ਬਿੱਟੂ ਜਸੇਰੀਏ ਨੇ ਪੈਦਾ ਕੀਤਾ ਹੈ ਦੇ ਦਿਨ ਦਾ ਜੋਗੀ ਜਸੇਰੀਏ ਨੇ ਪੈਦਾ ਕੀਤਾ ਹੈ ਉਸ ਏਰੀਏ ਦਾ ਇਹ ਨੌਜਵਾਨ ਜਾਫੀ ਸ਼ਾਰਾ ਬਹੁਪਰੀਆ ਜਿਸ ਏਰੀਏ ਦੇ ਵਿੱਚ ਪੈਦਾ ਹੋਇਆ ਹੈ ਅਗਲੀ ਰੇਡ ਰੁਪਿੰਦਰ ਰਾਣਾ ਪਾ ਰਿਹਾ ਮਹਿਮਦਵਾਲ ਵਾਲਾ ਮਹਿਮਦਵਾਲ ਪਿੰਡ ਹੈ ਰਾਣਾ ਨਾਮ ਹੈ ਸੰਦੀਪ ਪ੍ਰਸਿੱਧ ਹੈ ਫਿਰ ਜੋਤਾ ਪ੍ਰਸਿੱਧ ਹੋਇਆ ਪਰ ਰਾਣਾ ਵੀ ਪ੍ਰਸਿੱਧ ਹੈ ਮੇਰੇ ਵੀਰੋ ਮਹਿਮਦਵਾਲੀ ਆ ਰਾਣਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਇੱਕ ਪਾਸੇ ਸ਼ਹੀਦਾਂ ਵਾਲਾ ਹੈ ਔਰ ਦੂਜੇ ਪਾਸੇ ਰਾਣਾ ਮਹਿਮਦ ਵਾਲੀ ਪੁਆਇੰਟ ਲੈ ਕੇ ਵਾਪਸ ਗਿਆ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਕੌਣ ਪਾਵੇਗਾ ਮੈਂ ਮਾਈਕ ਜਿਹੜਾ ਮਾਸਟਰ ਜੀ ਉਹਨਾਂ ਦੇ ਹਵਾਲੇ ਕਰਨ ਜਾ ਰਿਹਾ ਮਾਸਟਰ ਜੀ ਅਗਲਾ ਸਕੇਜੂਲ ਕੀ ਹੈ ਹਾਂਜੀ ਸਰਬਜੀਤ ਸਿੰਘ ਜੀ ਪੱਡਾ USA ਪਿੰਡ ਸਚੇਤਗੜ੍ਹ ਤੋਂ ਤੇ ਸਰਦਾਰ ਪਵਿੱਤਰ ਸਿੰਘ ਜੀ ਵੜੈਚ ਸਰਪੰਚ ਸਾਹਿਬ ਜਿਨ੍ਹਾਂ ਦਾ USA ਦੇ ਵਿੱਚ ਬਹੁਤ ਵੱਡਾ ਟਰਾਂਸਪੋਰਟ ਦਾ ਕਾਰੋਬਾਰ ਹੈ ਵੜੈਚ ਟਰਾਂਸਪੋਰਟਰ ਇਹਨਾਂ ਸਾਰੇ ਵੀਰਾਂ ਦੇ ਵੱਲੋਂ ਬਹੁਤ ਵੱਡਾ ਮਾਣ ਸਤਿਕਾਰ 2100 ਰੁਪਏ ਦਾ ਮਾਣ ਸਪੋਰਟਸ ਕਲੱਬ ਨੂੰ ਭੇਜਿਆ ਬਹੁਤ ਧੰਨਵਾਦ ਚੱਠਿਆਂ ਵਾਲਾ ਬੁੱਗਾ ਕਬੱਡੀ ਪਾੜੋ ਚੱਠਿਆਂ ਵਾਲੇ ਬੁੱਗੇ ਦੀ ਪਹਿ ਰੇਡ ਤੇ ਬਿੱਟੂ ਪਰ ਹੀਰਾਂ ਵਾਲਾ ਕਿ ਵੀਰ ਆ ਸਲਾਮੂ ਦਾ ਪੁੱਤ ਨਹੀਂ ਮਾਸੀ ਦਾ ਵੇਰ ਵੇਰ ਕੇ ਕੌਡੀਆਂ ਪਾਉਂਦਾ ਫੌਜੀ ਸ਼ਾਮ 84 ਦਾ ਵੇਰ ਵੇਰ ਕੇ ਕੌਡੀਆਂ ਪਾਉਂਦਾ ਫੌਜੀ ਸ਼ਾਮ 84 ਦਾ ਵਾਹ ਸ਼ਹੀਦਾਂ ਵਾਲਿਆ ਐਨ ਕਮਾਲ ਕਰ ਦਿੱਤੀ ਹੈ ਲਾਡੀ ਨੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਜੈਮਲ ਸੰਘਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਜੈਮਲ ਸੰਘਾ ਵਧਿਆ ਹੋਇਆ ਯੋਧਾ ਨਾਲ ਬਿੱਟੂ ਪੁਰ ਹੀਰਾ ਨਾਲ ਕਹਿੰਦੇ ਘੋੜਾ ਤਿਆਰ ਹੈ ਦੁਤਾਲ ਵਾਲਾ ਅੱਜ ਸਭ ਤੋਂ ਵੱਡੀ ਦੂਰੀ ਕਹਿੰਦੇ ਤੈਅ ਕਰਕੇ ਆਇਆ ਇਸ ਕਬੱਡੀ ਕੱਪ ਨੂੰ ਖੇਡਣ ਦੇ ਲਈ ਪਾਤੜਾਂ ਦੇ ਲਾਗੇ ਦੁਗਾਲ ਦੇ ਲਾਗੇ ਦਿੜਵੇ ਦੇ ਲਾਗੇ ਪਿੰਡ ਪਰ 2 ਨੰਬਰ ਤੋਂ ਬਿੱਟੂ ਪੁਰ ਹੀਰਾ ਨੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰ ਦਿੱਤਾ ਹੈ ਜੈਮਲ ਸੰਘੇ ਨੂੰ ਡੱਕਿਆ ਹੈ ਔਰ ਮੇਰੀ ਬੇਨਤੀ ਸਾਬੀ ਜੀ ਪ੍ਰਧਾਨ ਸਾਹਿਬ ਅਗਲਾ ਸਕੈਜੂਲ ਜਾਂ ਕੁੜੀਆਂ ਦਾ ਮੈਚ ਆਉਣਾ ਜਾਂ ਫਿਰ ਕੋਈ ਹੋਰ ਮੈਚ ਆਪਣੇ ਕੋਲ ਹੈਗਾ ਫਾਈਨਲੀ ਆਪਾਂ ਕਰਵਾਵਾਂਗੇ 10-15 ਮਿੰਟ ਦੀ ਬ੍ਰੇਕ ਹੋਊਗੀ ਸਨਮਾਨ ਕੀਤੇ ਜਾਣਗੇ ਜਿਨ੍ਹਾਂ ਨੇ ਸਹਿਯੋਗ ਪਾਇਆ ਔਰ ਫਿਰ ਆਪਾਂ ਫਾਈਨਲ ਮੈਚ ਜਿਹੜਾ ਕਰਵਾਵਾਂਗੇ ਲਓ ਹੈਪੀ ਖਾਨਪੁਰੀਆ ਦੇ ਉਧਰਲੇ ਪਾਸੇ ਸਲੀਮ ਕੌਂਕੇ ਟਿਕਾਣਾ ਮੇਰਾ ਜ਼ਿਲ੍ਹਾ ਲੁਧਿਆਣਾ ਮੇਰਾ ਇਹ ਕੌਂਕਿਆਂ ਵਾਲਾ 1,60,000 ਰੁਪਏ ਦਾ ਜੱਫਾ ਲਾਇਆ
ਬੇਰ ਦੇ ਖੇਡ ਕਬੱਡੀ ਕੱਪ ਦੇ ਇਸ ਨੌਜਵਾਨ ਨੇ 2018 ਦੇ ਵਿੱਚ ਰਪਿੰਦਰ ਇਸ ਨੌਜਵਾਨ ਦੀ ਫੋਟੋ ਵੀ ਮੈਂ ਪੰਜਾਬੀ ਜਾਗਰਣ ਤੇ ਲਾਈ ਸੀ ਇਹ ਹੈ ਸਲੀਮ ਕੌਂਕਿਆ ਵਾਲਾ ਜੀ ਨੇ ਲਖਪਤੀ ਜਾਫੀਆਂ ਦੀ ਗੱਲ ਹੋਈ ਇਸ ਵਾਰ ਮਨੀ ਮੱਲੀਆਂ ਵਾਲੇ ਦੀ ਗੱਲ ਹੋਵੇਗੀ ਪਰ ਇਧਰਲੇ ਪਾਸੇ ਯੋਧਾ ਯੋਧਾ ਸੁਰਖਪੁਰੀਆ ਡੀਐਸਪੀ ਸਾਹਿਬ 2014 ਦਾ ਵਰਲਡ ਕੱਪ ਕਹਿੰਦੇ ਯਾਦੇ ਨੇ ਜਿਤਾਇਆ ਕਮਲ ਨਵੇਂ ਪਿੰਡੀਆਂ ਨੇ ਜਿਤਾਇਆ ਭਾਰਤੀ ਟੀਮ ਨੂੰ ਆਹ ਖਿਡਾਰੀ ਕਹਿੰਦੇ ਯਾਦੇ ਦਾ ਸਾਥੀ ਖਿਡਾਰੀ ਹੈ ਸੁਰਖਪੁਰੀਆ ਯਾਦਾ ਵੀ ਆਇਆ ਹੋਇਆ ਲੈ ਵੀ ਯਾਦਿਆ ਖੜਾ ਹੋ ਵੀ ਕਿੱਥੇ ਬੈਠਾ ਨੌਜਵਾਨ ਆਪਾਂ ਸਾਰੀ ਸੰਗਤ ਨੂੰ ਦਰਸ਼ਨ ਕਰਵਾਉਣੇ ਆ ਮਹਾਨ ਕਬੱਡੀ ਖਿਡਾਰੀ ਦੇ ਸੁਰਖਪੁਰੀਆ ਯਾਦਾ ਵੀ ਅੱਜ ਦੇ ਕਬੱਡੀ ਕੱਪ ਦੇ ਵਿੱਚ ਆਇਆ ਮੇਰਾ ਖਿਆਲ ਹੈ ਵੀ ਇੱਥੋਂ ਸਾਈਡ ਤੇ ਹੈ ਔਰ ਦੁਨੀਆ ਦਾ ਮਹਾਨ ਹੈ ਵੱਡੀ ਜ਼ਿੰਮੇਵਾਰੀ ਦਾਰੇਵਾਲ ਦੇ ਪ੍ਰਬੰਧਕਾਂ ਨੇ ਦਿੱਤੀ ਔਰ ਅਵਤਾਰ ਬਾਜਵਾ ਮਨਜਿੰਦਰ ਸਹੋਤੇ ਦਾ ਚਹੇਤਾ ਕਹਿੰਦੇ ਸ਼ਿੰਦਰ ਸਮਰੇ ਦਾ ਚਹੇਤਾ ਖਿਡਾਰੀ ਇਸ ਵੇਲੇ ਨੌਜਵਾਨ ਟਰੰਗੇ ਦੀ ਟੀਮ ਦੇ ਲਈ ਖੇਡਣ ਵਾਲਾ ਹੈ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਹੈ ਆਪਣੀ ਟੀਮ ਦੇ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ ਪੀਤਾ ਦਿਉਣ ਵਾਲਾ ਕਬੱਡੀ ਪਾ ਰਿਹਾ ਹਰਮੇ ਆਉਣ ਵਾਲੇ ਦਿਨਾਂ ਦੇ ਵਿੱਚ ਸਤਪਾਲ ਜੀ ਮਲੇਸ਼ੀਆ ਦਾ ਖੇਡ ਸੀਜ਼ਨ ਜਿਹੜਾ ਖੇਡਿਆ ਜਾਣਾ ਇੱਕ ਮੈਚ 28 ਤਰੀਕ ਨੂੰ ਹੋਵੇਗਾ ਇੱਕ ਮੈਚ 5 ਜਿਹੜਾ ਮਈ ਨੂੰ ਹੋਣਾ ਹੈ ਮਲੇਸ਼ੀਆ ਦੇ ਵਿੱਚ 2 ਟੂਰਨਾਮੈਂਟ ਖੇਡੇ ਜਾਣਗੇ ਹਰ ਜੋ ਪਾਸੇ ਦਿਉਣ ਵਾਲਾ ਪੀਤਾ ਹੈ ਕਬੱਡੀ ਪਾ ਕੇ ਪੜ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਦਿਉਣ ਵਾਲਾ ਅਪੀਲ ਕਰਦਾ ਹੋਇਆ ਉਧਰਲੇ ਪਾਸੇ ਅਪੀਲ ਕੀਤੀ ਹੈ ਨੌਜਵਾਨ ਨੇ ਹੈਲੋ ਸਾਬੀ ਜੀ ਪਲੀਜ਼ ਇੱਧਰ ਆਓ ਤੁਸੀਂ ਪ੍ਰਬੰਧਕੀ ਕੰਮ ਲਾਓ ਜਰਾ ਸਾਬੀ ਜੀ ਉਧਰਲੇ ਪਾਸੇ ਅਪੀਲ ਕਰਦਾ ਹੋਇਆ ਕਿ ਜੋ ਹਾਰਾਂ ਕਬੂਲੇ ਨਾ ਖੇਡਣ ਦੇ ਮਗਰੋਂ ਮੇਰੇ ਮਿੱਤਰੋ ਅਸਲ 'ਚ ਖਿਡਾਰੀ ਨਹੀਂ ਹੁੰਦਾ ਜੋ ਦਾਅ ਤੇ ਲਗਾ ਕੇ ਦੋ ਚਿੱਤੀ 'ਚ ਪੈ ਜੇ ਹੋਣਾ ਜਵਾਰੀ ਵਪਾਰੀ ਜਵਾਰੀ ਨਹੀਂ ਹੁੰਦਾ ਉਧਰ ਸਾਡੇ ਹਰਮੇਲ ਸਿੰਘ ਜੀ ਤੰਜੂ ਪ੍ਰਧਾਨ ਨੇ ਗੁਰਵਿੰਦਰ ਕਾਕੇ ਦੇ ਜਿੰਨੇ ਵੀ ਦੋਸਤ ਪੁੱਜੇ ਨੇ ਮੇਰਾ ਵੀਰ ਗੁਰਵਿੰਦਰ ਕਾਕਾ ਉਹਦੇ ਜਿੰਨੇ ਵੀ ਦੋਸਤ ਪੁੱਜੇ ਨੇ ਸਾਰੇ ਵੀਰਾਂ ਦਾ ਧੰਨਵਾਦ ਆ ਬਾਹੂ ਤੰਜੂ ਸਰਨਪ੍ਰੀਤ ਤੰਜੂ ਜਗਰੂਪ ਮਨੀਲ ਮਨੀਲਾ ਮਨਿੰਦਰ ਸਿੰਘ ਤੇ ਲੱਖਾ ਫੁੱਕੀ ਵਾਲੀਆ ਗੁਰਵਿੰਦਰ ਕਾਕੇ ਦੇ ਜਿੰਨੇ ਵੀ ਯਾਰ ਆਏ ਹੈ ਸਾਰਿਆਂ ਨੂੰ ਜੀਆਂ ਆਖਦੇ ਹਾਂ ਔਰ ਸਾਹਮਣੇ ਕਬੱਡੀਆਂ ਪੈ ਰਹੀਆਂ ਨੇ ਬੜਾ ਫਸਵਾਂ ਮੈਚ ਜਿਹੜਾ ਹੈ ਜਿਵੇਂ ਕਹਿੰਦੇ ਆ ਵੀ ਖੇਡਿਆ ਜਾ ਰਿਹਾ ਹੈ ਦੋਨੋਂ ਟੀਮਾਂ ਦੇ ਦਰਮਿਆਨ ਰਾਣਾ ਮਹਿਮਦ ਵਾਲੀਆ ਸੰਦੀਪ ਦੀਆਂ ਗੱਲਾਂ ਹੋਈਆਂ ਮਹਿਮਦ ਵਾਲੀ ਦੇ ਜੋਤੇ ਦੀਆਂ ਗੱਲਾਂ ਹੁੰਦੀਆਂ ਤੇ ਆਹ ਨੌਜਵਾਨ ਰਾਣਾ ਇੱਕ ਪੰਡਾਲ ਵਾਲਾ ਇੱਕ ਬਰਾੜਾ ਬੰਝ ਰੂਪੋਵਾਲ ਚਗਾਵਾਂ ਵਾਲਾ ਇੱਕ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਨੌਜਵਾਨ ਇੱਕ ਪੱਟੀ ਵਾਲੀਆ ਰੁਪਿੰਦਰ ਰਾਣਾ ਭਵਾਨੀਗੜ੍ਹ ਦੇ ਏਰੀਆ ਦਾ ਬਹੁਤ ਤਕੜਾ ਖਿਡਾਰੀ ਹੋਇਆ ਮਹਿੰਦਰ ਦੁੱਗੀ ਦੁੱਗਰੀ ਜੱਸਾ ਮੰਡੀਆਂ ਕਬੱਡੀ ਨੂੰ ਚਿਰਾਂ ਤੱਕ ਯਾਦ ਰਹਿਣਗੇ ਲੋਕ ਕੁਤਰਾ ਕੁੱਕੂ ਦਰਾਜਕੇ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਦਰਾਜਕੇ ਵਾਲਾ ਕੁੱਕੂ ਗੇਜਾ ਦੇਸੂ ਯੋਧੇ ਵਾਲਾ ਗੇਜਾ ਕਬੱਡੀ ਪਾ ਰਿਹਾ ਇੱਕ ਪਾਸੇ ਹਰਵਿੰਦਰ ਸਿੰਘ ਘੋੜਾ ਜੀ ਹਰਵਿੰਦਰ ਘੋੜਾ ਹਰਵਿੰਦਰ ਫਤਿਹਗੜ੍ਹ ਦੀਆਂ ਵੀ ਸਤਪਾਲ ਜੀ ਯਾਦਾਂ ਰਹਿ ਗਈਆਂ ਵਧੀਆ ਇਨਸਾਨ ਕਬੱਡੀ ਨੂੰ ਦਿਲੋਂ ਚਾਹੁਣ ਵਾਲਾ ਹੈ ਔਰ ਆਪਣੀ ਜ਼ਿੰਦਗੀ ਦੀ ਕੀਤੀ ਹੋਈ ਕਮਾਈ ਦੇ ਵਿੱਚ ਦਿਲੋਂ ਹਮੇਸ਼ਾ ਉਹਨੇ ਆਖਿਆ ਵੀ ਆਪਾਂ ਪੈਸਾ ਲਾਇਆ ਚਾਹੇ ਲੰਡੇ ਕੇ ਦਾ ਕਾਪਾ ਉਹਦੇ ਬਾਰੇ ਵੀ ਤੁਸੀਂ ਜ਼ਰੂਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਲਿਖਣਾ ਹੈ ਹਰਵਿੰਦਰ ਫਤਿਹਗੜ੍ਹ ਦਾ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ ਔਰ ਸਾਹਮਣੇ ਇੱਕ ਪਾਸੇ ਕਹਿੰਦੇ ਬਿੱਟੂ ਪੁਰ ਹੀਰਾ ਵਾਲਾ ਹੁਸ਼ਿਆਰਪੁਰੀਆ ਬਿੱਟੂ ਇਸ ਸਮੇਂ ਜਫਾ ਲਾ ਰਿਹਾ ਹੈ ਪੁਰ ਹੀਰਾ ਦੀ ਧਰਤੀ ਪ੍ਰਿੰਸੀਪਲ ਗੰਡਾ ਸਿੰਘ ਦੀ ਧਰਤੀ ਦਾ ਨੌਜਵਾਨ ਇਸ ਸਮੇਂ ਲਾ ਤਕੜਾ ਜਫਾ ਹੈਲੋ ਬਈ ਸਤਪਾਲ ਜੀ ਮੈਨੂੰ ਬੜੀ ਖੁਸ਼ੀ ਆ ਜੀ ਬਈ ਤੁਸੀਂ ਮੀਡੀਆ ਵਾਸਤੇ ਵੀ ਕੰਮ ਕਰਦੇ ਹੋ ਧੰਨਵਾਦ ਹੈ ਕਬੱਡੀ ਦੀ ਕਮੈਂਟਰੀ ਪੰਜਾਬੀ ਮਾਂ ਬੋਲੀ ਸੀਦਾ ਤੇ ਡੈਮੋਕ੍ਰੇਸੀ ਦਾ ਚੌਥਾ ਥੰਮ ਉਹਦੇ ਵਾਸਤੇ ਵੀ ਲਿਖਦੇ ਹੋ ਬਹੁਤ ਧੰਨਵਾਦ ਤੇ ਇੱਕ ਮੈਂ ਜਾਣਕਾਰੀ ਦੇ ਦਿਆਂ ਕਿ ਇਹ ਮੈਚ ਜਦੋਂ ਸਮਾਪਤ ਹੋ ਗਿਆ ਪ੍ਰਬੰਧਕਾਂ ਦਾ ਹੁਕਮ ਹੈ ਕਿ ਜਲਾਲਪੁਰ ਤੇ ਨਲ ਛੋਟਾ ਮੈਚ ਹੋਵੇਗਾ ਬੱਚਿਆਂ ਦਾ 19 ਦੇਰ ਤੱਕ ਫਾਈਨਲ ਮੈਚ ਦੀਆਂ ਟੀਮਾਂ ਜਿਹੜੀਆਂ ਰੈਸਟ ਕਰ ਬਸ ਜੀ ਉਸ ਮੈਚ ਦੀ ਜਿਹੜੀ ਮੈਚ ਚੱਲੂਗਾ ਤੇ ਉਹਦੇ ਵਿੱਚ ਸਨਮਾਨ ਤੁਸੀਂ ਕਰਦੇ ਹੋ ਜਿਹੜੇ ਸਾਡੇ ਵੀਰਾਂ ਨੇ ਸਹਿਯੋਗ ਪਾਇਆ ਉਹਨਾਂ ਦੇ ਲਈ ਸਨਮਾਨ ਵੀ ਬੜੇ ਜ਼ਰੂਰੀ ਹੈ ਸੋ 15 ਮਿੰਟ ਦੀ ਜਿਹੜੀ ਬ੍ਰੇਕ ਹੋਵੇਗੀ 15 ਮਿੰਟ ਤੋਂ ਬਾਅਦ ਫੇਰ ਫਾਈਨਲ ਮੈਚ ਹੋਵੇਗਾ ਲਓ ਸਾਹਮਣੇ ਚੱਠੇ ਵਾਲੀਆ ਬੁੱਗਾ ਬੁੱਗੇ ਵਾਲ ਬੁੱਗਾ ਚੱਠੇ ਵਾਲੀਆ ਚੱਠੇ ਵਾਲ ਪਿੰਡ ਹੈ ਇਸ ਨੌਜਵਾਨ ਦਾ ਸਲਾਮੂ ਫਿਰ ਆ ਗਿਆ ਸਾਮ 84 ਵਾਲਾ ਹੁਸ਼ਿਆਰਪੁਰੀਆ ਸੰਗੀਤਕ ਘਰਾਣੇ ਦੀ ਧਰਤੀ ਲਿਆਕ ਤਲੀ ਸ਼ੌਕ ਤਲੀ ਸਲਾਮ ਤਲੀ ਜਿੱਥੇ ਪੈਦਾ ਹੋਏ ਨੇ ਪਰ ਆਹ ਖਿਡਾਰੀ ਦਾ ਕਹਿੰਦੇ ਕੌਂਕੇ ਪਿੰਡ ਹੈ ਕੌਂਕਿਆਂ ਦਾ ਬਾਜ ਕੌਂਕਿਆਂ ਦਾ ਅਰਜਨ ਮਸ਼ਹੂਰ ਹੋਏ ਨੇ ਇਹ ਕੌਂਕਿਆਂ ਵਾਲਾ ਸਲੀਮ ਜੀ ਨੇ ਲੱਖਾਂ ਦੇ ਜਫੇ ਲਾਏ ਹੈ ਇਸ ਖੇਡ ਕਬੱਡੀ ਦੇ ਵਿੱਚ ਵੱਡਾ ਨਾਂ ਹੈ ਸੰਘਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ ਚਾਰ ਜਾਫੀ ਤਿਆਰ ਵਰ ਤਿਆਰ ਉਧਰਲੇ ਪਾਸੇ ਬਿੱਟੂ ਪਰਹੀਰਾ ਵਾਲਾ ਯੋਧਾ ਸੁਰਖਪੁਰੀਆ ਜਿਹਨੇ ਵਰਲਡ ਕੱਪ ਵੀ ਖੇਡੇ ਨੇ ਮਨੂ ਵੀ ਹੈ ਔਰ ਜਤਿੰਦਰ ਘੋੜਾ ਵੀ ਹੈ ਮੁਕਾਬਲਾ ਕਹਿੰਦੇ ਯੋਧੇ ਸੁਰਖਪੁਰੀਏ ਦੇ ਨਾਲ ਹੋਇਆ ਤੇ ਨੰਬਰ ਜੈਮਲ ਸੰਘੇ ਦਾ ਨੰਬਰ ਹੈ ਨੰਬਰ ਇਸ ਵੇਲੇ ਜੈਮਲ ਸੰਘੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਬਲੇਰ ਭੱਜਿਆਂ ਨੂੰ ਇੱਕੋ ਜਿੱਕੇ ਬਾਣ ਮਿੱਤਰੋ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ ਧੁੰਮ ਪੈ ਗਈ ਮਿੱਤਰੋ ਦਾਰੇਵਾਲ ਦੇ ਕਬੱਡੀ ਕੱਪ ਦੀ ਦਾਰੇਵਾਲ ਦੇ ਕਬੱਡੀ ਕੱਪ ਦੀ ਧੁੰਮ ਹੈ ਖਿਡਾਰੀ ਕਹਿੰਦੇ ਰਾਇਲਸਰ ਦੇ ਲਾਗੇ ਆਇਆ ਸੰਤਰਾ ਮਦਾਸੀ ਦੇ ਪਿੰਡ ਦੇ ਲਾਗੇ ਹੋ
कि मां धरती है तेरी गोद नू चन होर बथेरे मगदा रही वे सूरजा कमियां दे वेले कमियां दे वेले ताड़ी मार दो जोरदार निंदी हमीदी हमीदी वाला निंदी ला तकड़ा जफा अपनी टीम दे लई पाण दा वादा कर गया ए मलेशिया दे विच वी तकड़ा खेड रुपिंदर एक्सपाल लोइयां दा मनू पटवारी दा ते नाल गुरजीत भंगू दा डंपे सलेंचा वाले दा सनी नवे पिंडीए दा गुरियंत तरन तारन दा जस भुल्लर दा ते साबी दारेवाल गोपी पैंच निका जैनप्रिया बचित्र दारेवाली ते राणा तरन तारनी है इन सारे वीर विशेष तौर पर असि धन्यवाद करते हैं और सामने कबड्डी एक पासे घोड़ा दूजे पासे नौजवान पॉइंट अपनी टीम के लिए जोड़ता हुआ है राजस्थान बजवा राजस्थान के 32 जिले कोटा बड़ा मशहूर है कोटे वाला जग्गा कबड्डी पाके वापस आया है उधर पिंदर रेडवा वाले का स्पलेंडर मोटरसाइकिल के नाल गुरप्रीत गोपी तंजू जी सोहन सिंह के पोतरा तो गोरे तंजू वालों सन्मान इस मैच तो बाद होना है नाल गोरा तंजू का 31,000 के नाल परमजीत सिंह टिक्का यूके ते अमृतपाल सिंह यूके वालों होना है उथे साडे वीर गेला जानिया सरपंच का 11,000 के नाल ते नाल सोढ़ी का भी 11,000 के नाल मखण मक्खी का भी सन्मान लो अवतार बाजवे की पही रेड सलेम कौकिया वाला इस समय जफा लाउंदा होया मन्ने पर मन्ने खिडारियों का पेंडू कबड्डी की नर्सरी साम सिंह अटारी वाले का वसाया होया नगर है कौके ज्ञानी गुरदेव सिंह सिख कौम की बहुत वड्डी शख्सियत होए ने ज्ञानी गुरदेव सिंह का पिंड है कौके जगराओं के लागे इतिहास के बहुत वड्डा नाँ है कौके पिंड का पर आ खिडारी कहिंदे दियौण वाला है जिला बठिंडे की धरती जलाल का मानक मशहूर होया दियौण का कहिंदे अलवेल बराड़ मशहूर होया है तो यह है नौजवान पीता दियौण वाला जिन्हों काका शेख दौलत वाला बड़ा प्यार करता है पॉइंट लगे वापस आता हो भी काके बड़ा प्यार करता अपना उस्ताद मनता है शेख दौलत वाले काके पीता दियौण वाला है आने वाले समय का बहुत बड़ा नाम होगा साड़ी खेड कबड्डी का पट्टी वाला बलजीत भी आ गया है जिस इलाके दे कहिंदे चूसलेवाड़ पिंड ने शिंदा पहलवान पैदा किया है शिंदे दे घर जस्सा पट्टी पैदा होया है आओ सामने वेखदा भी पॉइंट राणा महमद वाली अपनी टीम के लिए जुड़ गया है पॉइंट इस वेले रेडर के हिस्से जुड़ता होया है पॉइंट इस वेले धावी दा गेजा देसू योधे वाला रुपिंदर भी बड़ी दूरों आया सरसे के लागे आया है गेजा देसू योधे वाला कबड्डी पा रहा नौजवान जे तू बीते ते पछतावी ना पर अग्गे धोखा खावी ना मेहनत नाल सफलता मिलती है तू मेहनत तो घबरावी ना राजे खेले दी गल मन सजना कदे हक पराया खावी ना राजे हक पराया खेले दी गल मन सजना कदे हक पराया खावी ना राजा खेला पंजाबी दे प्रसिद्ध गीतकार कबड्डी दे बाबत जिन्हां दे गीत पाकिस्तान दे फनकार भी गाउंदे है ते पंजाब दे फनकार चढ़दे लैंदे पंजाब दे विच गल्लां हुंदियां सलामू कबड्डी पा रहा नौजवान ते सामने मुकाबला फिर लाडी शहीदां वाला लाडी कोशिश करदा होया नंबर जिहड़ा धावी दे हिस्से जा जुड़िया हुशियारपुरिया इस समय कबड्डी पा के फौजी पॉइंट दा वाधा अज जोते नूं कहिंदे बुलेट दित्ता जाणा मेरे वीरे बुलेट मोटरसाइकिल दे नाल जिहड़ा मान सम्मान है जोते महमद वालीए दा ओह कीता जाणा ओह वी आपां दस्सांगे सो सामने कबड्डी खेड मैदान दे विच के जुग जुग वसदे रहिण पंजाबी विच परदेसां दे सदा ही वसदे रहिण पंजाबी विच परदेसां दे तत्ती वाह ना लगे मानण खुशियां खेड़िआं नूं लाउंदे रहिण हमेशा वतना दे वल गेड़िआं नूं खट्टियां खटदे रहिण पंजाबी विच परदेसां दे सदा ही वसदे रहिण पंजाबी विच परदेसां दे अज दे मेले दे लई एनआरआई भरावां दा परदेसियां दा बहुत वड्डा योगदान है उहनां लई दुआवां ने और सामने कबड्डी हैप्पी दी ते दो नंबर तों टच होइआ ते पॉइंट जिहड़ा है रेडर के हिस्से जा जुड़े है पॉइंट इस वेले धावी दा हैप्पी अपनी टीम नूं हैप्पी करदा होइआ मूव स्प्रे जी दे कोले है साबी जी मूव स्प्रे ग्राउंड दे विच भेज दो जी जिहदे कोले भी है खिडारी इधरले पासे मंग करदे है सुरखपुर दी टीम दे लओ सामने रेड फिर आपां वेखदे वी संघे दी पैंदी हुई चार जाफियां दे विच योधा योधा सुरखपुरिया मन्निआ पर मन्निआ जाफी इस समय भरदा होइआ पट वख वख दा मारदा होइआ बगल भरी है कदे सजे कदे खब्बो घेरदा है ते कदे ढाक मारे कदे मारे धोबी कदे भज के पट्टां नूं आवदा जी आ मुंडा कहिंदे 50-50 लख फड़न दे विच बड़ा मशहूर है रेटरां दे जैमल संघा जैमल संघा पॉइंट लेके वापस आउंदा होइआ जैमल संघा अपनी टीम दे लई पॉइंट दा वाधा कर गया अवतार बाजवा अवतार बाजवा दी रेड इस वेले खेड मैदान दे विच भारे जुस्से वाला खिडारी बीवीएस कबड्डी क्लब रुड़का की टीम के लिए पंजाब दे विच कबड्डियां पाउंदा है न्यूजीलैंड भी खेड आया अवतार बाजवे की पही रेड है ते दूसरे पासे नौजवान हमीदी वाला निंदी जिला बरनाला की धरती 137 पिंड ने जिला बरनाला बहुत बहुत धन्यवाद उधर मास्टर जी होनी बड़िया सेवावां दे रहे हैं एक बार फिर तो जानकारी दे लई दस दईए मेजर सिंह जी आ रहे हैं ते साबी मरोक वालों
ਤੇ ਨਾਲ ਮੇਜਰ ਸਿੰਘ ਮਰੋਕ ਦਾਰੇਵਾਲ ਵੱਲੋਂ ਅਗਲੇ ਸਾਲ ਮਾਸਟਰ ਜੀ ਮੋਟਰਸਾਈਕਲ ਸਪਲੈਂਡਰ ਪਲੱਸ ਹੋਣਾ ਇਹ ਮਾਣ ਕੀਤਾ ਜਾ ਰਿਹਾ ਤੁਹਾਡਾ ਸੋ ਚੱਲਦੇ ਹੋਏ ਮੈਚ ਦਾ ਹਾਫ ਟਾਈਮ ਤੱਕ ਦਾ ਸਕੋਰ ਦੁਆਬਾ ਵਾਰੀਆ ਸੁਰਖਪੁਰ ਦੇ ਨੰਬਰ 14 ਤੇ ਬਾਬਾ ਅਵਤਾਰ ਸਿੰਘ ਕਬੱਡੀ ਕਲੱਬ ਕਰਿਆਲਾ ਦੇ ਨੰਬਰ 16.5 ਤਾੜੀਆਂ ਜ਼ੋਰਦਾਰ ਮਾਰ ਦਿਓ ਇੱਕ ਜੱਫੇ ਦਾ ਫਰਕ ਤੇ 2.5 ਪੁਆਇੰਟਾਂ ਦਾ ਤਕੜਾ ਮੈਚ ਖੇਡਿਆ ਜਾ ਰਿਹਾ ਕਰਿਆਲਾ ਤੇ ਸੁਰਖਪੁਰ ਦੀਆਂ ਟੀਮਾਂ ਦੇ ਦਰਮਿਆਨ ਹੈਲੋ ਜੀ ਡਗਾ ਡੁਗਾ ਲਾ ਦਿਓ ਕੋਈ ਡਗਾ ਡੁਗਾ ਹੈਲੋ ਹਾਂਜੀ ਥੋੜੇ ਸਮੇਂ ਤੱਕ ਸਰਦਾਰ ਹਰਦੇਵ ਸਿੰਘ ਜੀ ਲਾਡੀ ਐਮ ਐਲ ਏ ਸਾਹਿਬ ਵਿਧਾਨ ਸਭਾ ਹਲਕਾ ਸ਼ਾਹਕੋਟ ਥੋੜੇ ਸਮੇਂ ਤੱਕ ਪਹੁੰਚਣ ਵਾਲੇ ਆ ਸਰਦਾਰ ਦਲਜੀਤ ਸਿੰਘ ਜੀ ਗੱਟੀ ਰਾਏਪੁਰ ਜੋ ਕਿ ਮੈਂਬਰ ਨੇ ਜ਼ਿਲ੍ਹਾ ਪ੍ਰੀਸ਼ਦ ਉਹ ਪਹੁੰਚੇ ਹੋਏ ਆ ਉਹਨਾਂ ਨੂੰ ਜੀਆਂ ਨੂੰ ਅਤੇ ਬੇਨਤੀ ਕਰ ਦਈਏ ਕਿ ਜਿਹੜੀ ਪਹਿਲੀ ਕਤਾਰ ਦੇ ਵਿੱਚ ਸਾਡੇ ਸਤਿਕਾਰਯੋਗ ਸੱਜਣ ਬੈਠੇ ਆ ਬਹੁਤ ਮਾਣ ਵੱਡਾ ਸਤਿਕਾਰ ਹੈ ਸਾ ਕਰਮ ਸਿੰਘ ਜੀ ਧੰਜੂ ਸਾਹਿਬ ਕਿਉਂਕਿ ਬੈਠਣ ਵਾਸਤੇ ਥੋੜ੍ਹੀ ਜਗ੍ਹਾ ਆਪਾਂ ਇੱਧਰ ਉੱਧਰ ਹੋਰ ਐਡਜਸਟ ਕਰ ਲਈਏ ਸੋ ਇਹ ਆਪ ਜੀ ਨੂੰ ਬੇਨਤੀ ਹੈ ਥੋੜ੍ਹੇ ਸਮੇਂ ਤੱਕ ਔਰ ਜਿਹਨਾਂ ਸਤਿਕਾਰਯੋਗ ਸ਼ਖਸੀਅਤਾਂ ਨੇ ਉਹਨਾਂ ਨੂੰ ਜੀਆਂ ਨੂੰ ਕਹਿਣਾ ਉਹ ਵੀ ਆਪਣੀ ਤਿਆਰੀ ਕਰ ਲੈਣ ਅਤੇ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਆਪਾਂ ਖਾਲੀ ਕਰਵਾ ਲਈਏ ਪਹਿਲੀ ਕਤਾਰ ਦੇ ਵਿੱਚ ਸੋ ਇੱਧਰ ਤਕੜੇ ਮੈਚ ਜਿਹੜੇ ਆ ਚੱਲਦੇ ਹੋਏ ਔਰ ਅੱਧੇ ਸਮੇਂ ਦੇ ਵਿੱਚ ਜਲਾਲਪੁਰ ਅਤੇ ਨਲ ਦੀਆਂ ਟੀਮਾਂ ਦਾ ਮੈਚ ਹੋਵੇਗਾ ਅਤੇ ਮੈਨੂੰ ਖੁਸ਼ੀ ਬੜੀ ਆ ਵੀ ਚੀਮਾ ਕਿੱਥੇ ਆ ਚੀਮੇ ਮੇਰੇ ਸਾਹਮਣੇ ਰਿਹਾ ਕਰ ਬਈ ਦਲਬਾਗ ਸਿੰਘ ਚੀਮੇ ਦੀ ਟੀਮ ਆ ਖਾਲਸਾ ਹੀ ਫੌਜ ਜਿਹੜੀ ਆ ਤਿਆਰ ਬਰ ਤਿਆਰ ਹੈ ਅਤੇ ਚੀਮਾ ਬਹੁਤ ਹੀ ਸਾਡਾ ਪਿਆਰਾ ਵੀਰ ਵਾਲਾ ਪਿਆਰ ਆ ਮੇਰੇ ਕੰਨ 'ਚ ਕਹਿ ਗਿਆ ਕੋਈ ਗੱਲ ਅਤੇ ਮੈਂ ਫਿਰ ਕਿਹਾ ਵੀ ਮੈਂ ਕਿਹਾ ਵੀ ਨਾਮ ਕੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਸੋ ਬਹੁਤ ਹੀ ਪਿਆਰ ਸਤਿਕਾਰ ਦੀਆਂ ਗੱਲਾਂ ਹੁੰਦੀਆਂ ਮਾਣ ਦੀਆਂ ਗੱਲਾਂ ਹੁੰਦੀਆਂ ਨੇ ਭਈਆ ਮੋਟਰਸਾਈਕਲ ਦੀ ਚਾਬੀ ਆ ਕਿਸੇ ਵੀਰ ਦੀ ਕਿਸੇ ਵੀਰ ਦੀ ਮੋਟਰਸਾਈਕਲ ਦੀ ਚਾਬੀ ਆ ਸਾਡੇ ਕੋਲ ਪਹੁੰਚੀ ਚੀਮਾ ਸਾਹਿਬ ਆਪਣੀ ਵੀ ਕਿਤੇ ਕਿਉਂਕਿ ਆਪਾਂ ਸਰਕਾਰ ਨੂੰ ਕਈ ਵਾਰੀ ਬੰਦਾ ਚੀਜ਼ ਗਵਾ ਲੈਂਦਾ ਵਾ ਹਾਂ ਸਾਡੇ ਕੋਲ ਆ ਕੇ ਲੈ ਲਿਓ ਵੀ ਮੁੱਖ ਸਟੇਜ ਤੋਂ ਸਲੀਮ ਕੌਂਕਿਆਂ ਵਾਲਾ ਦੂਜੇ ਆਪ ਦੀ ਖੇਡ ਸ਼ੁਰੂ ਹੋ ਚੁੱਕੀ ਇੱਕ ਪਾਸੇ ਹੈਪੀ ਬਲੇਰ ਔਰ ਦੂਜੇ ਪਾਸੇ ਸਲੀਮ ਫੜਿਆ ਲੱਗ ਦਾ ਪੁਆਇੰਟ ਜਿਹੜਾ ਉਹ ਕਾਕਾ ਬੈਠ ਜਾਓ ਵੀ ਸਾਹਮਣੇ ਵਾਲੇ ਬੈਠ ਜਾਓ ਸਾਰੇ ਰੇਡਰ ਦਾ ਪੁਆਇੰਟ ਰੇਡਰ ਦਾ ਜੱਗਾ ਕੋਟੇ ਵਾਲਾ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਗਿਰਤੇ ਹੈ ਸਾਹ ਸਵਾਰ ਹੀ ਮੈਦਾਨੇ ਜੰਗ ਮੇ ਜੋ ਗੁੱਟਲੋ ਕੇ ਬਲ ਤੁਰੇਗੇ ਵੋ ਕਿਆ ਗਿਰੇਗੇ ਜੱਗਾ ਕੋਟੇ ਵਾਲਾ ਕਨੇਡਾ ਵੀ ਖੇਡ ਆਇਆ 2018 ਦੇ ਵਿੱਚ ਇਹ ਨੌਜਵਾਨ ਖਿਡਾਰੀ ਪੁਆਇੰਟ ਦਾ ਵਾਧਾ ਕਰਦਾ ਹੋਇਆ ਅਵਤਾਰ ਬਾਜਵੇ ਨੇ ਅਗਲੀ ਰੇਡ ਪਾ ਦਿੱਤੀ ਹੈ ਦੁਨੀਆ ਦਾ ਮੰਨਿਆ ਪਰਮੰਨਿਆ ਧਾਵੀ ਭਾਰੇ ਜੁੱਸੇ ਵਾਲਾ ਖਿਡਾਰੀ ਅਵਤਾਰ ਬਾਜਵਾ ਹਲਕਾ ਜਿਹਾ ਚੁੱਕਿਆ ਹੋਇਆ ਇੱਕ ਪਾਸੇ ਨੌਜਵਾਨ ਸਲੀਮ ਹੈ ਨਾਲ ਲਾਡੀ ਹੈ ਨਾਲ ਨਿੰਦੀ ਹੈ ਕਹਿੰਦੇ ਹਮੀਦੀ ਵਾਲਾ ਨਾਲ ਕੁੱਕੂ ਹੈ ਔਰ ਸਾਹਮਣੇ ਮੁਕਾਬਲਾ ਲਾਡੀ ਸ਼ਹੀਦਾਂ ਵਾਲੇ ਨਾਲ ਹੋਇਆ ਤੇ ਨੰਬਰ ਧਾਵੀ ਦੇ ਵਾਸਤੇ ਜੁੜਦਾ ਹੋਇਆ ਸੁਰਖਪੁਰ ਦੀ ਟੀਮ ਦੇ ਲਈ ਪੀਤਾ ਦਿਉਣ ਵਾਲਾ ਫਿਰ ਆ ਗਿਆ ਮੁਕਤਸਰ ਸਾਹਿਬ ਦੀ ਧਰਤੀ ਦਾ ਇੱਕ ਖਿਡਾਰੀ ਦਿਉਣ ਵਾਲਾ ਪੀਤਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਪੀਤਾ ਦਿਉਣ ਬਿੱਟੂਪੁਰ ਹੀ ਰਾ ਹੁਸ਼ਿਆਰਪੁਰ ਹੀ ਹੈ ਔਰ ਦੂਜੇ ਪਾਸੇ ਯੋਧਾ ਸੁਰਖਪ੍ਰੀਆ ਤਿਆਰ ਵਰ ਤਿਆਰ ਨੇ ਮੇਰੇ ਵੀਰੇ ਘੋੜਾ ਵੀ ਤਿਆਰ ਹੈ ਔਰ ਨੌਜਵਾਨ ਗੱਭਰੂ ਪੀਤੇ ਦੀ ਕਬੱਡੀ ਯੋਧਾ ਸੁਰਖਪ੍ਰੀਆ ਸੁਰਖਪੁਰੀਆ ਮੋੜਿਆ ਤੇ ਖੇਡ ਨਹੀਂ ਕਮਜ਼ੋਰਾਂ ਦੀ ਏ ਖੇਡ ਹੈ ਇੱਕ ਦੇ ਜ਼ੋਰਾਂ ਦੀ ਬਾਜ ਵਰਗੀ ਅੱਖ ਹੁੰਦੀ ਹਰ ਇੱਕ ਖਿਡਾਰੀ ਦੀ ਬਾਜ ਵਰਗੀ ਅੱਖ ਹੈ ਉਧਰ ਬਾਹੂ ਤੰਜੂ ਕਾਕਾ ਤੰਜੂ ਸਰਨਪ੍ਰੀਤ ਤੰਜੂ ਜਗਰੂਪ ਮਨੀਲੇ ਤੋਂ ਆਇਆ ਰਪਿੰਦਰ ਮਨੀਲਾ ਬੜਾ ਖੂਬਸੂਰਤ ਹੈ ਔਰ ਮਨਿੰਦਰ ਸਿੰਘ ਤੇ ਮਨੀਲਾ ਦੇ ਵਿੱਚ ਵੀ ਚਾਹੇ ਕਿਸੇ ਵੀ ਦੁਨੀਆ ਦੇ ਕੋਨੇ ਦੇ ਵਿੱਚ ਚਲੇ ਜਾਓ ਪਰ ਕਮਾਈਆਂ ਔਖੀਆਂ ਨੇ ਬਿਲਕੁਲ ਕਮਾਈਆਂ ਔਖੀਆਂ ਨੇ ਸਾਡੇ ਵੀਰ ਜਿੰਨੇ ਵੀ ਮਨੀਲਾ ਦੇ ਵਿੱਚ ਉੱਥੇ ਵੀ ਖੇਡ ਕਬੱਡੀ ਦਾ ਟੂਰਨਾਮੈਂਟ ਕਰਵਾਉਂਦੇ ਆ ਸਤਪਾਲ ਜੀ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਪਰ ਖੇਡ ਮੈਦਾਨ ਅੰਦਰ ਸਲੀਮ ਕੌਂਕਿਆਂ ਵਾਲਾ ਸਲੀਮ ਦੂਜੇ ਪਾਸੇ ਰਾਣਾ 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 ਤੇ ਸਲੀਮ ਆਓ ਸਮਾਂ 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 ਮਹਾਨ ਹੈ ਬਈ ਦਾਰੇਵਾਲ ਨਿਵਾਸੀਓ ਜੇ ਮੈਚ ਦਾ ਨਜ਼ਾਰਾ ਆਇਆ ਫਿਰ ਤਾੜੀਆਂ ਬਾਰੇ ਕੀ ਖਿਆਲ ਵਾਹ ਨਜ਼ਾਰੇ ਵੱਜੇ ਪਏ ਨੇ ਵੱਜੇ ਪਏ ਨੇ ਨਜ਼ਾਰੇ ਦੁਨੀਆ ਟਕੋ ਟਕੀ ਬੈਠੀ ਹੈ ਮੈਚਾਂ ਦਾ ਆਨੰਦ ਮਾਣ ਰਹੀ ਹੈ ਲਾਈਵ ਕਬੱਡੀ ਵਾਲੇ ਦੁਨੀਆ ਭਰ ਦੇ ਖੇਡ ਪ੍ਰੇਮੀਆਂ ਨੂੰ ਕਬੱਡੀ ਦਿਖਾ ਰਹੇ ਨੇ ਤਾਂ ਸਾਹਮਣੇ ਗੇਜਾ ਫਿਰ ਰੇਡ ਪਾ ਰਿਹਾ ਪਾਸਲੇ ਵਾਲਾ ਗੇਜਾ ਮਸ਼ਹੂਰ ਹੋਇਆ ਇੱਕ ਗੇਜਾ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਨੌਜਵਾਨ ਦੇਸੂ ਯੋਧਾ ਪਿੰਡ ਹੈ ਸਿਰਸੇ ਦੇ ਏਰੀਏ ਦਾ ਬਿੱਟੂ ਹੁਸ਼ਿਆਰਪੁਰੀਆ ਪੁਰਹੀਰਾਂ ਵਾਲਾ ਕੋਸ਼ਿਸ਼ ਕਰਦਾ ਹੋਇਆ ਪਰ ਨੰਬਰ ਰੇਡਰ ਦੇ ਵਾਸਤੇ ਨੰਬਰ ਗੇਜੇ ਦੇਸੂ ਯੋਧੇ ਵਾਲੇ ਦਾ ਲੈ ਵੀ ਫੌਜੀ ਹੈ ਸੁਣ ਲੈ ਜਰਾ ਸੁਰਜੀਤ ਸਿੰਘ ਜੀ ਉਹਨਾਂ ਦਾ
सैट कहने विचकार लेके आओ ता कोई रौला ना पै जावे विच थिंद प्रधान खड़े नाले मेंबर या ते कमेटी जे रौला पै जावे सारे करन फैसला छेती कहे मखण बराड़ा दा शब्द नशे वास्ते पाके सिंह फस गए कुंडियां दे मित्रा बह जा गोडी लाके मित्रा बह जा गोडी लाके मित्रा बह जा गोडी लाके कुंडियां दे सिंह फसे होए मैच है ਚੋਟੀ ਦਾ ਮੈਚ ਹੈ ਚੱਠੇ ਵਾਲ ਪਿੰਡ ਦਾ ਬੁੱਗਾ ਕਬੱਡੀ ਦਾ ਚੱਠੇ ਵਾਲ ਪਿੰਡ ਹੈ ਹਰਿਆਣੇ ਦੇ ਵਿੱਚ ਪੈਂਦਾ ਹੈ ਪੰਜਾਬ ਅਤੇ ਹਰਿਆਣੇ ਦੀ ਗੱਲ ਹੁੰਦੀ ਹੈ ਔਰ ਪੰਜਾਬ ਦੇ ਵੀ ਵੱਡੇ ਪਲੇਅਰ ਨੇ ਔਰ ਹਰਿਆਣੇ ਦੇ ਵੀ ਵੱਡੇ ਨੇ ਪਰ ਆਹ ਖਿਡਾਰੀ ਦਾ ਨਾਂ ਵੱਡਾ ਹੈ ਇਹ ਸੁਰਖਪੁਰੀਆ ਯੋਧਾ ਮੇਰੇ ਵੀਰੋ ਵਰਲਡ ਕੱਪਾਂ ਦਾ ਜੇਤੂ ਖਿਡਾਰੀ ਭਾਰਤੀ ਟੀਮ ਦਾ ਯੋਧਾ ਸੁਰਖਪੁਰੀਆ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਹੈਪੀ ਬਲੇਅਰ ਖਾਨਪੁਰ ਵਾਲਾ ਕਬੱਡੀ ਪਾ ਰਿਹਾ ਨੌਜਵਾਨ ਇੱਧਰ ਹਰਮੇਲ ਸਿੰਘ ਜੀ ਧੰਜੂ ਪ੍ਰਧਾਨ ਸਾਹਿਬ ਬੜੀ ਨਿਮਰ ਸ਼ਖਸੀਅਤ ਨੇ ਗਰਾਊਂਡ ਦੇ ਵਿੱਚ ਜਿਨ੍ਹਾਂ ਨੇ ਸਾਰਾ ਕਾਰਜ ਭਾਰ ਚੱਕਿਆ ਹੋਇਆ ਆਪਣੇ ਮੋਢਿਆਂ ਦੇ ਉੱਤੇ ਸਰਦਾਰ ਕਰਮ ਸਿੰਘ ਜੀ ਧੰਜੂ ਸਰਪੰਚ ਵੀ ਨੇ ਤੇ ਬਲਾਕ ਸੰਮਤੀ ਦੇ ਮੈਂਬਰ ਵੀ ਨੇ ਬੜਾ ਮਾਣ ਹੈ ਨਿੰਦੀ ਨਿੰਦੀ ਹਮੀਦੀ ਬਰਨਾਲੇ ਵਾਲਾ ਆਹ ਕਪੂਰਥਲੀਆ ਫੜਿਆ ਹੋਇਆ ਗੁੱਟ ਤੇ ਨੰਬਰ ਰੇਡਰ ਦੇ ਹਿੱਸੇ ਆ ਜਿਹੜੇ ਮੇਰੇ ਵੀਰ ਟੈਂਕੀ ਤੇ ਹੈ ਉਹਨਾਂ ਨੂੰ ਬੇਨਤੀ ਆ ਵੀ ਜਾਂ ਤੇ ਇੱਥੇ ਤੁਸੀਂ ਸਾਰੇ ਸਿਆਣੇ ਪਰ ਧਿਆਨ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਇੱਕ ਵਾਰੀ ਜਮੇ ਹੀ ਤਾਂ ਚੜ ਗਿਆ ਸੀ ਪਤੰਦਰ ਉਹਨੂੰ ਲਾਇਆ ਮਸਾਂ ਯਾਦ ਨਾ ਹੈਲੋ ਬਈ ਆ ਅਰਸ਼ਦੀਪ ਹੈ ਇਹਨਾਂ ਨੇ ਸ਼ਰਫ ਅਲੀ ਸ਼ਾਹ ਪਿੰਡ ਜਾਣਾ ਵਾ ਉਹਨਾਂ ਦੇ ਸਾਥੀ ਡੀਕਦੇ ਆ ਅਰਸ਼ਦੀਪ ਉਹ ਕਾਕਾ ਆ ਜਾ ਵੀ ਇਹ ਕਬੱਡੀ ਦੇ ਵਿੱਚ ਕਿਤੇ ਵੜ ਮੁੜ ਗਿਆ ਤੂੰ ਆ ਕੇ ਜਿਹੜੇ ਤੇਰੇ ਘਰਦੇ ਆ ਡੀਕਦੇ ਆ ਤੈਨੂੰ ਹੋਇਆ ਵੀ ਬੁਲਟ ਤੇ ਮੋਟਰਸਾਈਕਲ ਦੀ ਚਾਬੀ ਆ ਸਾਡੇ ਕੋਲ ਜਿਹਦੀ ਹੈਗੀ ਆ ਆਣ ਕੇ ਲੈ ਲਓ ਬਈ ਚਾਬੀ ਨਾ ਕੋਈ ਲਗਿਆ ਤੇ ਅਸੀਂ ਫਿਰ ਚੀਮਾ ਸਾਹਿਬ ਨੂੰ ਫੜਾ ਦੇਣੀ ਆ ਦਲਬਾਗ ਸਿੰਘ ਚੀਮੇ ਹੋਣਾਂ ਨੂੰ ਆਪੇ ਉੱਥੇ ਜਾ ਕੇ ਲੈ ਆਇਓ ਮਨ ਚੋਂ ਬਹੁਤ ਵਧੀਆ ਮੁਕਾਬਲੇ ਜਿਹੜੇ ਆ ਚੱਲਦੇ ਹੋਏ ਔਰ ਜਿੱਥੇ ਅੱਧੇ ਸਮੇਂ ਦੇ ਵਿੱਚ ਜਦੋਂ ਮੈਚ ਸਮਾਪਤ ਹੋ ਗਿਆ ਜਲਾਲਪੁਰ ਤੇ ਨਲ ਖੇਡੇਗਾ ਤੇ ਨਾਲ ਹੀ ਜੋਤਾ ਮਹਿਮਦਵਾਲ ਰਾਇਲ ਐਨਫੀਲਡ ਮੋਟਰਸਾਈਕਲ ਦੇ ਨਾਲ ਉਸ ਕਬੱਡੀ ਦੇ ਹੀਰੇ ਦਾ ਉਹਦੀ ਖੇਡ ਦਾ ਸਨਮਾਨ ਕੀਤਾ ਜਾਣਾ ਹੈ ਉਹਦੀ ਖੇਡ ਨੂੰ ਚਾਰ ਚੰਨ ਲਾਏ ਜਾਣੇ ਆ ਪ੍ਰਬੰਧਕਾਂ ਦੇ ਵੱਲੋਂ ਸੋ ਖਿਡਾਰੀ ਆਪਣੀ ਤਿਆਰੀ ਰੱਖੇ ਸਾਬੀ ਜੀ ਤੁਸੀਂ ਵੀ ਤਿਆਰ ਰਹੋ ਕਲੱਬ ਵਾਲੇ ਆਪਾਂ ਇਸ ਤੋਂ ਬਾਅਦ ਜਿਹੜਾ ਇਹ ਜੋਤੇ ਦਾ ਸਨਮਾਨ ਜਿਹੜਾ ਕਰ ਦਈਏ ਸੋ ਮੈਚ ਹੈਲੋ ਕੋ ਸਾਹਿਬ ਜੋ ਰੈਫਰੀ ਦਾ ਫੈਸਲਾ ਉਹ ਅਟਲ ਹੈ ਪਹਿਲਾਂ ਵੀ ਬੋਲਿਆ ਗਿਆ ਕਲਸੀ ਸਾਹਿਬ ਨਾਲ ਹੀ ਪਿੰਦਰ ਰੇੜਵਾਂ ਵਾਲੇ ਦਾ ਵੀ ਸਪਲੈਂਡਰ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਣਾ ਹੈ ਸਾਡੇ ਵੀਰ ਗੁਰਪ੍ਰੀਤ ਗੋਪੀ ਧੰਜੂ ਗੋਰਾ ਧੰਜੂਰਾਂ ਵੱਲੋਂ ਨਾਲ ਗੋਰਾ ਧੰਜੂ ਦਾ 31,000 ਦੇ ਨਾਲ ਪਰਮਜੀਤ ਟਿੱਕਾ ਯੂਕੇ ਅੰਮ੍ਰਿਤਪਾਲ ਸਿੰਘ ਯੂਕੇ ਵੱਲੋਂ ਸਨਮਾਨ ਕੀਤਾ ਜਾਣਾ ਹੈ ਔਰ ਨਾਲ 11,000 ਦੇ ਨਾਲ ਗੇਲਾ ਜਾਨੀਆ ਸਰਪੰਚ ਦਾ ਮਾਨ ਸਨਮਾਨ ਨਾਲ ਸੋਢੀ ਦਾ 11,000 ਦੇ ਨਾਲ ਮਾਨ ਸਨਮਾਨ ਤੇ ਮੱਖਣ ਮੱਖੀ ਦਾ ਕੱਪ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਇਸ ਮੈਚ ਤੋਂ ਬਾਅਦ ਜੋਤੇ ਮਹਿਮਦਵਾਲ ਦਾ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਵੇਗਾ ਸਾਰੇ ਖਿਡਾਰੀਆਂ ਦਾ ਸਾਡੇ ਛੋਟੇ ਵੀਰ ਗੁਰਵਿੰਦਰ ਸਿੰਘ ਕਾਕਾ ਉਹਨਾਂ ਦੇ ਸਾਰੇ ਦੋਸਤ ਬਾਊ ਸਾਬੀ ਜੀ ਆਪਣੇ ਕੋਲੇ ਸਮਾਂ ਬਹੁਤ ਘੱਟ ਹੈ ਦਿਨ ਆਪਣੇ ਕੋਲੇ ਮਾਹੀ ਜੀ ਮੈਨੂੰ ਲੱਗਦਾ 7 ਵਜੇ ਨੂੰ ਛਿਪ ਜਾਂਦਾ ਹਾਂਜੀ ਹਾਂਜੀ 7 ਵਜੇ ਇੱਕ ਘੰਟਾ ਤੇ 45 ਮਿੰਟ ਹੀ ਹੈਲੋ ਹਾਂਜੀ ਸਾਡੇ ਦਰਮਿਆਨ ਸਾਡੇ ਇਲਾਕੇ ਦੇ ਜਿਹਨਾਂ ਦਾ ਨਾਂ ਕੱਲਾ 45 ਗੁਰਚਰਨ ਸਿੰਘ ਜੀ ਲਾਲੀ ਨਸੀਰਪੁਰ ਵਾਲੇ ਸਰਦਾਰ ਗੁਰਚਰਨ ਸਿੰਘ ਜੀ ਲਾਲੀ ਨਸੀਰਪੁਰ ਵਾਲੇ ਉਹ ਸਾਡੇ ਦਰਮਿਆਨ ਪਹੁੰਚੇ ਆ ਜੀ ਆਇਆਂ ਨੂੰ ਹੋਰ ਵੀ ਸ਼ਖਸੀਅਤ ਆ ਨਸੀਰਪੁਰ ਤੋਂ ਸਾਡੇ ਪਿਆਰੇ ਵੀਰ ਗਿੱਦੜ ਪਿੰਡੀ ਤੋਂ ਲਾਗੇ ਬੰਨੇ ਸਾਰੇ ਪਿੰਡਾਂ ਤੋਂ ਹਾਂ ਮਾਸਟਰ ਜੀ ਇਸ ਅਵਤਾਰ ਬਜਵਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਅਵਤਾਰ ਬਜਵਾ ਹੁਸ਼ਿਆਰਪੁਰੀ ਹੈ ਦਸੂਏ ਦਾ ਏਰੀਆ ਆਹ ਦੂਜੇ ਪਾਸੇ ਤਰਾਜਕੇ ਵਾਲਾ ਕੁੱਕੂ ਕਹਿੰਦੇ ਬਾਬਾ ਅਵਤਾਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦਾ ਐਨ ਬੱਲੇ ਬੱਲੇ ਕਰਵਾਊ ਕਿ ਨਹੀਂ ਪੁੱਠੀ ਕੈਂਚੀ ਪੈ ਗਈ ਹੈ ਔਰ ਸਵਾਦ ਵੱਖਰਾ ਕਿ ਰੇਡਾ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਤੇ ਮੁੱਕਣੀ ਬਈ ਤਾਰੇ ਵਾਲੀ ਉਹ ਸਵਾਦ ਆਇਆ ਕਿ ਨਹੀਂ ਤਾੜੀਆਂ ਮਾਰ ਕੇ ਦੱਸਿਆ ਕਰੋ ਫਿਰ ਜਦੋਂ ਵਧੀਆ ਜੱਫਾ ਲੱਗਦਾ ਕਿਉਂਕਿ ਸਵਾਦ ਆਉਂਦਾ ਸਵਾਦ ਪੰਜਾਬੀਆਂ ਨੂੰ ਕੌਡੀ ਦੇਖ ਕੇ ਚੜ ਜਾਂਦਾ ਨਸ਼ਾ ਜਦੋਂ ਪਾਵੇ ਧਾਵੀ ਰੇੜ ਮੱਥਾ ਟੇਕ ਕੇ ਲੱਗ ਜਾਂਦਾ ਵਧੀਆ ਜੱਫਾ ਤਾਂ ਦੁਨੀਆ ਪੈਂਦੀ ਨੱਚ ਮਿੱਤਰੋ
ਕਬੱਡੀ ਖੇਡ ਹੈ ਪੰਜਾਬੀਆਂ ਦੀ ਮਾਂ ਇਸ ਗੱਲ 16 ਆਨੇ ਸੱਚ ਮਿੱਤਰੋ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਯੋਧੇ ਨੇ ਵੀ ਉਧਰ ਬੱਲੇ ਬੱਲੇ ਕਰਵਾ ਦਿੱਤੀ ਹੈ ਸੁਰਖਪੁਰੀਏ ਨੇ ਲਵਾ ਲਈ ਰੇਡ ਫਿਰ ਪੀਤਾ ਇਹ ਨੌਜਵਾਨ ਫੌਜੀ ਸ਼ਾਮ 84 ਵਾਲਾ ਹੁਸ਼ਿਆਰ ਸ਼ਾਮ 84 ਵਾਲਾ ਮੁੰਡਾ ਗੁਜਰਾਂ ਦਾ ਹੈ ਗੁਜਰਾਂ ਦਾ ਮੁੰਡਾ ਪਹਿਲਾਂ ਗੱਲ ਹੋਈ ਵੀ ਦੋ ਭਰਾ ਨੇ ਤੇ ਦੋਨੋਂ ਕਬੱਡੀ ਖੇਡਦੇ ਆ ਮਲੂਕ ਤੇ ਫਰਿਆ ਦੋਨੋਂ ਭਰਾ ਨੇ ਤੇ ਦੋਨੋਂ ਕਬੱਡੀ ਖੇਡਦੇ ਆ ਫੌਜੀ ਤੇ ਕਹਿੰਦੇ ਸਲਾਮੂ ਦੋਨੋਂ ਭਰਾ ਨੇ ਤੇ ਦੋਨੋਂ ਕਬੱਡੀ ਖੇਡਦੇ ਆ ਕਰਮਦੀਨ ਫੌਜੀ ਇੰਗਲੈਂਡ ਯੂਰਪ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਬਾਬਾ ਜੀ ਨੇ ਬੱਲੇ ਬੱਲੇ ਕਰਵਾਈ ਹੈ ਤੇ ਇੱਕ ਵਾਰੀ ਟੋਰਾਂਟੋ ਦੇ ਵਿੱਚ ਸੀਗੇ ਅੱਧੀ ਰਾਤ ਬਾਬਾ ਜੀ ਕਹਿੰਦੇ ਦੁੱਧ ਪੀਣਾ ਮੈਂ ਕਿਹਾ ਜੀ ਪੀ ਲਓ ਇਹ ਮਾਣ ਹੈ ਸਾਡੀ ਖੇਡ ਕਬੱਡੀ ਦਾ ਔਰ ਸਾਹਮਣੇ ਯੋਧਿਆ ਬਾਹਰ ਗੱਭਰੂ ਹੈ ਸੁਰਖਪੁਰੀਆ ਯੋਧਾ ਤੇ ਕਹਿੰਦੇ ਅੱਜ ਜੱਫੇ ਲਾ ਲਾ ਕੇ ਧੁੰਨ ਪਾਈ ਤੁਰ ਆਉਂਦਾ ਪਚਾਲ ਪਚਾਲ ਬਈ ਜੀਨੋ ਜੀਨੋ ਯੋਧੇ ਦੇ ਜੱਫੇ ਵਧੀਆ ਲੱਗਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ ਇਹ ਸੁਰਖਪੁਰੀਆ ਯੋਧਾ ਹੈ ਸਾਡੀ ਖੇਡ ਕਬੱਡੀ ਦਾ ਯੋਧਾ ਹੈ ਸਾਡੀ ਖੇਡ ਕਬੱਡੀ ਦਾ ਯੋਧਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਕੋਈ ਦੱਸ ਸਕਦਾ ਵੀ ਯੋਧੇ ਨੇ ਕਿੰਨਵਾਂ ਜੱਫਾ ਆ ਮੈਚ ਦੇ ਵਿੱਚ ਲਾਇਆ ਕੋਈ ਮੇਰਾ ਵੀਰ ਜੇ ਕੋਈ ਬਿੱਲੇ ਗਿਣਦਾ ਤੇ ਦੱਸ ਫਿਰ ਕਿੰਨਵਾਂ ਜੱਫਾ ਆ ਮੈਚ ਦਾ ਸਨੌਜਰ ਨੇ ਲਾਇਆ ਯੋਧੇ ਨੂੰ ਪੁੱਛਣਾ ਜੇ ਗਿਣੇ ਹੋਣਗੇ ਤਾਂ ਦੱਸ ਦੇ ਔਰ ਸਾਹਮਣੇ ਕਬੱਡੀ ਹਾਂ ਪਿਛਲੇ ਦਿਨੀ ਰਪਿੰਦਰ ਭੰਡਾਲ ਵੇਟ ਦੇ ਵਿੱਚ ਗਿਣਤ ਜੱਫੇ ਲਾਏ ਯੋਧੇ ਸੁਰਖਪੁਰੀਏ ਗਗਨ ਜੱਜ ਕੈਨੇਡਾ ਗਗਨ ਜੱਜ ਕੈਨੇਡਾ ਤਾਂ ਨਰਿੰਦਰ ਸਿੰਘ ਜੀ ਜੱਜ ਸਾਹਿਬ ਦੇ ਬੇਟੇ ਆ ਉਹਨਾਂ ਦੇ ਵੱਲੋਂ 6 ਜੱਫੇ ਕਹਿੰਦੇ ਸੁਰਖਪੁਰੀਏ ਯੋਧੇ ਨੇ ਹੁਣ ਤੱਕ ਲਾਤੇ ਆ ਮੇਰੇ ਵੀਰੋ 6 ਜੱਫੇ ਕਬੱਡੀ ਵਾਸਤੇ ਪਹਿਲਾਂ ਵੀ ਮਾਣ ਸਤਿਕਾਰ ਭੇਜਿਆ ਹੁਣ ਦੁਬਾਰਾ ਫਿਰ ਭੇਜਦੇ ਆ ਗਗਨ ਜੱਜ ਕੈਨੇਡਾ ਬਹੁਤ ਧੰਨਵਾਦ ਬਾਬਾ ਯੂਕੇ ਜੀ ਉਹਨਾਂ ਵੱਲੋਂ ਯੋਧੇ ਸੁਰਖਪੁਰੀਏ ਦੇ 6 ਜੱਫਿਆਂ ਦਾ 500 ਰੁਪਏ ਦਾ ਮਾਣ ਸਨਮਾਨ ਕੀਤਾ ਗਿਆ ਲੈ ਵੀ ਯੋਧਿਆ ਜੇ 7ਵਾਂ ਲਾਏਗਾ ਤੇ ਦੁਨੀਆ ਤਾੜੀਆਂ ਮਾਰੂਗੀ ਤੇਰੇ ਤੋਂ ਵੱਡੀਆਂ ਉਮੀਦਾਂ ਨੇ ਆਓ ਸਾਹਮਣੇ ਵੇਖਦਾ ਵੀ ਪੁਆਇੰਟ ਚੱਠੇ ਵਾਲੀ ਆ ਬੁੱਗਾ ਆਪਣੀ ਟੀਮ ਦੇ ਲਈ ਜੋੜ ਗਿਆ ਪੁਆਇੰਟ ਇਸ ਵੇਲੇ ਰੇਡਰ ਦਾ ਲਓ ਫੌਜੀ ਸ਼ਾਮ 84 ਵਾਲਾ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਖੜਿਆਲ ਸਾਹਿਬ ਚੱਕੋ ਮਾਈਕ ਤੇ ਕਰੋ ਗੱਲ ਫੌਜੀ ਦੀ ਲਓ ਸਾਹਮਣੇ ਫੌਜੀ ਸ਼ਾਮ 84 ਵਾਲਾ ਜਿਵੇਂ ਰਪਿੰਦਰ ਨੇ ਦੱਸਿਆ ਦੁਨੀਆ ਦੇ ਵੱਖ ਵੱਖ ਮੁਲਕਾਂ ਦੇ ਵਿੱਚ ਖੇਡਦੇ ਆ ਦੋਨੋਂ ਭਰਾ ਤੇ ਦੋਨੋਂ ਭਰਾਵਾਂ ਦਾ ਵੱਡਾ ਨਾਂ ਹੈ ਵੱਡਾ ਨਾਂ ਹੈ ਖੇਡ ਕਬੱਡੀ ਦੇ ਵਿੱਚ ਕਾਲੂ ਦੀਨ ਦੇ ਕਹਿੰਦੇ 5 ਪੁੱਤਰ ਨੇ ਪੰਜਾਬ ਦੇ ਵਿੱਚੋਂ 2 ਕਬੱਡੀ ਦੇ ਵੱਡੇ ਖਿਡਾਰੀ ਬਣੇ ਨੇ ਇਹ ਆ ਨੌਜਵਾਨ ਫੌਜੀ ਪੁਆਇੰਟ ਲੈ ਕੇ ਵਾਪਸ ਆਇਆ ਜੱਗੇ ਕੋਟੇ ਵਾਲੇ ਦੀ ਵੀ ਚਰਚਾ ਹੁੰਦੀ ਹੈ ਪੰਜਾਬ ਦੇ ਕਬੱਡੀ ਕੱਪਾਂ ਦੇ ਵਿੱਚ ਯੋਧੇ ਦੇ ਨਾਲ ਫਿਰ ਟੱਕਰ ਪੈ ਗਈ ਹੈ ਉਧਰਲੇ ਪਾਸੇ ਯੋਧਾ ਸੁਰਖਪੁਰੀਆ ਤੇ ਨੰਬਰ ਜਿਹੜਾ ਧਾਵੀ ਦੇ ਹਿੱਸੇ ਜਾ ਜੜਿਆ ਨੰਬਰ ਜੱਗੇ ਕੋਟੇ ਵਾਲੇ ਦਾ ਬੜੇ ਲੰਬੇ ਸਮੇਂ ਪਹਿਲਾਂ ਇਹ ਮੁੰਡਾ ਰਾਜਸਥਾਨ ਤੋਂ ਕਬੱਡੀ ਸਿੱਖਣ ਦੇ ਲਈ ਆਇਆ ਬਾਬਾ ਅਵਤਾਰ ਸਿੰਘ ਹੋਣਾ ਕੋਲ ਕਲਸੀ ਹੋਣਾ ਕੋਲ ਤੇ 21 ਅਪ੍ਰੈਲ ਨੂੰ ਕਲਸੀ ਕਹਿੰਦਾ ਵੀ ਟ੍ਰਾਇਲ ਲੈ ਜਾਣਗੇ ਬਾਬਾ ਅਵਤਾਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ 70 ਕਿਲੋ ਭਾਰ ਤੋਂ ਵੱਧ ਦੇ ਖਿਡਾਰੀ ਆ ਸਕਦੇ ਆ ਜਿਹੜੇ ਖਿਡਾਰੀ ਚੁਣੇ ਜਾਣਗੇ ਉਹਨਾਂ ਲਈ ਰਹਿਸ਼ ਅਤੇ ਖੁਰਾਕ ਦਾ ਪ੍ਰਬੰਧ ਜਿਹੜਾ ਉਹ ਬਾਬਾ ਅਵਤਾਰ ਸਿੰਘ ਉਹਨਾਂ ਵੱਲੋਂ ਕੀਤਾ ਜਾਊਗਾ ਇਹ ਮਾਣ ਹੈ ਮੇਰੇ ਵੀਰੋ ਬਾਬਾ ਅਵਤਾਰ ਸਿੰਘ ਜੀ ਸਾਡੀ ਖੇਡ ਕਬੱਡੀ ਦਾ ਮਾਝੇ ਦੀ ਧਰਤੀ ਤੇ ਕਬੱਡੀ ਦਾ ਬੂਟਾ ਲਾਉਣ ਵਾਲੀ ਸ਼ਖਸੀਅਤ ਮੱਖਣ ਮੱਖੀ ਦਾਦਾ ਹੁੰਦਾ ਵੀ ਬਾਬਾ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਹੈ ਆਓ ਸਾਹਮਣੇ ਉਧਰਲੇ ਪਾਸੇ ਵੇਖ ਕਾਕਿਆ ਉਧਰਲੇ ਪਾਸੇ ਵੇਖ ਜੱਫਾ ਲਾ ਗਿਆ 7ਵਾਂ ਜੱਫਾ ਲਾ ਦਿੱਤਾ 7ਵਾਂ ਜੱਫਾ ਯੋਧਾ ਯੋਧਾ ਸੁਰਖਪੁਰੀਆ 500 ਸਾਬੀ ਵੱਲੋਂ 75 ਵੱਲੋਂ ਤੇ ਨਾਲ ਜੈਨਪ੍ਰੀਆ ਨਿੱਕਾ 500 ਰੁਪਇਆ ਲੈ ਵੀ ਬਿੱਲਿਆ ਫੜ ਤੇਰੇ ਵੀਰ ਦਾ ਮਾਨ ਸਨਮਾਨ ਜਿਹੜਾ ਹੈ ਵੀਰਾਂ ਵੱਲੋਂ ਸਾਰੇ ਭਰਾਵਾਂ ਵੱਲੋਂ 500 ਰੁਪਇਆ ਆਓ ਫੌਜੀ ਮਾਰਦਾ ਛਾਲਾ ਕਬੱਡੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਸ਼ਾਮ 84 ਵਾਲਾ ਈਵਨਿੰਗ 84 ਵਾਲਾ ਇੱਕ ਪਾਸੇ ਲਾਡੀ ਹੈ ਆਓ ਦੂਜੇ ਪਾਸੇ ਫੌਜੀਆ ਇਸ ਵਾਰੀ ਡਰਾਇਆ ਜੇ ਨਹੀਂ ਏਦਾਂ ਹੱਥ ਜਾ ਕੱਢ ਕੇ ਪਰ ਇਹ ਡਰਾਉਂਦਾ ਹੀ ਹੁੰਦਾ ਮਾਰਦਾ ਨਹੀਂ ਮੈਨੂੰ ਪਤਾ ਇਹਦਾ ਜੱਗਾ ਕੋਟੇ ਵਾਲਾ ਕਬੱਡੀ ਪਾ ਰਿਹਾ ਨੌਜਵਾਨ ਜੱਗਾ ਕੋਟੇ ਵਾਲਾ ਕੇ ਜੱਗੇ ਜੱਟ ਦੇ ਕਬੂਤਰ ਚੀਨੇ ਨਦੀਓਂ ਪਾਰ ਚੁੱਕਦੇ ਦਾਣੇ ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ ਜੱਗਾ ਕੋਟੇ ਵਾਲਾ ਕਬੱਡੀ ਪਾ ਰਿਹਾ ਸੁਰਖਪੁਰ ਦੇ 4 ਜਾਫੀਆਂ ਦੇ ਵਿੱਚੋਂ ਆਹ ਖਿਡਾਰੀ ਕਹਿੰਦੇ ਸ਼ਮਸ਼ੇਰ ਸਿੰਘ ਪਹਿਲਵਾਨ ਦਾ ਪੁੱਤਰ ਹੈ ਇਹਦੇ ਪਿਤਾ ਜੀ ਭਲਵਾਨ ਹੋਏ ਨੇ ਤੇ ਇਹ ਵੀ ਦੋਨੋਂ ਭਰਾ ਕਬੱਡੀ ਦੇ ਵਿੱਚ ਤਕੜੇ ਖਿਡਾਰੀ ਭਲਵਾਨ ਮਾਰੇ ਡੰਡ ਬੈਠ ਕਾ ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਅੰਦਰ ਜੱਗਾ ਖਿੱਚ ਜੱਗੇ ਦੇ ਵਾਸਤੇ ਤਾੜੀ ਮਾਰ ਦੋ ਜ਼ੋਰਦਾਰ ਇੱਕ ਵਾਰੀ ਜੱਗਿਆ ਕਿੰਨੀ ਉਮਰ ਹੈ ਦੱਸ ਸਾਰੀ ਸੰਗਤ ਨੂੰ ਦੱਸਣਾ ਭਾਰ ਕਿੰਨਾ 108 ਕਿਲੋ ਭਾਰ ਆ ਤੇ ਕਹਿੰਦਾ 22 ਸਾਲ ਦੀ ਉਮਰ ਆ ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਵੀਰੋ ਕੋਟੇ ਵਾਲਾ ਜੱਗਾ ਰਾਜਸਥਾਨ ਦੇ ਕੋਟੇ ਦਾ ਜੰਪਲ ਹੈ
पर आन करियाले दे विच दुनिया दा वड्डा खिडारी बन गया। आओ सामने सलीम और दूजे पासे कहंदे हैप्पी पाचियो हट जाओ पासे आ टक्कर वेखण वाली आ टक्कर दा स्वाद आऊ जे जफा लगू पर हैप्पी हैप्पी बड़ा फरतीला ते तिखा खिडारी अगे बाज वांग उड जांदा है चित करके वड्डे खब्बी खान यार जदों कौडी पाउंदे आ गूंजे ताड़ियां दा सारा ही मैदान बाज वांग उड जांदा है ऐन कहंदे गल्लां वड्डियां करदे आ खिडारी देसू योधा पिंड है हरियाणे दे विच सुनाओ जांदा है और ਦੇਸੂ ਯੋਧੇ ਵਾਲਾ ਹਾਂਜੀ ਬਾਬਾ ਜੀ ਸਾਡੇ ਯੂਕੇ ਤੋਂ ਗ੍ਰੇਵੀਅਨ ਤੋਂ ਆਏ ਆ ਭਿੰਦੇ ਮਠੱਡੇ ਉਹਨਾਂ ਦੇ ਨਾਲ ਸੱਤੇ ਮਠੱਡੇ ਉਹਨਾਂ ਦੇ ਨਾਲ ਪਾਲੇ ਸੋਤੇ ਉਹਨਾਂ ਦੇ ਨਾਲ ਸੁੱਖੇ ਚੱਕਾ ਉਹਨਾਂ ਦੇ ਨਾਲ ਵੱਡਾ ਪਿਆਰ ਹੈ ਉਹਨਾਂ ਵੱਲੋਂ ਲੈ ਵੀ ਨੌਜਵਾਨ ਤੇਰੇ ਲਈ ਮਾਨ ਸਨਮਾਨ ਆਏ ਹੈ ਬਾਬਾ ਜੀ ਉਹਨਾਂ ਦਾ ਵਿਸ਼ੇ ਤੌਰ ਤੇ ਧੰਨਵਾਦ ਬਾਬਾ ਜੀ ਗ੍ਰੇਵਜੈਂਟ ਤੋਂ ਦੇਬੀ ਮਕਸੂਦਪੁਰੀ ਸਾਹਿਬ ਕੱਲ ਗ੍ਰੇਵਜੈਂਟ ਸ਼ਹਿਰ ਦੇ ਵਿੱਚ ਹੀ ਸੀਗੇ ਤੇ ਬੜੇ ਵਧੀਆ ਗੀਤ ਉਹਨਾਂ ਨੇ ਉੱਥੇ ਗਾਏ ਨੇ ਤੇ ਊਧਮ ਸਿੰਘ ਦੀ ਵਾਰ ਵੀ ਗਾਈ ਹੈ ਪੰਜਾਬੀ ਦੇ ਮਹਾਨ ਫਨਕਾਰ ਲਓ ਸਾਹਮਣੇ ਰੇਡ ਇਸ ਸਮੇਂ ਅਵਤਾਰ ਬਾਜਵੇ ਦੀ ਪੈਂਦੀ ਹੋਈ ਤੇ ਨੌਜਵਾਨ ਸਾਹਮਣੇ ਲਾਡੀ ਸ਼ਹੀਦਾਂ ਵਾਲਾ ਤਕੜਾ ਜਫਾ ਲਾ ਕੇ ਊਧਮ ਸਿੰਘ ਗੋਲੀ ਮਾਰੀ ਸਿੱਧੀ ਵਜਾ ਹਿੱਕ ਦੇ ਵੀ ਪਿਸਟਲ ਤਾਂ ਮਿਲਣ ਬਜਾਰੋਂ ਜਿਗਰੇ ਨਾ ਮਿਲਣ ਜਿਗਰੇ ਨਾ ਖਾਲਸਾ ਜੀ ਆਏ ਹੈ ਖਾਲਸਾ ਜੀ ਕਿਹਦੇ ਲਈ ਮਾਨ ਸਨਮਾਨ ਹੈ ਬਈ ਇੱਕ ਮੇਰੀ ਬੇਨਤੀ ਹੈ ਪਲੀਜ਼ ਥੋੜੀ ਸਾਈਡ ਦਿਓ ਸਾਨੂੰ ਦਿਲਵਾਗ ਸਿੰਘ ਜੀ ਇਹਨਾਂ ਬੋਲਾਂ ਦਾ ਮਾਣ ਕਰਕੇ ਗਏ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ फैसला सोच के करी हुण आ मुकाबला ना जिहड़ा पंछी साहब सुरजीत सिंह जी गल्लां वड्डियां होईयां पईयां शाम 84 वाला फौजी खेड मैदान दे विच कबड्डी पा रहा है बड़ा कुटराज के वाला है निंदी है सिंह सरदार है आओ फड़िया कहते नौजवान ने किता लगे जोर फौजिया फौजी नू पानी पुनी पिलाओ यार फौजी पॉइंट का वादा करता होया पहला फौजी रुपिंदर जाफी मशहूर होए रौंतियां वाला कुरड़ वाला फिर कहते धावी मशहूर होए भोलेकियां वाला ते ए नौजवान साम 84 वाला ਗੱਲਾਂ ਹੋਈਆਂ ਨੇ ਕਦੇ ਫੌਜੀ ਭੋਲੇ ਕੇ ਵਾਲੇ ਦੀਆਂ ਕਦੇ ਇਸ ਨੌਜਵਾਨ ਦੀਆਂ ਦੁਨੀਆ ਦੇ ਖੰਡਿਆਲ ਸਾਹਿਬ ਸ਼ੁਕਰ ਹੈ ਇਧਰੋਂ ਥੋੜੀ ਛਾਂ ਆਈ ਨਹੀਂ ਤੇ ਬੜੀ ਧੁੱਪ ਲੱਗਦੀ ਸੀਗੀ ਸਵੇਰ ਦੀ ਔਰ ਸਾਹਮਣੇ ਬਿੱਟੂ ਬਿੱਟੂਪੁਰ ਹੀਰਾ ਵਾਲਾ ਸ਼ਾਰਪੁਰੀਆ ਜਰਨੈਲ ਸਿੰਘ ਪਨਾਮੀਏ ਵਰਗੇ ਜਿੱਥੇ ਫੁੱਟਬਾਲ ਦੇ ਯਾਦੂਗਰ ਪੈਦਾ ਹੋਏ ਨੇ ਉਸ ਧਰਤੀ ਦਾ ਜਿਹਨੇ ਵਾਲਾ ਜੱਟਾਂ ਦਾ ਤੋਖੀ ਆਈਟਮ ਤੋਖੀ ਮਾਨਗੜੀਆ ਕਾਬਲ ਨਾਗ ਵਰਗੇ ਪੈਦਾ ਕੀਤੇ ਨੇ ਕਾਰੀ ਸਾਰੀ ਦੇ ਕਾਕੇ ਵਰਗੇ ਕਬੱਡੀ ਨੂੰ ਚਿਰਾਂ ਤੱਕ ਯਾਦ ਰਹਿਣ ਵਾਲੇ ਖਿਡਾਰੀ ਨੇ ਹੁਸ਼ਿਆਰਪੁਰ ਦੇ ਉਸੇ ਏਰੀਏ ਦਾ ਇਹ ਵੀ ਛੋਟੀ ਉਮਰ ਦਾ ਵੱਡਾ ਜਾਫੀ ਹੈ ਯੂਰਪ ਦੇ ਵਿੱਚ ਖੇਡਿਆ ਬਿੱਟੂ ਪਰ ਅਗਲੀ ਰੇਡ ਕਹਿੰਦੇ ਨੌਜਵਾਨ ਹੈਪੀ ਪਾ ਰਿਹਾ ਬਲੇਰ ਖਾਨਪੁਰ ਵਾਲਾ ਨਿੰਦੀ ਹਮੀਦੀ ਵਾਲਾ ਕਿੱਥੋਂ ਦਾ ਕਾਲਾ ਬੜਾ ਮਸ਼ਹੂਰ ਹੋਇਆ ਜ਼ਿਲ੍ਹਾ ਬਰਨਾਲੇ ਦਾ ਗੁਰਮਾਂ ਦੇ ਲਾਗੇ ਇਸ ਨੌਜਵਾਨ ਦਾ ਹਮੀਦੀ ਪਿੰਡ ਹੈ ਔਰ ਖੇਡਦਾ ਦੁਨੀਆ ਦੇ ਵੱਖ ਵੱਖ ਮੁਲਕਾਂ ਦੇ ਵਿੱਚ ਪਰ ਸਾਹਮਣੇ ਆਪਾਂ ਵੇਖਦੇ ਵੀ ਸਿੰਘ ਸਰਦਾਰ ਇਹਦਾ ਢੋਲਣ ਪਿੰਡ ਹੈ ਤੇ ਦੂਜੇ ਪਾਸੇ ਕਹਿੰਦੇ ਹੈਪੀ ਬਲੇਰਾਂ ਵਾਲਾ ਤਕੜੀਆਂ ਕਬੱਡੀਆਂ ਪਾ ਜਾਂਦਾ ਵੱਡੇ ਮੈਚਾਂ ਦੇ ਵਿੱਚ ਮੇਰੇ ਵੀਰੋ ਹੈਪੀ ਬਲੇਰ ਸਿਧਵਾਂ ਦੋਨਾਂ ਦੇ ਜੱਸੇ ਵਰਗਾ ਸਰੀਰ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਸਿਧਵਾਂ ਦੋਨਾਂ ਦਾ ਜੱਸਾ ਵੀ ਇਸ ਏਰੀਏ ਦਾ ਮਹਾਨ ਕਬੱਡੀ ਖਿਡਾਰੀ ਹੋਇਆ ਲਓ ਸਾਹਮਣੇ ਰੇਡ ਇਸ ਸਮੇਂ ਹੁਣ ਕਹਿੰਦੇ ਅੱਠਵਾਂ ਜੱਫਾ ਲਾ ਪਾਊ ਕਿ ਨਹੀਂ ਯੋਧਿਆ ਦੁਨੀਆ ਵੇਖਦੀ ਹੈ ਵੀ ਇੱਕ ਪਾਸੇ ਯੋਧਾ ਤੇ ਦੂਜੇ ਪਾਸੇ ਜੱਗਾ ਜੱਗਾ ਮੈਚ ਸਮਾਪਤ ਕੋਈ ਜਿੱਤ ਹਾਰ ਜਿਹਦੀ ਮਰਜ਼ੀ ਹੋਈ ਹੈ ਜੇ ਮੈਚ ਦਾ ਨਜ਼ਾਰਾ ਹੈ ਇੱਕ ਵਾਰੀ ਤਾੜੀਆਂ ਸਾਰੇ ਠੋਕ ਕੇ ਮਾਰ ਕੇ ਦੱਸਿਓ ਸੰਗਤ ਖੁਸ਼ ਹੈ ਸੋ ਮੇਜਰ ਸਿੰਘ ਜੀ ਮਰੋਕ ਸਾਹਿਬ ਆਉਣਗੇ ਸਕੋਰ ਦੱਸਣਗੇ ਲੈ ਵੀ ਕਿੰਨੇ ਕਿੰਨੇ ਸਕੋਰ ਹੈ ਜੀ ਕੁਰਿਆਲਾ 29.5 ਸੁਰਖਪੁਰ ਦੇ 31 ਦੁਆਬਾ ਵਾਰੀਅਰ ਸੁਰਖਪੁਰ ਤੇ ਰਾਇਲ ਕਿੰਗ USA ਦਾ ਫਾਈਨਲ ਮੈਚ ਜੋਤਿਆ ਠੀਕ 15 ਮਿੰਟ ਦੇ ਬਾਅਦ ਖੇਡਿਆ ਜਾਣਾ ਹੈ ਠੀਕ 15 ਮਿੰਟ ਦੇ ਬਾਅਦ ਤੁਹਾਡਾ ਆਪਾਂ ਉਦੋਂ ਹੀ ਸਨਮਾਨ ਕਰ ਦਿਆਂਗੇ ਉਦੋਂ ਫਾਈਨਲ ਤੋਂ ਪਹਿਲਾਂ ਸਨਮਾਨ ਕਰਾਂਗੇ ਜਲਾਲਪੁਰ ਤੇ ਦੂਜੀ ਟੀਮ ਛੋਟੇ ਬੱਚਿਆਂ ਦੀ 15 ਮਿੰਟ ਦਾ ਮੈਚ ਕਰਵਾ ਦਿਓ ਜੀ ਪਹਿਲਾਂ ਨਿੱਪੇ ਜੋਤੇ ਮਹਿਮਦ ਵਾਲੀਏ ਦਾ ਸਨਮਾਨ ਜੋਤੇ ਨੂੰ ਬੇਨਤੀ ਹੈ ਵੀ ਉਹ ਆ ਕੇ ਆਪਣਾ ਬੱਚਿਆਂ ਦੀਆਂ ਟੀਮਾਂ ਆ ਗਈਆਂ ਨੇ ਸਾਰੀਆਂ ਸਾਰੇ ਪਲੇਅਰ ਆ ਗਏ ਨੇ ਛੋਟੇ ਛੋਟੇ ਬੱਚੇ ਜਿਨ੍ਹਾਂ ਦਾ ਮੈਚ ਹੋਣਾ ਨਾਲ ਹੀ ਮੈਨੂੰ ਗੁਰਪ੍ਰੀਤ ਆਪਣਾ ਗੋਪੀ ਧੰਜੂ ਜੀ ਦੱਸਣਗੇ ਵੀ ਪਿੰਦਰ ਦਾ ਸਨਮਾਨ ਕਦੋਂ ਕਰਵਾਉਣਾ ਹੈ ਪਿੰਦਰ ਰਿੜਵਾਂ ਵਾਲਾ ਆ ਫਾਈਨਲ ਤੋਂ ਪਹਿਲਾਂ ਕਰਵਾਵਾਂਗੇ ਜੀ ਪਰ ਮੇਰੀ ਬੇਨਤੀ ਨਿੱਪਾ ਨਲ ਮਾਣਕਾ ਇਸ ਇਲਾਕੇ ਦਾ ਵੱਡਾ ਜਾਫੀ ਹੋਇਆ
सतपाल जी 2012 ਦੇ ਵਿੱਚ ਜਦੋਂ ਇੰਗਲੈਂਡ ਦਾ ਕੱਪ ਖੇਡਣ ਦੇ ਲਈ ਇੰਗਲੈਂਡ ਦੀ ਟੀਮ ਦੇ ਲਈ ਕੈਨੇਡਾ ਕੱਪ ਖੇਡਣ ਦੇ ਲਈ ਨਿੱਪਾ ਗਿਆ ਤੇ ਉਹਦੀ ਚੋਣ ਹੋਈ ਉੱਥੋਂ ਦੀ ਐਬਸਫੋਰਡ ਕਲੱਬ ਦੇ ਲਈ ਤੇ ਮੈਨੂੰ ਅੱਜ ਵੀ ਯਾਦ ਆ ਸਰੀ ਦੇ ਵਿੱਚ ਯੰਗ ਕਬੱਡੀ ਕਲੱਬ ਦਾ ਤੇ ਐਬਸਫੋਰਡ ਆਜ਼ਾਦ ਦਾ ਮੈਚ ਚੱਲ ਰਿਹਾ ਸੀ ਲਾਸਟ ਜੱਫੇ ਤੇ ਜਿੱਤ ਹਾਰ ਸੀਗੀ ਲਾਸਟ ਰੇਡ ਫ੍ਰਿਜਨੋ ਵਾਲੇ ਦੁੱਲੇ ਨੇ ਪਾਉਣੀ ਔਰ ਜਾਫੀਆਂ ਦੇ ਵਿੱਚ ਨਿੱਪਾ ਖੁਸ਼ੀ ਤਾਊ ਵਰਗੇ ਖਿਡਾਰੀ ਤੇ ਅਖੀਰਲਾ ਜੱਫਾ ਇਸ ਇਲਾਕੇ ਦੇ ਨਿੱਪੇ ਨਲ ਮਾਨਕਾ ਵਾਲੇ ਨੇ ਲਾ ਕੇ ਮੇਰੇ ਵੀਰੋ ਧੰਨ ਧੰਨ ਕਰਵਾਈ ਹੈ ਉਸ ਮਹਾਨ ਖਿਡਾਰੀ ਦਾ ਸਨਮਾਨ ਸਰਦਾਰ ਮੇਜਰ ਸਿੰਘ ਜੀ ਉਹਨਾਂ ਵੱਲੋਂ ਉਹ ਕੀਤਾ ਜਾ ਰਿਹਾ ਹੈ ਗੁਰਪ੍ਰੀਤ ਸਾਡਾ ਵੀਰ ਆਵੇਗਾ ਨਿੱਪੇ ਦਾ ਬ੍ਰਦਰ ਉਹਦਾ ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਜਾਣਾ ਵਾਹ ਜੀ ਵਾਹ 2011 ਦੇ ਵਿੱਚ ਵੀ ਕੈਨੇਡਾ ਦਾ ਵਰਲਡ ਕੱਪ ਖੇਡਿਆ ਇੰਗਲੈਂਡ ਵੱਲੋਂ ਨਿੱਪੇ ਨੇ ਤੇ 12 ਦੇ ਵਿੱਚ ਵੀ ਖੇਡਿਆ ਫਿਰ ਐਬਸਫੋਰਡ ਦੀ ਖੇਡ ਕਲੱਬ ਲਈ ਖੇਡਿਆ ਅਮਰੀਕਾ ਖੇਡਿਆ ਆਨੰਦਪੁਰ ਸਾਹਿਬ ਦੇ ਕੱਪ ਤੇ ਤਕੜਾ ਖੇਡਿਆ ਪੀਵੀ 08 5528 ਨੰਬਰ ਗੱਡੀ ਦਾ ਹੈ ਉਹ ਪਲੀਜ਼ ਜਿਹਦੀ ਵੀ ਹੋਵੇ ਇੱਕ ਸਾਈਡ ਤੇ ਕਰ ਲਿਓ ਉਹ ਗਲਤ ਪਾਰਕ ਕੀਤੀ ਹੋਈ ਹੈ ਪਲੀਜ਼ ਬੇਨਤੀ ਹੈ ਜੀ ਕਾਕੇ ਹੋਰਾਂ ਦੇ ਸਾਰੇ ਦੋਸਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਹੈਲੋ ਕੜਿਆਲ ਸਾਹਿਬ ਜੀ ਸਰ ਜੀ ਇਹ ਸਾਡੇ ਅੰਪਾਇਰ ਨੋਟ ਕਰਨ ਜਗਜੀਤ ਸਿੰਘ ਜੀ ਪੰਛੀ ਤੇ ਉਹਨਾਂ ਦੇ ਨਾਲ ਸਾਡੇ ਸੁਰਜੀਤ ਸਿੰਘ ਜੀ ਹੁਣੀ ਸਾਰੇ ਪਲੀਜ਼ ਨੋਟ ਕਰੋ ਕਿ ਇਹ ਮੈਚ ਨੂੰ ਇੰਟਰੋਡਿਊਸ ਕਰਨ ਦੇ ਵਾਸਤੇ ਖਿਡਾਰੀਆਂ ਦੇ ਰੂਬਰੂ ਹੋਣ ਵਾਸਤੇ ਸਰਦਾਰ ਗੁਰਚਰਨ ਸਿੰਘ ਜੀ ਅਮਰੀਕ ਸਿੰਘ ਜੀ ਸਾਹਿਬ ਸ਼ੀਰਪੁਰ ਵਾਲੇ ਆਉਣਗੇ ਉਹ ਖਿਡਾਰੀਆਂ ਨੂੰ ਆਸ਼ੀਰਵਾਦ ਦੇਣਗੇ ਅਮਰੀਕ ਸਿੰਘ ਜੀ ਤਰਲੋਚਨ ਸਿੰਘ ਜੀ ਤੇ ਅਜੈਬ ਸਿੰਘ ਜੀ 100-100 ਰੁਪਇਆ ਤਿੰਨਾਂ ਵੀਰਾਂ ਵੱਲੋਂ ਕੋਟੇ ਵਾਲੇ ਜੱਗੇ ਦੇ ਲਈ ਆਏ ਮਾਸਟਰ ਜੀ ਮਾਈਕ ਤੁਸੀਂ ਮੇਰੇ ਤੋਂ ਗਰਾਊਂਡ 'ਚ ਆ ਕੇ ਲੈ ਲਓ ਜਿਹੜੇ ਸਨਮਾਨ ਹੈ ਉਹ ਕਰਵਾਉਣੇ ਕਰਵਾ ਦਿਓ ਠੀਕ 15 ਮਿੰਟ ਦੀ ਬ੍ਰੇਕ ਹੋਵੇਗੀ 15 ਮਿੰਟ ਦੇ ਬਾਅਦ ਫੇਰ ਫਾਈਨਲ ਜਿਹੜਾ ਆਪਾਂ ਕਰਵਾਵਾਂਗੇ ਓਕੇ ਮਾਸਟਰ ਜੀ ਉਹ ਤਾਂ ਫਾਈਨਲ ਤੋਂ ਪਹਿਲਾਂ ਕਰਾਉਣਾ ਮਾਨ ਸਨਮਾਨ ਕੀਤਾ ਜਾਣਾ ਹੈ ਨਿੱਪਾ ਨਲ ਮਾਨਕਾ ਕਬੱਡੀ ਦਾ ਵੱਡਾ ਖਿਡਾਰੀ ਸਾਡੇ ਇਸ ਇਲਾਕੇ ਦਾ ਜਿੱਥੇ ਵਧੀਆ ਪਲੇਅਰ ਉੱਥੇ ਵਧੀਆ ਇਨਸਾਨ ਇੱਕ ਚੰਗਾ ਦੋਸਤ ਨਲ ਮਾਨਕਾ ਵਾਲਾ ਨਿੱਪਾ ਜਿਹਦਾ ਵਿਸ਼ੇਸ਼ ਤੌਰ ਤੇ ਸਨਮਾਨ ਸਾਡੇ ਵੀਰ ਗੁਰਪ੍ਰੀਤ ਦਾ ਨਿੱਪਾ ਤੇ ਆਪ ਕੈਨੇਡਾ ਦੇ ਵਿੱਚ ਹੈ ਸਰੀ ਦੇ ਵਿੱਚ ਹੈ ਸਤਪਾਲ ਜੀ ਪਰ ਉਹਦੇ ਵੀਰ ਵੱਡੇ ਵੀਰ ਗੁਰਪ੍ਰੀਤ ਸਿੰਘ ਜੀ ਆਏ ਹੋਏ ਹੈ ਉਹਨਾਂ ਦਾ ਜਿਹੜਾ ਸਨਮਾਨ ਹੈ ਕੀਤਾ ਜਾਣਾ ਨਿੱਪੇ ਨਲ ਮਾਨਕਾ ਵਾਲੇ ਨੂੰ ਜ਼ੋਰਦਾਰ ਤਾੜੀਆਂ ਮਾਰ ਦਿਓ ਨਿੱਪੇ ਦੇ ਵਾਸਤੇ ਸਰਦਾਰ ਮੇਜਰ ਸਿੰਘ ਜੀ ਮਰੋਕ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ ਸਰਦਾਰ ਮੇਜਰ ਸਿੰਘ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਿੱਥੇ ਪ੍ਰਬੰਧਕੀ ਕਮੇਟੀ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਸਾਬੀ ਜੀ ਉਹਨਾਂ ਦਾ ਉਹਨਾਂ ਦੇ ਨਾਲ ਸਾਰੇ ਹੀ ਪ੍ਰਧਾਨ ਸਾਹਿਬ ਜੀ ਉਹਨਾਂ ਦਾ ਨਿੱਪਾ ਨਲ ਮਾਨਕੀ ਵਾਲਾ ਜਿਹੜਾ ਕਿ ਖੇਡਦਾ ਰਿਹਾ ਕਹਿੰਦੇ ਕੁਲਵੀਰ ਸਿੰਘ ਭੀਰਾ ਦੀ ਟੀਮ ਦੇ ਲਈ ਉਧਰ ਸਾਡੇ ਬਾਬਾ ਜੀ ਯੂਕੇ ਪਵਨ ਜੀ ਪਰਜੀਆਂ ਸੋ ਮਾਨ ਸਨਮਾਨ ਪਿਆਰਾ ਇਸ ਇਲਾਕੇ ਦੇ ਮਹਾਨ ਖਿਡਾਰੀ ਨਿਸ਼ਾਨ ਸਿੰਘ ਜੀ ਨਿੱਪੇ ਨਲ ਮਾਨਕਾ ਵਾਲੇ ਦਾ ਤਾੜੀਆਂ ਜ਼ੋਰਦਾਰ ਮਾਰ ਦਿਓ ਜਿਹੜੇ ਨਿੱਪੇ ਦੀ ਖੇਡ ਨੂੰ ਪਿਆਰ ਕਰਦੇ ਨਲ ਮਾਨਕਾ ਵਾਲੇ ਦੀ ਨੂੰ ਸੰਗਤ ਨੇ ਤਾੜੀਆਂ ਮਾਰ ਕੇ ਮੇਰੇ ਵੀਰੋ ਮਾਣ ਬਖਸ਼ਿਆ ਨਿੱਪਾ ਦੁਨੀਆ ਦਾ ਸਟਾਰ ਹੈ ਸੋ ਬਹੁਤ ਵੱਡਾ ਮਾਣ ਹਾਂਜੀ ਸਰਦਾਰ ਗੁਰਚਰਨ ਸਿੰਘ ਜੀ ਲਾਲੀ ਹਾਂਜੀ ਬੇਨਤੀ ਆ ਜੀ ਇਹਨਾਂ ਨੂੰ ਪੂਰਾ ਮਾਣ ਸਤਿਕਾਰ ਦੇ ਕੇ ਇੱਧਰ ਖੇਡ ਮੈਦਾਨ ਦੇ ਵੱਲ ਲੈ ਕੇ ਆਉਣ ਸਾਡੇ ਪ੍ਰਬੰਧਕ ਵੀਰ ਤਾਂ ਕਿ ਇਹ ਜਿਹੜਾ ਮੈਚ ਹੋਣ ਲੱਗਾ ਇਹਨਾਂ ਖਿਡਾਰੀਆਂ ਦੇ ਸਿਰ ਦੇ ਉੱਤੇ ਪਿਆਰ ਭਰਿਆ ਹੱਥ ਰੱਖਿਆ ਜਾ ਸਕੇ ਸੋ ਸਾਨੂੰ ਬਹੁਤ ਮਾਣ ਹੈ ਸਾਡੇ ਸਰਦਾਰ ਜਗਜੀਤ ਸਿੰਘ ਜੀ ਪੰਛੀ ਸਾਹਿਬ ਡੀਪੀ ਸਾਹਿਬ ਪਰਮਜੀਤ ਸਿੰਘ ਜੀ ਸਰਦਾਰ ਸੁਰਜੀਤ ਸਿੰਘ ਜੀ ਸਾਰੇ ਸਾਡੇ ਅਫੀਸ਼ੀਅਲ ਜਿਹੜੇ ਆ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਹੈ ਔਰ ਵੱਖ ਵੱਖ ਖੇਡ ਮੈਦਾਨਾਂ ਦੇ ਵਿੱਚ ਇਹਨਾਂ ਨੂੰ ਬਹੁਤ ਵੱਡਾ ਤਜਰਬਾ ਇਹਨਾਂ ਮੈਚਾਂ ਨੂੰ ਕਰਵਾਉਣ ਦਾ ਉਹ ਵੀ ਸਾਡੇ ਸਾਥੀ ਪਹੁੰਚੇ ਹੋਏ ਆ ਸੋ ਵਿਸ਼ੇਸ਼ ਤੌਰ ਦੇ ਉੱਤੇ ਮਾਣ ਹੈ ਮਾਸਟਰ ਜੀ ਛੋਟੇ ਬੱਚਿਆਂ ਦਾ ਮੈਚ ਸ਼ੁਰੂ ਹੋ ਰਿਹਾ ਸਾਡੇ ਬਾਬਾ ਜੀ ਯੂਕੇ ਔਰ ਪਿਆਰਾ ਸਿੰਘ ਜੀ ਪਾਜੀਆਂ ਡੀਐਸਪੀ ਸਾਹਿਬ ਦੇ ਭਤੀਜਾ ਪਵਨ ਜੀ ਨਿਸ਼ਾਨ ਸਿੰਘ ਜੀ ਲੱਖਾ ਫੁੱਕੀਵਾਲ ਸਾਬੀ ਤੰਜੂ ਜੀ ਗੁਰਪ੍ਰੀਤ ਜੀ ਗੋਪੀ ਤੰਜੂ ਬਾਹੂ ਤੰਜੂ ਕਾਕਾ ਤੰਜੂ ਸਰਨਜੀਤ ਸਰਨਪ੍ਰੀਤ ਤੰਜੂ ਜਗਰੂਪ ਮਨੀਲਾ ਮਨਿੰਦਰ ਸਾਰੇ ਭਰਾਵਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ ਹੈਲੋ ਖੇਡ ਮੈਦਾਨ ਦੇ ਵੱਲ ਜਾ ਰਹੇ ਨੇ ਸਾਡੇ ਸਰਦਾਰ ਕਰਮ ਸਿੰਘ ਜੀ ਤੰਜੂ ਸਰਪੰਚ ਸਾਹਿਬ ਤੇ ਬਲਾਕ ਸੰਮਤੀ ਮੈਂਬਰ
और उन्होंने नाल सरदार दलजीत सिंह जी गट्टी रायपुर जो कि मैंबर ने जिला परिषद, सरदार गुरचरण सिंह जी लाली नसीरपुर तो जो कि उगे समाज सेवक ने, और सरदार जोगिंदर सिंह जी जिन्होंने असी प्यार दे नाल भाई जी करके आखते हैं, भरा जी करके आखते हैं, वो तो उन्होंने सत्कारयोग साथी जिहड़े आ इस वेले खेड मैदान दे विच ये जो दो टीम साडा गवांडी पिंड जलालपुर ते नल इन्हां खिडारियों नूं माण सन्मान देणगे। सो इन्हां शख्सियतां नूं पूरा माण सत्कार दे के सा करम सिंह जी तंजू सरपंच साहब दारेवाल ते मैंबर ब्लाक समिति ते होर इस नगर दीआं शख्सियतां दोनों टीमां नूं लाइन अप कर लो जी। जो साहब मैंबर साहिबान प्लीज पंची साहब दोनों टीमां लाइन अप कर दिओ। काका जी लाइना बना लो, दो दो लाइना जिवें इहनूं प्रेयर करदे आपां लाइना बना दीआं ना, इहदा दो लाइना बना लो। ते गुरचरण सिंह जी लाली नसीरपुर जो कि जिथे वड्डे कारोबारी है उत्थे नाल ही इहनां दा इलाके दे विच बहुत वड्डा नाम है, समाज सेवा दे कम्मां दे विच वी हिस्सा लैंदे आ, जिथे भी किते समाज सेवी वीर आवाज मारदे आ। ते सरदार गुरचरण सिंह जी हुणी बा पिछे नहीं हटदे, कहिंदे जी वी हुक्म ला दिओ तुसीं। सो बहुत माण इहनां दे उत्ते आ ते उहनां नूं पूरा सत्कार ग्रेट रिस्पैक्ट जिहड़ी है अज इस खेड मैदान दे विच उन्हां दी झोली दे विच पाई जा रही है। और ये कदम सामने पंजाब दी जवानी खरोती है, बच्चे एक पासे नल ते दूसरे पासे जलालपुर जिहड़े कबड्डी दे स्टार पैदा कीते है। इन्हां खिडारियों नूं माण ते सन्मान लाइव टैलीकास्ट दुनिया के वख वख देशों दे विच। ते सब तो पहला ओ बई नल वाले हाथ खड़ा करो काका जी पता लगे। हाँ जी, सब तो पहला नल दी टीम सरप्रस्त सरदार अरूड़ सिंह जी होनी जो कि स्पोर्ट्स क्लब के सरप्रस्त ने, ते नाल ही पंजाब स्टेट पावर काम कारपोरेशन दे विच वड्डे अफसर ने। सो वह भी लाली जी होनी, सरदार जोगिंदर सिंह जी, मेजर सिंह जी होनी जिन्हों वालों अज निपे का सन्मान किया जाना है। सो सारे साढ़े सत्कारयोग वीर बधाई दे पात्र, खेड मेला पूरे जोबन दे उत्ते है, और वड्डी गिनती में सत्कारयोग बीबियां भैणां गुरचरण सिंह जी लाली 2100 रुपये का 1000 भाई ताड़ी मार दिओ जोरदार ताड़ी। 1000 का वड्डा माण ते सन्मान इस कबड्डी कप की झोली दे विच इस माह खेड कबड्डी दे वास्ते दिता है। सो बहुत धन्नवाद मेरा वीर चीमा और साबी हुणी जिन्होंने विशेष उपराला चंगे चंगे खिडारी जिहड़े आ उन्हां दी खेड दा अज सन्मान इस खेड मैदान दे विच बुलट मोटरसाइकलों के नाल ते इन्हां मोटरसाइकलों के नाल जिहड़ा उह कीता जाणा है। सो बहुत माण इन्हां दे वास्ते, नौजवानों दे विच पूरा उत्साह। ते इहदों वध एक लंबी लिस्ट आ मेरे कोल जिहड़े वीर विदेशों दे विच बैठे आ, दुनिया के बाहरले मुल्कां दे विच, चाहे वह दुनिया का थानेदार मुल्क है अमेरिका, चाहे कनेडा ते चाहे जर्मनी, जिथे जिथे भी पंजाबी वसे आ उन्होंने कबड्डी का वड्डा माण किया, कबड्डी नूं ग्रेट रिस्पैक्ट दी है। सो बहुत धन्नवाद इन्हां शख्सियतों नूं, बेनती करांगे कि मंच के उत्ते सुशोभित होण, और मंच के उत्ते सुशोभित होण ते निगाहां सिद्धियां इस खेड मैदान के वालों जिथे के बड़ा तगड़ा मैच खेडा जाना है। हाँ जी, मास्टर जी कमेंट जी गुरचरण सिंह जी लाली मक्खन मक्खी कबड्डी खिलाड़ी इतने आ जाए उसका भी सम्मान किया जाना है। मक्खन मक्खी जगमोहन सिंह संधु मक्खन मक्खी कलां वाला महान कबड्डी खिलाड़ी वो आ जाए उसका भी सम्मान किया जाना है। साढ़े वीर साबी हो तंजू होरी लखा फूकीवाल वाला और गुरप्रीत गोपी होरी याद कर रहे ने, काके होरी याद करते ने भी मक्खन मक्खी। ਬਖਤਿਆਰ ਸਿੰਘ ਜੀ ਠੇਕੇਦਾਰ ਸਾਹਿਬ ਲੋਹੀਆਂ ਵਾਲੇ ਬੈਠੇ ਆ, ਮੈਨੂੰ ਕਹਿੰਦੇ ਵੀ ਜਦੋਂ ਮੈਂ ਕਬੱਡੀ ਦੇਖਦਾ ਨਾ ਤੇ ਮੈਨੂੰ ਆਪਣੇ ਸਮੇਂ ਦੀ ਖੇਡੀ ਕਬੱਡੀ ਗੁੰਗੀ ਕਬੱਡੀ ਜੀ ਗੁੰਗੀ ਕਬੱਡੀ ਹਾਂ ਕਹਿੰਦੇ ਯਾਦ ਆ ਜਾਂਦੀ ਹੈ। ਨੰਬਰਦਾਰ ਹੁਣੀ ਬੈਠੇ ਆ ਸਟੇਜ ਦੇ ਉੱਤੇ, ਕਹਿੰਦੇ ਵੀ ਅਸੀਂ ਇਕੱਠੇ ਖੇਡਦੇ ਰਹੇ ਆ। ਸੋ ਬਹੁਤ ਮਾਣ ਆ ਜੀ, ਗੇਲਾ ਸਰਪੰਚ ਘੁੰਮਦੀ ਹੋਣੀ ਆ, ਜਾਨੀਆਂ ਦਾ ਸਨਮਾਨ ਕੀਤਾ ਜਾ ਰਿਹਾ। ਗੇਲਾ ਸਰਪੰਚ ਜਾਨੀਆਂ ਜਿਹੜਾ ਕਿ ਰਿੜਵਾਂ ਦੀ ਟੀਮ ਦਾ ਖਿਡਾਰੀ ਹੈ, ਗੇਲੇ ਸਰਪੰਚ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸਾਡੀ ਸਮੁੱਚੀ ਕਲੱਬ ਸਰਪੰਚ ਕਰਮ ਸਿੰਘ ਜੀ ਧੰਜੂ, ਪ੍ਰਧਾਨ ਹਰਮੇਲ ਸਿੰਘ ਜੀ ਧੰਜੂ, ਰੂੜ ਸਿੰਘ ਜੀ ਮਹਿਰੋਕ ਸਰਪ੍ਰਸਤ, ਖਜ਼ਾਨਚੀ ਹਰਵਿੰਦਰ ਸਿੰਘ ਜੱਜ, ਬਲਜਿੰਦਰ ਸਿੰਘ ਮਰੋਗ, ਸੈਕਟਰੀ ਗੁਰਦੀਪ ਸਿੰਘ ਚੰਦੀ, ਸਾਬੀ ਧੰਜੂ ਜੀ, ਬਲਵੀਰ ਸਿੰਘ ਜੀ, ਬਾਬਾ ਲਖਵਿੰਦਰ ਸਿੰਘ ਜੀ ਥਿੰਦ,
सरबजीत साहब इदारेवाल गुरप्रीत गोपी तंजू संदीप सिंह ते मेजर सिंह बाहू तंजू काका तंजू सरनप्रीत तंजू जगरूप मनीला मनिंदर लखा फूकीवाल और पवन जी जो डीएसपी साहब के भतीजा ने निशान जी बाबा जूके जी सारे भरावां का बहुत बहुत धन्यवाद महान कबड्डी खिलाड़ियों के मान सम्मान किए जा रहे ने मखण मक्खी जगमोहन सिंह संधु वह भी आ जाए मेरा वीर वह भी सम्मान किया जाना क्लब वालों जगमोहन सिंह मखण मक्खी मक्खी कलां वाला मखण संधु उन्हां दे भी सम्मान किए जाएंगे नाल ही इस माइक तो बाद छोटे बच्चों के माइक तो बाद पिंदर रेड़वां वाले का स्पलेंडर मोटरसाइकिल दे नाल गुरप्रीत गोपी तंजू गोरे तंजू वालों सम्मान किया जाना है सोढ़ी का भी सम्मान किया जाना है ते नाल सम्मान किया जाना है गोरे का सारे खिडारियों के गोरे तंजू का 31,000 दे नाल परमजीत सिंह टिक्का यूके जो कि पोतरा ने मलकीत सिंह दे ते अमृतपाल सिंह यूके महरो बलदेव सिंह पटवारी के पुत्र उन्हां वालों मान सम्मान किए जाएंगे ते नाल ही अमन महरोक पुलसिया गुरप्रीत तंजू दादे सोहन सिंह का पोतरा उन्हां वालों गेले सरपंच का मान सम्मान किया गया बहुत बहुत धन्नवाद जी आया सारे भरावान जिन्होंने माण बख्शे ने इस कबड्डी कप में छोटे बच्चों का मैच हो रहा इस तो बाद फाइनल मैच होगा रॉयल किंग यूएसए के दुआबा वॉरियर सुरखपुर टीमों के दरमियान हैलो सतपाल जी जगतार सिंह पंजाब पुलिस ते अमनदीप सिंह पंजाब पुलिस इसे नगर दे दोनों नौजवान कहिंदे भी असी एस एच ओ साहब नूं कहा भी छुट्टी दिओ जी अज विसाखी है अज विसाखी देखनी है कहिंदे थोड़ा जिहा झिझके भी देखो इलैक्शन है ते आ जाओ तां शाम नूं सो बड़े खुश आ मेला वेख रहे अपने पिंड सो बहुत धन्नवाद मैच चलदा जी उधर मैच वल चलीए आपां छोटे बच्चों का मैच खेडा जा रहा है गवांडी पिंडां दीआं टीमां ने आने वाले समय के जिहड़े कबड्डी की नर्सरी अज आने वाले समय के फुल बनने ने कबड्डी के बड़े खिडारी बनने ने जिवें पहला दस्सिया है भी इस इलाके ने कबड्डी के बहुत वड्डे वड्डे खिडारी निप्पे वर्गे जलालपुर के पाले वर्गे कवल नवें पिंड वर्गे बहुत वड्डे वड्डे खिडारी जिहड़े पैदा किए हैं और सामने आपां वेखदे फड़िया होया गुट कोशिश करता होया है सिंह सरदार जाफी लग्या होया जफ है कैंची बजी हुई है मुकाबला सख्त है दिल्ली दूर है प्रभ प्रभ का इस समय लग्या होया जफ है प्रभ कोशिश करता होया कि बचपन के वह दिन बड़े चंगे होंदे सी जो असी गलिया में नंघ धड़गे होंदे सी साड़ी एक एक गल से सौ सौ पंगे होंदे सी बचपन के वह दिन बड़े चंगे होंदे सी और ये बचपन है फिर जवानी आनी है फिर बुढ़ापा आना है तो बंदा कहिंदे तीन पीरियडों के गुजरदा है और सामने आप वेखते भी फिर कबड्डी वाह इस समय कोशिश दूसरे पासे जाफी करता होया तो लग्या होया जफ है बिल्कुल हंधां दे लागे मुकाबला सख्त है अगलिया टीमां जल्दी साबी जी कहिंदे खेड ग्राउंड दे विच पुज जाण रॉयल किंग यूएसए ते दुआबा वॉरियर सुरखपुर फाइनल मैच है जिवें रुपिंदर जलाल जी ने दस्सिया है भी आपां ने लाइटां नहीं लाउणियां दिन खड़े खड़े जिहड़ा दारेवाल दे कबड्डी कप का फाइनल मैच कराउणा है ਉਹ ਲਾਲੀ ਰਹਿਣ ਦੇ ਉਹਨੇ ਵੀ ਪੈਸੇ ਖਰਚੇ ਆ ਰਹਿਣ ਦੇ ਵਿਸਾਖੀ ਸਾਲ ਬਾਅਦ ਆਉਣੀ ਕੋਈ ਗੱਲ ਨਹੀਂ ਕਰਿਆਲਾ ਦੀ ਟੀਮ ਦੇ ਜਿਹੜੇ ਕੋਚ ਸਾਹਿਬਾਨ ਨੇ ਜਸਵਿੰਦਰ ਸਿੰਘ ਜੀ ਕਲਸੀ ਸਾਹਿਬ ਕਾਕਾ ਸੇਖ ਦੌਲਤ ਜੀ ਉਹ ਆਪਣਾ ਪਾਰਟਿਸਪੇਟ ਲੈ ਜਾਣ ਬਹੁਤ ਸਤਿਕਾਰਯੋਗ ਵੀਰ ਜਸਵਿੰਦਰ ਸਿੰਘ ਜੀ ਕਲਸੀ ਤੇ ਕਾਕਾ ਸੇਖ ਦੌਲਤ ਉਹ ਆਪਣਾ ਜਿਹੜਾ ਪਾਰਟਿਸਪੇਟ ਆ ਕੇ ਲੈ ਜਾਣ ਕਰਿਆਲਾ ਬਾਬਾ ਅਵਤਾਰ ਸਿੰਘ ਕਬੱਡੀ ਕਲੱਬ ਦੇ ਜ਼ਿੰਮੇਵਾਰ ਵੀਰ ਲਓ ਸਾਹਮਣੇ ਕਬੱਡੀ ਫਿਰ ਪੈਂਦੀ ਹੋਈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਵਾਨਾ ਸਾਰਾ ਖੜ ਖੜ ਕੇ ਡੱਕ ਲੈਂਦੇ ਜਾਫੀ ਮੂਹਰੇ ਅੜ ਅੜ ਕੇ ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ ਰਾਜੇ ਖੇਲੇ ਗਿੱਠ ਗਿੱਠ ਬਹਿ ਜੇ ਧਰਤੀ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ ਜ਼ੋਰ ਨਾਲ ਜ਼ੋਰ ਟਕਰਾ ਰਹੇ ਨੇ ਅੱਜ ਜੂਸਫਰ ਦਾਰੇਵਾਲ ਦਾ ਕਬੱਡੀ ਟੂਰਨਾਮੈਂਟ ਹੈ ਚੌਥੇ ਸਾਲ ਦੇ ਵਿੱਚ ਪੁੱਜਾ ਹੋਇਆ ਹੈ ਸਾਡੇ ਕਰਮ ਸਿੰਘ ਜੀ ਸਰਪੰਚ ਬਲਾਕ ਸੰਮਤੀ ਮੈਂਬਰ ਨੇ ਭਾਈ ਮੋਹਕਮ ਸਿੰਘ ਸਪੋਰਟਸ ਕਲੱਬ ਸਮੁੱਚਾ ਨਗਰ ਅੱਜ ਬੜੇ ਮਾਣ ਦੇ ਨਾਲ ਇਹ ਟੂਰਨਾਮੈਂਟ ਕਰਵਾ ਰਿਹਾ ਹਰਮੇਲ ਸਿੰਘ ਜੀ ਤੰਜੂ ਪ੍ਰਧਾਨ ਰੂਪ ਸਿੰਘ ਜੀ ਸਤਪਾਲ ਜੀ ਇੱਕ ਮਿੰਟ ਜੀ ਸਰ ਬਈ ਇੱਕ ਸੂਚਨਾ ਮਿਲੀ ਹੈ ਇੱਕ ਗੱਡੀ ਆ ਰਸਤੇ ਵਿੱਚ ਖੜੀ ਸਵਿਫਟ ਗੱਡੀ ਗਲਤ ਪਾਰਕਿੰਗ ਕੀਤੀ ਆ ਔਰ ਉਹਦਾ ਨੰਬਰ ਬਈ ਨਾ ਬਈ ਉਹ ਬਾਈ ਇਹ ਕੰਮ ਨਹੀਂ ਕਰਨਾ ਦੁਨੀਆ ਚਾਰ ਦਿਨਾਂ ਦਾ ਮੇਲਾ ਨਾ ਰਹਿਣਾ ਜੋਵਰ ਨਾ ਪੈਸਾ ਧੇਲਾ ਉਹ ਬੱਲੇ ਬੱਲੇ ਮੇਲਿਆਂ ਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ ਨੇ ਧੁੱਪ ਧੂੜ ਤੇ ਧੱਕੇ ਇਹਨਾਂ ਨੂੰ ਬਾਹਰ ਲੈ ਜਾਓ ਜੀ ਪਿਆਰ ਦੇ ਨਾਲ ਸਾਡੇ ਰੂਪ ਸਿੰਘ ਜੀ ਸਰਪ੍ਰਸਤ ਨੇ ਖਜ਼ਾਨਚੀ ਨੇ ਹਰਵਿੰਦਰ ਸਿੰਘ ਜੱਜ ਸੀਨੀਅਰ ਮੀਤ ਪ੍ਰਧਾਨ ਨੇ ਬਲਜਿੰਦਰ ਸਿੰਘ ਮਾਰੋ ਹੈਲੋ ਸੈਕਟਰੀ ਗੁਰਦੀਪ ਸਿੰਘ ਚੰਦੀ ਸਾਹਿਬ ਜੀ ਤੰਜੂ ਜੀ ਸਰ
बलवीर सिंह जी, बाबा लखविंदर सिंह थिंद, सरबजीत साबी दारेवाल, गुरप्रीत गोपी तंजू, संदीप जी, मेजर जी, एक मिनट जी, पीबी जीरो अठ डी एच 5528 स्विफ्ट गड्डी है, वो रास्ते दे विच गलत पार्किंग की हुई है। जेड़े किसी मेरे वीर दी होवे कृपा करके एक पासे कर लियो, क्योंकि एक स्कूल बस हैगी है, उन्हें जाना वा विच बच्चे है। पीबी जीरो अठ डी एच 5528 स्विफ्ट गड्डी गलत पार्किंग की हुई है, सो रिक्वेस्ट है भी प्लीज उन्हें एक साइड दे उत्ते। उधर साढ़े बाऊ तंजू, काका तंजू, सरनप्रीत तंजू, जगरूप मनीला, मनिंदर लखा फूकीवाल, बाबा यूके पवन जो डीएसपी तारा सिंह के भतीजा ने निशान, सारे भरावान का धन्यवाद। गोरा तंजू, गुरप्रीत गोपी तंजू होरी मान दे रहे ने खेड़ कबड्डी नू, लो सामने फिर रेड। हाँ जी, फाइनल मैच दी टीमां, फाइनल मैच दी टीमां रॉयल किंग यूएसए ते सुरखपुर, रॉयल किंग यूएसए ते सुरखपुर दे पिंडां जल्दी मैदान दे विच, जल्दी आ जाओ मैदान दे विच, दोनों टीमां अज दे कबड्डी कप दा वड्डा फाइनल मैच जिहड़ा खेडिया जाणा सुपर फाइनल सुरखपुर ते रॉयल किंग यूएसए, एक पासे दुआबा वॉरियर सुरखपुर है ते दूसरे पासे रॉयल किंग यूएसए। लो सामने रेड फिर मैदान दे विच पैंदी हुई, सिंह सरदार दी मापिया ने पटका बनया, मां ने जुड़ा रखिया, पुत दे केस सगारे होए ने कि जे तू लिखना लिखारिया तो लिख हो गल, मेरी हिक उत्ते एक ओंकार लिख दे, मेरा सिखी नाल पै गया प्यार लिख दे, मेरा सिखी नाल पै गया प्यार लिख दे। गुरु गोबिंद सिंह जी महाराज ने सिखी बख्शी है, कहिंदे मुर्दा कौम दे विच जान पाई है, मुर्दा कौम दे विच जान पाई है, मजलूमां दे राखे, गरीबां दे मसीहा, बादशाह दरवेश, बाबा गुरु गोबिंद सिंह आपे गुरचेले। हाँ जी, सतपाल दयाल जी, बहुत बहुत जी आया भीर है, साढ़े इलाके च आए दुआबे के प्रणाली में, पहली बार मिलने का मौका, थैंक यू, बहुत अच्छा शब्दा भंडार है। तो रविंद्र जलाल जी, असी तो काफ़ी देर तो इतने इकट्ठे हैं, सो बहुत मैं बड़ी खुशी है, साढ़े खेड बुलाने के परिवार के बहुत माण है तुम सा, सो बहुत धन्यवाद जी आया, थैंक यू सर। इस मुकाबले के नंबर ने जोड़े जलालपुर के नंबर ने 10, नल दे नंबर ने जोड़े 12.5। नल मानक की टीम जेतू रही है जलालपुर तो, फाइनल मैच दे टीम आ जाए रॉयल किंग यूएसए ते दुआबा वॉरियर सुरखपुर, दुआबा वॉरियर सुरखपुर ते रॉयल किंग, वो इन्हों भी कढ़ दो प्यार दे नाल, तुहानू की चढ़ गया उन्होंने तो कुछ होर चढ़िया होया सी प्यार दे नाल, जे हुण ही आ कुछ करन लग गए फिर वड्डे होके की करोगे। की गल हो गई तुहानू भी उही गल हो गई साबी जी, बेनती करदा रॉयल किंग यूएसए ते, रॉयल किंग यूएसए ते दुआबा वॉरियर सुरखपुर दोनों टीमा जल्दी खेड ग्राउंड दे विच आ जाण, नाल ही जोता महमद वाल जिहदा अज बुलेट मोटरसाइकिल दे नाल मान सम्मान होना है, पिंदर रेड़वा वाला जिहदा स्पलेंडर मोटरसाइकिल दे नाल मान सम्मान होना है, ते नाल गोरा तंजू जी का 31,000 दे नाल मान सम्मान होना है, नाल सोढ़ी सिंह जी का 11,000 दे नाल, ते नाल ही गेले का तो मेरे ख्याल च हो गया सन्मान। कली वाले वीर को बेनती भी कली पा दे लाइना से जिते भी लोड़ है, कली वाला वीर कली पा दे, क्योंकि फाइनल मैच खेडा जाना बहुत बड़ा फाइनल है, पंजाब दी मनिया परमनिया टीमां ने। मैं बेनती करता रॉयल किंग यूएसए ते दुआबा वॉरियर सुरखपुर दोनों टीमां जल्दी खेड ग्राउंड दे विच आ जाण जी, दुआबा वॉरियर सुरखपुर ते रॉयल किंग यूएसए फाइनल मैच अज दे दिन दा। भाई मोहकम सिंह स्पोर्ट्स क्लब यूसुफ दारेवाल, हेलो अमरीक सिंह जी साबका मैंबर पंचायत, डॉक्टर तरलोक सिंह जी साबका मैंबर पंचायत, तो सरदार गुरमीत सिंह जी बन वाले वह भी अच्छे विसाखी मेला वेखण वास्ते आए हुए हैं, साढ़े प्यारे वीर ने सदा पे उधर रोड के ऊपर बस खड़ी है, उन्होंने साइड से कर लो जी बेनती है, वह भैया स्विफ्ट गड्डी पासे कर लो भी जी है स्विफ्ट गड्डी, बस रुकी हुई है जी, स्विफ्ट गड्डी हैगी पासे कर लो, बस रुकी हुई है एक साइड के उत्ते कर लो स्विफ्ट गड्डी,
ਸ਼ਰਮ ਸੋਲ ਮਨੀਲਾ ਗੁਰਸ਼ਰਮ ਸੋਲ ਮਨੀਲਾ ਜਸਕਰਮ ਸੋਲ ਮਨੀਲਾ ਮਨੀਲਾ ਜੀ ਕਿੱਥੇ ਰਹਿੰਦੇ ਤੁਸੀਂ ਮਨੀਲੇ ਸਾਹ ਦੇ ਭਾਜੀ ਮੈਂ ਵੀ ਮਨੀਲੇ ਜਾ ਰਿਹਾ ਮੈਂ ਆਇਆ ਹੋਇਆ ਇਹ ਟੂਰਨਾਮੈਂਟ ਸੀ ਹੁਣ ਪਿਛਲੀ ਵਾਰੀ ਗਿਆ ਸੀ ਉਦੋਂ ਬਲਾਕਾਨ ਤੇ ਉਮਰ ਕਿੰਨੇ ਹੋਏ ਇੱਥੇ ਤਾਂ ਮੈਚੋਂ ਵੀ ਨਹੀਂ ਜਾ ਰਿਹਾ ਜਸਕਰਮ ਸੋਲ ਮਨੀਲਾ ਰਗਵੀਰ ਯਾਰ ਮਨੀਲਾ ਫਾਈਨਲ ਮੈਚ ਦੀਆਂ ਦੋਨੋਂ ਟੀਮਾਂ ਆ ਜਾਣਗੀਆਂ ਰਾਇਲ ਪਿੰਕ ਕਲੱਬ USA ਤੇ ਦੁਆਬਾ ਵਾਰੀਅਰ ਕਬੱਡੀ ਕਲੱਬ ਸੁਰਖਪੁਰ ਵੀ ਦੋਨੋਂ ਕੋਚ ਜਲਦੀ ਟੀਮਾਂ ਲੈ ਕੇ ਆ ਜਾਓ ਦੋਨੋਂ ਟੀਮਾਂ ਜਲਦੀ ਖੇਡ ਗਰਾਊਂਡ ਦੇ ਵਿੱਚ ਆ ਜਾਣ ਰਸਤੇ ਦੇ ਵਿੱਚ ਜਿਨ੍ਹਾਂ ਦੇ ਵਹੀਕਲ ਖੜੇ ਨੇ ਸਾਈਡ ਤੇ ਕਰ ਲੈਣ ਕਿਉਂਕਿ ਦਰਸ਼ਕ ਵੀਰ ਕਹਿੰਦੇ ਆ ਵੀ 81,000 ਤੇ 61,000 ਦੀ ਜਿਹੜੀ ਲੜਾਈ ਆ ਨਾ ਇਹ ਅਸੀਂ ਦੇਖ ਕੇ ਜਾਣੀ ਆ ਅਸੀਂ ਦੇਖ ਕੇ ਜਾਣਾ ਵੀ 81,000 ਕੌਣ ਲੈ ਕੇ ਜਾਂਦਾ ਤੇ 61,000 ਕੇ ਦੀ ਝੋਲੀ ਵਿੱਚ ਪੈਂਦਾ ਬੇਸ਼ੱਕ ਕਹਿੰਦੇ ਵੀ ਕੱਲ ਨੂੰ ਅਖਬਾਰਾਂ 'ਚ ਪੜ੍ਹ ਲੈਣਾ ਫਾਈਨਲ ਦੀ ਜੇਤੂ ਟੀਮ ਦੇ ਲਈ ਕਮਲ ਜਲਫ ਮਨੀਲਾ ਗੁਰਸ਼ਰਨ ਸਿੰਘ ਸੋਹਲ ਮਨੀਲਾ ਜਸ਼ਕਰਨ ਸਿੰਘ ਮਨੀਲਾ ਤੇ ਰਘਵੀਰ ਸਿੰਘ ਜਲਫ ਮਨੀਲਾ 1,000 ਰੁਪਇਆ ਦੇਣਗੇ ਜਿਹੜੀ ਟੀਮ ਵਿਨਰ ਰਹੇਗੀ ਫਾਈਨਲ ਬਾਈ ਦੇ ਵਿੱਚ ਇਹਨਾਂ ਮਨੀਲੇ ਤੋਂ ਆਏ ਨੇ ਸਾਡੇ ਭਰਾ ਇਹਨਾਂ ਵੱਲੋਂ ਮਾਣ ਸਨਮਾਨ ਦਿੱਤੇ ਜਾਣਗੇ ਬਹੁਤ ਬਹੁਤ ਧੰਨਵਾਦ ਹੈ ਸੋ ਬੇਨਤੀ ਹੈ ਕਿ ਰਾਇਲ ਕਿੰਗ USA ਤੇ ਦੁਆਬਾ ਵਾਰੀਅਰ ਸੁਰਖਪੁਰ ਦੀਆਂ ਟੀਮਾਂ ਜਲਦੀ ਪ੍ਰਧਾਨ ਜੀ ਕਹਿੰਦੇ ਗਰਾਊਂਡ ਦੇ ਵਿੱਚ ਆਉਣ ਸੁਰਖਪੁਰ ਤੇ ਰਾਇਲ ਕਿੰਗ USA ਜੀ ਇਹ ਜਿਹੜਾ 81,000 ਰੁਪਈਏ ਦਾ ਪਹਿਲਾ ਪ੍ਰਾਈਜ਼ ਜੇਤੂ ਟੀਮ ਦੀ ਝੋਲੀ ਦੇ ਵਿੱਚ ਪਾਉਣਾ ਹੈ ਮਾਸਟਰ ਜੀ ਸਾਡੇ ਬਚਿੱਤਰ ਸਿੰਘ ਜੀ MLA ਸਾਹਿਬ ਆ ਗਏ ਜੀ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਲ ਜੀ ਹਾਂਜੀ ਸਾਡੇ ਦਰਮਿਆਨ ਸਰਦਾਰ ਹਰਦੇਵ ਸਿੰਘ ਜੀ ਲਾਡੀ MLA ਸਾਹਿਬ ਵਿਧਾਨ ਸਭਾ ਹਲਕਾ ਸ਼ਾਹਕੋਟ ਔਰ ਨਾਲ ਉਹਨਾਂ ਦੇ ਸਤਿਕਾਰਯੋਗ ਸਾਥੀ ਸਰਦਾਰ ਹਰਦੇਵ ਸਿੰਘ ਜੀ ਪੀਟਾ MC ਸਾਹਿਬ ਸ਼ਾਹਕੋਟ ਔਰ ਸਰਦਾਰ ਗੁਰਮੇਜ ਸਿੰਘ ਜੀ ਮਲਸੀਆ ਜੋ ਕਿ ਸਾਡੇ ਅਧਿਆਪਕ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਨੇ ਲੰਬਾ ਸਫ਼ਰ ਤੈਅ ਕੀਤਾ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਤੇ ਹੁਣ ਸਰਪੰਚ ਬਣੇ ਆ ਔਰ ਉਹਨਾਂ ਦੇ ਨਾਲ ਇਸ ਇਲਾਕੇ ਦੀਆਂ ਮਾਣਵਤੀਆਂ ਸ਼ਖਸੀਅਤਾਂ ਸਰਦਾਰ ਦਲਜੀਤ ਸਿੰਘ ਜੀ ਗੱਟੀ ਰਾਏਪੁਰ ਜੋ ਕਿ ਮੈਂਬਰ ਨੇ ਜ਼ਿਲ੍ਹਾ ਪ੍ਰੀਸ਼ਦ ਜਲੰਧਰ ਦੇ ਔਰ ਹੋਰ ਵੀ ਰਿਸਪੈਕਟਡ ਸ਼ਖਸੀਅਤ ਆ ਇਸ ਵੇਲੇ ਇਲਾਕੇ ਦਾ ਮਾਣ ਔਰ MLA ਸਾਹਿਬ ਦੇ ਸਿਪਾ ਸਲਾਰ ਸਿਆਸੀ ਸਿਪਾ ਸਲਾਰ ਪਹੁੰਚੇ ਹੋਏ ਆ ਔਰ ਪੂਰਾ ਨਗਰ ਔਰ ਪਤਵੰਤੇ ਸੱਜਣ ਉਹਨਾਂ ਨੂੰ GI ਨੂੰ ਆਖਦੇ ਹੋਏ ਔਰ ਉਹਨਾਂ ਦੇ ਨਾਲ ਸਰਦਾਰ ਗੁਰਿੰਦਰ ਸਿੰਘ ਜੀ ਬੋਗਣ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਧਾਰੇਵਾਲ ਔਰ ਸਮੁੱਚੀ ਸਪੋਰਟਸ ਕਲੱਬ ਦੇ ਸਾਡੇ ਪਿਆਰੇ ਸਤਿਕਾਰਯੋਗ ਵੀਰ ਜਿਹੜੇ ਆ ਯਾਦਾਂ ਸਾਂਝੀਆਂ ਕਰਦੇ ਹੋਏ ਹਾਂਜੀ ਸੋਨੂੰ ਜੀ ਸੋਨੂੰ ਕੰਗ ਜੀ PSR ਬਹੁਤ ਵੱਡਾ ਮੇਰਾ ਪਿਆਰਾ ਵੀਰ ਔਰ ਇਸ ਵੇਲੇ ਇੱਕ ਸਾਂਝੀ ਗਰੁੱਪ ਫੋਟੋ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਆਈ ਹੋਈ ਸ਼ਖਸੀਅਤ ਦੇ ਨਾਲ ਔਰ ਇਹ ਸ਼ਖਸੀਅਤ ਆ ਹੁਣ ਸਟੇਜ ਦੇ ਉੱਤੇ ਸੁਸ਼ੋਭਿਤ ਹੋਣਗੀਆਂ ਔਰ ਉੱਧਰ ਕਬੱਡੀ ਦਾ ਫਾਈਨਲ ਦਾ ਬੈਚ ਚੱਲੇਗਾ ਜਿਹੜਾ ਕਿ ਇੱਕ ਪਾਸੇ ਜ਼ਿਲ੍ਹਾ ਕਪੂਰਥਲੇ ਦੀ ਧਰਤੀ ਦਾ ਮਾਣਵਤਾ ਦੁਆਬਾ ਵਾਰੀਅਰ ਕਬੱਡੀ ਕਲੱਬ ਸੁਰਖਪੁਰ ਖੇਡੇਗਾ ਔਰ ਦੂਸਰੇ ਪਾਸੇ ਰਾਇਲ ਕਿੰਗ ਕਬੱਡੀ ਕਲੱਬ USA ਇਹਨਾਂ ਦੇ ਦਰਮਿਆਨ ਤਕੜਾ ਮੁਕਾਬਲਾ ਹੋਣਾ ਹੈ 81,000 ਦਾ ਪਹਿਲਾ ਪ੍ਰਾਈਜ਼ ਬਚਿੱਤਰ ਸਿੰਘ ਮਰੋਕ ਮਨੀਲਾ ਕਰਮਜੀਤ ਸਿੰਘ ਜੈਨਪੁਰ ਮਨੀਲਾ ਗੁਰਪ੍ਰੀਤ ਸਿੰਘ ਮਰੋਕ ਤੇ ਸਰਬਜੀਤ ਸਿੰਘ ਜੀ ਸਾਬੀ ਮਰੋਕ ਇਹਨਾਂ ਸਾਰਿਆਂ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਇਸ ਕਲੱਬ ਦੀ ਝੋਲੀ ਦੇ ਵਿੱਚ ਪਾਇਆ ਜਾਵੇਗਾ ਔਰ ਸੈਕਿੰਡ ਪ੍ਰਾਈਜ਼ ਜਿਹੜਾ ਭਾਈ ਮੋਕਮ ਸਿੰਘ ਸਪੋਰਟਸ ਕਲੱਬ ਦੀ ਤਰਫੋਂ 61,000 ਦਾ ਜਿਹੜਾ ਮਾਣ ਤੇ ਸਤਿਕਾਰ ਪਾਇਆ ਜਾਵੇਗਾ ਸੋ ਸਾਬੀ ਜੰਮੂ ਜੀ ਹੁਣੀ ਔਰ ਆਏ ਹੋਏ ਸਾਡੇ ਸਤਿਕਾਰ ਦੇ ਵੀਰ ਸਾਰੇ ਵਧਾਈ ਦੇ ਪਾਤਰ ਹੈ ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਗੁਆਂਢੀ ਨਗਰ ਦੇ ਵਿੱਚ ਇੰਜੋਏ ਕਰ ਰਹੇ ਹੋ ਖਾਲਸੇ ਦਾ ਜਨਮ ਦਿਹਾੜਾ ਵਿਸਾਖੀ ਡਾਕਟਰ ਅੰਬੇਦਕਰ ਜੀ ਹੋਣਾਂ ਦਾ ਜੋ ਅੱਜ ਜਨਮ ਦਿਹਾੜਾ ਸੋ ਇਹ ਮਨਾਇਆ ਜਾ ਰਿਹਾ ਬੜਾ ਭਾਗਾਂ ਵਾਲਾ ਦਿਨ ਹੈ ਬੜਾ ਪਵਿੱਤਰ ਦਿਨ ਇਤਿਹਾਸ ਦੇ ਵਿੱਚ ਔਰ ਉੱਧਰ ਜਲਿਆਂਵਾਲਾ ਬਾਗ
अमृतसर की धरती रॉयल किंग यूएसए से दुआबा वॉरियर सुरखपुर दी टीमां फाइनल के लिए ग्राउंड के आ जाए जी। बार बार असं बेनती कर रहे हैं दोनों टीमों के कोच साहब नोट करेंगे रॉयल किंग यूएसए से दुआबा वॉरियर सुरखपुर फाइनल मुकाबला अज के दिन का। हैलो हाँ जी बई खेड मैदान दे विच जिहड़ा माइक है प्लीज जी बंद कर लियो ते हुण असीं बेनती करन जा रहे हां साढ़े इस विधानसभा हलका शाहकोट एम एल ए साहब सरदार हरदेव सिंह जी लाडी जो कि विशेष तौर दे उत्ते बड़े रजेवे हैं और रजेवे दे विच समां कढ के आए हैं ते बेनती करांगे भी इस शुभ दिहाड़े दी इलाका निवासियों नूं पिंड वासियों नूं मुबारकबाद देणगे सुबह जिया इलाका वासियों मुबारकबाद। मेरे बहुत मान ते सत्कार योग स्टेज ते बैठे सारे ही वख-वख पार्टियां दे लीडर साहबान मेरे बहुत ही सत्कार योग अज भाई मोहकम सिंह स्पोर्ट्स क्लब दे सारे मैंबर साहबान दारेवाल दी समूह ग्राम पंचायत सरपंच साहब साहब करम सिंह जी और जूसुपुर आलेवाल दी पंचायत और मेरे पंडाल दे विच सारे ही दर्जा बदर्जा अहुदेदार साहबान मेरे सत्कारयोग बजुर्ग नौजवान वीर मेरिया मातावां ते मेरिया भैणां सारिआं नूं फतेह सांझी करिए वाहिगुरु जी का खालसा वाहिगुरु जी की फतेह। अज अपने लिए सारिआं लिए बहुत पवित्र दिन आ अज दे दिन ते साहिब श्री गुरु गोबिंद सिंह महाराज जी ने खालसा पंथ की स्थापना की सी। अज जिथे असी ये दिन बड़े धूमधाम नाल मना रहे हैं और अपने गुरुआं नूं भी याद कर रहे हैं क्योंकि उन्हां दीआं कुरबानियां सदका उन्हां दी मेहनत सदका उन्हां दा दित्ता होया ज्ञान हासिल करके जदों असीं सानू फकर नाल जीण दा हक मिलिया और अपना सिर उच्चा करके असीं चले साडे गुरुआं साहिबानां दी कुरबानी दी बदौलत अज पंजाब जिहड़ा नहीं पूरा संसार अज उन्हां दी बदौलत इत्थे खड़ा। सो अज तुसी इह जिहड़ा विसाखी हर साल नगर निवासी इलाका निवासी रल के मनाउने आ और दिने सारा दिन इत्थे समागम चलदे आ और तुसी आ जिहड़े नौजवानां ने हर साल कबड्डी दे कप करवाउंदे आ टूरनामेंट हुंदा तो उन्हां दी सारिआं दी योगदान पैंदा सारिआं परिवारां दा उहदे नाल सानूं अज खुशी भी मिलदी आ भी असी अपने परिवार मैनूं बड़ी खुशी आ मेरिया मावां भी बैठियां मेरिया भैणां भी बैठियां तो मेरिया धीआं भी बैठियां जिहड़ियां इस मेले की छान बणियां इस कबड्डी कप की छान आ। सो इस करके बड़ी चंगी गल आ जदों असी सारे परिवार रल के बैठ के अपने बच्चों की कीती मेहनत उन्हां नूं देखदे आ क्योंकि जिहड़ा कबड्डी का प्लेयर बनना वो बड़ी वड्डी एक मेहनत करनी पैंदी बहुत संघर्ष करके इस मुकाम ते पहुंचदे आ तो साढ़े जदों प्लेयर साहबानां दा असी हौसला वधाई करदे आ वो साडी ड्यूटी आ जे असी उन्हां दा हौसला वधाई नहीं करांगे तो उन्हां दा भी जिहड़ा खेड प्रति उत्साह घटूगा। सो इस करके
जिन्ना चिर दर्शक वीर नहीं पंडाल दे विच होणगे तो उन्ना चिर मेला नहीं बनूगा। सो इस करके आप सारे ही अज वडपाके हाँ, परमात्मा की बख्शिश आ सानू आहो जे मेलियां देखन दा मौका मिलता। यह प्यार की एक भावना, यह सारा सांझी वार्ता का संदेश आ। ते अज बाबा साहब अंबेदकर जी, डॉक्टर भीमराव अंबेदकर जी जिन्हां नू ने देश का संविधान लिखिया, अज उन्हां दा भी जन्म दिहाड़ा। अज उस दिन दी भी मैं तुहानू वधाइयां दिंदा, क्योंकि उन्होंने भी सानू जिहड़ा लोकतंत्र आ उहदा हक दिता, वोट का अधिकार दिता, और उन्होंने देश का संविधान लिख के सानू सारिआं नू उहदे दी पालना करन दा ज्ञान दिता। सो इस करके अज जिन्ने भी दसी मैं कि समय का वडभागी गल आ सारिआं लई, बड़े अज पवित्र दिन आ साडे सारिआं लई। सो इस करके ये खेडां दा जिन्ना भी आपां इहनां दे विच योगदान पा दईए, ते मैनूं पता मैं पिछले साल भी आया सी, तुसीं ये नौजवानां दे इत्थे मंग सी, क्योंकि अज 2017 दे इलैक्शन लड़िया, हार के असीं कोई गल नहीं सी, तुहाडा प्यार सी, परमात्मा ने दुबारा मौका दे दित्ता। मैं नहीं सोचिया सी, ये परमात्मा दी एक हुक्म सी। 2018 च तुसीं MLA बना दिता, धनवादी है उस गल का, ऋणी है तुहाडा, सारी संगत का करजदार आ। जिन्ना चिर मेरे विच सुवास आ उन्ना चिर करज तुहाडा मोड़दा रहूंगा वीरो, क्योंकि मैं तुहाडे च MLA बन के नहीं आना कदी भी, हमेशा तुहाडा सेवादार बन के आना। और जिस तरह तुसी मेरी ड्यूटी लाई आ मन नाल तुहाडी सेवा करनी है, और जो तुसी मेरे को 2 साल दे विच मंगिया तकरीबन तकरीबन वो मैं मोड़ दिता, तुहानू जो मंगिया दे दिता, ते जदों गां जो हुक्म करूंगे वह भी पूरा करके दूं। अज MLA बन के पहली बार आया इस मेले विच, उदां मैं हर साल आउंदा सी, इह तुहाडी बदौलत आ। तुसीं 39,000 ते जिता के उस विधानसभा च भेजिया, जिथे जाके मैं तुहाडी आवाज बनदा, तुहाडी गल रखदा। मैनूं पहलां भी मुख्यमंत्री साहब ने कोई मना नहीं कीता सी, जदों भी जदों जाके मैं सरकार बनी अपने इलाके की मंग रखी, उदों उदों मैनूं हर चीज उत्थों हासिल होई। सो इस करके दसना चाहुंदा, सरदार करम सिंह लड़ता रहिंदा सी, साडी आह सड़क नहीं बनी, आह सड़क नहीं बनी, उहदी इधरली रहिंदी आ, उह भी बनावांगे। आ जिहड़ी गिद्दड़ पिंडी पिंडी नूं जांदी आ, कहिंदा इधरला भी बना दे, मैं कहा इह भी बन जू जदों समां आउण दे। सो इस करके अज नहीं मंगिया, पर मैं क्या 10 रुपए ने फिर मंग लेना। सो इस करके मैं कह लगा 450 किलोमीटर सड़का तुहानू बना के देतिया वीरो, कितें बन रही है, कितें बन गई है, कितें शुरू होने जा रहा काम। 2 साल दे विच 450 किलोमीटर हल्के दियां सड़कां, आ जिहड़ी सड़क वड्डी वड्डी समस्या सी, इत्थे टोए पए सी, कहिंदा अज कहिंदा बजरी भी पै जाणी आ, मैं कहा सारा कुछ ही कर दूं, जिगरा रख्या कर। सो आ जिहड़ी बन नूं जांदा टोटा भी मंजूर हो गया, इहदे भी थोड़े दिनां च पत्थर आ जूगा, भी पूरा पा देंगे पत्थर, इत्थे भी वधिया बना देंगे। उस तों इलावा मंडियां दियां समस्यावां सी, फड़ पूरे किए, गिद्दड़ पिंडी की छत बना दिते। उस तो अलावा सर दलजीत सिंह बैठा, जिला परिषद मैंबर साहब, जिन्हों तुसीं जिता के बड़े माण नाल पूरे जलंधर जिले च सब तो लीड नाल जिताया, ते कहिंदा सी जदों इहदे पिंडां नूं चाहीदा पुल मंगदा हुंदा सी, मैं कहा बन गया हुण तगड़ा हो जा। सो इस करके जो मंगिया दे दिता, ते कॉलेज है नहीं सी वीरो साडे एरिए च, कदी नहीं किसी ने सोचा सी एजुकेशन का। और मैनू माण आ तुहाडे भरावां ते, जदों तुसीं साडे बजुर्गां नूं मौका दिता ही नकोत्तर 3 कॉलेज बनाए सी, ते जे तुसीं मैनूं एक ही मौका दिता, शाहकोट दे विच कॉलेज बन रहा, बिल्डिंग असार हो रही आ। सो इस करके सरकारी कॉलेज, यह नहीं प्राइवेट कॉलेज, साडे बच्चे प्लस टू तो बाद बच्चे बच्चियां कितें भी विदेश जाणा इत्थों एजुकेशन लैके जाणगे। सो इस करके किसी ने रुजगार किहड़ा भी लैणा, वह डिग्री कॉलेज लिया के दिता गौरमेंट दा, गुरु नानक देव यूनिवर्सिटी के अंडर आता। सो इस करके उस तो अलावा होर बड़ी बड़े समस्या, एजुकेशन उच्चा चक्कर ही पिंडां दे विच टीचर घट आ, बहुत सारे लैके आते, होर भी लैके आवेंगे। सो
ਬਸ ਕਰਕੇ ਸਮੇਂ ਸਮੇਂ ਜੋ ਤੁਸੀਂ ਹੁਕਮ ਕਰੋਗੇ ਵੀਰੋ ਪੂਰਾ ਕਰੀ ਜਾਊਂਗਾ ਜਿੱਥੇ ਪਿੰਡਾਂ ਦੀ ਡਿਵੈਲਪਮੈਂਟ ਦੀ ਗੱਲ ਆ ਤੁਸੀਂ ਪਿੰਡਾਂ ਦੀ ਡਿਵੈਲਪਮੈਂਟ ਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਪਿੰਡ ਨੂੰ ਵੀ ਬਹੁਤ ਗੱਫਾ ਪਹਿਲਾਂ ਵੀ ਭੇਜ ਚੁੱਕਾ ਤਾਂ ਸਹਿਕਰਮ ਸੰਘ ਕਹਿੰਦਾ ਵੀ ਸਟੇਡੀਅਮ ਪੂਰਾ ਕਰਨਾ ਉਤਨ ਸ਼ੁਰੂ ਕਰਨਾ ਜਿੱਦਾਂ ਪੂਰੇ ਪੈਸੇ ਦੇ ਦਿਓ ਮੇਰਾ ਖਿਆਲ ਤੁਹਾਡੇ ਸਟੇਡੀਅਮ ਲਈ ਹੋਰ ਵੀ ਹੁਣ ਗੱਫਾ ਮਹੀਨੇ ਡੇਢ ਮਹੀਨੇ ਤੱਕ ਆ ਸਕਦਾ ਅੱਜ ਮੈਂ ਅਨਾਊਂਸਮੈਂਟ ਨਹੀਂ ਕਰ ਸਕਦਾ ਚੋਣ ਜਾਬਤਾ ਲੱਗਾ ਕਿਸੇ ਨੇ ਰਿਕਾਰਡਿੰਗ ਕਰ ਲਈ ਚੋਣ ਕਮਿਸ਼ਨ ਨੂੰ ਭੇਜ ਦਿੱਤੀ ਤੇ ਮੇਰਾ ਕੰਮ ਕਰ ਦੂੰਗਾ ਸੋ ਇਸ ਕਰਕੇ ਕਿਉਂਕਿ ਰਿਕਾਰਡਿੰਗ ਦਾ ਹੱਥ ਤੇ ਹੱਥ ਜੋ ਤੁਸੀਂ ਕਹੋਗੇ ਕਰ ਦੂੰਗਾ ਗ੍ਰਾਂਟ ਤੁਹਾਡੀ ਸਟੇਡੀਅਮ ਲਈ ਵੀ ਪਾਈ ਆ ਅੱਗੇ ਵੀ ਭੇਜੀ ਆ ਸਟੇਡੀਅਮ ਲਈ ਤਾਂ ਹੋਰ ਵੀ ਤੁਹਾਨੂੰ ਜਿੰਨੇ ਵੀ ਤੁਸੀਂ ਕਹੋਗੇ ਸਟੇਡੀਅਮ ਪੂਰਾ ਕਰਕੇ ਦੇਣ ਦਾ ਵਚਨਬੱਧ ਆ ਮੈਂ ਤੁਹਾਡੇ ਨਾਲ ਕਿਉਂਕਿ ਮੇਰੀ ਕੋਸ਼ਿਸ਼ ਆ ਜਿਹੜੇ ਨੌਜਵਾਨ ਆ ਉਹਨਾਂ ਨੂੰ ਖੇਡਾਂ ਪ੍ਰਤੀ ਕਿੱਦਾਂ ਅਸੀਂ ਉਤਸ਼ਾਹ ਕਰਨਾ ਖੇਡਾਂ ਦੇ ਨਾਲ ਜੋੜ ਕੇ ਕਿੱਦਾਂ ਰੱਖਣਾ ਪਿਛਲੇ ਸਮੇਂ ਦੇ ਵਿੱਚ ਸਾਡੀ ਜਵਾਨੀ ਨਸ਼ਿਆਂ ਦੀ ਦਲਦਲ 'ਚ ਫਸ ਗਈ ਸੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਆਈ ਮੈਂ ਇਹ ਨਹੀਂ ਕਹਿੰਦਾ ਅੱਜ ਨਸ਼ਾ ਖਤਮ ਹੋ ਗਿਆ ਪਰ ਕੋਸ਼ਿਸ਼ ਕੀਤੀ ਆ ਨਸ਼ੇ ਨੂੰ ਠੱਲ ਪਾਈ ਆ ਉਹਦਾ ਲੱਕ ਤੋੜਿਆ ਵਾ ਉਹਦੇ ਵਿੱਚ ਸੰਘਰਸ਼ ਕਰ ਰਹੇ ਤੁਹਾਡੇ ਯੋਗਦਾਨ ਦੀ ਵੀ ਲੋੜ ਆ ਸਹਿਯੋਗ ਦੀ ਵੀ ਲੋੜ ਆ ਸੋ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਸਾਡੇ ਬੱਚੇ ਆਹ ਜਿੱਦਾਂ ਗਰਾਊਂਡਾਂ ਬਣੀਆਂ ਹੋਣਗੀਆਂ ਜਿੱਦਾਂ ਸਾਡੀਆਂ ਮਾਵਾਂ ਅੱਜ ਬੈਠ ਕੇ ਆਪਣੇ ਬੱਚਿਆਂ ਦੀ ਗੇਮ ਦੇਖ ਰਹੀਆਂ ਇਸੇ ਤਰ੍ਹਾਂ ਰੋਜ਼ ਇੱਥੇ ਪੌੜੀਆਂ ਬਣੀਆਂ ਹਨ ਸਾਡੇ ਮਾਵਾਂ ਬੈਠਣ ਆ ਕੇ ਸਾਡੇ ਬਾਪ ਬੈਠਣ ਆ ਕੇ ਸਾਡੇ ਭਰਾ ਬੈਠਣ ਆ ਕੇ ਤੇ ਸਾਡੇ ਬੱਚਿਆਂ ਨੂੰ ਉਤਸ਼ਾਹ ਕਰਨ ਗੇਮਾਂ ਪ੍ਰਤੀ ਤਾਂ ਸਾਡੇ ਨਸ਼ਿਆਂ ਦੇ ਤੋਂ ਅਸੀਂ ਦੂਰ ਜਾ ਸਕਾਂਗੇ ਸੋ ਇਸ ਕਰਕੇ ਮੇਰੀ ਇਹ ਹੀ ਹਮੇਸ਼ਾ ਕੋਸ਼ਿਸ਼ ਹੋਊਗੀ ਅੱਜ ਜਦੋਂ ਦਾ ਤੁਸੀਂ ਜ਼ਿੰਮੇਵਾਰੀ ਦਿੱਤੀ ਆ ਚਾਰ ਪੰਜ ਸਟੇਡੀਅਮਾਂ ਨੂੰ ਮੈਂ ਪ੍ਰਫੁੱਲਿਤ ਕਰ ਰਿਹਾ ਤੁਹਾਡੇ ਪਿੰਡ ਇੱਥੇ ਦਾਰੇਵਾਲ ਨੂੰ ਕਿਉਂਕਿ ਇੱਕ ਨੰਬਰ ਇੱਧਰੋਂ ਸ਼ੁਰੂ ਹੁੰਦਾ ਤਾਂ ਅਖੀਰਲਾ ਉੱਧਰ ਮੈਂ ਸੰਗੋਵਾਲ ਬਾਪੂ ਜੀਤ ਸਿੰਘ ਸੰਗੋਵਾਲ 'ਚ ਉਹਦੀ ਅੱਜ ਡੈਥ ਹੋ ਗਈ ਉਹਦੇ ਨਾਂ 'ਤੇ ਸਟੇਡੀਅਮ ਬਣਾ ਰਿਹਾ ਕਿਉਂਕਿ ਉਹਨੇ ਜ਼ਮੀਨ ਦਾਨ ਕੀਤੀ ਸੀ ਪਿੰਡ ਨੂੰ ਸਕੂਲ ਨੂੰ ਉੱਥੇ ਸੰਗੋਵਾਲ ਪਿੰਡ ਦੇ ਵਿੱਚ ਮਹਿਤਪੁਰ ਦੇ ਵਿੱਚ ਉੱਥੇ ਵੀ ਸਟੇਡੀਅਮ ਸ਼ੁਰੂ ਕਰਨ ਜਾ ਰਿਹਾ ਇੱਟਾਂ ਆ ਗਈਆਂ ਕੰਮ ਸ਼ੁਰੂ ਕਰਨ ਲੱਗੇ ਉੱਥੇ ਉਸ ਤੋਂ ਬਾਅਦ ਸਟੇਡੀਅਮ ਹੈ ਢੰਡੋਵਾਲ ਸ਼ੁਰੂ ਕਰ ਦਿੱਤਾ ਬਣਾ ਦਿੱਤਾ ਉਹਦਾ ਥੋੜ੍ਹਾ ਜਿਹਾ ਮੂੰਹ ਸਿਰ ਬਣ ਗਿਆ ਵਧੀਆ ਬਣ ਗਿਆ ਸਟੇਡੀਅਮ ਬਜਵਾ ਕਲਾਂ ਵਾਲੇ ਨੇ ਮੰਗਿਆ ਸਟੇਡੀਅਮ 20 ਲੱਖ ਰੁਪਇਆ ਉਹਨਾਂ ਨੂੰ ਪਿਛਲੇ ਹਫ਼ਤੇ ਭੇਜ ਦਿੱਤਾ ਉਸ ਤੋਂ ਇਲਾਵਾ ਮੈਂ ਆਪਣੇ ਪਿੰਡ ਮਲਸੀ ਹਾਂ ਸਟੇਡੀਅਮ ਸੀ ਪੂਰਾ ਅਧੂਰਾ ਸੀ ਪੂਰਾ ਨਹੀਂ ਸੀ ਉਹਨੂੰ ਵੀ ਕੰਪਲੀਟ ਕਰਕੇ ਦੇਣ ਲੱਗਾ ਮੈਨੂੰ ਵੀ ਵੱਖ ਵੱਖ ਤਾਕਤਾਂ ਦੇ ਵਿੱਚ ਸਟੇਡੀਅਮ ਹੋਣਗੇ ਤੇ ਸਾਡੇ ਬੱਚੇ ਉੱਥੇ ਆ ਕੇ ਗੇਮਾਂ ਖੇਡਿਆ ਕਰਨਗੇ ਖੇਡਾਂ ਪ੍ਰਤੀ ਉਤਸ਼ਾਹ ਕਰਨਾ ਕੋਈ ਵੀ ਗੇਮ ਹੋਵੇ ਜਿਹਦੀ ਚੋਇਸ ਹੋਵੇ ਉਦਾਂ ਦੀ ਉਸ ਤੋਂ ਬਾਅਦ ਅਸੀਂ ਕੋਚਾਂ ਦਾ ਵੀ ਅਰੇਂਜਮੈਂਟ ਕਰਾਂਗੇ ਆਪਣੇ ਬੱਚਿਆਂ ਲਈ ਉਹਨਾਂ ਨੂੰ ਉੱਧਰ ਲਾਉਣ ਲਈ ਕੋਚ ਵਧੀਆ ਦੇਈਏ ਤੇ ਸਾਨੂੰ ਉਹ ਬੱਚਿਆਂ ਨੂੰ ਜੋ ਅਗਵਾਈ ਕਰਨ ਸੋ ਅੱਜ ਵੀਰੋ ਬੜਾ ਸਾਡੇ ਸਾਰਿਆਂ ਲਈ ਬੜਾ ਲੰਬਾ ਨਾਂ ਬੋਲਦਾ ਗੱਲਾਂ ਤਾਂ ਬਹੁਤ ਆ ਭਾਵੇਂ ਅੱਧਾ ਘੰਟਾ ਬੋਲੀ ਜਾਈਏ ਗੱਲਾਂ ਨਹੀਂ ਮੁੱਕਣੀਆਂ ਜੋ ਤੁਹਾਡਾ ਅਖੀਰ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪਲੇਅਰ ਸਾਹਿਬਾਨ ਆ ਗਏ ਆ ਆਪਾਂ ਇਹਨਾਂ ਦੀ ਕਬੱਡੀ ਦਾ ਮੈਚ ਦੇਖਣ ਲਈ ਸਾਰੇ ਉਤਾਵਲੇ ਆ ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਤਕੜੇ ਹੋ ਕੇ ਇਮਾਨਦਾਰੀ ਨਾਲ ਚਲਦੇ ਚਲੋ ਤਾਂ ਤੁਹਾਡਾ ਸੇਵਾਦਾਰ ਜੋ ਤੁਹਾਡਾ ਹੁਕਮ ਹੋਊ ਹਮੇਸ਼ਾ ਕਿਹੜੇ ਮੱਥੇ ਪ੍ਰਵਾਨ ਕਰਕੇ ਹਾਜ਼ਰ ਹੋਊਗਾ ਹਮੇਸ਼ਾ ਬੜਾ ਕੁਛ ਮੈਂ ਹੋਰ ਕਹਿਣਾ ਨਹੀਂ ਚਾਹੁੰਦਾ ਅੱਜ ਇਸ ਪਵਿੱਤਰ ਦਿਨ ਤੇ ਵਿਸਾਖੀ ਦਾ ਦਿਹਾੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਔਰ ਸਾਰੇ ਹੀ ਆਪਾਂ ਜਿੰਨੇ ਅੱਜ ਤਿਉਹਾਰ ਆ ਉਹਨਾਂ ਲਈ ਆਪਾਂ ਸਾਰੇ ਅੱਜ ਵੇਖਣ ਲਈ ਉਤਾਵਲੇ ਆ ਸੱਚੇ ਪਾਤਸ਼ਾਹ ਪਰਮਾਤਮਾ ਇਸੇ ਤਰ੍ਹਾਂ ਸਾਰਿਆਂ ਨੂੰ ਪਿਆਰ ਸਪਾਤ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਮੇਰੇ ਪਰਿਵਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਇਹਨਾਂ ਸਾਰਿਆਂ ਪਰਿਵਾਰਾਂ 'ਚ ਸੁੱਖ ਸ਼ਾਂਤੀ ਆਵੇ ਪਰਮਾਤਮਾ ਇਸੇ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਪਿਆਰ ਤਫਕ ਬਖਸ਼ੇ ਇੰਨਾ ਕੁਛ ਕਹਿੰਦਾ ਹੋਇਆ ਮੈਂ ਫਿਰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪ ਦਾ ਸਥਾਨ ਗ੍ਰਹਿਣ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਸਰਦਾਰ ਹਰਦੇਵ ਸਿੰਘ ਜੀ ਲਾਡੇ ਸ਼ਿਰੋਵਾਲੀਆ ਐਮ ਐਲ ਏ ਸਾਹਿਬ ਜਿਨ੍ਹਾਂ ਨੇ ਵਿਸਥਾਰ ਦੇ ਨਾਲ ਜਿੱਥੇ ਸਾਨੂੰ ਅੱਜ ਵਿਸਾਖੀ ਦੀ ਵਧਾਈ ਦਿੱਤੀ ਹੈ ਉੱਥੇ ਡਾਕਟਰ ਅੰਬੇਦਕਰ ਜੀ ਹੁਣਾਂ ਦਾ ਜਿਹੜਾ ਜਨਮ ਦਿਹਾੜਾ ਉਹਦੀਆਂ ਵੀ ਮੁਬਾਰਕਾਂ ਦਿੱਤੀਆਂ ਨਾਲ ਇਲਾਕੇ ਦੇ ਵਿਕਾਸ ਦੀ ਗੱਲ ਵੀ ਕੀਤੀ ਹੈ ਡਿਵੈਲਪਮੈਂਟ ਦੀ ਗੱਲ ਵੀ ਕੀਤੀ ਹੈ ਸੋ ਬਹੁਤ ਬਹੁਤ ਧੰਨਵਾਦ ਗੁਰਵਿੰਦਰ ਸਿੰਘ ਜੀ ਬੋਗੜ ਮਲਸੀ ਆ ਤੇ ਸੋਨੂੰ ਕੰਗ ਜੀ ਪੀ ਏ ਸਾਹਿਬ ਸਰਦਾਰ ਹਰਦੇਵ ਸਿੰਘ ਜੀ ਲਾਡੀ ਵਧਾਈ ਦੇ ਪਾਤਰ ਨੇ ਮੁਬਾਰਕਾਂ ਅੱਜ ਦੇ ਇਸ ਮਹਾਨ ਪੁਰਬ ਦੀਆਂ ਹੈਲੋ ਪਿੰਦਰ ਰੇੜਵਾ ਵਾਲਾ ਆ ਜਾਵੇ ਉਹਦਾ ਸਪਲੈਂਡਰ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕਰਨਾ ਹੈ ਗੁਰਪ੍ਰੀਤ ਗੋਪੀ ਕੰਜੂ ਤੇ ਗੋਰਾ ਕੰਜੂ ਵੱਲੋਂ
सरदार हरदेव सिंह जी पीटा बहुत माण ते सत्कार एम सी साहब ने शाहकोट और एजुकेशन के खेत्र दे विच जे गल करिए तो इस परिवार का बहुत वड्डा योगदान है पीटा जी होने का मलाक प्रधान ने कांग्रेस के शाहकोट के नाल एम सी ने और उन्होंने नाल साडे बहुत ही सत्कारयोग लंबा समा पंजाब एजुकेशन डिपार्टमेंट के विच काम किया सरदार हरदेव सिंह जी लाडी शेरों वाली जो साढ़े मान योग एम एल ए ने उन्होंने सरपंच साहब करम सिंह जी प्रधान हरमेल सिंह जी सरप्रस्त रूर सिंह जी खजानची हरविंदर सिंह जी बलजिंदर सिंह जी सैकटरी गुरदीप सिंह जी चंदी साहबी तंजू जी बलवीर बाबा जी लखविंदर सिंह जी सरबी साहबी दारेवाल गुरप्रीत गोपी तंजू के साढ़े वीर गोरा तंजू वालों पिंदर रेड़वा वाले का स्पलेंडर मोटरसाइकिल का मान सम्मान किया गया ताड़ी मार दो तुम्हारी जोरदार गोरे का 31,000 रुपये के मान सम्मान जरा किया जा रहा है गोरे तंजू का वो परमजीत सिंह टिक्का यूके अमृतपाल सिंह मैरोक पुत्र सरदार बलदेव सिंह पटवारी परमजीत सिंह जी टिक्का यूके मलकीत सिंह के पोतरा ने अमृतपाल सिंह जी मैरोक सपुत्र बलदेव सिंह पटवारी उन्होंने वालों 31,000 रुपये के नाल गोरे तंजू का मान सम्मान सरदार हरदेव सिंह जी लाडी शेरों वाली साढ़े एम एल ए साहब प्रधान साहब सरपंच साहब इलाके दारिया मान के सत्कारयोग शख्सियत भाई मोहकम सिंह स्पोर्ट्स क्लब के सारे अहदेदार गेला सरपंच जानिया का 11,000 रुपए के नाल मान सम्मान जरा किया जा रहा है वो साढ़े अमन नरोक पोसिया गुरप्रीत सिंह जी तंजू जो सोहन सिंह जी के पोतरा ने उन्हों वालों किया जा रहा है ताड़िया मार दो एक बारी जोरदार गेला सरपंच जानिया का 11,000 के नाल मान सम्मान टीमा ग्राउंड के पुज गए एम एल ए साहब कहते हैं मैच भी वेखना तो लाइनअप कर लो जी दोनों टीमों कोच साहब एम एल ए साहब ग्राउंड के आ रहे हैं दोनों टीमों लाइनअप कर लो जी बहुत मेहरबानी दुआबा वॉरियर सुरखपुर के रॉयल किंग यूएसए दिया टीमों का फाइनल मैच पानी ग्राउंड के पुजता कर दो जी जिन्हों की ड्यूटी है ना ही मूव स्प्रे पुजती कर दो पानी ग्राउंड के पुजता कर दो मान योग सरदार हरदेव सिंह जी लाडी शेरों वाली एम एल ए साहब शाहकोट पंजाब सरकार जी ग्राउंड के पुजी हुई है खिडारियों के नाल जान पहचान कर रहे हैं सरदार करम सिंह जी तंजू सरपंच मैंबर ब्लाक समिति हरमेल सिंह जी तंजू प्रधान रूर सिंह जी सरप्रस्त खजानची हरविंदर सिंह जज बलजिंदर सिंह जी मीत प्रधान गुरदीप सिंह जी चंदी और साढ़े इस क्लब के सारे अहदेदार बलवीर सिंह जी बाबा लखविंदर सिंह जी सरबी साहबी दारेवाल गुरप्रीत गोपी तंजू संदीप सिंह जी मेजर सिंह जी बाऊ तंजू काका तंजू शरणप्रीत तंजू जगरूप मनीला मनिंदर सिंह लखा फूकी वाली पवन जी जो डीएसपी साहब के भतीजा ने निशान सिंह जी गुरप्रीत गोरा सारे भरावान का धन्यवाद है उधर पिंदर का गेड़ा ला जा रहा ताड़ी मार दो एक बारी पिंदर का जो स्पलेंडर मोटरसाइकिल मान सम्मान होया एक ग्रुप फोटो करा लो जी दोनों टीम एम एल ए साहब के नाल एक ग्रुप फोटो करा लो दोनों टीम एम एल ए साहब के नाल खिलाड़ी आ जाए मेरी बेनती है हेलो जी हाँ जी सतपाल जी भाई प्लीज आ गोपी है जेदे को उधर जरा पानी वाला कमरा ने जो पेटियां रखी है पानी दियां वो चाबी है वो प्लीज जिंदा खोल के ते पानी लेके वो भी गर्मी बहुत है आ भी नीडे दी की कहे मोबाइल आ मोबाइल को आज के भी नीडे दा शराब बहुत लग रही जी रहेगा जी दे नाल एक यादगारी फोटो मानयोग एमएलए साहब सरदार हरदेव सिंह जी लाडी शेरों वालिया दोनों टीमों के नाल एक यादगारी फोटो जिहड़ी खेड ग्राउंड दे विच हो रही है फाइनल मैच है यूसुफ दारेवाल के कबड्डी कप का विसाखी का शुभ अवसर है डॉक्टर भीम राव अंबेदकर साहब का जन्मदिन है और हेलो सरदार गुरविंदर सिंह जी मैंबर पंचायत गिदड़ पिंडी सरदार बलदेव सिंह जी पटवारी प्रधान साहब पटवार यूनियन ते सरदार भजन सिंह जी सैकटरी साहब वो भी अज हाजरियां भर रहे हैं बहुत धन्यवाद जी जी आया एमएलए साहब का बहुत बहुत धन्यवाद अरपिंदर जलाल जी ग्राउंड के आ जाएंगे करम सिंह जी तंजू सरपंच साहब ते मेंबर ब्लाक समिति बहुत बड़ा माण सत्कारयोग साथियों के विचों एक है पानी नरेंद्र सिंह जी जज लखविंदर सिंह जी लखा सारे सत्कारयोग साडे प्यारे वीर है
जिन्होंने उत्ते बहुत बड़े माण है और हरदेव सिंह जी लाडी एम एल ए साहब पूरा मान सत्कार दे के इस वे मंच के वाल लैके आ रहे हैं। सो आओ आप हूँ जुड़िए इस खेड मैदान के नाल लैन क्लियर कर कली पा दो जिथे लोड़ है नाल ही पानी ग्राउंड के विच भेज दो उधर साढ़े कमल जालफ जी मनीला गुरशरण जी सोल साहब मनीला जशकरन मनीला जी रघवीर जालफ मनीला जी 1000 रुपए का कर दो जी फाइनल की जेतू टीम 1000 होगा मनीले वाले भरावों वालों 1000 साढ़े को पुजता कर दे 81000 61000 81000 जेतू 61000 उप जेतू जंग लगा खड़कण फैसले हो जाने थोड़े समय तक आपो अपनी जगह के उत्ते बैठ जाओ जे वधिया नजारा लेना ते बई प्लीज ओया की हो गया भी सामने ओया तां तुसीं ओह मैक्सीको की कंध बन गए हाँ जिन्हों टप के पंजाबी अमरीका जाते हैं वह भी पासे हो जाओ बई ओ काका जी मैं थानू आख रहा दारेवाल जी बजेत्र के परिवार चो कोई भी वीर हो आ जाए बी पहला खेड मैदान खाली कर लो बी गोपी पैंच जी पंगू साहब ये सारे वीर ग्राउंड के पहुंच जान बजेत्र के परिवार के जो कोई वीर है एक्सपाल जी गोपी पनैन जी ते सब ही साडा वीर दारेवाल इन्हां वल्लों सन्मान किया जाना है कबड्डी के प्रसिद्ध खिलाड़ी योते महमदवाल का जिहड़ा खेडदा अंतारियो खालसा दरबार डिक्सी की टीम के लिए कनेडा दीआं खेड ग्राउंडां दे विच भाई एक निवरता साहब द्वारा फिर बेनती है सारे प्यारे प्यारे वीर भी सिर्फ अंपायर ते खिडारी जिहड़े आ जां फिर कैमरामैन जां फिर प्रेस यही रहणगे खेड मैदान दे विच होर जिहड़े साडे सत्कारयोग वीर आ उन्हां नूं मेरी बेनती आ भी ओह कृपा करके बाहर जोते महमदवाल नहीं लगता बुलट मोटरसाइकिल दे नाल मान सन्मान किया जा रहा है साबी दारेवाल एक्सपाल बजेत्र के परिवार चो आ जाए कोई मेरा वीर ते साडे प्रेस साहब ਧੱਗੂ ਸਾਹਿਬ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਬੱਡੀ ਦੇ ਮਹਾਨ ਖਿਡਾਰੀਆਂ ਦੇ ਵੱਡੇ ਮਾਨ ਸਨਮਾਨ ਯੂਸਫ ਦਾਰੇਵਾਲ ਦੇ ਕਬੱਡੀ ਕੱਪ ਤੇ ਹੋ ਰਹੇ ਆ ਜੋਤੇ ਮਹਿਮਦਵਾਲ ਦਾ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਉਸ ਖਿਡਾਰੀ ਦੇ ਲਈ ਗੋਪੀ ਪੈਂਚ ਸਾਬੀ ਦਾਰੇਵਾਲ ਨਿੱਕਾ ਜੀ निका जी जैनपुर ते बजत्र के परिवार चो आ जाओ कोई मेरा वीर ते एक्सपाल इन्हां सारे भरावां वल्लों लखविंदर सिंह जी जज दारेवाल पानी भेजो जी पानी जिन्हां दी ड्यूटी है भतीजे दे बहुत माण है कनेडा वाले दे निका जैनपुर बजत्र जी एक्सपाल जी साबी दारेवाल और साडे गोपी जी सारे वीर वालों बुलट मोटरसाइकिल के नाल मान सम्मान किए जा रहे हैं कबड्डी के प्रसिद्ध खिडारी जोते महमदवाल दे जिन्हें छोटी उम्र के बड़िया मल्लां मारियां ने इस खेड कबड्डी की दुनिया के बतौर धावी के तौर पर खेडता है दुआबा वॉरियर सुरखपुर की टीम के लिए पंजाब के विच खेडता है ते अंटोरियो खालसा दरबार डिक्सी की टीम के लिए टोरंटो के विच खेडता है नौजवान एक बार जोरदार ताड़ियां मार दो जोते के वास्ते जोते का मान सम्मान जिहड़ा है बुलट मोटरसाइकिल दे नाल कीता जा रहा है सारे भरावां दा धन्नवाद है जिन्होंने माण दिता है साबी दारेवाल एक्सपाल जी निका जैनपुर बजेत्र जी गोपी पनैन जी उन्हां दी सारे टीम का जो कबड्डी के खिडारी उन्हां दा मान सम्मान दे रहे हैं इस तो पहला पिंदर रेड़वा वाले का भी स्पलेंडर मोटरसाइकिल दे नाल मान सम्मान होया है साढ़े गुरप्रीत धंजू जी गोरा धंजू होरां वालों सरपंच करम सिंह जी धंजू ब्लॉक समिति मैंबर हरमेल सिंह जी धंजू प्रधान साहब रूर सिंह जी मरोक खजानची हरविंदर सिंह जी जज बलजिंदर सिंह जी मरोक सैकटरी गुरदीप सिंह जी चंदी साबी धंजू जी बलवीर सिंह जी बाबा लखविंदर सिंह जी थिंद साबी दारेवाल गुरप्रीत गोपी धंजू संदीप जी मेजर जी बाऊ धंजू काका धंजू सरनप्रीत धंजू जगरूप मनीला मनिंदर सिंह लखा फूकीवाल कीपा टुरना पवन जी त्रिलोक सहोता जी बाबा यूके जी सारे भरावान का बहुत बहुत धन्यवाद है दुनिया के महान कबड्डी खिडारियों के मान सम्मान जोता महमदवाल ज
जस भुल्लर जी ग्राउंड दे विच आ जाण जी। जस भुल्लर जी ग्राउंड दे विच पुजियां जोते महमदवाल दा सन्मान साबी दारेवाल निक्का यैनपुर एक्सपाल बजत्तर सिंह और गोपी साडा वीर पलैच पंगू इन्हां भरावां वल्लों बुलेट मोटरसाइकल दे नाल मान सन्मान कीते जा रहे ने। कबड्डी दे प्रसिद्ध धावी दे बहुत बहुत मुबारकबाद है जोतिया तेरे लिए इस तरह जवानियां माने बने वह बने सरदार हरदेव सिंह जी लाडी शेरों वाली भी चेचे तौर पर आए हुए हैं। बहुत बहुत धन्यवाद। वड्डा मैच पानी ग्राउंड दे विच साबी भाई आप पंजाब दे खेड रहे ने मल्ला सुपरस्टारा विच जिन्ना मारियां जी जोश वेखने जोशीले खिडारियों के कमाइया कबड्डी जिन्ना यारियां जी मुबारक सारे वीर प्रबंधकों कीतिया बिणक जिन्ना खूब तैयारियां जी कीतिया बिणक जिन्ना खूब तैयारियां जी। रॉयल यूएसए की टीम पिंड वाले पासे है ते टावर वाले पासे टीम है। पिछले एक महीने तो लैके कमेटी ने बहुत मेहनत की एक बार कमेटी के नाते तारियां जोरदार मार दो मेरे वीरो सो सच्चे पातशाह मेहर करे आने वाले समय के प्रधान साहब आप होर जी है और रौनका लानी है होर जी रुपिंदर एक मिनट भाई ये जरा इधर कैमरा चलता ना ये कैमरा लाइव टेलीकास्ट है जो सामने वीर खलोते पासे हो जाओ लाइव टेलीकास्ट रुक दा पहली रेड दे पहला जफा योदा सुरख बरिया ला रहे अज दारेवाल जुशन फरमान पहली रेड दे पहला जफा जोरदार ताड़िया मार दो योदा सुरख बरिया अपनी पकड़ जड़ी मजबूत कर चुका है मजबूत कर चुका है समा बीत गए कहने भी योदा सुरखपुरिया तो लाता यादगारी जफे अगे यादे कहने हैं पर अज यादगारी जफे ला के सुरखपुरिए योधे ने कहने पहले मैच भी जित दवाई है टीम नैच देखता भी कहो जहा प्रदर्शन होगा गल समय की दलेर खानपुर पिंड हैप्पी का फरियाद भी थोड़ा पुलों के मुस्काया है नाल जीता है और दूजी कनी सुनियारा के नाल फरियाद के मुकाबला हो चुका है जिस्मानी चुंबक साड़ी खेड कबड्डी का मेरे वीरो बीसी सीजन का बैठा खेड रिचमंड यूनाइटेड भी टीम के लिए मल्ले वाले शीरे होना भी खेड क्लब के लिए और सामने फरियाद फरियाद फड़िया होया क्या बात पैगा ललकारा पानी भेज दो जी ग्राउंड के पानी पानी की बड़ी मंग है लो सामने कबड्डी फिर आप देखते हैं भी पानी मीका पा रहा है कबड्डी पै गई उधरले पास जतेंद्र सिंह घोड़ा है यह गुरमेल सिंह पूनियावाल का पुत्र के मां पर पूत पिता पर घोड़ा बहुता नहीं तो थोड़ा थोड़ा पिता ने तकड़ी कबड्डी खेडी के पुत्र तकड़ा धावी बनता जा रहा है। मीका पॉइंट का वादा करता हुआ नौजवान अपनी टीम के लिए आ गया अवतार बाजवे वाला रुपिंदर जलाल अवतार बाजवा जिले हुशियारपुर का नौजवान जिस एरिए ने जैला पंडोरी पैदा किया है जिस एरिए ने बलविंदर काका पैदा किया है पर आ खिलाड़ी भी महान खिलाड़ियों के पिंड है तलवंडी चौधरी जिथों का टक्कर टक्कर इंग्लैंड वुल्वरहैम्पटन की टीम लिए खेडता रहा है टक्कर के तौर पर प्रसिद्ध होया कुलविंदर सिंह उस पिंड का जीता पर अगली रेड गुरिंदर सिंह धालीवाल वाला पा रहा नौजवान पंडाल बेट के एरिए का खिडारी गुरिंदर सिंह धालीवाल ब्यास के एरिए का खिडारी रेड पाने के वास्ते बढ़िया होया चार जाफी तैयार पर तैयार ने सुरखपुर की टीम दे 1992 के वर्ल्ड कप का मंगी सुरखपुरिया बैस्ट धावी होया बख समय से रुपिंदर बख खिडारियों की गल हुई है कदे 2008 के दुला बैस्ट कदे यादा बैस्ट कदे मंगी बैस्ट कदे संदीप एपी सेंटर एपसोड का बैस्ट लो आ खिडारी कहते बुलेट मोटरसाइकिल के नाल अज मान सम्मान होया है जोता महमद वालिया कबड्डी पा रहे हैं कमल टिब्बिया वाला है उधरले पासे आप देखते भी जीता तलवंडी चौधरिया वाला कपूरथलिया के हले वेख्या नहीं कपूरथला असी कद कुल्लू वेखांगे हले कड़ा कलदा ऊना है जो भर के डुल्लू वेखांगे लो कपूरथलिए भिड़ते हुए लै भी रुपिंदर करगल गगी खीरां वाली गगी कबड्डी का हमर एक बार तारियां जोरदार मार दो मेरे वीरो खिडारी दे लई एक कबड्डी का हमर है इसलिए खीरां वाली गगी 4x4 ला के भज्या हुंदा है अपनी टीम के लिए पॉइंट का वाधा करता हुआ पॉइंट इसलिए रॉयल किंग यूएसए की टीम का रॉयल किंग यूएसए गुरविंदर काके होरां दे सारे दोस्तों नूं मुबारकबाद ਸਾਡੇ ਗੁਰਪ੍ਰੀਤ ਹੋਰਾਂ ਦੇ ਸਾਰੇ ਦੋਸਤਾਂ ਨੂੰ ਹਰਾਣਾ ਬੇਲਾ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਐਕਸਪਾਲ ਲੋਹੀਆਂ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਗੁਰਜੰਟ ਮੇਰੇ ਵੀਰੋ ਸਾਰੇ ਵੀਰਾਂ ਦਾ ਤਰਨ ਤਰਨ ਵਾਲੇ ਗੁਰਜੰਟ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਨ੍ਹਾਂ ਨੇ
जैनपुरी निके का विशेष तौर पर धन्यवाद है। और अज के बैस्तों के लिए गुरशिंदर गिल गिल परिवार वालों 21,000 कमलजीत सिंह जी यूएसए ते नवजीत सिंह जी यूएसए वालों 21,000 रुपया ते बचित्तर सिंह जी मरोक मनीला कमल करमजीत सिंह जी जैनपुर मनीला गुरप्रीत सिंह जी मरोक ते साबी मरोक उन्हां वालों 81,000 रुपया जिहड़ा है अज दे कबड्डी कप का पहला प्राइज मेरे वीरो ओह दित्ता जा रहा है। वाह जी वाह। राणा बेला जी उन्हां दा विशेष तौर ते गुरजंट तरन तारण का एक्सपाल लोहियां का उन्हां दे जिन्ने भी साथी आए हैं सारयां दा धन्यवाद। गुगू बलेर खानपुर वाले ने पॉइंट जोड़ दिता। रॉयल किंग यूएसए विशंतर कौर थ्याड़ा सभा थ्याड़ा हरमन थ्याड़ा जूनियर थ्याड़ा इको परिवार की टीम है। इको परिवार टीम कहते पाकिस्तान दे विच खड़ा रहा है, आस्ट्रेलिया दे विच टीम खड़ा रहा है, कनेडा दे विच टीम खड़ा रहा है, अमरीका के भारत दे विच पंज देशों दे विच सभा थ्याड़ा टीम रन करता है। पानी ग्राउंड दे विच पुजदा कर दो जी। खिलाड़ी बार बार मंग कर रहे ने पानी की। फाइनल दा मैच पहला प्राइज 81,000, दूसरा प्राइज 61,000। तकड़ा मुकाबला चलता होया पहला अद्ध जिहड़ा खेडिया जा रहा है। और खेड मैदान दे विचले पासे बड़िया वड्डिया रौनकां लगियां होईयां ने। स्टार खिडारी जिहड़े है इस वेले शरीर करतबां दी शहरी करदे होए बाहरले पासे वड्डिया रौनकां पूरा इलाका जिहड़ा इकट्ठा होया होया और बड़ी गिनती सत्कारयोग भैणा सत्कारयोग बीबिया की है। और मौसम भी बहुत ही सोहना है, इतिहासिक दिहाड़ा विसाखी का। आप सबनों भाई मोहकम सिंह स्पोर्ट्स क्लब के वालों विसाखी के इस महान पुरब मुबारक भी है। तो नाल ही आए हुए सारे साथी वीरो जी आयां भी आखते हैं, वो जी आयां इस करके कि तुसी बहुत कीमती समा जिहड़ा कढ़िया इस शानदार कबड्डी कप वास्ते आपके कई काम छड़े होने हैं जिहड़े तुसी अज करने सी, तुसी कहा भी कोई गल नहीं कल नू कर लांगे। सो इस वास्ते आप सबनू बहुत बहुत जी आयां नू बाबा यूके जी उन्हां वल्लों योधे दे 3 जफे 3100 दे होणगे जी। बाबा यूके उन्हां वल्लों योधे दे 3 जफे नाल 3100। बहुत तकड़ा जिहड़ा फाइनल मैच खेडिया जा रहा दुआबा वारियर सरखपुर ते रॉयल किंग यूएसए दी टीमां दे दरमियान। यूसफर दारेवाल दे कबड्डी कप दा फाइनल सरदार हरदेव सिंह जी लाडी शेरों वालिया साडे एमएलए साहब पंजाब सरकार सामने बैठी है, आनंद माण रहे ने इस मुकाबले का और बड़े माण ने बड़े स्टेडियम बन गए। आने वाले समय के अज रेडीमेड स्टेडियम ने आने वाले समय के बड़े स्टेडियम बना के सतपाल जी बेनती है प्लेयरां नूं भी दिन 5-10 मिंट ही रह गया फिर नेरे च खेडना पैना, कोई फायदा नहीं, लाइटां दा प्रबंध भी है नहीं। ये तुसी आप सोच लो, ये तुसी अपना डिसीजन आप लेना है। रैफरी का फैसला मनन योग होगा, सारे खिडारी मनणगे, ये कमेटी का फैसला है। साढ़े हरमेल सिंह जी ढंजू साहब प्रधान साहब करम सिंह जी सरपंच साहब ब्लॉक समिति मैंबर से साबी जी कहते भी रैफरी का फैसला जिहड़ा मनण योग होगा सारे खिडारी मनणगे, ये बेनती है कमेटी वालों। अगली रेड पवाओ जी, अगली रेड राणा पा रहा है राणा महमद वालिया के एक राणा बंज कबड्डी के अड़ता सी गुट रेडर का फड़ता सी उदी कन्नी ना कोई चढ़ता सी कदे हार के आया ना वो तो किसी ने गुट छड़ाया ना एक राणा बंज कबड्डी के अड़ता सी। फरियाद अली दे नाल मुकाबला हो चुका है। यह फरियाद अली के 24,000 नमाज फकर दी तू पंज हकी दी पढ़ दे फुल्ले शाह दा इक्को ही मणका जिहड़ा मौलाई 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 फरियाद मौलाई मौला करदा आ जिवें चाहान साहब कहिंदे आ जदों अल्लाह तों मंगदे आ ते जफे मंगदे आ मुंडे नंबरदार परिवार दे भाई जीनो जीनो फरियाद दी खेड वधिया लगी इक वारी ताड़ियां जोरदार मार के दस्सिओ ऐ नजारा वखर है। खीरां वालिए ने हमला कर दित्ता गग्गी खीरां वालिए ने गग्गी खीरां वालिए ने हमला कर दिता उधर भी जफा लग गया खीरां वालिया जफे दोनों पासे लगन गए रुपिंदर सामा पै गई ने। और अगली रेड पाउण दे वास्ते हैप्पी फिर तैयार है नौजवान शामा ढलन नूं आईआं किने लैणी आ वधाईआं कौन वधाईआं लऊगा गल समय दी मैनूं लगदा भी लाली अज वाला लास्ट मैच ही लगदा है ये तो बाद मैच मैनूं लगदा मुक गया है कहिंदा भी खत्म है बहुत मैच खेडे है। सामने हैप्पी बलेर खानपुर दा
कमल टिब्बा तैयार है, आओ जीता तैयार, सुनियारा सुनियारा एक पासे धौर ते हाथ है, दूजी बगल भरन की कोशिश है, पर मुंडे ने साइड सोनी ली है, लक भी फड़ा बैठा है, भाई जे नियारा आया दारे वाली स्वाद तारियां और बार मार रहे हो, आओ ला गया जफा नौजन गबरू सुनियारे का खेड मैदान मेरे वीरो पॉइंट रॉयल किंग यूएसए की टीम है। अगली रेड रॉयल किंग यूएसए की टीम दे लई आ गया अवतार बाजवें वाला अगली कबड्डी पाउण दे वास्ते कि खांदे ने खुराकां ते खेडदे कबड्डियां लखां दीआं शर्तां ने रेडां उत्ते लगियां पता ही नहीं फुरती च लगदा जी कदों पुठी कैंची जड़ती पब जिथे रखते पंजाबी गबरू हिलदी है धरती हिलदी है धरती के जद पैर पुटन गबरू धरती हिलदी धरती हिलदी ए खेड ताकतां दी नाले हैगी वड्डे दिल दी नाले हैगी वड्डे दिल दी गुरिंदर धालीवाल बेट ब्यास दा एरिया ढिलमा दा एरिया है आओ सामने कबड्डी खेड मैदान दे विच पै चुकी है जाफी चार ने एक पासे कहंदे तैयार वर तैयार है दुताल वाला घोड़ा और दूजे पासे योदा बिट्टूपुर हीरा वाला भी दो नंबर ते ढाक लाई बैठा है भी जदों लौट के आ गया वह भी दो नंबर तो लक फड़ लेना है आ मुंडे ने स्वाद कर दिता है पुर हीरा वाला बिट्टू राह तकड़ा जफा अपनी टीम दे लई पाउण दा वादा कर गया है। अगली कबड्डी प्रिंसीपल गंडा सिंह दी धरती पुर हीरा सिख कौम के महान विद्वान की धरती उधर कमल जालफ मनीला गुरशरण सोल मनीला जशकरण मनीला रघवीर जालफ मनीला 1000 रुपया जेतू टीम के लिए मान सम्मान होगा जी टीम जेतूगी गुगू बलेर खानपुर वाला है। अगली रेड पाउण दे वास्ते फिर नौजवान अगे वाल बढ़ रहे हैं उधरले पासे जितेंद्र सिंह घोड़ा खड़ा है बिट्टू पर करा रहा टॉप का जितेंद्र टॉप का जितेंद्र सिंह घोड़ा जितेंद्र सिंह गाजीपुरिया लखा जितेंद्र सोनी समेत जितेंद्र डडवंडी क्या कबड्डी के इतिहास के पन्नों के बड़े नाम ने बड़े फनकारा दे कबड्डी के बड़े खिलाड़ी हुए ने लो सामने कबड्डी अवतार बाजवे की पैंदी हुई अवतार बाजवा हुशियारपुरी है और दूजे पासे पॉइंट जिहड़ा दुआबा वारी सुरखपुर की टीम के लिए जोड़ता है उधर साडे वीर कहिंदे बाबा जी कहिंदे पवन होरां वल्लों वड्डे ऐलान हो गए ने भी जे कमल टिब्बियां वाला तीन जफे लगातार लावेगा 5100 रुपया बाबा जूके जी देंगे बहुत बहुत धन्यवाद। मैं लगता गल कसूती वाह भी वाह लै भी यादिया जफे गिन ली तीन जफ्या का 3100 है पहला जफा मैंने लगता है भी इस नौजवान का दूजा हो गया बाबा साहब दो हो गया एक बाकी है उधर कमल टिब्बियां वाले के जफे 5100 के हो गए हम प्लेयर ही कह रहे हैं जी मैं आप देखो तुम मैनु आके कहता आप बोलता है और पैसे लगे ना एक पैसे ज्यादा सच्ची बोली बोलता है वो खिलाड़ी है ज्यादा मैंने याद है बादल पिंड जो फाइनल हो रहा है भारत के पाकिस्तान का तो भारतीय टीम आखिरी समय के जित दवाने वाला खिलाड़ी सब तो एक खिलाड़ी नवे पिंडिया कमल इस इलाके का है और भी जिक्र करना बनता है नवे पिंड कमल का आओ योधा योधा वाह योधा रणजीत सूरमा लुको हर दम रहे तैयार ओदी जित हमेशा दोस्तों जेड़ा पहला कर दे हां देखदा भी रॉयल किंग दे जाफियां दे विचों कौन पहला वार करदा है इस नौजवान अवतार बजवे ते या अवतार बजवा पहला वार करूगा एदे कोले 30 सेकंड ने दोनों पासे तो कहंदे गल 31 सेकंड च मुकनी है रेटा भावे लख पैंदियां पर गल जफियां ते मुकनी है सुरखपुरिया मुकनी है सुरखपुरिया गल जफियां ते मुकनी है दोनों पासे बड़ा जोर लगे इधर यादा टीमां खड़ा रहे उधर सुरखपुरिया नाली है बलेर खानपुरिया गुगू कबड्डी पा रहा गुरविंदर काके उधरले पासे वेख सामने चार जाफियां दे विचों कौन कौन जफा लावेगा बिट्टू पर हीरा वाला टेक्निकल जाफी मन्या पर मन्या जाफी के दोहां दली मुकाबले रण गर्जन सूरे सूर में गर्जदे है मैदान दे विच ते नंबर केड़ा बिट्टू फौजी शाम 84 वाला आ गया मेरे वीरो फौजी शाम 84 वाला सलामू दा वीर आ गया खेड मैदान दे विच कबड्डी पाउण दे लई कबड्डी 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 फौजी नंबर अपनी टीम दे लई जोड़ गया और हाफ टाइम हो चुका है 12 मिनट की खेड बाकी है मेजर सिंह जी भज के आयो आप नाल दी नाली मैच जिहड़ा है वह शुरू करवा देना है ताकि जिहड़ा नेरा ना हो जाए आपां नूं सो बाबा जी जूके वालों तीन जफे कमल टिब्बियां वाले चलते हुए मैच सुरखपुर सॉरी रॉयल किंग यूएसए दे 12 सुरखपुर दे 3:30
ਮਾਰ ਦੋ ਬਹੁਤ ਵੱਡਾ ਫਾਈਨਲ ਮੈਚ ਯੂਸ਼ਪਰ ਦਾਰੇਵਾਲ ਦੇ ਕਬੱਡੀ ਕੱਪ ਦਾ ਐਕਸਪਾਲ ਲੋਹੀਆਂ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੋਨੂ ਪਟਵਾਰੀ ਉਹਨਾਂ ਦਾ ਗੁਰਜੀਤ ਭੰਗੂ ਦਾ ਟਿੰਪਾ ਸਲੇਚਾ ਸਨੀ ਨਵਾਂ ਪਿੰਡ ਗੁਰਜੰਟ ਤਰਨ ਤਾਰਨ ਯਸ ਭੁੱਲਰ ਉਹਨਾਂ ਦਾ ਸਾਬੀ ਦਾਰੇਵਾਲ ਤੇ ਨਾਲ ਗੋਪੀ ਪੈਂਚ ਬਚਿੱਤਰ ਦਾਰੇਵਾਲ ਨਿੱਕਾ ਜੈਨਪੁਰ ਤੇ ਰਾਣਾ ਬੇਲਾ ਤਰਨ ਤਾਰਨ ਤੋਂ ਵੀ ਸਾਡਾ ਵੀਰ ਅਚੇਚੇ ਤੌਰ ਤੇ ਆਇਆ ਯਾਰੀ ਹੈ ਸਾਬੀ ਦੇ ਨਾਲ ਔਰ ਸਾਰੇ ਭਰਾ ਜਿਹੜੇ ਅੱਜ ਯਾਰੀਆਂ ਪਗਾਉਣ ਦੇ ਲਈ ਆਏ ਹੈ ਅਸੀਂ ਹੋਰ ਜ਼ਿੰਦਗੀ ਚੋਂ ਕੀ ਖੱਟਿਆ ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਲੋਕਾਂ ਨੂੰ ਕਹਿੰਦਾ ਸੀ ਰੱਖੇ ਨਹੀਂ ਦਿਮਾਗ ਯਾਰੀ ਲਾਈ ਤੇ ਚਲਾਈਆਂ ਨੇ ਜੋ ਹੱਟੀਆਂ ਯਾਰੀ ਲਾਈ ਤੇ ਚਲਾਈਆਂ ਨੇ ਜੋ ਹੱਟੀਆਂ ਹਰਬੇਲ ਸਿੰਘ ਜੀ ਧੰਜੂ ਸਾਹਿਬ ਪ੍ਰਧਾਨ ਬਲਜਿੰਦਰ ਸਿੰਘ ਜੀ ਮਰੋਕ ਮੀਤ ਪ੍ਰਧਾਨ ਸਰਦਾਰ ਰੂੜ ਸਿੰਘ ਜੀ ਮਰੋਕ ਸਾਹਿਬ ਦਾ ਹਰਵਿੰਦਰ ਜੱਜ ਜੀ ਉਹਨਾਂ ਦਾ ਸਾਬੀ ਮਰੋਕ ਜੀ ਉਹਨਾਂ ਦਾ ਗੁਰਦੀਪ ਚੰਦੀ ਜੀ ਉਹਨਾਂ ਦਾ ਤੇ ਸੰਦੀਪ ਜੱਜ ਉਹਨਾਂ ਦਾ ਮੇਜਰ ਸਿੰਘ ਜੀ ਮਰੋਕ ਲਖਵਿੰਦਰ ਸਿੰਘ ਜੀ ਥਿੰਦ ਤੇ ਬਲਵੀਰ ਸਿੰਘ ਜੀ ਬਾਬਾ ਸਾਰੇ ਕਮੇਟੀ ਮੈਂਬਰ ਪਹਿਲਾ ਜਫਾ ਲਾ ਗਿਆ 5100 ਦੇ ਲਈ ਕਮਲ ਨੇ ਖਾਤਾ ਖੋਲ ਲਿਆ ਖਾਤਾ ਕਮਲ ਨੇ 5100 ਦੇ ਲਈ ਪਹਿਲਾ ਜਫਾ ਲਾ ਗਿਆ ਤਿੰਨ ਜਫੇ ਹੋਣਗੇ ਮੀਕਾ ਕਬੱਡੀ ਪਾ ਰਿਹਾ ਔਰ ਸਾਹਮਣੇ ਉਧਰਲੇ ਪਾਸੇ ਵੀ ਬਿੱਟੂ ਪਰਹੀਰਾ ਵਾਲਾ ਦਿੱਲੀ ਬਾਰਡਰ ਤੋਂ ਪਾਰ ਕਰਦਾ ਹੋਇਆ ਕਿ ਬਾਗੇ ਦੀ ਸਰਹੱਦੇ ਨਹੀਂ ਤੈਨੂੰ ਤੱਤੀ ਬਾਹ ਨਾ ਲੱਗੇ ਲੱਗਣ ਫੁੱਲ ਹਵਾਵਾਂ ਦੇ ਤੇਰੇ ਦੋਵੇਂ ਪਾਸੇ ਵਸਦੇ ਪੁੱਤ ਪੰਜਾਬੀ ਮਾਵਾਂ ਦੇ ਤੇਰੇ ਦੋਨੇ ਪਾਸੇ ਵਸਦੇ ਪੁੱਤ ਪੰਜਾਬੀ ਮਾਵਾਂ ਦੇ ਦੋਨੇ ਪਾਸੇ ਪੰਜਾਬੀ ਮਾਵਾਂ ਦੇ ਪੁੱਤ ਵਸਦੇ ਆ ਚਾਹੇ ਉਧਰ ਚਾਹੇ ਉਹ ਪੰਜਾਬੀ ਮੇਰਾ ਏ ਇਹ ਪੰਜਾਬੀ ਮੇਰਾ ਏ ਉਧਰ ਨੁਸਰਤ ਮੇਰਾ ਏ ਇਧਰ ਯਮਲਾ ਮੇਰਾ ਏ ਇਧਰ ਯਮਲਾ ਮੇਰਾ ਏ ਪਰ ਆ ਖਿਡਾਰੀ ਕਹਿੰਦੇ ਸ਼ਾਮ 84 ਵਾਲਾ ਫੌਜੀ ਕਰਮਦੀਨ ਗੱਗੀ ਆ ਗਿਆ ਕਬੱਡੀ ਦਾ ਹਮਰ ਆ ਗਿਆ ਹਮਰ ਕਬੱਡੀ ਦਾ ਹਮਰ ਹੁਣ ਵੇਖਦਾ ਵੀ ਜੇ ਟੱਕਰ ਯੋਧੇ ਨਾਲ ਹੋ ਗਈ ਤੇ ਦਰਸ਼ਕ ਤਾੜੀਆਂ ਮਾਰਨਗੇ ਪਰ ਭੱਜਾ ਜਾਂਦਾ ਡਾਹ ਨਹੀਂ ਦਿੰਦਾ ਖੀਰਾਂ ਵਾਲੀ ਏ ਫਤਿਹ ਸਿੰਘ ਸਰਪੰਚ ਦਾ ਪੁੱਤਰ ਇਹ ਹੈ ਗਗਨਦੀਪ ਸਿੰਘ ਗੱਗੀ ਖੀਰਾਂ ਵਾਲੀ ਆ 10 ਚ ਪਹਿਲਾਂ ਖੇਡਿਆ 11 ਚ ਗਿਆ ਸੀਜ਼ਨ ਦਾ ਬੈਸਟ ਰਿਹਾ ਫਿਰ ਕਹਿੰਦੇ ਕੱਪ ਦਾ ਬੈਸਟ ਰਿਹਾ ਤੇ ਪਿੱਛੇ ਮੁੜ ਕੇ ਨਹੀਂ ਵੇਖਿਆ ਖੀਰਾਂ ਵਾਲੀ ਏ ਗੱਗੀ ਨੇ 2011 ਦਾ ਵਰਾ ਗੱਗੀ ਖੀਰਾਂ ਵਾਲ ਦੇ ਨਾਲ ਕੈਨੇਡਾ ਵਰਲਡ ਕੱਪ ਦਾ ਵੀ ਬੈਸਟ ਸੀਜ਼ਨ ਦਾ ਵੀ ਬੈਸਟ ਤੇ ਪੰਜਾਬ ਦੇ ਵਿੱਚ ਖੇਡੇ ਗਏ ਵਰਲਡ ਕੱਪ ਦਾ ਵੀ ਬੈਸਟ ਇੱਕੋ ਸਾਲ ਦੇ ਵਿੱਚ 2 ਵਰਲਡ ਕੱਪਾਂ ਦਾ ਬੈਸਟ ਹੋਣ ਦਾ ਮਾਣ ਪ੍ਰਾਪਤ ਆ ਉਧਰਲੇ ਪਾਸੇ ਫਰਿਆਦ ਅਵਤਾਰ ਬਾਜਵੇ ਦੀ ਪਈ ਰੇਡ ਦੇ ਉੱਤੇ ਅੱਲਾਹੂ ਅਕਬਰ ਅੱਲਾ ਕਿਆ ਬਾਤ ਬਾਹੂ ਮੇ ਮਜਵਾ ਦੇ ਦਰਵਾਜ਼ੇ ਉੱਤੇ ਵਿੱਚ ਰਾਹ ਰਹਾਨੀ ਉਹ ਸਵਾਦ ਆਇਆ ਕਿ ਨਹੀਂ ਮੁੰਡੇ ਦੇ ਜੱਫੇ ਦਾ ਜ਼ੋਰਦਾਰ ਤਾੜੀ ਮਾਰ ਦਿਓ ਕਿਆ ਬਾਤ ਹੈ ਫਰਿਆਦ ਜਿਉਂਦਾ ਰਹਿ ਜਿਉਂਦਾ ਰਹਿ ਆਓ ਸਾਹਮਣੇ ਕਬੱਡੀ ਖੀਰਾਂ ਵਾਲੀ ਆ ਗੱਗੀ ਨਾਭੇ ਸਟਾਫ ਵੱਲੋਂ 200 ਰੁਪਇਆ ਫਰਿਆਦ ਦੇ ਲਈ ਆਇਆ ਲੈ ਵੀ ਬਾਈ ਆਹ 200 ਰੁਪਇਆ ਫਰਿਆਦ ਦੇ ਲਈ ਆਇਆ ਨਾਭਾ ਸਟਾਫ ਵਾਲੇ ਬਾਈਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬੜੇ ਮਾਣ ਸਨਮਾਨ ਕਬੱਡੀ ਖਿਡਾਰੀਆਂ ਦੇ ਹੋ ਰਹੇ ਹੈ ਅਗਲੀ ਕਬੱਡੀ ਪਾਉਣ ਦੇ ਵਾਸਤੇ ਫੌਜੀ ਹੁਸ਼ਿਆਰਪੁਰੀਆ ਫਿਰ ਅੱਗੇ ਬਲ ਵੱਧਦਾ ਹੋਇਆ ਉਧਰ ਕਮਲ ਤੇ ਵੀ 5100 ਲੱਗਿਆ ਹੋਇਆ ਇੱਕ ਜੱਫਾ ਲੱਗ ਗਿਆ 2 ਜੱਫੇ ਬਾਕੀ ਨੇ ਪਰ ਇਧਰਲੇ ਪਾਸੇ ਵੇਖਾਂਗੇ ਵੀ ਫੌਜੀ ਹੁਸ਼ਿਆਰਪੁਰੀਆ ਔਰ ਦੂਸਰੇ ਪਾਸੇ ਭਰੀ ਹੋਈ ਖੋਚੋ ਭਰਿਆ ਹੋਇਆ ਪੱਟ ਜੀਤਾ ਤਲਵੰਡੀ ਗੁਰਜੰਟ ਸਿੰਘ ਜੀ ਜੀਰਾ ਕਹਿੰਦੇ ਵੀ 200 ਰੁਪਇਆ ਦਿੱਤਾ ਜਾਣਾ ਜਿੰਨੇ ਵੀ ਫਰਿਆਦ ਜੱਫੇ ਲਾਊਗਾ ਗੁਰਜੰਟ ਸਿੰਘ ਜੀ ਜੀਰਾ ਵਾਹ ਜੀ ਵਾਹ ਗੁਰਜੰਟ ਸਿੰਘ ਜੀ ਜੀਰਾ ਹਰਵਿੰਦਰ ਸਿੰਘ ਜੀ ਹਰਨਾਮਪੁਰਾ ਤੇ ਗੁਰਵਿੰਦਰ ਸਿੰਘ ਜੀ ਥਿੰਦ ਦੋਨੇਵਾਲ ਸਾਰੇ ਭਰਾ ਪੁੱਜੇ ਨੇ ਗੁਰਵਿੰਦਰ ਕਾ ਹਰਵਿੰਦਰ ਸਿੰਘ ਜੀ ਹਰਨਾਮਪੁਰ ਉਹਨਾਂ ਵੱਲੋਂ 500 ਰੁਪਇਆ ਫਰਿਆਦ ਤੇਰੇ ਲਈ ਆਇਆ ਵਾਹ ਜੀ ਵਾਹ ਫੜ ਵੀ ਨੌਜਵਾਨਾਂ 500 ਰੁਪਏ ਦੇ ਮਾਨ ਸਨਮਾਨ ਥਿੰਦ ਦੋਨੇਵਾਲ ਗੁਰਜੰਟ ਜੀਰਾ ਹਰਵਿੰਦਰ ਹਰਨਾਮਪੁਰੀਆ ਏ ਲੱਤੀ ਲੱਗੋ ਲੱਤੀ ਲੱਗੋ ਲੱਤੀ ਲੱਗੋ ਦੁਨੀਆ ਨੱਚ ਰਹੀ ਹਰਵਿੰਦਰ ਨਜ਼ਾਰਾ ਜੀ ਵੱਡੀ ਗੱਡੀ ਹੈ ਉਲਝਾ ਕੇ ਫੜ ਹੋਣੀਆਂ ਸਿੱਧੇ ਤੌਰ ਤੇ ਮੂੰਹ ਤੇ ਫੜ ਲਈ ਕੀ ਬਾਤ ਇਹ ਵੱਡਾ ਬੰਦਾ ਹੈ ਇਹ ਤੇ ਉਲਝਾਲ ਝੂਕੀ ਫੜ ਹੋਣਾ ਬਿਲਕੁਲ ਜੀ ਅਗਲੀ ਰੇਡ ਪਾਉਣ ਦੇ ਵਾਸਤੇ ਰਾਣਾ ਫਿਰ ਅੱਗੇ ਵੱਲ ਵਧਿਆ ਹੋਇਆ ਨੌਜਵਾਨ ਰਾਣਾ ਮਹਿਮਦ ਵਾਲੀਆ ਕਬੱਡੀ ਪਾ ਰਿਹਾ ਰਾਣਾ ਪੰਡਾਲ ਦੋਨੇ ਵਾਲਾ ਵੀ ਤਕੜਾ ਜਾਫੀ ਹੋਇਆ ਨਾਰਵੇ ਦੀ ਟੀਮ ਦਾ ਡੀਏਵੀ ਜਲੰਧਰ ਦਾ ਇਸ ਏਰੀਏ ਦਾ ਪਰ ਸਾਹਮਣੇ ਆਪਾਂ ਵੇਖਾਂਗੇ ਵੀ ਜੀਤਾ ਜੀਤੇ ਮੌੜ ਤੋਂ ਬਾਅਦ ਜੀਤਾ ਤਲਵੰਡੀ ਚੌਧਰੀਆਂ ਵਾਲਾ ਤਕੜਾ ਪਰ ਆ ਸੁਨਿਆਰਾ ਸੁਨਿਆਰਾ ਕੋਸ਼ਿਸ਼ ਕਰਦਾ ਹੋਇਆ ਨੰਬਰ ਜਿਹੜਾ ਰਾਣੇ ਦੇ ਵਾਸਤੇ ਜੁੜ ਗਿਆ ਅਗਲੀ ਕਬੱਡੀ ਗੁਰਿੰਦਰ ਸਿੰਘ ਧਾਲੀਵਾਲ ਬੇਟ ਵਾਲਾ ਬਿਲਕੁਲ 60ਵੇਂ ਸਰੀਰ ਵਾਲਾ ਖਿਡਾਰੀ ਭੋਰਾ ਵੀ ਮਾਸ ਵਾਧੂ ਨੇ ਰੁਪਿੰਦਰ ਕਰ ਗੱਲ ਕਿ ਲਚਕ ਸਰੀਰਾਂ ਦੇ ਵਿੱਚ ਕਾਇਮ ਜਵਾਨੀ ਦੱਸਦੀ ਹੈ ਸਹਿਣਸ਼ੀਲਤਾ ਸਦਾ ਬੰਦੇ ਨੂੰ ਉੱਪਰ ਰੱਖਦੀ ਹੈ ਹਾਰ ਨੂੰ ਸਹਿਣਾ ਜਿੱਤ ਪਹੁੰਚਾਉਣੀ ਕੰਮ ਕੋਈ ਸੌਖਾ ਨਹੀਂ ਜੇ ਮੰਨ ਲਾ ਕੇ ਕਰੀਏ ਕੰਮ ਕੋਈ ਵੀ ਔਖਾ ਨਹੀਂ ਜੋ ਮੰਨ ਲਾ ਕੇ ਕਰਦੇ ਉਹ ਜੇਤੂ ਖਵਾਉਂਦੇ ਨੇ ਗੁਰੂਆਂ ਮਾਪਿਆਂ ਆਪਣਾ ਨਾਂ ਜਗਤੇ ਚਮਕਾਉਂਦੇ ਨੇ
ਇਹ ਸ਼ੇਅਰ ਮੈਨੂੰ ਸਤਪਾਲ ਮਾਈ ਜੀ ਨੇ 2011 ਦੇ ਵਿੱਚ ਮਾਈ ਜੀ ਜਦੋਂ ਟਰਾਂਟੋ ਗਏ ਸੀਗੇ ਪਹਿਲੇ ਦਿਨ ਲਿਖ ਕੇ ਦਿੱਤਾ ਸੀ ਵੀ ਰੁਪਿੰਦਰ ਤੂੰ ਆਹ ਬੋਲਣਾ ਔਰ ਬੜਾ ਕੁਝ ਸਿੱਖਿਆ ਸਤਪਾਲ ਖੰਡਿਆਲ ਤੋਂ ਵੀ ਪਰ ਮੁੰਡਾ ਪੁਰ ਹੀਰਾ ਵਾਲਾ ਬੱਲੇ ਬੱਲੇ ਪੁਰ ਹੀਰਾ ਵਾਲਾ ਬਿੱਟੂ ਨਾਭਾ ਸਟਾਲ ਵਾਲੇ ਵੀਰਾਂ ਵੱਲੋਂ 100 ਰੁਪਇਆ ਬਿੱਟੂ ਦੇ ਵਾਸਤੇ ਬਿੱਟੂ ਪੁਰ ਹੀਰਾ ਯੋਧੇ ਦੇ ਲਈ ਵੀਰ ਜੀ ਉਹਨਾਂ ਵੱਲੋਂ 200 ਰੁਪਏ ਦੇ ਮਾਨ ਸਨਮਾਨ ਆਇਆ ਬਹੁਤ ਬਹੁਤ ਧੰਨਵਾਦ ਹੈ ਹਰਵਿੰਦਰ ਸਿੰਘ ਜੀ ਹਰਦਾਸਪੁਰ ਵਾਲੇ ਹਰਵਿੰਦਰ ਸਿੰਘ ਜੀ ਉਹਨਾਂ ਵੱਲੋਂ ਯੋਧੇ ਦੇ ਲਈ ਔਰ ਸਾਹਮਣੇ ਬਲਦੇਵ ਯੋਧਾ ਦੇ ਮੀਕਾ ਮੀਕਾ ਤੇ ਯੋਧਾ ਮੀਕਾ ਭੱਜ ਤੁਰਿਆ ਯੋਧੇ ਨਾਲ ਬਲਦੇਵ ਸਿੰਘ ਜੈਨਪੁਰ ਦੇ ਜਗੀਰ ਸਿੰਘ ਜਾਨੀਆ ਵੱਲੋਂ ਕਮਲ ਦਾ ਹਰ ਜਫਾ 200 ਰੁਪਏ ਦਾ ਹੋਵੇਗਾ ਕਮਲ ਟਿੱਬਿਆਂ ਵਾਲਾ ਕਬੱਡੀ ਦਾ ਮਹਾਨ ਖਿਡਾਰੀ ਉਹਦੇ ਵਾਸਤੇ ਮਾਨ ਸਨਮਾਨ ਨੇ ਉਧਰ ਲਾਲੀ ਸੁਰਖਪੁਰੀ ਹੈ ਮਨਮੋਹਨ ਵਾਰਸ ਦਾ ਗੀਤ ਰਵਿੰਦਰ ਮੈਂ ਵਾਰ ਵਾਰ ਸੁਣਦਾ ਕਿ ਮੈਂ ਸਾਹਬ ਸਾਹਬ ਕੇ ਰੱਖਦੀ ਹਾਂ ਤੇਰੇ ਪਰਨੇ ਨੂੰ ਅੜਿਆ ਪਰਨਾ ਮਸ਼ਹੂਰ ਹੋਇਆ ਲਾਲੀ ਨੇ ਬੜੀ ਤਕੜੀ ਟੀਮ ਖੜੀ ਕੀਤੀ ਹੈ ਨਵੇਂ ਖਿਡਾਰੀਆਂ ਨੂੰ ਮੌਕਾ ਦਿੱਤਾ ਹੈ ਔਰ ਜੀਤੇ ਵਰਗੇ ਖਿਡਾਰੀ ਕਮਲ ਵਰਗੇ ਖਿਡਾਰੀ ਫਰਿਆਦ ਵਰਗੇ ਮਲੂਕ ਵਰਗੇ ਮੈਦਾਨਾਂ ਦੇ ਵਿੱਚ ਯੋਧੇ ਵਰਗੇ ਉਤਾਰੇ ਹੈ ਤੇ ਇਧਰਲੇ ਪਾਸੇ ਰੇੜ ਫਿਰ ਖੀਰਾ ਖੀਰਾ ਵਾਲੀਆ ਗੱਗੀ ਆ ਗਿਆ ਮੇਰੇ ਵੀਰੋ ਖੀਰਾ ਵਾਲੀਆ ਗੱਗੀ ਅੱਜ ਬੈਸਟ ਬਣ ਨੂੰ ਫਿਰਦਾ ਹੈ ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਖੀਰਾ ਵਾਲੀ ਦੀ ਯੋਧਾ ਸੁਰਖਪੁਰੀ ਹੈ ਟੱਕਰ ਵੇਖਣ ਵਾਲੀ ਹੈ ਦੁਨੀਆ ਵੇਖ ਰਹੀ ਹੈ ਇੱਕ ਪਾਸੇ ਯੋਧਾ ਔਰ ਦੂਜੇ ਪਾਸੇ ਗੱਗੀ ਗੱਗੀ ਤੇ ਯੋਧਾ ਪਰ ਖੀਰਾ ਵਾਲੀ ਆ ਹੱਥ ਨਹੀਂ ਆਉਂਦਾ ਖੀਰਾ ਵਾਲੀ ਆ ਜਾਨੀਆ ਤੇ ਜਗੀਰ ਸਿੰਘ ਜੈਨਪੁਰ ਵੱਲੋਂ ਕਮਲ ਦਾ ਹਰ ਜਫਾ 500 ਰੁਪਏ ਦਾ ਹੋਵੇਗਾ ਟਿੱਬਿਆਂ ਵਾਲੇ ਕਮਲ ਦਾ ਹਰ ਜਫਾ ਸਰਦਾਰ ਜਗੀਰ ਸਿੰਘ ਜੀ ਜੈਨਪੁਰ ਦੇ ਬਲਦੇਵ ਸਿੰਘ ਜੀ ਜਾਨੀਆ ਉਹਨਾਂ ਵੱਲੋਂ 500 ਰੁਪਏ ਦਾ ਜਫਾ ਹੋਵੇਗਾ ਕਮਲ ਟਿੱਬਿਆਂ ਵਾਲੇ ਦਾ ਲਓ ਸਾਹਮਣੇ ਅਵਤਾਰ ਬਾਜਵਾ ਕਬੱਡੀ ਪਾ ਕੇ ਨੌਜਵਾਨ ਪੁਆਇੰਟ ਦਾ ਵਾਧਾ ਕਰਦਾ ਹੋਇਆ ਨੰਬਰ ਜਿਹੜਾ ਧਾਵੀ ਦੇ ਹਿੱਸੇ ਹੈ ਮੀਕਾ ਪਾ ਗਿਆ ਅਗਲੀ ਰੇਡ ਪਾਉਣ ਦੇ ਵਾਸਤੇ ਪੂਨੀਆਂ ਰੇਡਵਾਂ ਵਾਲੇ ਗੁਰਮੇਲ ਸਿੰਘ ਦਾ ਪੁੱਤਰ ਜਿਵੇਂ ਪ੍ਰੀਤਮ ਦਾ ਪੁੱਤਰ ਸਟਾਰ ਹੋਇਆ ਬਿੰਦੀ ਦੇ ਪੁੱਤਰ ਸਟਾਰ ਹੋਏ ਔਰ ਇਹ ਵੀ ਨੌਜਵਾਨ ਦੇ ਪਿਤਾ ਨੇ ਕਹਿੰਦੇ ਕਬੱਡੀ ਤਕੜੀ ਖੇਡੀ ਹੈ ਪਰ ਬਿੱਟੂ ਪਰ ਹੀਰਾਂ ਵਾਲਾ ਹੁਸ਼ਿਆਰ ਬਈ ਬਿੱਟੂ ਪੁਰ ਹੀਰਾਂ ਵਾਲੇ ਨੇ ਤੇ ਅੱਜ ਕਮਾਲ ਹੀ ਕਰ ਦਿੱਤੀ ਜਿਹਨੂੰ ਜਿਹਨੂੰ ਬਿੱਟੂ ਦੇ ਜੱਫੇ ਵਧੀਆ ਲੱਗੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਵਾਹ ਨਾਭਾ ਸਟਾਲ ਵਾਲਿਆਂ ਵੱਲੋਂ 100 ਰੁਪਇਆ ਬਿੱਟੂ ਦੇ ਵਾਸਤੇ ਹੋਰ ਆਇਆ ਆ ਵਾਧੂ ਬੰਦੇ ਮੇਰੇ ਵੀਰ ਗਰਾਊਂਡ ਦੇ ਵਿੱਚ ਰਹਿਣ ਪੰਜਾਬ ਪੁਲਿਸ ਵੱਲੋਂ ਵੀ ਬੇਨਤੀ ਹੈ ਵਾਧੂ ਬੰਦਾ ਕੋਈ ਗਰਾਊਂਡ ਦੇ ਵਿੱਚ ਨਾ ਹੋਵੇ ਬੈਠ ਜਾਣ ਤਾਂ ਕਿ ਆਪਾਂ ਦੁਨੀਆ ਨੂੰ ਮੈਚ ਦਿਖਾ ਸਕੀਏ ਕਿ ਤੇਰਾ ਪੁੱਤ ਹੈ ਰੇਡਾ ਪਾਉਂਦਾ ਹੁਣ ਕਿਸੇ ਹੱਥ ਨਹੀਂ ਆਉਂਦਾ ਤੂੰ ਵੀ ਵੇਖ ਲੈ ਅੰਮੇ ਐਨਕ ਲਾ ਕੇ ਵੱਡੀ ਨੂੰ ਹੁਣ ਤਾਂ ਟੀਵੀ ਉੱਤੇ ਆ ਗਈ ਨੀ ਬੇਬੇ ਵੇਖ ਕਬੱਡੀ ਵੇਖ ਕਬੱਡੀ ਨੂੰ ਸਾਬੀ ਦਾਰੇਵਾਲ ਬਚਿੱਤਰ ਦਾਰੇਵਾਲ ਤੇ ਜੈਨਪੁਰੀਆ ਸਾਡਾ ਵੀਰ ਨਿੱਕਾ ਕਹਿੰਦਾ ਵੀ ਉਹਨੇ 500 ਦੇਵਾਂਗੇ ਜਿੰਨੇ ਯੋਧਾ ਜੱਫੇ ਲਾਊਗਾ ਹਰ ਇੱਕ ਜੱਫੇ ਦਾ 500 ਔਰ ਸਾਹਮਣੇ ਗੁਰਿੰਦਰ ਤਾਲੀਵਾਲ ਜਗਰੂਪ ਮਨੀਲਾ ਤੋਂ ਆਇਆ ਹੋਇਆ ਸਾਡਾ ਵੀਰ ਜਗਰੂਪ ਮਨੀਲਾ ਤੋਂ ਗੁਰਵਿੰਦਰ ਸਿੰਘ ਕਾਕੜੇ ਮੁੰਡਾ ਅੱਜ ਬੈਸਟ ਬਣੂ ਹੀ ਬਣੂ ਮੇਰੇ ਵੀਰੋ ਬਿੱਟੂਪੁਰ ਹੀਰਾ ਵਾਲਾ ਲੱਖਾਂ ਆ ਮੈਚ ਦਾ ਕਹਿੰਦੇ ਬਿੱਟੂਪੁਰ ਹੀਰਾ ਵਾਲੇ ਨੇ ਸੱਤਵਾਂ ਜੱਫਾ ਲਾਇਆ ਤਾਂ ਤਾੜੀਆਂ ਮਾਰ ਦੋ ਜ਼ੋਰਦਾਰ ਇਹ ਗੱਲ ਕਲੀਅਰ ਆ ਵੀ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਬਿੱਟੂਪੁਰ ਹੀਰਾ ਜ਼ਖਮੀ ਹੋ ਗਿਆ ਸ਼ੇਰ ਲੈ ਵੀ ਜਾਦਿਆ ਤੇ ਹੱਲਾ ਸ਼ੇਰੀ ਥੋੜਾ ਮੈਨੂੰ ਲੱਗਦਾ ਵੀ ਖੂਨ ਨਿਕਲ ਰਿਹਾ ਥੋੜੀ ਚੋਟ ਲੱਗੀ ਹੈ ਕਬੱਡੀ ਖੇਡ ਸੱਟਾਂ ਫਿੱਟਾਂ ਦੀ ਹੈ ਔਰ ਫੌਜੀ ਵਾਲਾ ਹੁਣ ਕਹਿੰਦੇ ਜਾਫੀ ਦਾ ਤੇ ਲਾਲੀ ਕੋਈ ਡਾਊਟ ਤੇ ਨਹੀਂ ਨਾ ਜਾਫੀ ਦੀ ਕੋਈ ਡਾਊਟ ਨਹੀਂ ਕਹਿੰਦੇ ਬੈਸਟ ਜਾਫੀ ਅੱਜ ਦੇ ਟੂਰਨਾਮੈਂਟ ਦਾ ਆਪਾਂ ਪਹਿਲਾਂ ਹੀ ਐਲਾਨ ਦਿੱਤਾ ਹੈ ਵੀ ਉਹ ਬਿੱਟੂ ਹੈ ਪੁਰ ਹੀਰਿਆਂ ਵਾਲਾ ਪਰ ਰੇਡਾਂ ਦੇ ਵਿੱਚ ਦੇਖਾਂਗੇ ਖੀਰਾਂ ਵਾਲੀਆਂ ਜ਼ੋਰ ਲਾਈ ਜਾਂਦਾ ਹੰਬਰ ਜ਼ੋਰ ਲਾਈ ਜਾਂਦਾ ਬਲਦੇਵ ਸਿੰਘ ਜਾਨੀਆ ਤੇ ਜਗੀਰ ਸਿੰਘ ਜੈਨਪੁਰ ਵੱਲੋਂ 500 ਹੋਵੇਗਾ ਕਮਲ ਦੇ ਜੱਫੇ ਦੇ ਲਈ ਕਮਲ ਜਾਲਫ ਮਨੀਲਾ ਗੁਰਸ਼ਰਨ ਸੋਹਲ ਮਨੀਲਾ ਜਸ਼ਕਰਨ ਮਨੀਲਾ ਤੇ ਰਘਵੀਰ ਜਾਲਫ ਮਨੀਲਾ 1000 ਜੇਤੂ ਟੀਮ ਦੇ ਲਈ 1000 ਗੁਰਜੰਟ ਸਿੰਘ ਜੀ ਜੀਰਾ ਸਾਡੇ ਗੁਰਵਿੰਦਰ ਕਾਕਾ ਜੀ ਦੇ ਪਰਮ ਮਿੱਤਰ ਨੇ ਕਮਲ ਦੇ ਜੱਫੇ ਦੇ 500 ਰੁਪਇਆ ਜ਼ੋਰ ਲੱਗ ਗਿਆ ਮੁੰਡਿਆਂ ਦਾ ਚੱਲ ਵੀ ਫੌਜੀਆਂ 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 ਗੁੱਜਰ ਦਾ ਗੁੱਜਰ ਨਾਲ ਬਚਾਉਂਦਾ ਇੱਕ ਪਾਸੇ ਉਹ ਮੇਰੀ ਫੌਜੀ ਔਰ ਦੂਜੇ ਪਾਸੇ ਫਰਿਆਦ ਅਲੀ ਤੇ ਫੌਜੀ ਫੌਜੀ ਦੇ ਫਰਿਆਦ ਫਰਿਆਦ ਤੇ ਫੌਜੀ ਫਰਿਆਦ ਤੇ ਫੌਜੀ ਫਰਿਆਦ ਮਾਰ ਲਓ ਤਾੜੀਆਂ ਜ਼ੋਰਦਾਰ ਜੇ ਸਵਾਦ ਆਇਆ ਜੇ ਸਾਰੀ ਸੰਗਤ ਨੂੰ ਅੱਜ ਦੇ ਟੂਰਨਾਮੈਂਟ ਦਾ
प्रबंध वधिया लगे, प्लेयर वधिया लगे, मैच वधिया लगे, इमानदारी दे नाल ताड़ियां प्रबंधकां दे लई जोरदार मार दो मेरे वीर। वाह जी वाह, प्लीज बैठ जाओ जिहड़े वीर खड़े आ, प्लीज बैठ जाओ। प्रबंधकां नूं वधाई है इस गल दी। सो मैनूं बड़ी खुशी होई जदों मैं सतपाल जी पहले साल आया सी उदों प्रबंध थोड़े सी, फिर उदू अगले साल आया उदू वध गए प्रबंध, फिर पिछले साल आया उदू वध गए प्रबंध, इस साल आए हां उदू वध गए, जदों अगले साल आवांगे स्टेडियम बढ़ जाऊगा। वाह जी वाह, क्या बात है। और सामने कबड्डी अवतार बाजवादी पासे हट जाओ बिल्लिया पासे। बहुत बहुत लाडी जी तुहाडा बहुत बहुत धन्यवाद। सरदार हरदेव सिंह जी लाडी शेरों वाली आ एमएलए साहब, एन कहंदे जवान दा पक्का इंसान है। बहुत बहुत धन्यवाद करते हैं। सामने बैठ दे जोधा। ओ तेरे किन्ने हो गए जोधा? लगदा पंज। हां मुंडे दे पंज जफे हो गए। चार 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 हो गए भाई। जे न्यारा आया तो एक बार ताड़िया जोरदार मार दो मेरे वीरो। बाबा साहब 3100 तुम राउंड करवाया ₹200 गुरजंत सिंह जीरा योधे चित्तर होना वालों, निके होना वालों, साबी होना वालों 500 योधे के लिए मान सम्मान आया। 3100 वाले वीर जी उधर बाबा साहब आ गए हैं। बहुत बहुत धन्यवाद करते हैं। आओ कबड्डी राणे की मैं बुलवाई है। राणा कबड्डी पा रहा, मूह नेरे दे विच कबड्डी हो रही है। खड़ियाल साहब हरविंदर सिंह वालों हरनापुरे वालों ₹200 योधे दे वास्ते बहुत बहुत धन्यवाद। लो सामने कबड्डी राणे की पैंदी हुई, यह नौजवान तुहाडे सामने इस न्यारा इस समय कोशिश करता है। राणा बाबा जी यूके तो ग्रेवजेंट तो आया, कहते 3100 नहीं असि 3200 देना है योधे दे जफ्फिया दा। क्या बात है 3200 ग्रेवजेंट का शहर है। ग्रेवजेंट दुनिया के महान खेड प्रमोटर का शहर है। ग्लासगो ग्रेवजेंट ईर्थ साउथ हाल हेज ए प्रसिद्ध ने। लंडन प्रसिद्ध है। इंग्लिश चैनल प्रसिद्ध दरिया है जो बड़ा प्रसिद्ध है। बड़े गोरिया ने बहुत सारे गोरिया ने पार किया है। विश्व बुक के ना है वर्ल्ड गिनस बुक के जिन्हें इंग्लिश चैनल गुरजंत सिंह जी यीरा उन्होंने वालों बड़े मान सम्मान। हरविंदर सिंह जी साढ़े वीर ने उन्होंने बहुत बहुत धन्यवाद। हरनामपुर वाले उन्होंने वालों बड़े मान सम्मान। इन्होंने बोलों तो खुश होकर आए हैं। सारे धन्यवाद कर दे। मीका रेड़वा वाला फिर कबड्डी पा रहे हैं नौजवान इस समय। फाइनल का मैच है। पूरी कांडे का टक्कर है दोनों टीमों के दरमियान। सामा ढल गई ने कि आथने नहीं आथने आथने नहीं मेरी साथने वर्के जिंदगी दे चिट्टे सुट रंग दे दो सिट्टे सुट रंग दे दो सिट्टे। हुण लास्ट रेड है जी। एक इधरों ते एक इधरों बई एक बारी ताड़ियां जोरदार मार दो मेरे वीरो। बड़ा चंगी दा मैच। आओ तार बजवा सरदार तार बजवा तार बजवा तार बजवा तार बजवा। एक जकारा लाउणा सारे दे चढ़दी कला दे विच जवाब देना। बोले स्टाल वालों ₹100 बाजवे दे वास्ते बहुत बहुत धन्यवाद। मेजर सिंह जी की स्कोर है? इधर आ जाओ। रॉयल किंग यूएसए 22 दुआबा वॉरियर सुरखपुर दे 29। आज दे टूरनामेंट दा बेस्ट जाफी रविंदर जी दोबारा दसो जित्ती कड़ी टीम है सुरखपुर। सुरखपुर अपना ₹1000 ले ले जी। साढ़े मनीले वाले भरावां वालों कमल जी मनीला गुरशरण जी मनीला जशकरण मनीला ते रघुवीर मनीला जी वालों आज दे टूरनामेंट दा बेस्ट रेडर। हेलो 11 दे विचों 9 पॉइंट जोरदार ताड़ियां बिट्टू पर हीरा दे। बहुत बहुत धन्यवाद गुरविंदर सिंह जी काका उन्होंने बहुत बहुत मेहरबानी। दारेवाल नगर का बहुत ऋणी है, हमेशा माण बख्शिया भरावान ने। बड़ी मेहरबानी, थैंक यू सो मच। बोलदा कुछ गलत बोलिया गया भी अणजाण जे बच्चे समझ के माफ करना। हरपिंदर जलाल नू सतपाल खंडियाल नू वाहिगुरू जी का खालसा वाहिगुरू जी की फतह। बहुत बहुत धन्यवाद गुरविंदर का। हेलो साउंड दा विशेष करते धन्यवाद। हेलो भाई जम्मू साउंड बाबू भाई सुल्तान स्पोर्ट्स क्लब दे वल्लों सरदार हरदेव मनिंदर जी लखा फटियाल साहब जी प्लीज माइक बंद कर दियो जी ग्राउंड विच ला। हुण सम्मान होण जा रिहा है ਸਾਡੇ ਸਤਿਕਾਰਯੋਗ ਚੀਫ ਗੈਸਟ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀ ਐਮਐਲਏ ਸਾਹਿਬ ਦਾ ਔਰ ਇਹ ਸਨਮਾਨ ਸਮੁੱਚੇ ਨਗਰ ਦੇ ਵੱਲੋਂ ਸਪੋਰਟਸ ਕਲੱਬ ਦਾ ਗ੍ਰਾਮ ਪੰਚਾਇਤ ਸੋ ਉਹਨਾਂ ਦਾ ਵਿਸ਼ੇਸ਼ ਸਨਮਾਨ ਅੱਜ ਦੇ ਇਸ ਖੇਡ ਕੁੰਭ ਦੇ ਵਿੱਚ ਸਰ ਕਰਮ ਸਿੰਘ ਜੀ
ਤੰਜੂ, ਸਰਦਾਰ ਕਰਮ ਸਿੰਘ ਜੀ ਤੰਜੂ, ਸਰਪੰਚ ਸਾਹਿਬ ਤੇ ਮੈਂਬਰ ਬਲਾਕ ਸੰਮਤੀ ਲੋਹੀਆਂ, ਔਰ ਉਹਨਾਂ ਦੇ ਨਾਲ ਅਰੂੜ ਸਿੰਘ ਜੀ ਸਰਪ੍ਰਸ, ਸਰਦਾਰ ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ, ਸਰਦਾਰ ਦਲਜੀਤ ਸਿੰਘ ਜੀ ਗੱਟੀ ਰਾਏਪੁਰ ਜੋ ਕਿ ਸਰਪੰਚ ਵੀ ਨੇ ਗੱਟੀ ਰਾਏਪੁਰ ਦੇ, ਤੇ ਨਾਲ ਮੈਂਬਰ ਨੇ ਜ਼ਿਲ੍ਹਾ ਪ੍ਰੀਸ਼ਦ, ਖਾਲਸਾਈ ਜੈਕਾਰਿਆਂ ਦੇ ਵਿੱਚ ਇਹ ਜਿਹੜਾ ਮਾਣ ਤੇ ਸਨਮਾਨ